ਵਿਰੋਧੀ ਬਣ ਗਿਆ ਸੀ ਪ੍ਰਹਿਲਾਦ, ਵੀ ਤੂੰ ਖੁਦ ਸੱਚ ਤੇ ਪਹਿਰਾ ਨਹੀਂ ਦਿੰਦਾ। ਆਪਣੇ ਹੀ ਪਿਤਾ ਦਾ ਵਿਰੋਧੀ ਬਣ ਗਿਆ ਸੀ ਧਰੂ, ਵੀ ਤੂੰ ਇੱਕ ਰਾਣੀ ਦੇ ਮਗਰ ਲੱਗ ਕੇ ਤੇ ਆਪਣੀ ਔਲਾਦ ਨੂੰ ਇਨਸਾਫ ਨਹੀਂ ਦੇ ਰਿਹਾ ਤੇ ਦੂਜਿਆਂ ਨੂੰ ਕੀ ਇਨਸਾਫ ਦੇਂਗਾ। ਤੇ ਗੁਰਬਾਣੀ ਨੇ ਕਿੱਡੇ ਪਿਆਰੇ ਬੋਲ ਬਖਸ਼ਿਸ਼ ਕੀਤੇ ਨੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਮਨ ਜਿੱਥੇ ਵੀ ਬੇਇਨਸਾਫੀ ਹੁੰਦੀ, ਆਪਣਾ ਬਾਪ ਵੀ ਕਿਉਂ ਨਾ ਹੋਵੇ, ਤੇ ਉਹਦੇ ਖਿਲਾਫ ਵੀ ਡਟ ਜਾਣ ਦੇ ਲਈ ਗੁਰਬਾਣੀ ਪ੍ਰੇਰਨਾ ਦਿੰਦੀ ਹੈ। ਤਾਂ ਮੈਂ ਇੱਕ ਵਾਰੀ ਫਿਰ ਦੁਹਰਾਵਾਂ, ਪਹਿਲੀ ਗੱਲ ਸੀ ਵੀ ਇਹ ਸੱਚ ਦਾ ਘਰ ਹੈ ਤੇ ਵਾਸਤਾ ਪੈ ਗਿਆ ਕੂੜ ਵਾਲਿਆਂ ਨਾਲ, ਤੇ ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ। ਦੂਜੀ ਅਰਜ਼ ਇਹ ਕਰਨੀ ਚਾਹੁੰਦਾ ਹੈ ਵੀ ਇਤਰਾਜ਼ ਕਦੋਂ ਪੈਦਾ ਹੁੰਦਾ ਹੈ। ਇਤਰਾਜ਼ ਉਦੋਂ ਪੈਦਾ ਹੁੰਦਾ ਹੈ ਜਦੋਂ ਇੱਕ ਧਿਰ ਨੇ ਦੂਜੀ ਧਿਰ ਵਾਸਤੇ ਬਹੁਤ ਕੁਝ ਕੀਤਾ ਹੋਵੇ, ਪਰ ਦੂਜੀ ਧਿਰ ਸਮੁੱਚੇ ਪਰਉਪਕਾਰਾਂ ਨੂੰ ਉਹਨੂੰ ਭੁਲਾ ਦਿੰਦੀ ਹੋਵੇ। ਮੈਂ ਅੱਗੇ ਜਾ ਕੇ ਤੁਹਾਡੇ ਨਾਲ ਸਾਂਝ ਪਾਵਾਂਗਾ, ਹੁਣ ਮੈਂ ਗੱਲ ਅੱਗੇ ਤੋਰਨੀ ਚਾਹੁੰਦਾ, ਤਵੱਜੋ ਦੇ ਕੇ ਸੁਣਿਓ। ਸਭ ਤੋਂ ਪਹਿਲੀ ਗੱਲ, ਜਦੋਂ ਵੀ ਕਦੇ ਬਾਬਰ ਨੇ ਹਮਲਾ ਕੀਤਾ ਤੇ ਹਮਲੇ ਦੇ ਦਰਮਿਆਨ ਉਹਨਾਂ ਨੇ ਅਹਿਮਦਾਬਾਦ ਦੇ ਕੁਝ ਲੋਕਾਂ ਨੂੰ ਪਕੜ ਕੇ ਕੈਦੀ ਬਣਾ ਲਿਆ। ਗੁਰੂ ਨਾਨਕ ਸਾਹਿਬ ਦੀ ਕੋਈ ਲੋੜ ਨਹੀਂ ਸੀ। ਗੁਰੂ ਨਾਨਕ ਸਾਹਿਬ ਨੇ ਉਹਨਾਂ ਬੰਦੀ ਲੋਕਾਂ ਦੇ ਲਈ ਆਪ ਜਾ ਕੇ ਕੈਦੀ ਬਣ ਕੇ ਤੇ ਉਹਨਾਂ ਨੂੰ ਮੁਕਤ ਕਰਵਾਇਆ। ਗੁਰੂ ਲਈ ਤਾਂ ਅਸੀਂ ਜਿਸ ਕੌਮ ਦੇ ਵਿੱਚ ਗੁਰੂ ਨੂੰ ਇੱਕ ਨਾ ਬੰਦੀ ਛੋੜ ਦਿੱਤਾ ਹੋਵੇ, ਗੁਰੂ ਦਾ ਨਾਂ ਹੀ ਜੁੜ ਗਿਆ ਇਹ ਬੰਦੀ ਛੋੜ, ਤੇ ਉਸੇ ਦੀ ਕੌਮ ਜਿਹੜੀ ਹੈ ਉਹਦੇ ਯੋਧੇ ਬੰਧਨਾਂ ਵਿੱਚ ਹੋਣ। ਸੋਚ ਕੇ ਦੇਖੋ, ਗੁਰੂ ਤੇ ਬੰਦੀ ਛੋੜ ਹੈ। ਤਾਂ ਮੈਂ ਸਾਰੀ ਗੱਲ ਕਰਾਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਿਰਪਾ ਕੀਤੀ, ਉਸ ਨਜਾਇਜ਼ ਪਕੜੇ ਲੋਕਾਂ ਨੂੰ ਬੰਦੀ ਮੁਕਤ ਕਰਵਾਇਆ, ਬਾਬਰ ਨਾਲ ਟੱਕਰ ਲਈ। ਦੂਜੀ ਗੱਲ, ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਲੋਕ ਕੀ ਕਰਦੇ ਸਨ ਵੀ ਜਦੋਂ ਕਦੇ ਕੋਈ ਮੁਸੀਬਤ ਪੈਂਦੀ ਸੀ ਤੇ ਆਕਾਸ਼ ਵੱਲ ਨੂੰ ਦੇਖਦੇ ਸਨ ਵੀ ਕੋਈ ਦੇਵੀ ਦੇਵਤਾ ਆਏਗਾ ਤੇ ਸਾਡੀ ਮੁਸੀਬਤ ਨੂੰ ਹੱਲ ਕਰੇਗਾ। ਇੱਥੋਂ ਤੱਕ ਜਦੋਂ ਬਾਬਰ ਚੜ੍ਹ ਕੇ ਆਇਆ ਹੈ, ਗੁਰਬਾਣੀ ਵਿੱਚ ਜ਼ਿਕਰ ਹੈ, ਗੁਰਬਾਣੀ ਵਿੱਚ ਜ਼ਿਕਰ ਹੈ, ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ, ਥਾਨ ਮੁਕਾਮ ਜਲੇ ਵਿੱਚ ਮੰਦਰ ਮੁੱਛ ਮੁੱਛ ਕੋਰ ਰਲਾਇਆ, ਕੋਈ ਮੁਗਲ ਨਾ ਹੋਆ ਅੰਧਾ ਕਿਨੇ ਨਾ ਪਰਚਾ ਲਾਇਆ, ਮੁਗਲ ਪਠਾਣਾ ਭਈ ਲੜਾਈ ਰਣ ਮੈਂ ਤੇਗ ਬਗਾਈ, ਉਹਨੀ ਤੁਪਕ ਤਾਣ ਚਲਾਈ ਉਹਨੀ ਹਸਤ ਚਲਾਈ, ਜਿਨ ਕੀ ਚੀਰੀ ਦਰਗਾਹ ਪਾਟੀ ਤਿਨਾ ਮਰਨਾ ਪਾਈ। ਗੁਰਬਾਣੀ ਤੋਂ ਇਹ ਪਾਵਨ ਸਬੂਤ ਮਿਲਦਾ ਸਾਨੂੰ ਵੀ ਜਦੋਂ ਵੀ ਉਹ ਲੋਕ ਕੋਈ ਹਮਲਾਵਰ ਚੜ੍ਹ ਕੇ ਆਉਂਦਾ ਸੀ ਤੇ ਉਹ ਕੀ ਕਰਦੇ ਸੀ ਵੀ ਅਸੀਂ ਤਾਂ ਪੀਰਾਂ ਫਕੀਰਾਂ ਨੂੰ ਬਿਠਾ ਲਾਂਗੇ ਤੇ ਉਹ ਬੈਠ ਕੇ ਮੰਤਰ ਪੜ੍ਹਨਗੇ, ਮੁਗਲ ਅੰਨੇ ਹੋ ਜਾਣਗੇ। ਗੁਰੂ ਨਾਨਕ ਸਾਹਿਬ ਨੇ ਸਿੱਖ ਪੈਦਾ ਕੀਤਾ, ਬਾਬਰ ਨੂੰ ਇਹ ਗੱਲ ਕਹੀ, ਕਹਿਣ ਲੱਗੇ ਜਦੋਂ ਕਦੇ ਕੋਈ ਬਾਬਰ ਜਾਬਰ ਬਣੇਗਾ ਨਾ ਤਾਂ ਸਿੱਖ ਬੈਠ ਕੇ ਇਕੱਲਾ ਬਾਣੀ ਨਹੀਂ ਪੜ੍ਹੇਗਾ, ਇਹ ਬਾਬਰ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰੇਗਾ। ਮੈਂ ਤੇਰੇ ਨਾਲ ਤਾਂ ਗੱਲ ਕਰਨ ਵਾਸਤੇ ਆਇਆ। ਇਹ ਉਹ ਨਹੀਂ ਕਰੇਗਾ ਵੀ ਜੇ ਬਾਬਰ ਵਰਗਾ ਕੋਈ ਜਾਬਰ ਚੜ੍ਹ ਕੇ ਆਵੇ ਤੇ ਸਿੱਖ ਆਪਣੇ ਘਰ ਦੇ ਬੂਹੇ ਬੰਦ ਕਰ ਲੇਗਾ। ਇਹ ਨਹੀਂ ਹੈ ਵੀ ਜਦੋਂ ਬਾਬਰ ਜਾਬਰ ਬਣ ਕੇ ਆਵੇ ਤੇ ਕਿਸੇ ਧਾਰਮਿਕ ਸਥਾਨਾਂ 'ਤੇ ਬੈਠ ਕੇ ਜਾਪ ਕਰਨ ਲੱਗ ਜਾਏਗਾ। ਨਹੀਂ, ਇਹ ਬਾਣੀ ਪੜ੍ਹਦਿਆਂ ਹੋਇਆਂ ਵੀ, ਗੁਰੂ ਦੀ ਗੱਲ ਕਰਦਿਆਂ ਹੋਇਆਂ ਵੀ ਜਾਬਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇਗਾ ਵੀ ਬਾਬਰ ਤੂੰ ਜਾਬਰ ਹੈ, ਮੈਨੂੰ ਤੂੰ ਪਾਪ ਦੀ ਜੰਜ ਦਾ ਲਾੜਾ ਲੱਗਦਾ, ਤੇਰੇ ਸਿਪਾਹੀ ਮੈਨੂੰ ਸਿਪਾਹੀ ਨਹੀਂ ਲੱਗਦੇ, ਇਹ ਪਾਪ ਦੀ ਜੰਜ ਲੱਗਦੇ ਨੇ। ਸ਼ਬਦ ਤੁਹਾਨੂੰ ਆਦ ਨੇ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸਰਾ ਕਰੀ ਗਿਆਨ ਵੇਲਾ ਲੋ, ਪਾਪ ਕੀ ਜੰਜ ਲੈ ਕਾਬਲ ਧਾਇਆ, ਜੋਰੀ ਮੰਗੇ ਦਾਨ ਵੇਲਾ ਲੋ। ਗੁਰੂ ਨਾਨਕ ਸਾਹਿਬ ਨੇ ਗੱਲ ਸਪਸ਼ਟ ਕੀਤੀ। ਉਸ ਤੋਂ ਅੱਗੇ ਚੱਲੀਏ। ਫਿਰ ਜਦੋਂ ਦੂਜੀ ਵਾਰੀ ਵਕਤ ਬਣਦਾ ਹੈ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਇਸ ਤੋਂ ਵੀ ਪਹਿਲਾਂ ਮੈਂ ਇੱਕ ਗੱਲ ਹੋਰ ਦੁਹਰਾ ਦਿਆਂ, ਫਿਰ ਆਪਾਂ ਇੱਥੋਂ ਹੀ ਗੱਲ ਸ਼ੁਰੂ ਕਰਾਂਗੇ। ਸਿੱਖੀ ਦੇ ਵਿਰਸੇ ਵਿੱਚ ਤਿੰਨ ਚੀਜ਼ਾਂ ਸਾਡੇ ਕੋਲ ਨੇ। ਨੰਬਰ 1, ਸਭ ਤੋਂ ਪਹਿਲੀ ਗੱਲ ਹੈ ਅਪੀਲ। ਸਭ ਤੋਂ ਪਹਿਲੀ ਗੱਲ ਹੈ ਅਪੀਲ। ਦੂਜੀ ਗੱਲ ਹੈ ਦਲੀਲ। ਤੀਜੀ ਗੱਲ ਹੈ ਸ਼ਮਸ਼ੀਰ। ਅਸੀਂ ਐਵੇਂ ਸ਼ਮਸ਼ੀਰ ਨਹੀਂ ਚੁੱਕਦੇ, ਸ਼ਮਸ਼ੀਰ ਤੋਂ ਪਹਿਲਾਂ ਦਾ ਪੜਾਅ ਸਾਡਾ ਇੱਕ ਬੜਾ ਲੰਮਾ ਹੈ। ਗੁਰੂ ਨਾਨਕ ਸਾਹਿਬ ਤੋਂ ਲੈ ਕੇ
गुरु रामदास जी तक अपील की गई भी संसार के बंदियां नूं सच दे राह ते आ जाओ। वो भावें हाकम सी, भावें कोई जरबाना सी, मलक भागो सी, कोई भी खून पीण वाला सी, उन्होंने पहला अपील की गई भी नहीं सजना, ये सच का राह नहीं है, इनू त्याग दे। जदों लोग अपील बिना मने तो गुरु अर्जन पातशाह ने दलील दी भी कोई तत्ती तवी ते बैठ के धर्म की खातर अपना आपा वार सकता है। वो दलील सी भी सानू धर्म एडा प्यारा है, असी हर तरह की कुर्बानी करने तैयार हैं। तीजी गल, फिर जदों ना उन्होंने दलील मनी ना उन्होंने अपील मनी, फिर छेवें पातशाह ने शमशीर चुकी, 4 जंग लड़े तो हाकमां नूं नत्थ पाई। उस तो बाद विच फिर गल शुरू की, फिर दोबारे अपील है। 7वें पातशाह 8वें पातशाह अपील करते हैं संसार नूं, बेनती करते हैं भी नहीं भाई ये मार्ग नहीं है साडा, तुसी गल नूं समझ लवो। जदों ना मने 9वें पातशाह ने फिर दलील दी भी केवल साडा ही नहीं, असी दूजे दे धर्म लई भी अपना आपा वार सकते हैं, इत्थों तक तुसी ये चल सकते हैं। तुसी अज तक आरे नाल लकड़ां ते चीरियां जांदियां देखियां होणगियां, पर किसी दे धर्म की खातर कोई आरे नाल मनुखी शरीर चीरिया गया होवे, दिल्ली का चांदनी चौक अज भी गवाही दिंदा है। असी फिर सिੱਖੀ ने दलील दी, जदों फिर कोई ना मन्निया, 10वें पातशाह ने फिर शमशीर चुकी तो 14 जंगा लड़ियां ते तरथली मचा दी उन्होंने हाकमां दे नाल। उन्होंने फिर समझाया सच का राह की हुंदा है। गुरमत ने भी हर वारी इसे गल नूं प्रवान करके तुरे। तो मैं बेनती कर रहा सा, गुरु नानक साहब बंदी छोड़ने, उन्होंने तो बंदी मुक्त करवाए ने। अगली गल करा, उस तो अगे चलीए 6वें पातशाह के रूप में जदों ग्वालियर के किले में कैद ने, तो तुहानूं किसी नूं ग्वालियर का थां देखण का मौका मिलिया होवे, पावन स्थान, तो उत्थे जाके देखो कदे किड्डे किड्डे पिलर ने जिन्हां दे नाल वो राजे बड़े बड़े संगल पा के बन्ने हुए सन, तो उन्हां दे लत्तां विच संगल गड़ गए, सोजा आ गया। ਉਹਦੇ ਵਿੱਚ ਹੀ पानी के तलाब ਵਿੱਚੋਂ ਆਪਣੀਆਂ ਸਾਰੀਆਂ ਲੋੜਾਂ पूरियां करते हैं, तो उन्हां विच कीड़े पै गए, ना नहाउणा ना खाना मिलना, कैदी की जिंदगी तुसीं समझदे हो। लेकिन गुरु हरगोबिंद साहब सच्चे पातशाह ने उदों भी उन्हां 52 राजियां नूं नहीं बल्कि 103 राजियां का जिक्र है। कदे वक्त मिले फिर खुल के गल करांगा। 52 प्रमुख राजे ने जिन्हां नूं गुरु हरगोबिंद साहब जी ने उन्हां नूं लड़ पकड़ा के ते बंदी मुक्त करवाया। हुण जदों बंदी मुक्त करवाया तो उथों का उस वेले का दरोगा कहिंदे ने जेल का इंचार्ज, जिहड़ा जेल का इंचार्ज है हरदास, वो अखां च पानी भर आया तो गुरु साहब नूं प्यार नाल गल वकड़ी पा के कहण लगे भी हरदास तू तो गल कहंदा सी भी रिहाई हो जाए, तो अज मेरी रिहाई होई है तो तू अखां भर आया, तेरे को विछोड़ा नहीं चल हुंदा। कहंदा नहीं सतगुरु गल ये नहीं है, मैं ये गल पुछनी चाहुंदा है भी जिन्हां तू पल्ले पकड़ा के कड्ढण लगा है, मैं तैनूं पुछना चाहुंदा तेरे की लगदे ने, ये सिख ने? साहब कहंदे नहीं। की इन्हां ने सिख बनना है? साहब कहंदे इन्हां सिख बनना भी नहीं, ना ये सिख ने ना इन्हां सिख बनना है। इन्हां ने कदे गुरु की गल भी नहीं करनी, पर फिर भी जो गुरमत का असूल है ना, मैं तद भी इन्होंने मुक्त करवाउण लग्या। थोड़ी पकड़ में गल नूं रखियो जे, उन्हां 52 राजियां विचों मैं एक दा ही जिक्र करन लगा। उन्हां चों एक सी तारा चंद। तारा चंद का पुत्त है दीप चंद, दीप चंद का पुत्त है भीम चंद, भीम चंद का पुत्त है अजमेर चंद। बहुतियां लड़ाइयां भीम चंद ते अजमेर चंद ने लड़ियां ने, जिन्हां दे दादियां परदादियां नूं गुरु ने लड़ पकड़ा के कढ़िया सी। उन्हां दे पोतरे गुरु हरगोबिंद साहब के पोतरियां नाल टकराउंदे ने। वो सिख ते फिर भी उन्होंने बांह पकड़ा के बाहर कढ़दा है, सिख उन्होंने फिर भी बांह पकड़ा के बाहर कढ़दा है भी तुहानूं अंदर नहीं रहना चाहिए, तुहानूं जेल तो मुक्त होना चाहिए। तो जेड़े गुरु के बारे च असीं अमृत बाणी विचों शब्द पढ़ने हैं, बंधन तोड़ पुलावे राम, मन में लागे साच ध्यान, मिटे कलेश सुखी होए रहिए, ऐसा दाता सतगुर कहिए। मैं मान नाल अज कहना, भावें सिंह अंदर ने, कोई दो रामा नहीं, पर मैं मान नाल कहना जगतार सिंह हवारा
परमजीत सिंह प्योरा ਜਾਂ जिन्ने भी सिंह ने ਉਹ ਸਾਰੇ ਕੌਮੀ ਦਰਦ ਲਈ ਅੰਦਰ ਨੇ, ਸਰਬੱਤ ਦੇ ਭਲੇ ਲਈ ਅੰਦਰ ਨੇ। ਉਹ ਇਹ ਨਹੀਂ ਵੀ ਕਿਸੇ ਦੀ ਧੀ ਭੈਣ ਦਾ ਬਲਾਤ ਕਰਕੇ ਅੰਦਰ ਹੋਏ ਹੋਣਗੇ। ਸਿੱਖੀ ਦਾ ਮਾਣ ਹੈ, ਸਿੱਖੀ ਨੂੰ ਮਾਣ ਹੈ ਇਸ ਗੱਲ ਦਾ ਵੀ ਉਹਨਾਂ ਯੋਧਿਆਂ ਨੇ ਆਪਣੀਆਂ ਜਵਾਨੀਆਂ ਉਹਨਾਂ ਜੇਲ੍ਹਾਂ ਵਿੱਚ ਗਾਲ ਲਈਆਂ। ਉਹਨਾਂ ਦੇ ਮਾਪਿਆਂ ਦੇ ਮਨਾਂ ਵਿੱਚ ਵੀ ਰੀਝ ਹੋਵੇਗੀ ਕਦੇ ਸਾਡਾ ਪੁੱਤ ਜਵਾਨ ਹੋਵੇਗਾ। ਜਿਵੇਂ ਆਪਣੇ ਬੱਚਿਆਂ ਨੂੰ ਆਪਾਂ ਗਲਵੱਕੜੀਆਂ ਪਾਉਂਦੇ ਹਾਂ ਨਾ, ਉਹਨਾਂ ਮਾਪਿਆਂ ਦੇ ਮਨਾਂ ਵਿੱਚ ਵੀ ਰੀਝਾਂ ਹੋਣਗੀਆਂ ਵੀ ਸਾਡਾ ਪੁੱਤ ਵੀ ਅਸੀਂ ਜਵਾਨ ਹੋਏਗਾ, ਗਲਵੱਕੜੀ ਪਾਵਾਂਗੇ, ਵਿਆਹਾਂਗੇ, ਉਹ ਸਾਰੀਆਂ ਖੁਸ਼ੀਆਂ ਮਨਾਵਾਂਗੇ। ਪਰ ਅੱਜ ਉਹਨਾਂ ਮਾਪਿਆਂ ਦਾ ਸਬਰ ਬੜਾ ਵੱਡਾ ਹੈ। ਉਹ ਕਹਿੰਦੇ ਨੇ ਪੁੱਤ ਮੇਰੀ ਬੁੱਕਲ ਤੇ ਸ਼ਾਇਦ ਛੋਟੀ ਹੋਵੇਗੀ, ਤੈਨੂੰ ਤੇ ਗੁਰੂ ਗੋਬਿੰਦ ਸਿੰਘ ਬੁੱਕਲ 'ਚ ਲਈ ਬੈਠਾ ਹੈ, ਤੇ ਇੰਨੇ ਤਸੀਹੇ ਝੱਲ ਕੇ ਵੀ ਅਗਰ ਉਹ ਅਡੋਲ ਨੇ ਤਾਂ ਚੇਤਾ ਰੱਖਿਓ ਉਹਨਾਂ ਦੇ ਕੋਲ ਗੁਰੂ ਗੋਬਿੰਦ ਸਿੰਘ ਦੀ ਬੁੱਕਲ ਹੈ। ਸ਼ਾਇਦ ਕਿਸੇ ਮਾਂ ਬਾਪ ਦੀ ਬੁੱਕਲ ਵਿੱਚੋਂ ਅਸੀਸ ਨਾ ਮਿਲਦੀ ਜਿਹੜੀ ਅਸੀਸ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਦੀ ਬੁੱਕਲ 'ਚੋਂ ਮਿਲੀ ਹੋਈ ਹੈ। ਨਹੀਂ ਤੇ ਇੱਕ ਦਿਨ ਕੱਟਣਾ ਔਖਾ ਹੋ ਜਾਂਦਾ। ਬੰਦਾ ਇੱਕ ਰਾਤ ਕੱਟਣ ਜਾਂਦਾ ਤੇ ਆਪਣੇ ਘਰੋਂ ਬਿਸਤਰਾ ਲੈ ਕੇ ਜਾਂਦਾ। ਜਿਨ੍ਹਾਂ ਨੇ ਸਾਰੀ ਜ਼ਿੰਦਗੀ ਉਹਨਾਂ ਜੇਲ੍ਹਾਂ ਵਿੱਚ ਕੱਟ ਦਿੱਤੀ ਤੇ ਉਹਨਾਂ ਵੱਲ ਵੇਖ ਕੇ ਅੱਜ ਇੱਕ ਗੱਲ ਸਾਡੇ ਚੇਤੇ ਵਿੱਚ ਰਹਿਣੀ ਚਾਹੀਦੀ ਹੈ ਵੀ ਇਹ ਕੌਮ ਜਿਹੜੀ ਹੈ ਨਾ, ਇਹ ਸਰਬੱਤ ਦਾ ਭਲਾ ਮੰਗਣ ਵਾਲੀ ਹੈ। ਇਹ ਤੇ ਉਪਦੇਸ਼ ਵੀ ਸਾਰਿਆਂ ਨੂੰ ਇਕੱਠਾ ਕਰਕੇ ਦੇਣ ਵਾਲੀ ਹੈ। ਪਰ ਜੇ ਇਸ ਕੌਮ ਦੇ ਉਹਨਾਂ ਦਰਦੀਆਂ ਲਈ ਵੀ ਇਹ ਕੁਝ ਹੋ ਸਕਦਾ ਤਾਂ ਚੇਤਾ ਰੱਖਿਓ ਉਹ ਕੂੜ ਦੇ ਬਣਜਾਰੇ ਸੱਚ ਉਹਨਾਂ ਨੂੰ ਨਹੀਂ ਪਾਇਆ, ਜਿਹਦੇ ਕਰਕੇ ਸੱਚ ਬੋਲਣ ਵਾਲਿਆਂ ਨੂੰ ਚੁੱਕ ਕੇ ਉਹਨਾਂ ਨੇ ਅੰਦਰ ਬੰਦ ਕਰ ਦਿੱਤਾ। ਪਰ ਮੈਂ ਬੇਨਤੀ ਕਰਾਂ ਇਹ ਗੱਲ ਹਮੇਸ਼ਾ ਚੇਤਾ ਰੱਖੀਏ, ਲੋਕ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੈ ਨਾ ਜਿਹੜਾ, ਉਹ ਧੁੰਦ ਨੂੰ ਮਿਟਾ ਕੇ ਚਾਨਣ ਕਰਨ ਵਾਲਾ ਹੈ। ਕਦੇ ਨਾ ਕਦੇ ਵਕਤ ਆਏਗਾ ਜਿੰਨੀ ਜਲਦੀ ਤੁਸੀਂ ਇੱਕ ਮੁੱਠ ਹੋ ਕੇ ਆਵਾਜ਼ ਬੁਲੰਦ ਕਰੋਗੇ ਓਨੀ ਜਲਦੀ ਕੂੜ ਦੀ ਧੁੰਦ ਪ੍ਰਗਟ ਇਹ ਪਾਸੇ ਹੋਵੇਗੀ ਤੇ ਸੱਚ ਦਾ ਪ੍ਰਕਾਸ਼ ਹੋਵੇਗਾ। ਦੁਨੀਆ ਨੂੰ ਇਸ ਗੱਲ ਦਾ ਪਤਾ ਲੱਗੇਗਾ, ਸੰਸਾਰ ਨੂੰ ਇਸ ਗੱਲ ਦਾ ਪਤਾ ਲੱਗੇਗਾ। ਮੈਂ ਗੱਲ ਅਗਾਂਹ ਤੋਰਨੀ ਚਾਹੁੰਦਾ। ਕਦੇ ਵੇਖਿਓ ਜੇ ਸਾਨੂੰ ਮਾਣ ਹੋਣਾ ਚਾਹੀਦਾ ਇਹਨਾਂ ਸ਼ਬਦਾਂ ਦੇ ਉੱਤੇ। ਅੱਜ ਵੀ ਇਤਿਹਾਸ ਵਿੱਚੋਂ ਸ਼ਬਦ ਪੜ੍ਹਦੇ ਆ ਵੀ ਫਲਾਨੀ ਥਾਂ ਦੇ ਉੱਤੇ ਝੂਠਾ ਸ਼ਬਦ ਪਹਿਲਾਂ ਹੁੰਦਾ, ਫਲਾਨੀ ਥਾਂ ਦੇ ਉੱਤੇ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ। ਉਹ ਝੂਠਾ ਕਿਉਂ ਲਿਖਦੇ ਨੇ? ਪ੍ਰੈਸ ਵਿੱਚ ਨੇ ਇਹ ਗੱਲਾਂ ਲਿਖੀਆਂ ਹੋਈਆਂ ਤੇ ਇਤਿਹਾਸ ਦੇ ਅੰਗ ਵਿੱਚ ਨੇ ਇਹ ਗੱਲਾਂ ਲਿਖੀਆਂ ਹੋਈਆਂ। ਝੂਠਾ ਕਿਉਂ ਲਿਖਦੇ ਨੇ? ਕਿਉਂਕਿ ਝੂਠਾ ਇਸ ਲਈ ਲਿਖਦੇ ਨੇ ਵੀ ਜੇ ਕਿਤੇ ਮੁਕਾਬਲਾ ਸੱਚਾ ਹੁੰਦਾ ਨਾ ਫਿਰ ਤਾਂ ਇਤਿਹਾਸ ਦੇ ਪੰਨੇ ਹੀ ਹੋਰ ਹੋਣੇ ਸੀ। ਮੁਕਾਬਲਾ ਹੋਇਆ ਸੀ ਸਰਸਾ ਦੇ ਕਿਨਾਰੇ, ਥੋੜ੍ਹੇ ਜਿਹੇ ਸਿੰਘ ਸਨ ਪਰ ਜ਼ਾਲਮਾਂ ਨੂੰ ਨੱਥ ਪਾ ਦਿੱਤੀ ਸੀ। ਮੁਕਾਬਲਾ ਹੋਇਆ ਸੀ ਚਮਕੌਰ ਦੀ ਗੜੀ ਵਿੱਚ, ਉੱਥੇ ਕਦੇ ਪੜ੍ਹ ਕੇ ਦੇਖਿਓ ਜੇ। ਮੁਕਾਬਲਾ ਹੋਇਆ ਸੀ ਸਾਰਾ ਗੜੀ ਦਾ ਇਤਿਹਾਸ ਸੰਸਾਰ ਦੀ ਦੁਨੀਆ ਦੇ ਅੱਖਾਂ ਦੇ ਸਾਹਮਣੇ ਹੈ। ਦੁਨੀਆ ਦੀਆਂ 10 ਅਜੀਬ ਜੰਗਾਂ ਵਿੱਚੋਂ ਸਾਰਾ ਗੜੀ ਦੀ ਕੋ ਜੰਗ ਹੈ ਜਿਹਦੇ ਵਿੱਚੋਂ ਕੁਝ ਸਿੰਘਾਂ ਨੇ ਹਾਕਮਾਂ ਦੇ ਕੋਲੋਂ ਉਹ ਚੌਂਕੀ ਆਜ਼ਾਦ ਕਰਵਾ ਲਈ ਸੀ। ਜੇ ਕਿਤੇ ਮੁਕਾਬਲਾ ਸੱਚ ਦਾ ਹੁੰਦਾ, ਮੈਂ ਕਹਿੰਦਾ ਪੁਰਾਣੀਆਂ ਗੱਲਾਂ ਛੱਡ ਵੀ ਦੇਵਾਂ, ਇਹ ਤੇ ਗੱਲ ਬਹੁਤੇ ਲੋਕਾਂ ਦੇ ਦਿਮਾਗ ਵਿੱਚ ਹੋਵੇਗੀ, ਸੰਗਤ ਦੇ ਦਿਮਾਗ ਵਿੱਚ ਹੋਵੇਗੀ। ਜਦੋਂ ਜਗਤਾਰ ਸਿੰਘ ਹਵਾਰਾ ਨੂੰ ਪਕੜ ਕੇ, ਹਾਲਾਂਕਿ ਚਾਰੇ ਪਾਸਿਆਂ ਤੋਂ ਉਹਨਾਂ ਨੂੰ ਇਸ ਤਰ੍ਹਾਂ ਜਕੜਿਆ ਹੁੰਦਾ ਵੀ ਉਹ ਬਾਹਰ ਹੱਥ ਵੀ ਨਾ ਹਿਲਾ ਸਕਣ, ਪਰ ਇੱਕ ਸਿਰ ਫਿਰਿਆ ਉਹਦੇ ਕੋਲ ਆ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ। ਇੰਨਾ ਪਕੜੇ ਕੋਈ ਯੋਧੇ ਨੇ ਵੀ ਇੱਕ ਵਾਰੀ ਇਹੋ ਜਿਹੀ ਚਪੇੜ ਮਾਰੀ ਤੇ ਚਪੇੜ ਇਤਿਹਾਸ ਬਣਾ ਕੇ ਰੱਖ ਦਿੱਤੀ। ਉਹ ਝੂਠੇ ਪੁਲਿਸ ਮੁਕਾਬਲਿਆਂ ਦੀ ਬਜਾਏ ਜੇ ਕਿਤੇ ਸੱਚਾ ਇੱਕ ਵੀ ਬਣਾਇਆ ਹੁੰਦਾ ਨਾ ਤੇ ਸੱਚ ਕਰਕੇ ਜਾਣਿਓ ਇਤਿਹਾਸ ਦੇ ਪੰਨੇ ਕੁਝ ਹੋਰ ਹੁੰਦੇ। ਮੈਂ 2 ਉਦਾਹਰਨਾਂ ਦੇਣੀਆਂ ਚਾਹੁੰਦਾ ਇਹਦੇ ਲਈ ਤਾਂ ਕਿ ਸਾਨੂੰ ਸਾਡੇ ਵਿਰਸੇ ਦੀ ਪਹਿਚਾਣ ਆ ਜਾਏ, ਸਾਨੂੰ ਸਾਡੇ ਵਿਰਸੇ ਦੀ ਪਹਿਚਾਣ ਆ ਜਾਏ। ਨੰਬਰ 1, ਜਦੋਂ ਸਿੰਘ ਪਕੜੇ ਗਏ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਤਾਂ ਉਦੋਂ ਉਹਨਾਂ ਨੂੰ ਪਕੜ ਕੇ ਦਿੱਲੀ ਲੈ ਗਏ। ਦਿੱਲੀ ਲਿਜਾ ਕੇ ਫਰਖਸ਼ੀਅਰ ਉਹਨਾਂ ਦੇ ਸਾਹਮਣੇ ਬੈਠਾ, ਉਹ ਵਕਤ ਦਾ ਹਾਕਮ ਹੈ। ਫਰਖਸ਼ੀਅਰ ਉਹਨਾਂ ਦੇ ਸਾਹਮਣੇ ਬੈਠਾ ਹੈ ਤੇ ਸਾਹਮਣੇ ਬੈਠ ਕੇ ਫਰਖਸ਼ੀਅਰ ਨੇ ਇੱਕ ਗੱਲ ਕਹੀ ਸੀ। ਕਹਿਣ ਲੱਗੇ ਤੁਹਾਡੇ ਵਿੱਚੋਂ ਬਾਜ ਸਿੰਘ ਕੌਣ ਹੈ? ਬਾਜ ਸਿੰਘ ਨੇ ਹੰਗਾਰਾ ਭਰਿਆ, ਕਹਿਣ ਲੱਗੇ ਮੇਰਾ ਨਾਂ ਬਾਜ ਸਿੰਘ ਹੈ। ਕਹਿਣ ਲੱਗੇ ਤੇਰੀ ਬਹਾਦਰੀ ਦੀਆਂ ਬੜੀਆਂ ਗੱਲਾਂ ਸੁਣੀਆਂ ਨੇ ਬਈ, ਤੂੰ ਹੁਣ ਵੀ ਕੋਈ ਬਹਾਦਰੀ ਦਿਖਾ ਸਕਣਾ? ਹਾਲਾਂਕਿ ਚੇਤਾ ਰੱਖਿਓ ਜੇ
दो घेरे बड़े लम्मे ने, एक आनंदपुर साहिब का घेरा ये 7 महीने का है, बाबा बंदा सिंह बहादुर का पिया हुआ घेरा 8 महीने का है। 8 महीने तो घेरे विच जिन्होंने चंगी तरह ना सौण नूं मिलिया होवे, ना चंगी तरह प्रशादा पानी मिलिया होवे, ना रहन सहन होवे, कुछ भी नहीं, फिर भी उन्होंने ਸਿੰਘਾਂ ਨੂੰ पकड़ के दिल्ली लैके गए। तो उन्होंने पुछते तुहाडे चों बाज सिंह कौन है? वो कहन लगे मैं हाँ बाज सिंह। दसो? कहन लगे तेरियां बहादरी दियां बड़ियां गल्लां सुनियां ने, तू हजे भी कोई बहादरी दिखा सकना? उन्हें आख्या हथ बन्ने हुए ने, पेड़ियां पाइया हुई ने, संगलों च जकड़िया होया, उन्ना तो मेरा भार नहीं जिन्ने संगलों च तुसीं मैनूं जकड़िया होया। तुसीं मैनूं मुक्त करके देखो, मेरे हाथ ही कल्ले मुक्त करके देखो, मैं तुहानूं बहादरी दिखावां। फरख्शियर नूं बड़ा हंकार सी अपनी गल दे उत्ते। उन्हें उस वेले आख्या, कहन लगे दे हथ खोलो, वेखना डक डक बहादुर है। वो जदों हथ खोले तो अजे इक्को ही हथ खोले है। सिखा तेरा इतिहास है, इतिहास है साडा। उहदा इक्को ही हथ खोलिया, इक्को ही हथ खोलण दी देर सी, उस वेले उन्हें किरपान उहदी जालम दी तलवार कड्ढी। तलवार कढ़ के वेखदे इक्को हथ दे नाल 6 बंदे झटका दिते। जदों 6 झटकाए फरख्शियर उठ के भजन लगा तो उस वेले उन्हें आख्या काबू करो, मैनूं अज पता लग्या गुरु गोबिंद सिंह दे सिख किहो जे सन जिहदे करके जिहदे कारण करके लखां बंदे भी जिहड़े ने वो साडे कोलों इन्हां दे सामने बेकार हो जाते हैं, क्योंकि सिंह दे विच गुरु ने इहो जी जुरत भरी हुई है। मैं अगली उदाहरण देनी चाहुंदा। अहमद शाह अब्दाली दे वेले एक बारी ऐसा वक्त बनिया, उन्हें एक गल कही, इकट्ठे होके कहन लगे मैनूं ये दसो भी मैं ਸਿੰਘਾਂ दे घर घाट उजाड़ दिते, इन्हां नूं घर च नहीं मैं रहन दिता, इन्हां दे घर घाट उजाड़ दिते, जंगलों च बैठे ने, इन्हां कोल खाण नूं प्रशादा है, छकण लई प्रशादा नहीं, रहन लई छत नहीं, अते पहनण लई कपड़ा नहीं, घर परिवार इवें तुरे फिरदे ने। ते मैं पुछना चाहुंदा भी जदों इन्हां कोल कुछ भी नहीं ते फिर भी ये जिउंदे किवें ने, ये किवें लड़दे ने? मेरियां फौजां नूं अगर कोई भाजड़ा पा सकदा है तो केवल सिंह ने। अहमद शाह अब्दाली नूं अगर कोई भजाउंदा सी ना तो केवल सिंह भजाउंदे सन। इतिहास साडे सामने है। उस वेले अहमद शाह अब्दाली दे बंदियां ने एक गल कही, भई असीं तेरे सामने ਸਿੰਘਾਂ दी लड़ाई की एक नकल पेश करते हैं, ये किवें रहिंदे ने, किवें खांदे ने, किवें इन्हां दा जीवन है। वो कहण लगे ठीक है। अहमद शाह अब्दाली दे सामने कुछ एक ਸਿੰਘਾਂ नूं नकल करन वालियां नूं, जिन्हां दूजे शब्दां च आपां भंड कह सकने हैं, वो नकल करन वालियां नूं लिआंदा ते उन्हां नूं ਸਿੰਘਾਂ वाले बाणे पवाए ते ਸਿੰਘਾਂ वांगू कहा भी तुसीं इत्थे लड़ाई लड़नी है। अब्दाली नूं पता लगे, वो नुकता नोट करे भी मैं ਸਿੰਘਾਂ नूं किवें घेर सकना है। हुण जदों नकली लड़ाई लड़न लगे, उन्हां मरासियां ने लड़दियां ने उन्हां भंडां ने लड़दियां ने कई बंदे पार चढ़ाते। जदों पार चढ़ाए तो उन्हें पकड़िया, कहन लगे तुहानूं तां नकल करन नूं आखिया सी। कहन लगे पता तो सानू भी सी भी नकल करनी है, पर की करिए ਸਿੰਘਾਂ दे बाणे विच ही एडी जुरत है, जदों बाणा पा लिया असीं नकली लड़ाइयां लड़दियां भी असली बंदे मार दिते। असीं नकली लड़ाइयां लड़दियां भी असली बंदे मार दिते। इन्हां दे विच जुरत ही गुरु ने इहो जी भरी होई, कल्ला बाणा ही पाया। अजे तां असीं ओह गुरु दे खंडे बाटे दी पौल भी नहीं। ये साडा इतिहास है। मैं बार बार इस गल ते पहरा दिंदा भी मैं कोई अपने कोलों नहीं गल कहंदा, साडे इतिहास ते पन्ने ही तुहाडे सामने रखना है। वक्त सी भाई मनी सिंह, और ये गल मैं इत्थे भी कह के चलिया अज तुहाडे चरनां विच, ईसाई धर्म वाले साडे बूहे नहीं खटकाउंदे। हुण तां पंजाब दी धरती ते बहुतियां थावां ते उन्हां ने पैर पसार लए ने, पर जो दिओ चेते रखिओ जदों आके तुहाडे नाल गल करन, ओह ईसाई धर्म की गल करन, मुबारक उन्हां नूं करन देनी चाहीदी है। असीं कोई कमज़ोर नहीं है, करो, पर जदों गल करन उहदे कोल तां एक शहीद है
ਤੁਸੀਂ ਕੱਲੇ ਭਾਈ ਮਨੀ ਸਿੰਘ ਦਾ ਪਰਿਵਾਰ ਗਣਾ ਦਿਓ, ਉਹ ਉੱਠ ਕੇ ਇੱਕ ਗੱਲ ਕਹੇਗਾ ਮੈਂ ਸਿੱਖ ਬਣਨ ਨੂੰ ਤਿਆਰ ਹੈ। ਬਦਕਿਸਮਤੀ ਅਸੀਂ ਦੱਸ ਹੀ ਨਹੀਂ ਸਕੇ। ਕੱਲੇ ਭਾਈ ਮਨੀ ਸਿੰਘ ਦੇ ਪਰਿਵਾਰ ਵਿੱਚੋਂ ਜੇ ਅਸੀਂ ਸਾਰੇ ਦੂਰੋਂ ਪਾਰੋਂ ਉਹਨਾਂ ਦੇ ਨਾਲ ਜੋੜ ਲਈਏ ਤਾਂ 93 ਸ਼ਹੀਦ ਨੇ ਕੱਲੇ ਭਾਈ ਮਨੀ ਸਿੰਘ ਦੇ ਪਰਿਵਾਰ ਵਿੱਚੋਂ। ਭਾਈ ਬਚਿੱਤਰ ਸਿੰਘ ਭਾਈ ਮਨੀ ਸਿੰਘ ਦਾ ਪੁੱਤ ਹੈ, ਭਾਈ ਉਦੈ ਸਿੰਘ ਭਾਈ ਮਨੀ ਸਿੰਘ ਦਾ ਪੁੱਤ ਹੈ। ਯਾਦ ਰੱਖੋ ਜੇ ਇੱਥੇ ਬਸ ਨਹੀਂ, ਕਿੰਨਿਆਂ ਕੁ ਦਾ ਮੈਂ ਜ਼ਿਕਰ ਕਰਾਂ। ਭਾਈ ਦਿਆਲਾ ਜੀ ਜਿਹੜਾ ਉਬਲਦੀ ਦੇਗ ਵਿੱਚ ਉਬਾਲਿਆ ਗਿਆ ਸੀ, ਯਾਦ ਰੱਖਿਓ ਭਾਈ ਮਨੀ ਸਿੰਘ ਦਾ ਭਰਾ ਹੈ ਸਕਾ। ਭਾਈ ਦਿਆਲਾ ਜੀ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਦਿੱਲੀ ਵਿੱਚ ਚਾਂਦਨੀ ਚੌਂਕ ਦੇ ਵਿੱਚ ਦੇਗ 'ਚ ਉਬਾਲਿਆ ਗਿਆ, ਇਹ ਭਾਈ ਮਨੀ ਸਿੰਘ ਦਾ ਭਰਾ ਹੈ। ਮੈਂ ਜਿਹੜੀ ਗੱਲ ਕਰਨ ਲੱਗਾ ਸਾਂ, ਭਾਈ ਮਨੀ ਸਿੰਘ ਦੀ ਉਮਰ 90 ਸਾਲ ਹੈ ਇਸ ਵੇਲੇ। ਉਸ ਗੁਰੂ ਕੇ ਪਿਆਰੇ ਨੇ 77 ਸਾਲ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਗੁਜ਼ਾਰੇ। 77 ਸਾਲ 90 ਸਾਲਾਂ ਵਿੱਚੋਂ ਜਦੋਂ ਉਹਦੀ 90 ਸਾਲ ਦੀ ਉਮਰ 'ਚ ਬੰਦ ਕੱਟਣ ਲੱਗੇ ਨਾ, ਤੇ ਜ਼ਾਲਮ ਉਹਨੂੰ ਇੱਕ ਗੱਲ ਪੁੱਛਦਾ ਹੈ, ਕਹਿਣ ਲੱਗਿਆ ਵੀ ਤੈਨੂੰ ਡਰ ਨਹੀਂ ਲੱਗਦਾ, ਤੈਨੂੰ ਦੁੱਖ ਦਰਦ ਨਹੀਂ ਮਹਿਸੂਸ ਹੁੰਦਾ, ਤੇ ਤੇਰਾ ਬੰਦ ਕੱਟਣ ਲੱਗੇ ਆ। ਉਹਨੇ ਇੱਕੋ ਗੱਲ ਕਹੀ ਸੀ, ਕਹਿਣ ਲੱਗਿਆ ਮੇਰਾ ਬੰਦ ਕੱਟ ਦਿਓ, ਮੇਰਾ ਬੰਦ ਵੱਖਰਾ ਕਰ ਦਿਓ, ਪਰ ਮੇਰੀ ਕੌਮ ਇਕੱਠੀ ਹੋ ਜਾਏ ਤੇ ਮੈਂ ਉਸ ਦਿਨ ਆਪਣੇ ਬੰਦ ਕੱਟੇ ਵੀ ਸਫਲ ਸਮਝਾਂਗਾ। ਮੈਂ ਬੇਨਤੀ ਕਰਾਂ, ਜੇਲ੍ਹਾਂ ਵਿੱਚ ਬੈਠੇ ਕੋਈ ਵੀ ਤੁਹਾਨੂੰ ਬਾਹਰ ਪੁਕਾਰਾਂ ਕਰ ਰਹੇ ਨੇ, ਇਸ ਵੇਲੇ ਕੌਮ ਨੂੰ ਸੱਦੇ ਦੇ ਰਹੇ ਨੇ ਵੀ ਤੁਸੀਂ ਇਕੱਠੇ ਹੋ ਜਾਓ। ਮੈਂ ਬੇਨਤੀ ਕਰਾਂ, ਛੱਡੋ ਸਵਾਰਥਾਂ ਦੀ ਗੱਲ ਨੂੰ, ਹੁਣ ਆਪਾਂ ਇਕੱਠੇ ਹੋ ਕੇ ਆ ਨਾ ਫਿਰ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਕੌਮੀ ਕਿਸੇ ਇੱਕ ਨਿੱਜੀ ਬੰਦੇ ਦਾ ਨਹੀਂ ਹੈ, ਇਹ ਕੌਮੀ ਇਨਸਾਫ। ਜਦੋਂ ਸਾਡੀ ਕੌਮ ਨੂੰ ਇਨਸਾਫ ਨਾ ਮਿਲਿਆ ਤਾਂ ਸਾਨੂੰ ਮੋਰਚੇ ਲਾਉਣੇ ਪਏ, ਔਰ ਮੋਰਚੇ ਵੀ ਉਹਨਾਂ ਲਈ ਲਾਉਣੇ ਪਏ ਜਿਨ੍ਹਾਂ ਦੇ ਖਾਤਰ ਅਣਗਿਣਤ ਕੁਰਬਾਨੀਆਂ ਦਿੱਤੀਆਂ। ਅੱਜ ਉਹਨਾਂ ਕੋਲ ਮੋਰਚੇ ਲਾਉਣੇ ਪਏ। ਬੇਨਤੀ ਕਰਾਂ, ਕਦੇ ਪੜ੍ਹਿਓ ਇਤਿਹਾਸ ਦੇ ਪੰਨਿਆਂ ਨੂੰ, ਸਾਨੂੰ ਪਤਾ ਲੱਗੇਗਾ। ਇੱਕ ਉਦਾਹਰਨ ਮੈਂ ਹੋਰ ਦੇਣੀ ਚਾਹੁੰਦਾ, ਉਹਨੂੰ ਵੀ ਥੋੜ੍ਹਾ ਜਿਹਾ ਪਕੜ ਵਿੱਚ ਰੱਖਿਓ। ਕੋਈ ਬਹੁਤੀ ਪੁਰਾਣੀ ਨਹੀਂ ਹੈ, 1921 ਦੀ ਹੈ, ਜਦੋਂ ਨਨਕਾਣਾ ਸਾਹਿਬ ਦਾ ਮੋਰਚਾ ਲੱਗਿਆ ਸੀ। ਜਦੋਂ ਨਨਕਾਣਾ ਸਾਹਿਬ ਦੇ ਵਿੱਚੋਂ ਮਹੰਤਾਂ ਨੂੰ ਕੱਢਣਾ ਸੀ, ਉਦੋਂ ਦਾ ਜ਼ਿਕਰ ਕਰਨ ਲੱਗਾ। ਉਦੋਂ ਤਰਨ ਸਾਹਿਬ ਦੇ ਇਲਾਕੇ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਹੈ। ਗਰੀਬ ਪਰਿਵਾਰ ਦੇ ਵਿੱਚੋਂ ਉਹਦਾ ਪਿਤਾ ਚੜ੍ਹਾਈ ਕਰ ਗਿਆ, ਘਰ 'ਚ 2 ਬੱਚੇ ਨੇ। ਉਹਨਾਂ ਦੋਨੇ ਬੱਚਿਆਂ ਨੂੰ ਮਾਂ ਜਿਹੜੀ ਆ ਉਹ ਲੋਕਾਂ ਦੇ ਘਰ ਕੰਮਕਾਰ ਕਰਕੇ ਕਿਸੇ ਤਰ੍ਹਾਂ ਰੋਟੀ ਚਲਾ ਰਹੀ ਹੈ। ਪਰ ਹੁਣ ਜਦੋਂ ਦੋਨੇ ਬੱਚਿਆਂ ਦਾ ਪੇਟ ਭਰਨਾ ਔਖਾ ਹੋ ਗਿਆ ਤਾਂ ਮਾਂ ਨੇ ਇੱਕ ਗੱਲ ਕੋਲ ਬੈਠ ਕੇ ਕਹੀ, ਦੋਨਾਂ ਬੱਚਿਆਂ ਨੂੰ ਕਹਿਣ ਲੱਗੀ, ਪੁੱਤ, ਮਾਂ ਕਦੇ ਵੀ ਨਹੀਂ ਚਾਹੁੰਦੀ ਮੇਰਾ ਬੱਚਾ ਮੇਰੀਆਂ ਅੱਖਾਂ ਤੋਂ ਪਰੋਖੇ ਹੋਵੇ, ਪਰ ਅੱਜ ਮਜਬੂਰੀ ਬਣ ਗਈ ਹੈ, ਤੇ ਤਾਂ ਕਰਕੇ ਮੈਂ ਚਾਹੁੰਦੀ ਵੀ ਤੁਹਾਡੇ ਚੋਂ ਇੱਕ ਬੱਚਾ ਮੈਂ ਕਿਸੇ ਅਨਾਥ ਆਸ਼ਰਮ 'ਚ ਛੱਡ ਆਵਾਂ, ਤੂੰ ਉੱਥੇ ਰੋਟੀ ਰੱਜ ਕੇ ਖਾ ਲਈ, ਤੇ ਅਸੀਂ ਘਰ 'ਚ ਕੰਮਕਾਰ ਕਰਕੇ 2 ਘਰ ਦੀ ਰੋਟੀ ਚਲਾ ਲਈਏ। ਵੱਡਾ ਪੁੱਤਰ ਕਰਮ ਸਿੰਘ ਕਹਿਣ ਲੱਗਿਆ, ਮਾਂ ਮੈਨੂੰ ਛੱਡ ਆ, ਮੈਂ ਕਿਸੇ ਅਨਾਥ ਆਸ਼ਰਮ 'ਚ ਪੜਾਂਗਾ, ਗੁਰਬਾਣੀ ਪੜ੍ਹਨੀ ਸਿੱਖਾਂਗਾ, ਗੁਰੂ ਗੋਬਿੰਦ ਸਿੰਘ ਜੀ ਸਿੱਖੀ ਨੂੰ ਸਿੱਖਾਂਗਾ, ਮੈਂ ਜਦੋਂ ਕੰਮ ਕਰਨ ਜੋਗਾ ਹੋ ਗਿਆ ਤੇ ਘਰ ਵਾਪਸ ਆ ਜਾਵਾਂਗਾ। ਮਾਂ ਨੇ ਆਖਿਆ, ਠੀਕ ਹੈ ਪੁੱਤ। ਭਾਈ ਵੀਰ ਸਿੰਘ ਨੂੰ ਤੇ ਭਾਈ ਕਰਮ ਸਿੰਘ ਅਤੇ ਮਾਂ ਤਿੰਨੇ ਜਣੇ ਤਰਨ ਸਾਹਿਬ ਚਲੇ ਗਏ। ਅਨਾਥ ਆਸ਼ਰਮ 'ਚ ਇੱਕ ਪੁੱਤ ਨੂੰ ਕਰਮ ਸਿੰਘ ਨੂੰ ਛੱਡ ਆਏ। ਮਾਂ ਵਾਪਸ ਆ ਗਈ। ਸਮਾਂ ਘਰ ਦਾ ਲੰਘਦਾ ਗਿਆ, ਦੋਵੇਂ ਜਿਵੇਂ ਕਿਵੇਂ ਘਰ ਦਾ ਗੁਜ਼ਾਰਾ ਕਰਦੇ ਰਹੇ। ਅਚਾਨਕ ਤਰਨ ਸਾਹਿਬ ਦੇ ਵਿੱਚ ਉੱਥੋਂ ਮਹੰਤਾਂ ਨੂੰ ਕੱਢਣ ਵਾਸਤੇ ਇੱਕ ਝਗੜਾ ਹੋ ਗਿਆ। ਉਹਦੇ ਵਿੱਚ ਹਜ਼ਾਰਾ ਸਿੰਘ ਤੇ ਕਈ ਗੁਰੂ ਕੇ ਸਿੱਖ ਸ਼ਹੀਦ ਹੋਏ। ਜਦੋਂ ਉਹ ਸ਼ਹੀਦ ਹੋਏ ਤੇ ਇਹ ਕਰਮ ਸਿੰਘ ਵਾਰ-ਵਾਰ ਉਪਰਾਲੇ ਕਰਦਾ, ਆਪਣੇ ਸਾਥੀਆਂ ਨੂੰ ਇੱਕ ਗੱਲ ਕਹਿੰਦਾ ਵੀ ਇਸ ਵੇਲੇ ਗੁਰੂ ਆਵਾਜ਼ਾਂ ਮਾਰਦਾ ਤੇ ਆਪਾਂ ਚੱਲੀਏ, ਜਾ ਕੇ ਉਹਦੇ ਵਿੱਚ ਮਹੰਤਾਂ ਨੂੰ ਕੱਢਣ ਵਾਸਤੇ ਆਪਣਾ ਯੋਗਦਾਨ ਪਾਈਏ, ਜੇ ਸਿਰ ਵੀ ਲੱਗਦਾ ਤੇ ਸਿਰ ਲਾ ਦਈਏ।
ਅਨਾਥ ਆਸ਼ਰਮ ਵਾਲਿਆਂ ਨੂੰ ਪਤਾ ਲੱਗ ਗਿਆ ਭਈ ਇਹ ਬੱਚਾ ਜਜ਼ਬਾਤੀ ਹੈ, ਇਹਦੇ ਅੰਦਰ ਕੌਮ ਦਾ ਦਰਦ ਹੈ, ਕੋਈ ਐਸਾ ਕਾਰਨ ਨਾ ਬਣ ਜਾਏ ਕੱਲ ਜਵਾਬ ਦੇਣਾ ਔਖਾ ਹੋ ਜਾਏ। ਤੇ ਉਹਨਾਂ ਨੇ ਬੱਚੇ ਨੂੰ ਬਾਹਰੋਂ ਤਾਲਾ ਲਾ ਦਿੱਤਾ। 3 ਦਿਨ ਉਹ ਤੜਫਦੇ ਰਹੇ ਪਰ ਉਹਨਾਂ ਤਾਲਾ ਨਾ ਖੋਲ੍ਹਿਆ। ਉੱਥੇ ਸਮਾਪਤੀ ਹੋ ਗਈ। ਉਸ ਤੋਂ ਬਾਅਦ ਵਿੱਚ ਉਸ ਬੱਚੇ ਨੇ, ਕਰਮ ਸਿੰਘ ਨੇ, ਆਪਣੇ ਮਾਂ ਨੂੰ ਇੱਕ ਚਿੱਠੀ ਲਿਖੀ। ਕਹਿਣ ਲੱਗੇ, ਮਾਂ ਭਈ ਤੂੰ ਕਹਿੰਦੀ ਸੀ ਜਦੋਂ ਮੈਂ ਬਾਣੀ ਪੜ੍ਹਨ ਜੋਗਾ ਹੋ ਗਿਆ, ਚਿੱਠੀ ਪੱਤਰ ਲਿਖਣ ਜੋਗਾ ਹੋ ਗਿਆ ਤੇ ਮੈਂ ਘਰ ਵਾਪਸ ਆ ਜਾਵਾਂਗਾ। ਮੈਂ ਘਰ ਵਾਪਸ ਆ ਜਾਣਾ। ਮਾਂ, ਗੁਰੂ ਨੇ ਸੀਸ ਮੰਗਿਆ ਸੀ, ਮੈਂ ਸੀਸ ਨਹੀਂ ਦੇ ਪਾਇਆ। ਗੁਰੂ ਨੇ ਆਵਾਜ਼ਾਂ ਮਾਰੀਆਂ ਸੀ, ਮੈਂ ਪਹੁੰਚ ਨਹੀਂ ਸਕਿਆ ਉੱਥੇ ਤੱਕ, ਤੇ ਤੂੰ ਇੱਕ ਕਿਰਪਾ ਕਰ, ਮੈਂ ਘਰ ਵਾਪਸ ਆਉਣਾ ਚਾਹੁੰਦਾ। ਮਾਂ ਨੇ ਸੁਨੇਹਾ ਭੇਜਿਆ। ਕਹਿਣ ਲੱਗੀ, ਪੁੱਤ ਕੋਈ ਗੱਲ ਨਹੀਂ, ਮਾਵਾਂ ਦੀਆਂ ਬੁੱਕਲਾਂ ਤਾਂ ਸਦਾ ਹੀ ਉਡੀਕਦੀਆਂ ਨੇ, ਤੂੰ ਵਾਪਸ ਆ ਜਾ। ਪੁੱਤ ਵਾਪਸ ਆ ਗਿਆ। ਹਜੇ ਘਰ 'ਚ ਆਇਆ 1 ਦਿਨ ਹੋਇਆ। ਹੁਣ ਭਾਈ ਬਾਰਾ ਸਿੰਘ ਤੇ ਭਾਈ ਕਰਮ ਸਿੰਘ ਦੋਵੇਂ ਜਣੇ ਸਕੇ ਭਰਾ ਬੈਠੇ ਨੇ। ਮਾਂ ਅੰਦਰ ਪ੍ਰਸ਼ਾਦੇ ਬਣਾ ਰਹੀ ਹੈ। ਇੱਕ ਸਿੰਘ ਆਇਆ, ਉਹਨੇ ਆ ਕੇ ਚਿੱਠੀ ਦਿੱਤੀ। ਹੁਣ ਕਰਮ ਸਿੰਘ ਥੋੜਾ ਬਹੁਤਾ ਪੜ੍ਹ ਲਿਖ ਗਿਆ ਸੀ ਅਨਾਥ ਆਸ਼ਰਮ 'ਚ। ਉਹਨੇ ਚਿੱਠੀ ਖੋਲੀ ਤੇ ਚਿੱਠੀ ਪੜ੍ਹੀ। ਨਜ਼ਰਾਂ ਘੁਮਾਈ ਜਾ ਰਿਹਾ ਪਰ ਮੂੰਹ ਤੋਂ ਕੁਛ ਨਹੀਂ ਬੋਲ ਰਿਹਾ। ਬਾਰਾ ਸਿੰਘ ਨੇ ਇਤਰਾਜ਼ ਕੀਤਾ। ਕਹਿਣ ਲੱਗੇ, ਵੀਰਿਆ ਅੱਗੇ ਦੂਜਿਆਂ ਕੋਲੋਂ ਚਿੱਠੀਆਂ ਪੜ੍ਹਵਾਉਂਦੇ ਸੀ ਤੇ ਤੂੰ ਅੱਜ ਖੁਦ ਚਿੱਠੀ ਪੜ੍ਹਨ ਲੱਗਾ ਹੋਇਆ। ਘਰ ਦੀ ਚਿੱਠੀ ਹੈ, ਤੂੰ ਬੋਲ ਕੇ ਕਿਉਂ ਨਹੀਂ ਸੁਣਾਉਂਦਾ? ਤੂੰ ਅੱਖਾਂ ਘੁਮਾਈ ਜਾਂਦਾ। ਉਹਨੇ ਫਿਰ ਕੋਈ ਜਵਾਬ ਨਾ ਦਿੱਤਾ ਤੇ ਫਿਰ ਚਿੱਠੀ ਤੇ ਅੱਖਾਂ ਘੁਮਾਈ ਗਿਆ। ਇੰਨੇ ਸਿਰ ਬਾਰਾ ਸਿੰਘ ਨੇ ਚਿੱਠੀ ਪਕੜੀ ਤੇ ਚਿੱਠੀ ਪਕੜ ਕੇ ਅੱਗੇ ਭੱਜ ਲਿਆ ਵੀ ਕਿਸੇ ਹੋਰ ਕੋਲੋਂ ਪੜਵਾਉਣੇ, ਜਿਹੜਾ ਪੜ੍ਹ ਕੇ ਤਾਂ ਸੁਣਾਵੇ। ਤੂੰ ਤਾਂ ਦੱਸ ਹੀ ਨਹੀਂ ਰਿਹਾ ਕੁਛ। ਜਦੋਂ ਅੱਗੇ ਅੱਗੇ ਭੱਜਿਆ ਤੇ ਪਿੱਛੇ ਪਿੱਛੇ ਕਰਮ ਸਿੰਘ ਭੱਜਿਆ ਜਾ ਰਿਹਾ। ਮਾਂ ਕਹਿਣ ਲੱਗੀ, ਪੁੱਤ ਤੂੰ ਕੱਲ ਆਇਆ ਤੇ ਅੱਜ ਹੀ ਲੜਨ ਲੱਗ ਪਿਆ। ਕਹਿਣ ਲੱਗਿਆ, ਨਹੀਂ ਮਾਂ ਜ਼ਰੂਰੀ ਗੱਲ ਹੈ। ਕਹਿਣ ਲੱਗੀ, ਗੱਲ ਦੱਸ ਵਿੱਚੋਂ ਕੀ ਹੈ? ਹੁਣ ਕਰਮ ਸਿੰਘ ਗੱਲ ਦੱਸਦਾ, ਬੜੇ ਧਿਆਨ ਨਾਲ ਸੁਣਿਓ, ਮੈਂ ਆਪਣੀਆਂ ਧੀਆਂ ਬੱਚਿਆਂ ਨੂੰ ਬੇਨਤੀ ਕਰਾਂਗਾ। ਕਹਿਣ ਲੱਗੇ ਵੀ ਹਾਂ ਦੱਸ ਵਿੱਚੋਂ ਗੱਲ ਕੀ ਹੈ? ਕਰਮ ਸਿੰਘ ਕਹਿਣ ਲੱਗਾ, ਮਾਂ ਜਦੋਂ ਮੈਂ ਤਰਨ ਤਾਰਨ ਸਾਹਿਬ ਸਨ ਉਦੋਂ ਵੀ ਗੁਰੂ ਨੇ ਆਵਾਜ਼ ਦਿੱਤੀ ਸੀ ਪਰ ਮੈਂ ਸੀਸ ਦੇਣ ਨਹੀਂ ਜਾ ਸਕਿਆ, ਮਜਬੂਰੀ ਸੀ। ਹੁਣ ਫਿਰ ਦੁਬਾਰੇ ਨਨਕਾਣਾ ਸਾਹਿਬ ਦੀ ਧਰਤੀ ਤੋਂ ਮਹੰਤ ਕੱਢਣੇ ਨੇ ਤੇ ਚਿੱਠੀ ਆਈ ਹੈ ਭਈ ਕੋਈ ਆਪਣਾ ਪੁੱਤ ਭੇਜਣਾ ਚਾਹਵੇ, ਕੋਈ ਸਿੱਖ ਜਾਣਾ ਚਾਹਵੇ ਤੇ ਉਹਨੂੰ ਸੱਦਾ ਹੈ। ਤੇ ਇਹ ਸੋਚ ਕੇ ਜਾਇਓ, ਪਹਿਲਾ ਮਰਨ ਕਬੂਲ जीवन की छड़ आस हो सबना की ऋण का तो आओ हमारे पास। चिट्ठी भावें बारा सिंह दे नां दी आई है पर मां मेरी वारी पहला मैं उत्थे शीश देन लगा सी ते उत्थे मैनू वक्त नहीं मिलिया। मैं अज इत्थे जाना चाहुंदा तां मैं जाना चाहुंदा भी तेरे कोल बारा सिंह रहेगा, ये तां पहला भी तेरे कोल रहा है। मां प्यार नाल कहन लगी, पुत वे इस गल का काहदा झगड़ा करना है? जे तुहानू दोनों नू चंगा लगदा है तुसी पुत दोवें जावो, मैं इवें घर च कली रह लांगी, तुसी दोवें जावो। वड्डा पुत कहन लगा, करम सिंह मां घर च पहले ही गरीबी है, रोटी ते पकदी कोई नहीं। अगर असी दोए जने चले गए तो घर का गुजारा किड्डा औखा होएगा। मां तू रुल जाएगी। मां ने एक गल आखी, कहन लगी, ना पुत वे हुण तो पहला भावें रुल जांदी हुण नहीं रुलदी। कहन लगे क्यों? कहन लगी अज तां तू मैनू भाई मनी सिंह दी मां वर्गी मां बना चले है, अज मैनू भाई तारू सिंह दी मां वर्गी मां बना चले है। मैं हुण नहीं रुलांगी। मैं काहदे लई रुलांगी? जिहदे पुत गुरु गोबिंद सिंह लई गए होण ओ मां रुले नहीं करदी, मैनू कौम सांभेगी, तू फिक्र ना कर, तुसी जावो। ਉਹ ਦੋਵੇਂ ਪੁੱਤ ਚਲੇ ਗਏ ਨਨਕਾਣਾ ਸਾਹਿਬ ਦੇ ਸਾਕੇ ਵਿੱਚ। ਅੱਗੇ ਵੀ ਜਿਵੇਂ ਜਥੇ ਜਾਂਦੇ ਨੇ, ਜਥਿਆਂ ਦੇ ਨਾਂ ਲਿਖੇ ਜਾਂਦੇ ਨੇ, ਸਾਰਿਆਂ ਦੇ ਨਾਂ ਲਿਖੇ ਜਾਂਦੇ ਨੇ, ਇਵੇਂ ਸਾਰਿਆਂ ਦੇ ਨਾਂ ਲਿਖੇ ਤੇ ਉਹ ਸਿੰਘ ਜਾ ਕੇ ਸ਼ਹੀਦ ਹੋ ਗਏ। ਜਦੋਂ ਸ਼ਹੀਦ ਹੋਏ ਤੇ ਸਾਰੀ ਸਮਾਪਤੀ ਹੋਈ ਤੇ ਉਸ ਤੋਂ ਬਾਅਦ ਵਿੱਚ ਉਹ ਉਹਨਾਂ ਲੋਕਾਂ ਦੇ ਘਰ ਸੁਨੇਹੇ ਦੇਣ ਵਾਸਤੇ ਗਏ। ਜਦੋਂ 2-4 ਸਿੰਘ ਸੁਨੇਹਾ ਦੇਣ ਵਾਸਤੇ ਉਸ ਬਜ਼ੁਰਗ ਮਾਂ ਦੇ ਘਰ ਗਏ
ਤੇ ਉੱਥੇ ਜਾ ਕੇ ਸਰਪੰਚ ਨੂੰ ਮਿਲੇ ਵੀ ਆਹ ਕਰਮ ਸਿੰਘ ਤੇ ਬਾਰਾ ਸਿੰਘ ਕੌਣ ਹੈ। ਸਰਪੰਚ ਨੇ ਦੱਸਿਆ ਵੀ ਸਾਡੇ ਪਿੰਡ ਇੱਕ ਗਰੀਬੜਾ ਜਿਹਾ ਘਰ ਹੈ ਤੇ ਉਹਨਾਂ ਦੇ 2 ਬੱਚੇ ਨੇ, ਇਹ ਉਹ ਕੱਲੀ ਮਾਂ ਹੈ। ਕਹਿਣ ਲੱਗੇ ਕੀ ਗੱਲ ਹੋ ਗਈ? ਕਹਿੰਦੇ ਉਹਦੇ ਦੋਵੇਂ ਪੁੱਤ ਸ਼ਹੀਦ ਹੋ ਗਏ ਨੇ। ਉਹ ਕਹਿਣ ਲੱਗੇ ਵੀ ਮਾਂ ਪਤਾ ਨਹੀਂ ਇਹ ਬਰਦਾਸ਼ਤ ਕਰੇ ਜਾਂ ਨਾ ਕਰੇ, ਤੁਸੀਂ ਜਾਵੋ ਪ੍ਰਸ਼ਾਦਾ ਪਾਣੀ ਛਕ ਕੇ ਤੇ ਮੈਂ ਆਪੇ ਹੀ ਦੱਸ ਦਿਆਂਗਾ, ਆਰਾਮ ਨਾਲ ਮਾਂ ਨੂੰ ਸਮਝਾ ਦਿਆਂਗਾ। ਹੁਣ ਨਨਕਾਣਾ ਸਾਹਿਬ ਦੀ ਗੱਲ ਸੀ, ਸਾਰਾ ਪਿੰਡ ਉੱਥੇ ਇਕੱਠਾ ਹੋ ਗਿਆ, ਸਾਰੇ ਲੋਕ ਉੱਥੇ ਆ ਰਹੇ ਨੇ ਤੇ ਉਹ ਮਾਂ ਵੀ ਆ ਗਈ। ਕਹਿਣ ਲੱਗੀ ਸਾਰਾ ਪਿੰਡ ਇਕੱਠਾ ਹੋਇਆ ਤੇ ਮੈਂ ਵੀ ਪੁੱਛਾਂ ਜਾ ਕੇ ਵੀ ਕੀ ਗੱਲਬਾਤ ਹੋਈ ਹੈ। ਜਦੋਂ ਮਾਂ ਆਈ ਤੇ ਉਹ ਚੁੱਪ ਕਰ ਗਏ, ਗੱਲ ਕਰਦਿਆਂ ਉਹ ਚੁੱਪ ਕਰ ਗਏ। ਜਦੋਂ ਚੁੱਪ ਕੀਤੇ ਤੇ ਮਾਂ ਪੁੱਛਦੀ ਹੈ, ਕਹਿਣ ਲੱਗੀ ਸਰਪੰਚ ਸਾਹਿਬ ਬੜੀਆਂ ਸੋਹਣੀਆਂ ਗੱਲਾਂ ਤੁਸੀਂ ਕਰ ਰਹੇ ਸੀ, ਮੇਰੇ ਆਇਆ ਚੁੱਪ ਕਿਉਂ ਕਰ ਗਏ? ਉਹ ਕਹਿਣ ਲੱਗੇ ਕੋਈ ਗੱਲ ਨਹੀਂ ਮਾਂ, ਤੈਨੂੰ ਬਾਅਦ ਚ ਦੱਸ ਦਿਆਂਗੇ। ਕਹਿਣ ਲੱਗੇ ਨਹੀਂ ਮੈਨੂੰ ਦੱਸੋ। ਜਦੋਂ ਨਾ ਕੋਈ ਬੋਲਿਆ ਮਾਂ ਆਪੇ ਬੋਲ ਪਈ, ਕਹਿੰਦੀ ਮੇਰੇ ਪੁੱਤਾਂ ਦੀ ਗੱਲ ਤਾਂ ਨਹੀਂ ਕਿਤੇ? ਉਹ ਕਹਿਣ ਲੱਗੇ ਹਾਂ ਮਾਂ ਤੇਰੇ ਪੁੱਤਾਂ ਦੀ ਉਹ ਗੱਲ ਹੈ। ਕਹਿਣ ਲੱਗੇ ਕੀ ਗੱਲ ਹੋਈ, ਮੈਨੂੰ ਜਲਦੀ ਨਾਲ ਦੱਸੋ। ਮੇਰੇ ਪੁੱਤਾਂ ਨੇ ਸ਼ਹਾਦਤਾਂ ਵਾਸਤੇ ਗਏ ਸੀ, ਉਹ ਸ਼ਹੀਦ ਹੋਏ ਜਾਂ ਕੌਮ ਨੂੰ ਦਾਗ ਲਾ ਗਏ? ਸਰਪੰਚ ਨੇ ਉੱਠ ਕੇ ਕਿਹਾ, ਕਹਿਣ ਲੱਗੇ ਮਾਂ ਤੇਰੇ ਦੋਵੇਂ ਪੁੱਤ ਸ਼ਹੀਦ ਹੋ ਗਏ ਨੇ। ਮਾਂ ਗੜਕ ਕੇ ਬੋਲੀ, ਉਹ ਕਹਿਣ ਲੱਗੀ ਸਰਪੰਚਾ ਜੇ ਮੇਰੇ ਦੋਵੇਂ ਪੁੱਤ ਸ਼ਹੀਦ ਹੋ ਗਏ ਫਿਰ ਤੂੰ ਜੈਕਾਰੇ ਛੱਡੋ ਚੁੱਪ ਕਰੀ ਕਿਉਂ ਬੈਠਾ ਹੈ? ਮੈਂ ਸੋਚਿਆ ਸੀ ਮੇਰਾ ਪੁੱਤ ਕਿਤੇ ਮੇਰੀ ਕੁੱਖ ਨੂੰ ਦਾਗ ਨਾ ਲਾ ਗਿਆ ਹੋਵੇ। ਮੈਂ ਤੇ ਤਾਂ ਬੈਠੀ ਸਾਂ ਅਫਸੋਸ ਮਨਾਉਂਦੀ, ਜੇ ਮੇਰੇ ਦੋਵੇਂ ਪੁੱਤ ਸ਼ਹੀਦ ਹੋ ਗਏ ਨੇ ਮੈਂ ਤੇ ਗੁਰੂ ਗੋਬਿੰਦ ਸਿੰਘ ਦੇ ਘਰ ਮੂੰਹ ਦਿਖਾਉਣ ਜੋਗੀ ਹੋ ਗਈ। ਇੱਕ ਕਿਰਪਾ ਕਰਿਓ ਜੇ ਤੁਸੀਂ ਸਾਰੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਚੱਲੋ। ਮੈਂ ਆਪਣੇ ਪੁੱਤਾਂ ਦਾ ਕੋਈ ਸ਼ਗਨ ਨਹੀਂ ਮਨਾ ਸਕੀ, ਅੱਜ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਉਣੀ ਹੈ ਤੇ ਮੈਂ ਆ ਕੇ ਅਰਦਾਸ ਕਰਨੀ ਹੈ। ਮਾਂ ਨੇ ਘਰੋਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ, ਗੁਰਦੁਆਰਾ ਸਾਹਿਬ ਆ ਗਈ ਤੇ ਜਦੋਂ ਗੁਰਦੁਆਰਾ ਸਾਹਿਬ ਆਈ ਭਾਈ ਸਾਹਿਬ ਅੱਗੇ ਹੋ ਕੇ ਕਹਿਣ ਲੱਗੇ ਮਾਂ ਮੈਂ ਅਰਦਾਸ ਕਰਨਾ ਹੈ। ਮਾਂ ਕਹਿਣ ਲੱਗੀ ਨਾ ਪੁੱਤ ਵੇ ਅੱਜ ਮੈਂ ਅਰਦਾਸ ਕਰਨੀ ਹੈ। ਕਹਿਣ ਲੱਗੇ ਮਾਂ ਤੇਰੇ ਪੁੱਤਾਂ ਦੀ ਕਹਾਣੀ ਹੈ, ਸ਼ਾਇਦ ਤੇਰੇ ਕੋਲੋਂ ਖੜਿਆ ਨਾ ਜਾਏ। ਕਹਿਣ ਲੱਗੀ ਨਹੀਂ ਅੱਜ ਮੈਂ ਖਲੋ ਗਈ ਹਾਂ, ਮੈਂ ਆਪ ਅਰਦਾਸ ਕਰਾਂਗੀ। ਕਹਿਣ ਲੱਗੇ ਮਾਂ ਤੇਰੇ ਪੁੱਤ ਕੌਮ ਦੇ ਸ਼ਹੀਦ ਨੇ, ਅਸੀਂ ਵੀ ਉਵੇਂ ਹੀ ਅਰਦਾਸ ਕਰਾਂਗੇ ਪਿਆਰ ਨਾਲ। ਮਾਂ ਕਹਿਣ ਲੱਗੀ ਨਹੀਂ ਅੱਜ ਮੈਂ ਖੁਦ ਅਰਦਾਸ ਕਰਨੀ ਹੈ, ਜਿਹੜੀ ਅਰਦਾਸ ਮੈਂ ਕਰਨੀ ਹੈ ਉਹ ਤੇਰੇ ਕੋਲੋਂ ਨਹੀਂ ਹੋਣੀ। ਕਹਿਣ ਲੱਗੇ ਮਾਂ ਤੂੰ ਕੀ ਅਰਦਾਸ ਕਰਨੀ ਹੈ? ਕਹਿਣ ਲੱਗੇ ਮੈਂ ਅਰਦਾਸ ਕਰਨੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ, ਉਹ ਦਾਤਿਆ ਇੱਕ ਕਿਰਪਾ ਕਰੀ ਤੇਰੀ ਕੌਮ ਨੂੰ ਕਿਸੇ ਵੇਲੇ ਪ੍ਰਸ਼ਾਦਾ ਨਾ ਵੀ ਮਿਲੇ ਸਾਰ ਲਾਂਗੇ, ਤੇਰੀ ਕੌਮ ਨੂੰ ਕਿਸੇ ਵੇਲੇ ਕੱਪੜਾ ਨਾ ਮਿਲੇ ਸਾਰ ਲਾਂਗੇ, ਪਰ ਜੇ ਕਿਤੇ ਤੇਰੀ ਕੌਮ ਦੇ ਕੋਲ ਇੱਕ ਰਹਿਮਤ ਕਰੀ ਸਿੱਖ ਕੌਮ ਦੇ ਵਿਹੜੇ ਵਿੱਚੋਂ ਉਹ ਮਾਵਾਂ ਖਤਮ ਨਾ ਹੋਣ ਜਿਹੜੀਆਂ ਸ਼ਹੀਦਾਂ ਨੂੰ ਜਨਮ ਦਿੰਦੀਆਂ ਨੇ। ਮੈਂ ਤੇਰੇ ਕੋਲ ਕੱਪੜੇ ਲੀੜੇ ਨਹੀਂ ਮੰਗਣ ਆਈ, ਮੈਂ ਤੇਰੇ ਕੋਲ ਮੰਗਣ ਆਈ ਮੈਨੂੰ ਉਹੋ ਜਿਹੀਆਂ ਮਾਵਾਂ ਦੇ ਦੇਈ ਜਿਹੜੀਆਂ ਆਪਣੇ ਪੁੱਤਾਂ ਨੂੰ ਜੰਮ ਕੇ ਸ਼ਹੀਦਾਂ ਦੇ ਲਈ ਤੋੜਦੀਆਂ ਨੇ। ਉਹ ਕਦੇ ਮਾਵਾਂ ਖਤਮ ਨਾ ਹੋਣ ਸਿੱਖੀ ਦੇ ਵਿਹੜੇ ਵਿੱਚੋਂ। ਸੱਚ ਕਰਕੇ ਜਾਣਿਓ ਅੱਜ ਉਹਨਾਂ ਸਿੰਘਾਂ ਨੂੰ ਲੰਮੀਆਂ ਜ਼ਿੰਦਗੀਆਂ ਜੇਲ੍ਹਾਂ ਵਿੱਚ ਗੁਜ਼ਾਰਦੇ ਆ, ਇਉਂ ਲੱਗਦਾ ਉਹਨਾਂ ਮਾਵਾਂ ਵਰਗੀਆਂ ਮਾਵਾਂ ਅੱਜ ਵੀ ਨੇ ਸਿੱਖ ਕੌਮ ਦੇ ਕੋਲ ਜਿਹੜੀਆਂ ਆਪਣੇ ਜਵਾਨ ਪੁੱਤਾਂ ਨੂੰ ਜੇਲ੍ਹਾਂ ਵਿੱਚ ਬਿਠਾ ਕੇ ਤੇ ਅੱਜ ਵੀ ਇਹ ਗੱਲ ਕਰਦੀਆਂ ਨੇ ਭਈ ਜਿਹੜੇ ਅਸਲ ਦੋਸ਼ੀ ਨੇ ਉਹ ਬਾਹਰ ਘੁੰਮਦੇ ਨੇ, ਜਿਹੜੇ ਬਦੋਸ਼ੇ ਨੇ ਉਹਨਾਂ ਦੇ ਦੋਸ਼ ਵੀ ਕੋਈ ਨਹੀਂ ਸੀ ਤੇ ਉਹ ਬਿਨਾਂ ਕਸੂਰ ਤੋਂ ਵੀ ਫਿਰ ਵੀ ਉਹਨਾਂ ਨੇ ਆਪਣੇ ਸਮੇਂ ਪੂਰੇ ਕਰ ਲਏ ਤੇ ਅੰਦਰ ਨੇ। ਇਹ ਗੱਲ ਚੇਤਾ ਰੱਖਿਓ ਪਿਆਰ ਵਾਲਿਓ, ਜਿੰਨਾ ਚਿਰ ਮਰਜ਼ੀ ਦਬਾ ਲਓ ਇੱਕ ਦਿਨ ਵਕਤ ਆਉਂਦਾ ਜਿਹੜੀ ਧੂੜ ਵੀ ਹੁੰਦੀ ਹੈ ਨਾ, ਜੇ ਬਹੁਤੀ ਦਬਾਓਗੇ ਉਹ ਸਿਰ ਤੇ ਚੜ ਕੇ ਬੈਠ ਜਾਂਦੀ ਹੈ। ਇੱਕ ਦਿਨ ਉਹ ਵਕਤ ਆਏਗਾ ਜਦੋਂ ਸਿੱਖ ਕੌਮ ਦੀ ਪਨੀਰੀ ਪੜ੍ਹ ਲਿਖ ਕੇ ਉਹਨਾਂ ਕੁਰਸੀਆਂ ਤੇ ਬੈਠੇਗੀ। ਜਿਹੜਾ ਅੱਜ ਇਨਸਾਫ ਮੰਗਦੇ ਆ ਉਹ ਮੰਗਣਾ ਨਹੀਂ ਪਏਗਾ,
ਉਹ ਇਨਸਾਫ ਦੇਣ ਵਾਲੇ ਬਣ ਜਾਗੇ, ਲੋਕਾਂ ਨੂੰ ਵੀ ਇਨਸਾਫ ਦੇਵਾਂਗੇ। ਕਿਉਂਕਿ ਸਿੱਖੀ ਦੀ ਅਰਦਾਸ ਜਿਹੜੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ, ਤੇ ਖਤਮ ਹੁੰਦੀ ਹੈ, ਸਮਾਪਤ ਹੁੰਦੀ ਹੈ। ਇਹ ਤੇ ਹੋਰਾਂ ਦਾ ਵੀ ਭਲਾ ਮੰਗਦਾ। ਮੈਂ ਅਰਦਾਸ ਕਰਨਾ, ਸਤਿਗੁਰੂ ਕਿਰਪਾ ਕਰੇ ਸਾਡੇ ਸਾਰਿਆਂ ਦੇ ਸਾਹਮਣੇ ਅੱਜ ਉਹ ਕੌਮੀ ਦਰਦ ਸਾਡੇ ਦਿਲਾਂ 'ਚ ਆ ਜਾਏ। ਜਿਹੜੀਆਂ ਗੱਲਾਂ 'ਚ ਸਾਡੇ ਮੂੰਹ 'ਤੇ ਨੇ ਨਾ, ਇਹ ਸਾਡੇ ਦਿਲਾਂ 'ਚ ਆ ਜਾਣਾ। ਉਹ ਜਿਹੜਾ ਦਰਦ ਸਾਡੇ ਮੂੰਹਾਂ 'ਤੇ ਹੈ ਨਾ, ਉਹ ਦਰਦ ਸਾਡੇ ਦਿਲਾਂ 'ਚ ਵੀ ਆ ਜਾਏ। ਜਿੱਦਣ ਸਾਡੇ ਦਿਲਾਂ 'ਚ ਵੀ ਉਹ ਦਰਦ ਪੈਦਾ ਹੋ ਗਿਆ, ਤੇ ਉਹ ਦਿਨ ਦੂਰ ਨਹੀਂ ਜਿੱਦਣ ਜਗਤਾਰ ਸਿੰਘ ਹਵਾਰਾ ਤੇ ਪਰਮਜੀਤ ਸਿੰਘ ਵਰਗੇ ਜਿਹੜੇ ਵੀ ਜਿੰਨੇ ਵੀ ਸਿੰਘ ਨੇ, ਉਹ ਇੱਕ ਦਿਨ ਵਕਤ ਆਏਗਾ, ਬਲਵਿੰਦਰ ਸਿੰਘ ਭੁੱਲਰ ਵਰਗੇ, ਉਹ ਉੱਥੋਂ ਨਿਕਲ ਕੇ ਤੇ ਕੱਲ ਕੌਮ ਦੀ ਝੋਲੀ ਵਿੱਚ ਬੈਠੇ ਹੋਣਗੇ, ਤੇ ਕੌਮ ਚੰਗੇ ਚੰਗੇ ਭਵਿੱਖ ਦੀ ਆਸ ਰੱਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਬੇਗਮਪੁਰਾ ਸ਼ਹਿਰ ਘੋਨੋਂ ਵਰਗੇ ਰਾਜ ਦੀ ਸਥਾਪਨਾ ਕਰੇਗੀ। ਭੁੱਲਾ ਚੁੱਕਾਂ ਦੀ ਖਿਮਾ। ਸਾਰਿਆਂ ਦਾ ਹਾਰਦਿਕ ਧੰਨਵਾਦ। ਸਰਬਜੀਤ ਸਿੰਘ ਜੀ, ਦਵਿੰਦਰ ਸਿੰਘ ਜੀ ਹੋਰਾਂ ਦਾ, ਸਨਮਾਨਯੋਗ ਜਗਤਾਰ ਸਿੰਘ ਜੀ ਹਵਾਰਾ ਜੀ ਦੇ ਪਿਤਾ ਜੀ ਦਾ, ਤੇ ਹੋਰ ਸਾਰੇ ਗੁਰਮੁਖ ਪਿਆਰੇ ਸਤਨਾਮ ਸਿੰਘ ਜੀ, ਤਰਲੋਕ ਸਿੰਘ ਜੀ, ਸਾਰਿਆਂ ਦਾ ਹਾਰਦਿਕ ਧੰਨਵਾਦ। ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਫਿਰ ਸਮਾਂ ਮਿਲਿਆ ਤੇ ਆਵਾਂਗਾ। ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀਓ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਕਥਾਵਾਚਕ ਭਾਈ ਅਮਰੀਕ ਸਿੰਘ ਜੀ ਦੇ, ਜਿਨ੍ਹਾਂ ਨੇ ਗੁਰਬਾਣੀ ਰਾਹੀਂ ਸਾਨੂੰ ਜਿੱਥੇ ਆਪਣੇ ਮਨ ਨੂੰ ਪਰਪੱਕਤਾ ਲਿਆ ਕੇ ਮੈਦਾਨ ਦੇ ਵਿੱਚ ਜੂਝਣ ਦੀ ਸਾਖੀਆਂ ਸੁਣਾਈਆਂ ਨੇ, ਉੱਥੇ ਮੋਰਚਿਆਂ ਦਾ ਇਤਿਹਾਸ ਵੀ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਸਿੱਖ ਕੌਮ ਨੇ ਮੋਰਚੇ ਫਤਿਹ ਕੀਤੇ ਨੇ। ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ, ਉਹ ਉਹਨਾਂ ਵੱਲੋਂ ਕਹੀ ਗਈ ਹੈ ਕਿ ਜਿਸ ਕੌਮ ਦੇ ਵਿੱਚ ਮਾਂ ਆਪਣੇ ਪੁੱਤ ਨੂੰ ਖੁਦ ਜੰਗ ਦੇ ਮੈਦਾਨ ਵਿੱਚ ਭੇਜਣ ਲਈ ਪ੍ਰੇਰਦੀ ਹੋਵੇ, ਤੋਰਦੀ ਹੋਵੇ, ਉਹ ਕੌਮ ਕਦੇ ਵੀ ਹਾਰ ਨਹੀਂ ਸਕਦੀ। ਸਾਡਾ ਇਤਿਹਾਸ ਇਸ ਗੱਲ ਦਾ ਗਵਾਹ ਹੈ। ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਖੁਦ ਆਪਣੇ ਸਾਹਿਬਜ਼ਾਦਿਆਂ ਨੂੰ ਮੈਦਾਨ 'ਚ, ਜੰਗ ਦੇ ਮੈਦਾਨ ਦੇ ਵਿੱਚ ਤੋਰਿਆ ਸੀ। ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਪੁੱਤ ਦਾ ਕਾਲਜਾ ਕੱਢ ਕੇ ਉਹਨਾਂ ਦੇ ਮੂੰਹ 'ਚ ਪਾਇਆ ਗਿਆ। ਉਹ ਚਾਹੁੰਦੇ ਤੇ ਉਹਨੂੰ ਸ਼ਹੀਦ ਹੋਣੋਂ ਬਚਾ ਸਕਦੇ ਸੀ, ਪਰ ਨਹੀਂ। ਸੋ ਧੰਨਵਾਦੀਆਂ ਅਸੀਂ। ਸੋ ਹੁਣ ਜਿਵੇਂ ਕਿ ਆਪ ਸਿੱਖ ਸੰਗਤ ਨੂੰ ਪਤਾ ਕਿ ਰੋਜ਼ ਦੀ ਤਰ੍ਹਾਂ ਅਸੀਂ ਸਿੱਖ ਇਤਿਹਾਸ ਤੋਂ ਸੇਧ ਲੈ ਕੇ ਇੱਕ 31 ਮੈਂਬਰੀ ਜਥਾ ਏ, ਉਹ ਮੁੱਖ ਮੰਤਰੀ ਦੀ ਕੋਠੀ ਵੱਲ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ, ਗੁਰੂ ਦੀ ਆਗਿਆ ਲੈ ਕੇ ਅਸੀਂ ਇੱਥੋਂ ਰਵਾਨਾ ਹੁੰਦੇ ਹਾਂ। ਉਸੇ ਤਰੀਕੇ ਦੇ ਨਾਲ ਅੱਜ ਫੇਰ ਜਿਹੜਾ ਸਾਡਾ 31 ਮੈਂਬਰੀ ਜਥਾ ਗੁਰਬਾਣੀ ਦਾ ਜਾਪ ਕਰਦੇ ਹਾਂ, ਸਿਮਰਨ ਕਰਦੇ ਹਾਂ, ਉਸੇ ਹੀ ਰੂਟ ਤੇ ਜਾਵੇਗਾ। ਮੈਂ ਰਿਪੀਟ ਕਰਦੇ ਹਾਂ ਕਿ ਮੰਗ ਕੀ ਹੈ। ਮੰਗ ਇਹ ਹੈ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਸਾਹਿਬ ਦਾ ਇੱਕ 27 ਸਾਲ ਪੁਰਾਣਾ ਕੇਸ ਹੈ। ਖਾਲਸਾ ਜੀ 27 ਸਾਲ ਪੁਰਾਣਾ, 27 ਸਾਲ ਪੁਰਾਣੇ ਕੇਸ ਨੂੰ ਸਰਕਾਰ ਚਲਾਉਣਾ ਨਹੀਂ ਚਾਹੁੰਦੀ, ਕਿਉਂਕਿ ਚਲਾਉਂਦੀ ਹੈ ਉਹ ਬਰੀ ਹੋ ਜਾਊਗਾ 4 ਦਿਨਾਂ ਦੇ ਅੰਦਰ।
ਸੋ ਸਾਡੀ ਡਿਮਾਂਡ ਹੈ ਉਸ ਕੇਸ ਨੂੰ ਚਲਾਇਆ ਜਾਵੇ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਸਾਹਿਬ ਨੂੰ ਤਰੀਕ ਤੇ ਲਿਆਂਦਾ ਜਾਵੇ। ਬਿਲਕੁਲ ਕਾਨੂੰਨੀ ਮੰਗ ਹੈ, ਕੋਈ ਵੀ ਗੈਰ ਕਾਨੂੰਨੀ ਗੱਲ ਨਹੀਂ ਸਾਡੀ ਹੈਗੀ। ਇਸ ਕਰਕੇ ਅਸੀਂ 31 ਮੈਂਬਰੀ ਜੱਥਾ ਭੇਜ ਰਹੇ ਹਾਂ। ਜਦੋਂ ਤੱਕ ਜਥੇਦਾਰ ਸਾਹਿਬ ਨੂੰ ਤਰੀਕ ਤੇ ਨਹੀਂ ਲੈ ਕੇ ਆਉਂਦੇ, ਕੋਰਟ ਦੇ ਵਿੱਚ ਨਹੀਂ ਇਸ ਕੇਸ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਦੋਂ ਤੱਕ ਇਹ 31 ਮੈਂਬਰੀ ਜੱਥਾ ਮੁੱਖ ਮੰਤਰੀ ਨਿਵਾਸ ਵੱਲ ਵਿਰੋਧ ਪ੍ਰਦਰਸ਼ਨ ਕਰਦਿਆਂ, ਸਿਮਰਨ ਕਰਦਿਆਂ ਜਾਂਦਾ ਰਹੇਗਾ। ਸੋ ਹੁਣ ਉਹ 31 ਜਿਹੜੇ ਵਡਭਾਗੇ ਸਿੱਖ ਨੇ, ਇਤਿਹਾਸ ਦਾ ਅੱਜ ਫੇਰ ਉਹ ਹਿੱਸਾ ਬਣਨ ਜਾ ਰਹੇ ਨੇ, ਉਹ ਬੈਠੇ ਨੇ ਗੁਰੂ ਦੀ ਗੋਦ 'ਚ। ਸੋ ਮੇਰੀ ਬੇਨਤੀ ਹੈ ਹੁਣ ਭਾਈ ਦਵਿੰਦਰ ਸਿੰਘ ਜੀ ਖਰੜ ਵਾਲਿਆਂ ਨੂੰ ਕਿ ਗੁਰੂ ਸਾਹਿਬ ਅੱਗੇ ਆਓ, ਆਪਾਂ ਅਰਦਾਸ ਕਰੀਏ ਤੇ ਉਸ ਤੋਂ ਬਾਅਦ ਮੋਰਚੇ ਦੀ ਇੱਥੋਂ ਰਵਾਨਗੀ ਹੋਵੇਗੀ। ਸੋ ਹੁਣ ਅਰਦਾਸ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। तेरी वड्याई कोई नाम न जान, मेरा वाहिगुरु वाहिगुरु वाहिगुरु। तीने ताप निवारनहारा, दुखन तां सुख रास, ताको बिगड़ न को लागै, जाकी प्रभ अगे अरदास। अरदास एक ओंकार श्री वाहिगुरु जी की फतेह। वार श्री भगवती जी पातशाही दसवीं। प्रथम गौते सिमर कै गुरु नानक लई ध्याए, फिर अंगद गुर ते अमरदास, रामदास जी होए सहाय। अर्जन हर गोविंद नो सिमरो, श्री हर राय। श्री हर कृष्ण सह झैठे, सब दुख जाए। तेग बहादुर सिमरियै, कर नौ निधावै धाए। सौ थ्योणे साए दसवें पातशाह साहिब श्री गुरु गोबिंद सिंह महाराज, पांधे वाली दशमेश पिता अमर दे दाते। सौ थ्योणे सहाय, सौ थ्यो जी सहाय, दसां पातशाह आत्मजोत। हालत पालदे रखे चवर छतर, तख्त वख दे मालक, हाजर नाजर तन तन साहिब श्री गुरु ग्रंथ साहिब महाराज दे पितर पाठ। दर्शन देश दा ध्यान तरखाल सही साहिब। बोलो जी, बोलो जी। गुरु साहिबां दे पंज प्यारे, चार साहिबजादे, 40 मुक्ते, हठियां जपियां तपियां नेमियां प्रेमियां, जिन्हां गुरमुखां ने नाम जपिया, नाम सदका बन सकिया। देह चलाई ते गवाई, देख के अनिठ कीता। तिन प्यारियां सचियारियां दी पित्त रोशन कमाई वल, ध्यान तरखाल सही साहिब। बोलो जी, बोलो जी। गुरु साहिबां दे पंज प्यारे, चार साहिबजादे, 40 मुक्ते, हठियां जपियां तपे ने प्रातन वर्तमान। ਸਿੰਘ ਸ਼ਹੀਦਾਂ ਦੀ ਪਿੱਤਰ ਰੋਸ਼ਨ ਕੁਆਈ ਵੱਲ, ਧਿਆਨ ਤਰਖਾਲ ਸਹੀ ਸਾਹਿਬ। ਬੋਲੋ ਜੀ। ਜਿਨ੍ਹਾਂ ਸਿੰਘਾਂ ਨੇ ਤਰਫੇ ਤੇ ਚਰਖੇ ਚੜੇ, ਬੰਦ ਬੰਦ ਕਟਾਏ, ਖੋਪਰੀਆਂ ਲੋਹਾਈਆਂ, ਤਾਨਾਰਿਆਂ ਚਰਾਏ, ਦੇਗਾਂ ਚ ਵਾਲੇ, ਜੰਨਾ ਬਣ ਕੇ ਸਾੜੇ, ਗੋਲੇ ਨਿਸ਼ਾਨੇ ਖਾਦੇ। ਤੇਰੇ ਭਾਣੇ ਮਿੱਠਾ ਪਿਆਰਾ ਕਰਕੇ ਮੰਨਿਆ, ਸਿੱਖੀ ਸਿੱਧਾ ਕੇਸਾਂ ਸਵਾਸਾਂ ਸੰਗ ਨਿਭਾਇਆ ਸੀ ਨੀ ਉਚਾਰੀ। ਤੇ ਪ੍ਰਾਤਨ ਤੇ ਵਰਤਮਾਨ ਸਮੇਂ 'ਚ ਹੋਏ ਸਮੂਹ ਸ਼ਹੀਦ ਸਿੰਘ ਨੇ ਭੁਜੰਗੀਆਂ ਦੀ ਪਿੱਤਰ ਰੋਸ਼ਨ ਕੁਆਈ ਵੱਲ, ਧਿਆਨ ਤਰਖਾਲ ਸਹੀ ਸਾਹਿਬ। ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ, ਨਿਸ਼ਾਨਾਂ ਬੋਂਗਿਆਂ ਝੰਡਿਆਂ ਵੱਲ, ਧਿਆਨ ਤਰਖਾਲ ਸਹੀ ਸਾਹਿਬ। ਬੋਲੋ ਜੀ। प्रथम समूह खालसा जी की अरदास है जी। समूह खालसा जी को वाहिगुरु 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 नाम चितावै, चितावन का सदका सर्व सुख होए।
ਜਾਂ ਜਾਂ ਖਾਲਸਾ ਸਾਹਿਬ ਤਾਂ ਤਾਂ ਰਚਿਆ ਰਹਿ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਵਾਲੇ ਖਾਲਸਾ ਸਾਹਿਬ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਬੁੱਧ ਦਾਨ ਵਿਵੇਕ ਦਾਨ ਵਿਸਾਹੋ ਦਾਨ ਭਰੋਸਾ ਦਾਨ ਦਾਨਾ ਸੇ ਦਾਨ ਨਾਮ ਦਾਨ ਸਿੰਧ ਸਦਾ ਸ਼ਿਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੋ ਟਲ ਧਰਮ ਕਾ ਜੈ ਜੈਕਾਰ ਹੋਵੇ ਬੋਲਣਾ ਜੀ। ਆਪਦੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਾਦਾ ਰੱਖਾ ਆਪ ਅਕਾਲ ਪੁਰਖ ਵਾਹਿਗੁਰੂ ਪੰਥ ਸਦਾ ਸਹਾਈ ਤਾਰ ਜਿਓ। ਜਿਹਨੂੰ ਗੁਰਦੁਆਰਿਆਂ ਗੁਰਧਾਮਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਤੇ ਇਹਨਾਂ ਦੇ ਖੁੱਲੇ ਦਰਸ਼ਨਦਾਰੇ ਸੇਵਾ ਸੰਭਾਲ ਆਪਣੇ ਪਿਆਰੇ ਖਾਲਸਾ ਨੂੰ ਬਖਸ਼ਿਓ। ਹੇ ਨਿਮਾਣੇ ਦੇ ਮਾਣ ਸਤਿਗੁਰੂ ਨਿਤਾਣਿਆਂ ਦੇ ਤਾਣ ਸਤਿਗੁਰੂ ਨਿਉਟਿਓੜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਆਜ ਦੇ ਪਿੱਤਰ ਪਾਵਨ ਚਰਨਾਂ ਕਮਲਾਂ ਵਿਖੇ ਸਮੂਹ ਸੰਗਤਾਂ ਵੱਲੋਂ ਅਰਦਾਸ ਬੇਨਤੀ ਜੋਦੜੀ ਹੈ। ਗੁਰਦੇਵ ਪਿਤਾ ਜੀਓ ਚੰਡੀਗੜ੍ਹ ਮੋਹਾਲੀ ਦੇ ਬਾਰਡਰ 'ਤੇ ਜੋ ਸਾਹਿਬ ਪਾਤਸ਼ਾਹ ਜੀਓ ਇਹ ਮੋਰਚਾ ਲੱਗਿਆ ਹੈ ਸਾਹਿਬ ਪਾਤਸ਼ਾਹ ਜੀਓ ਬੰਦੀ ਸਿੰਘਾਂ ਨੂੰ ਰਿਹਾਈ ਕਰਾਉਣ ਵਾਸਤੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੋਈਆਂ ਬੇਅਦਬੀਆਂ ਦਾ ਇਨਸਾਫ ਲੈਣ ਲਈ ਅਤੇ ਬਹਿਬਲ ਕਲਾਂ ਤੇ ਕੋਟਕਪੂਰਾ 'ਚ ਸਾਹਿਬ ਗੋਲੀ ਕਾਂਡ ਦਾ ਇਨਸਾਫ ਲੈਣ ਲਈ ਸਾਹਿਬ ਪਾਤਸ਼ਾਹ ਜੀਓ 328 ਸਰੂਪਾਂ ਦੇ ਲਾਪਤਾ ਦੇ ਸਾਹਿਬ ਪਾਤਸ਼ਾਹ ਇਨਸਾਫ ਲੈਣ ਲਈ ਮੋਰਚਾ ਲੱਗਿਆ ਹੈ। ਆਪ ਕਿਰਪਾ ਕਰਨੀ ਮਿਹਰ ਕਰਨੀ ਸਾਹਿਬ ਪਾਤਸ਼ਾਹ ਜੋ ਸਾਰੇ ਸਿੰਘਾਂ ਦੇ ਸਿਰ ਤੇ ਦੋਵੇਂ ਮਿਹਰ ਭਰੇ ਹੱਥ ਰੱਖ ਕੇ ਸਾਹਿਬ ਪਾਤਸ਼ਾਹ ਹਰ ਵਕਤ ਫਤਿਹ ਬਖਸ਼ਣੀ ਅੰਗ ਸੰਗ ਸਾਈ ਹੋਣਾ ਦੁਕਾਲੰਗ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ ਦੇ ਮਹਾਵਾਕਾਂ ਆਪ ਅੰਗ ਸੰਗ ਹੋ ਕੇ ਸਾਹਿਬ ਪਾਤਸ਼ਾਹ ਜੋ ਸਿੱਖਾਂ ਨੂੰ ਇਨਸਾਫ ਬਖਸ਼ੀ ਕਰਨਾ ਮਿਹਰ ਕਰਨੀ ਨਦਰ ਕਰਨੀ ਹਰ ਵਕਤ ਫਤਿਹ ਬਖਸ਼ੀ ਕਰਨੀ ਮੋਰਚੇ ਸਫਲਤਾ ਬਖਸ਼ ਕਰਨੀ ਗੁਰਦੇਵ ਪਿਤਾ ਜੋ ਆਪ ਕਿਰਪਾ ਕਰਨੀ। ਅੱਜ ਸਾਹਿਬ ਪਾਤਸ਼ਾਹ ਜੋ ਹਰ ਰੋਜ਼ ਦੀ ਤਰ੍ਹਾਂ ਸਾਹਿਬ ਪਾਤਸ਼ਾਹ 31 ਸਿੰਘਾਂ ਦਾ ਜਥਾ ਅੱਜ ਸਾਹਿਬ ਪਾਤਸ਼ਾਹ ਫਿਰ ਦੁਬਾਰੇ ਉਸ ਸਰਕਾਰ ਨੂੰ ਸਾਹਿਬ ਪਾਤਸ਼ਾਹ ਜਗਾਉਣ ਵਾਸਤੇ ਜਾ ਰਹੇ ਹਨ। ਸਾਹਿਬ ਪਾਤਸ਼ਾਹ ਸਤਨਾਮ ਦਾ ਜਾਪ ਕਰਦੇ ਹੋਏ ਸੰਗਤਾਂ ਜਾਣਗੀਆਂ। ਸਾਹਿਬ ਪਾਤਸ਼ਾਹ ਆਪ ਕਿਰਪਾ ਕਰਨੀ ਉਹਨਾਂ ਨੂੰ ਸਮੱਤ ਬਖਸ਼ੀ ਕਰਨੀ ਤਾਂ ਕਿ ਉਹ ਸਾਹਿਬ ਪਾਤਸ਼ਾਹ ਸਿੱਖ ਕੌਮ ਨੂੰ ਇਨਸਾਫ ਦੇ ਸਕਣ। ਗੁਰਦੇਵ ਪਿਤਾ ਜੋ आप कृपा करके अपने अलाही दरगाही फन बख्शे नदरी नदर निहाल करना उपरांत हर हफ्ते बख्शी करनी आप ही आ मोर्चे की अगवाई बख्शी करने चाहे पाचो सारिया संगतां दे सिर पर हथ रख के अपनी बख्शी सेवा आप लेंदे रहना चाहे पातशाह जो कृपा करो अलाही दरगाही फन के नदरी निहाल करो उपरांत चाहे पातशाह जो जथे जान दी आज्ञा बख्शो सही प्यारे मेलो जिन्हें मिलया आप दा पित्त पावना चित्तावे नानक नाम चढ़दी कला तेरे भाणे सरवत दा भला। वाहिगुरु जी का खालसा वाहिगुरु जी की दुराज्ञा भई अकाल की तवै चलायो सब सिखन को हुक्म है। गुरु ग्रंथ जी मान्यो प्रगट गुरा की जो प्रभु को मिल बुच है राज करेगा खालसा आकी ख्वार हुए सब मिलेंगे ख्वार हुए सब मिलेंगे बोले सोनिया बोले वाहिगुरु जी का खालसा वाहिगुरु जी की फतेह। ਵਾਹਿਗੁਰੂ ਜੀਓ
ਵਾਹਿਗੁਰੂ ਜੀਓ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਥਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ। ਖੇਤ ਜੂ ਮਾਂਡਿਓ ਸੂਰਮਾ, ਅਬ ਜੂਜਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬੂ ਨਾ ਛਾੜੈ ਖੇਤ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀ ਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀ ਹੈ, ਸਭਨਾ ਦਾ ਵੇ ਸਾਹੂ। ਵਾਹਿਗੁਰੂ। ਇੱਕ ਓੰਕਾਰ ਧਨਾਸਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉਂ ਚਾਲਹੁ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਵੇ ਆਪਨੇ ਪਾਲੀ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉਂ ਚਾਲ ਹੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੇ ਆਪਨ ਪਾਲੀ। ਗੁਰ ਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਹਰ ਹਰ ਕਥਾ ਨਿਰਾਲੀ ਰਹਾਉ। ਹਰ ਕੇ ਸੰਤ ਸੁਣੋ ਜਨ ਭਾਈ,
ਗੁਰ ਸੇਵੋ ਬੇਗ ਬੇਗਾਲੀ। ਸਤਿਗੁਰ ਸੇਵ ਖਰਚੋ ਹਰ ਬਾਧੋ। ਮਤ ਜਾਣੋ ਆਜ ਕੇ ਕਾਲੀ। हर के संत जप हो हर जपना। हर संत चल है हर नाली। जिन्हें रिज प्यासे हर होए। हर मिलिया केल कैलाली। हर हर जपन जप लोच लोचाने। हर कर कृपा बन वाली। जन नानक संगत साध हर मेलो। हम साध जना पग राली। हर हर जपन जप लोच लोचाने। हर कृपा कर बन वाली। जन नानक संगत साध हर मेलो। हम साध जना पग राली। वाहेगुरु जी का खालसा वाहेगुरु जी की फतेह। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਮੇਰੀ ਬੇਨਤੀ ਹੈ ਕਿ ਜਿਹੜੇ 31 ਮੈਂਬਰੀ ਸਾਡਾ ਜੱਥਾ ਕਿ ਆਪਾਂ ਹੁਣ ਇੱਥੇ ਗੁਰੂ ਸਾਹਿਬ ਜੀ ਤੋਂ ਆਗਿਆ ਲੈ ਲਈ ਹੈ ਤੇ ਰਵਾਨਾ ਹੋਣਾ। ਜਿਨ੍ਹਾਂ ਦੇ ਜਿਹੜੇ 31 ਮੈਂਬਰੀ ਜੱਥਾ ਉਹਨਾਂ ਦੇ ਜਥੇਦਾਰ ਭਾਈ ਅਵਤਾਰ ਸਿੰਘ ਜੀ ਹੋਣਗੇ। ਸੋ ਸਾਰਿਆਂ ਨੂੰ ਮੇਰੀ ਇੱਕ ਵਾਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਾਂ ਪੂਰਾ ਜਾਬਤੇ 'ਚ ਰਹਿਣਾ। ਗੁਰੂ ਅੱਗੇ ਆਪਾਂ ਅਰਦਾਸ ਵੀ ਕੀਤੀ ਹੈ ਕਿ ਜਿਹੜੇ ਮਕਸਦ ਲਈ ਚੱਲੇ ਆ ਅਸੀਂ ਸਿਰਫ ਉਸ ਮਕਸਦ 'ਤੇ ਕੇਂਦਰਿਤ ਰਹਿਣਾ। ਜੇ ਕੋਈ ਸਮੱਸਿਆ ਕਿਸੇ ਤਰ੍ਹਾਂ ਦੀ ਆਉਂਦੀ ਹੈ ਤੁਹਾਡੇ ਮਗਰ ਅਸੀਂ ਸਾਡੀ ਇੱਕ ਵੱਖਰੀ ਟੀਮ ਹੋਵੇਗੀ। ਕੋਈ ਫੈਸਲਾ ਲੈਣਾ ਉਹ ਲੈਣਗੇ। ਕਿਰਪਾ ਕਰਕੇ ਤੁਸੀਂ ਕੋਈ ਵੀ ਮੇਰਾ ਵੀਰ ਭਾਈ ਭੈਣ ਕਾਹਲ ਦੇ ਵਿੱਚ ਨਾ ਆਓ। ਸੋ ਹੁਣ ਆਪਾਂ ਸਾਰਿਆਂ ਨੂੰ ਬੇਨਤੀ ਇੱਕ ਹੋਰ ਵੀ ਹੈ ਸੰਗਤ 'ਚੋਂ ਨੌਜਵਾਨਾਂ ਨੂੰ ਖਾਸ ਤੌਰ ਕਿ ਕਈ ਨੌਜਵਾਨ 31 ਮੈਂਬਰੀ ਜਥੇ ਦੇ ਪਿੱਛੇ ਬਹੁਤ ਵੱਡੀ ਗਿਣਤੀ 'ਚ ਆ ਜਾਂਦੇ ਨੇ। ਮੇਰੀ ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਕਿ ਸਾਡੇ ਕੋਲੇ ਇੱਕ ਵੱਖਰੀ ਟਾਸਕ ਫੋਰਸ 50-60 ਸਿੰਘਾਂ ਦੀ ਹੈਗੀ ਹੈ। ਕਿਤੇ ਲੋੜ ਪਊਗੀ ਤੇ ਅਸੀਂ ਜ਼ਰੂਰ ਕਾਲ ਕਰਾਂਗੇ ਵੀ ਆਪਣੇ ਆਪ ਤੇ ਨਾ ਜਾਇਆ ਕਰੋ ਕਿਉਂਕਿ ਸਾਨੂੰ ਬਹੁਤ ਸਮੱਸਿਆਵਾਂ ਆਉਂਦੀਆਂ ਨੇ ਉਹਦੇ ਨਾਲ। ਪਿੱਛੋਂ ਪੰਡਾਲ 'ਚੋਂ ਸਾਨੂੰ ਫੋਨ ਆਉਣ ਲੱਗ ਜਾਂਦੇ ਨੇ 31 ਮੈਂਬਰੀ ਜਥੇ ਦੇ ਫੋਨ ਆਉਣ ਲੱਗ ਜਾਂਦੇ ਨੇ। ਸੋ ਸਾਡੇ ਲਈ ਬੜੀ ਇੱਕ ਸਮੱਸਿਆ ਖੜੀ ਹੋ ਜਾਂਦੀ ਹੈ। ਮੇਰੀ ਉਹ ਨੌਜਵਾਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਉਹ ਕੋਈ ਵੀ ਸਿੰਘ 31 ਮੈਂਬਰੀ ਤੋਂ ਬਿਨਾਂ ਆਪਣੇ ਆਪ ਦੇ ਵਿੱਚ ਉੱਥੇ ਨਾ ਕਿਸੇ ਵੀ ਰਾਹ 'ਤੇ ਜਾਵੇ। ਜਿਹੜਾ ਰੂਟ ਬਣਿਆ ਹੋਇਆ ਅਸੀਂ ਉਸੇ ਰੂਟ ਦੇ ਉੱਤੇ ਸਿਰਫ 31 ਮੈਂਬਰੀ ਜਿਹੜਾ ਜੱਥਾ ਜਾਂ ਉਹਨਾਂ ਦੇ ਨਾਲ ਇੱਕ ਵੱਖਰੀ ਟੀਮ ਹੈ ਸਿਰਫ ਉਹੀ ਜਾਵੇਗੀ। ਸੋ ਹੁਣ ਜਕਾਰਾ ਗਜਾ ਕੇ ਆਪਾਂ ਇੱਥੋਂ ਰਵਾਨਾ ਹੋਣਾ। ਚਾਲੇ ਪਾਣੇ ਨੇ ਬੋਲੇ ਸੋ ਨਿਹਾਲ। ਬਸ ਜਾਣ ਦਿਓ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਮਾਤਾ ਸਾਹਿਬ ਦਾ ਕਵਿਸ਼ੀ ਜਥਾ ਆਪ ਜੀ ਦੀ ਕਵਿਤਾ ਦੁਆਰਾ ਨਿਹਾਲ ਕਰੇਗਾ ਤੇ ਉਹਨਾਂ ਤੋਂ ਬਾਅਦ ਭਾਈ ਮੁਖਤਿਆਰ ਸਿੰਘ ਜੀ BKU ਡਕੌਦਾ ਭਾਗੀ ਕੇ ਮੋਗਾ ਤੋਂ ਪਹੁੰਚੇ ਹੈਗੇ, ਉਹ 2 ਮਿੰਟ ਲਈ ਵਿਚਾਰ ਕਰਨਗੇ। ਉਹ ਤਿਆਰ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹਦੀ ਅਰਜ਼ ਅਪੀਲ ਸੀ ਰੱਬ ਅੱਗੇ, ਮੇਰੀ ਮਾਲਕਾ ਪੂਰੀ ਫਰਿਆਦ ਕਰ ਦੇ। ਮੇਰਾ ਪਿਤਾ ਲਿਆ ਮੇਰੇ ਪੁੱਤ ਲੈ ਲਾ, ਤੇ ਚਾਹੇ ਵਸਦਾ ਘਰ ਬਰਬਾਦ ਕਰ ਦੇ। ਚੁਣ ਲੈ ਨੋਹਾਂ ਦੇ ਨਾਲ ਪਰਿਵਾਰ ਮੇਰਾ, ਐ ਪਰ ਖਾਲਸਾ ਪੰਥ ਆਬਾਦ ਕਰ ਦੇ। ਪੁੱਤਰਾਂ ਵਾਲਿਓ ਸ੍ਰੀ ਦਸ਼ਮੇਸ਼ ਜੀ ਨੇ ਕਿਵੇਂ ਜੰਜ ਚੜਾਈ ਪੁੱਤਰਾਂ ਦੀ। 2 ਨੂੰ ਨਾਲ ਦਾਦੀ ਤੇ 2 ਨੇ ਨਾਲ ਪਿਤਾ, ਤੇ ਵੰਡ ਇਸ ਤਰ੍ਹਾਂ ਪਾਈ ਪੁੱਤਰਾਂ ਦੀ। 2 ਚਮਕੌਰ ਤੇ 2 ਸਰਹੰਦ ਅੰਦਰ, ਉਹ ਨਾ ਜੰਜ ਟੁਕਾਈ ਏ ਪੁੱਤਰਾਂ ਦੀ। ਨਿਰਸ਼ਲ ਮੌਤ ਦੇ ਨਾਲ ਵਿਆਹੇ ਗਏ ਨੇ, ਡੋਲੀ ਘਰ ਨਾ ਆਈ ਏ ਪੁੱਤਰਾਂ ਦੀ। ਡੋਲੀ ਘਰ ਨਾ ਆਈ ਏ ਪੁੱਤਰਾਂ ਦੀ। ਆਓ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈਏ। ਕੋਈ ਵੀ ਰਸਨਾ ਗੁਰਫਤਿਹ ਤੋਂ ਵਾਂਝੀ ਨਾ ਰਹਿ ਜਾਏ। ਝੁਕਾਓ ਸਤਿਗੁਰਾਂ ਨੂੰ ਸੀਸ, ਜੋੜੋ ਦੋਨੋਂ ਹੱਥ ਤੇ ਬੜੇ ਹੀ ਪਿਆਰ ਤੇ ਅਦਬ ਦੇ ਨਾਲ ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਇੱਕ ਕਵਿਤਾ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ, ਕਿਉਂਕਿ ਜਥੇ ਦੇ ਨਾਲ ਵੀ ਜੋ 31 ਮੈਂਬਰੀ ਜਥਾ ਗਿਆ ਉਸ ਦੇ ਲਿਸਟ ਦੇ ਵਿੱਚ ਨਾ ਹੈ, ਸੋ ਅਸੀਂ ਉੱਥੇ ਵੀ ਹਾਜ਼ਰੀ ਭਰਨੀ ਹੈ। ਇੱਕ ਕਵਿਤਾ ਕਹਿ ਕੇ ਖਿਮਾ ਦਾ ਜਾਚਕ ਹੋ ਜਾਣਾ, ਕਿਉਂਕਿ ਬਹੁਤ ਸਾਰੀ ਸੰਗਤ ਸਾਨੂੰ ਕਹਿ ਰਹੀ ਸੀ ਕਿ ਤੁਸੀਂ ਵੀ ਸਮਾਂ ਲਾਓ। ਸੋ ਸੰਗਤ ਦਾ ਹੁਕਮ ਜੋ ਸਿਰ ਮੱਥੇ ਹੈ। ਆਓ 29 ਅਪ੍ਰੈਲ 1986 ਨੂੰ ਪੰਥਕ ਕਮੇਟੀ ਵੱਲੋਂ ਕੀਤੇ ਖਾਲਿਸਤਾਨ ਦੇ ਐਲਾਨ ਦੇ ਨਾਲ ਹੀ ਆਓ ਸਿੱਖ ਕੌਮ ਦੇ ਸੰਘਰਸ਼ ਦੇ ਰਾਹ ਤੇ ਤੁਰ ਪਈ। ਤੇ ਇਸ ਸੰਘਰਸ਼ ਦੇ ਲਈ ਜਿੰਨਾ ਵੀ ਸਿੰਘਾਂ ਸਿੰਘਣੀਆਂ ਭੁਜੰਗੀਆਂ ਨੇ ਆਪਣੀਆਂ ਜੋ ਜਾਨਾਂ ਦੀ ਕੁਰਬਾਨੀ ਕੀਤੀ, ਆਓ 29 ਅਪ੍ਰੈਲ 1986 ਦੇ ਉਸ ਦਿਨ ਨੂੰ ਯਾਦ ਕਰਦੇ ਹੋਏ ਸਮੂਹ ਸ਼ਹੀਦਾਂ ਨੂੰ ਸ਼ਰਧਾਂਜਲੀ ਦਈਏ। ਆਪਣੇ ਦਿਲ ਦੇ ਵਿੱਚ ਹਮੇਸ਼ਾ ਇਸ ਗੱਲ ਨੂੰ ਯਾਦ ਰੱਖੀਏ ਕਿ ਉਹਨਾਂ ਵੀਰਾਂ ਭੈਣਾਂ ਨੇ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਅਸੀਂ ਹਮੇਸ਼ਾ ਯਾਦ ਰੱਖਾਂਗੇ। ਅਤੇ ਜਦੋਂ ਤੱਕ ਸਿੱਖਾਂ ਨੂੰ ਆਪਣਾ ਹੱਕ ਨਹੀਂ ਮਿਲ ਜਾਂਦਾ, ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਗੁਰੂ ਪਿਆਰੇ ਖਾਲਸਾ ਜੀ, ਆਓ ਕਿਵੇਂ ਬੇਅੰਤੇ ਬੁੱਚਰ ਨੇ ਸਾਡੇ ਨੌਜਵਾਨ ਵੀਰਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਕੇ ਜਿਵੇਂ ਸ਼ਹੀਦ ਕੀਤਾ ਹੈ, ਉਸ ਪਾਪੀ ਨੇ ਕਿਵੇਂ ਜ਼ੁਲਮ ਕਮਾਇਆ ਹੈ।
ਜੋ ਕਿ ਉਹਦੇ ਨਕਸ਼ੇ ਕਦਮ ਤੇ ਅੱਜ ਉਹਦਾ ਪੋਤਰਾ ਜਿਹੜਾ ਜਿਹਨੂੰ ਬਿੱਟੂ ਕਹਿੰਦੇ ਆ, ਉਹ ਵੀ ਉਸੇ ਨਕਸ਼ੇ ਕਦਮ ਤੇ ਚੱਲ ਰਿਹਾ ਹੈ ਕਿ ਇਹਨਾਂ ਸਿੰਘਾਂ ਨੂੰ ਆਜ਼ਾਦ ਨਾ ਕੀਤਾ ਜਾਵੇ, ਰਿਹਾ ਨਾ ਕੀਤਾ ਜਾਵੇ। ਪਰ ਸਾਡਾ ਜਿੰਨੇ ਦੇਰ ਤੱਕ ਕਲਗੀਧਰ ਪਾਤਸ਼ਾਹ ਮਹਾਰਾਜ, ਜਿੰਨੀ ਦੇਰ ਉਹਨਾਂ ਦਾ ਹੱਥ ਇਸ ਖਾਲਸੇ ਪੰਥ ਦੇ ਸਿਰ ਤੇ ਆ ਨਾ, ਕੋਈ ਵੀ ਮਾਈ ਦਾ ਲਾਲ ਨਹੀਂ ਜੰਮਿਆ ਜਿਹੜਾ ਖਾਲਸੇ ਪੰਥ ਨੂੰ ਹਰਾ ਸਕੇਗਾ। ਸਤਿ ਸ੍ਰੀ ਅਕਾਲ। ਆਓ ਕਵਿਤਾ ਕਹਿਣ ਜਾ ਰਹੇ ਹਾਂ ਕਿ ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ। ਉਹ ਸਮੇਂ ਦਾ ਹਾਲ ਆਪ ਜੀ ਦੇ ਸਾਹਮਣੇ ਇਹ ਬਿਆਨ ਕੀਤਾ ਜਾ ਰਿਹਾ। ਇਹ ਬਿਆਨਤੇ ਚੁੱਕ ਦਿੱਲੀ ਦੀ ਝੋਲੀ, ਤਰਲੇ ਮਿੰਤ ਗੁਜ਼ਾਰੇ, ਖਾੜਕੂ ਸਿੰਘ ਮੁੱਕੇ ਨਹੀਂ ਹਾਲੇ, ਤੁਸੀਂ ਫੌਜ ਲਾ ਹਾਰੇ। ਉਹ ਇੱਕ ਵਾਰ ਦਿਓ ਮੌਕਾ ਮੈਨੂੰ ਸੱਚੀ ਆਖ ਸੁਣਾਵਾਂ। ਹੋ ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ, ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ। ਉਹ ਮੈਂ ਵੀ ਭਾਵੇਂ ਸਿੱਖਿਆ ਵੇਖੋ, ਆ ਸਿੱਖ ਛੱਡੂ ਨਾ ਕੋਈ, ਜੇ ਕੋਈ ਛੱਡਾ ਸਿੰਘ ਜੀ ਹੁੰਦਾ ਕਹਿ ਦਿਓ ਦੇਸ਼ ਧਰੋਈ। ਜੇ ਕਿ ਉਹ ਛੱਡਾ ਸਿੰਘ ਜੀ ਹੁੰਦਾ ਕਹਿ ਦਿਓ ਦੇਸ਼ ਧਰੋਈ। ਪਈ ਨਿਤ ਖਬਰ ਹੋਊ ਸਿੰਘ ਮਾਰਾ, ਕੋਈ ਨਾਗਾ ਨਾ ਪਾਵਾਂ। ਹੋ ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ, ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ। ਆ ਦੋ ਸਿੰਘ ਹੋਏ ਤੁਸਾਂ ਤੇ ਭਾਰੂ, ਦੋ ਸਿੰਘ ਹੋਏ ਤੁਸਾਂ ਤੇ ਭਾਰੂ, ਨਿਤ ਮਾਰਦੇ ਮਾਰਾਂ। ਡਰ ਜਿੰਨਾ ਤੋਂ ਪੁਲਿਸ ਵੀ ਜਾਂਦੀ, ਮਨ ਬੈਠੀ ਹੈ ਹਾਰਾਂ। ਉਹ ਦਿਓ ਫੇਰ ਬੁਲੰਦ ਹੌਸਲੇ, ਆ ਪੁਲਿਸ ਮਾਰਦੀ ਤਰਲੇ। ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ, ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ। ਉਹ ਜੋ ਚਾਹੁੰਦੇ ਨੇ ਦਿੱਲੀ ਦੇ ਹਾਕਮ, ਜੋ ਚਾਹੁੰਦੇ ਨੇ ਦਿੱਲੀ ਦੇ ਹਾਕਮ, ਬਿਆਨ ਤੇ ਆਪ ਸੁਣਾਇਆ। ਦਿਓ ਤਾਕਤ ਮੈਂ ਵਿੱਚ ਦਿਨਾਂ ਦੇ, ਦਿਓ ਤਾਕਤ ਮੈਂ ਵਿੱਚ ਦਿਨਾਂ ਦੇ, ਕਰਦਿਆਂ ਸਭ ਸਫਾਇਆ। ਬਈ ਖਾਲਿਸਤਾਨ ਬਣਾਉਂਦੇ ਜਿਹੜੇ, ਆ ਖਾਲਿਸਤਾਨ ਬਣਾਉਂਦੇ ਜਿਹੜੇ, ਗੋਲੀਆਂ ਮਾਰ ਉਡਾਵਾਂ। ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ, ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ। ਆ ਮੁੜ ਕੇ ਫੇਰ ਉੱਠਣ ਨਾ ਜਿਹੜੇ ਐਸੇ ਸਿੰਘ ਦਬਾਈਏ, ਮੁੜ ਕੇ ਫੇਰ ਉੱਠਣ ਨਾ ਜਿਹੜੇ ਐਸੇ ਸਿੰਘ ਦਬਾਈਏ। ਦੋਸ਼ੀ ਚਾਹੇ ਬੇਦੋਸ਼ੇ ਫੜ ਕੇ ਟੱਬਰਾਂ ਤਾਈ ਮੁਕਾਈਏ। ਬਈ ਗੱਭਰੂ ਸਿੰਘ ਮਾਰ ਕੇ ਕਹਿੰਦਾ ਕਰਾਂ ਮਾਹੌਲ ਸੁਖਾਵਾਂ। ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ, ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ। ਆ ਨਰਸਿਮਾ ਨੂੰ ਦਏ ਹੌਸਲਾ, ਹਰ ਗੱਲ ਪੱਕੀ ਕਰਦਾ। ਬੇਟੇ ਚੜ ਦਿੱਲੀ ਦੇ ਪਾਪੀ, ਦੁਸ਼ਮਣ ਬਣ ਗਿਆ ਘਰ ਦਾ। ਬਈ ਦੁਸ਼ਮਣ ਚੜ ਦਿੱਲੀ ਦੇ ਪਾਪੀ, ਉਹ ਦੁਸ਼ਮਣ ਬਣ ਗਿਆ ਘਰ ਦਾ। ਬਈ ਛੇਤੀ ਕੰਮ ਮਕਾਉਣਾ ਕਹਿੰਦਾ ਗਿੱਲ ਨੂੰ ਨਾਲ ਰਲਾਵਾਂ। ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ, ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ। ਉਹ ਵੇਖੋ ਸਿੱਖ ਸਿੱਖਾਂ ਨੂੰ ਮਾਰੇ ਦਿੱਲੀ ਕਰੇ ਤਮਾਸ਼ਾ, ਵੇਖੋ ਸਿੱਖ ਸਿੱਖਾਂ ਨੂੰ ਮਾਰੇ ਦਿੱਲੀ ਕਰੇ ਤਮਾਸ਼ਾ। ਵੇਖੋ ਮਤ ਸਿੱਖਾਂ ਦੀ ਮਾਰੀ ਆ ਲੋਕੀ ਕਰਦੇ ਹਾਸਾ। ਵੇਖੋ ਮਤ ਸਿੱਖਾਂ ਦੀ ਮਾਰੀ ਲੋਕੀ ਕਰਦੇ ਹਾਸਾ। ਬਈ ਧਰਮੀ ਧਰਮ ਦੀ ਖਾਤਰ ਲੜ ਕੇ ਆ ਮੌਤ ਨਾ ਲੈਣ ਗਲਾਵਾਂ। ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ, ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮਕਾਵਾਂ। ਸੋ ਇਹ ਬੇਅੰਤੇ ਬੁੱਚੜ ਦਾ ਕਹਿਣਾ ਸੀ ਕਿ ਮੈਨੂੰ ਚੀਫ ਮਿਨਿਸਟਰ ਬਣਾ ਦੇ। ਇੱਕ ਵਾਰੀ
ਕੁਰਸੀ ਤੇ ਬਹਿ ਜਾਵਾਂ ਤੇ ਫੇਰ ਵੇਖ ਮੈਂ ਕਿਵੇਂ ਸਿੱਖੀ ਦਾ ਘਾਣ ਕਰਦਾ। ਉਹਨੇ ਕੀਤਾ। ਫਿਰ ਸਾਡੇ ਆ ਜਿਹੜੇ ਯੋਧੇ ਅੰਦਰ ਬੈਠੇ ਆ ਨਾ, ਉਹਨਾਂ ਨੇ ਉਹਦਾ ਸੋਧਾ ਲਾਇਆ, ਉਸ ਪਾਪੀ ਨੂੰ ਇਸ ਧਰਤੀ ਤੋਂ, ਨਰਕਾਂ ਦੀ ਧਰਤੀ ਤੇ ਪਹੁੰਚਾਇਆ। ਸੋ ਆਓ ਇਹਨਾਂ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕਾਂ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਕਿਉਂਕਿ 31 ਮੈਂਬਰੀ ਕਮੇਟੀ ਦੇ ਵਿੱਚ ਜਥੇ ਦੇ ਨਾਲ ਹਾਜ਼ਰੀ ਭਰਨੀ ਜਾ ਕੇ। ਸੋ ਲੇਟ ਹੋ ਰਹੇ ਹਾਂ, ਜਥਾ ਅੱਗੇ ਪਹੁੰਚ ਗਿਆ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ, ਆਓ ਬੁਲਾਓ ਫਤਿਹ ਪਾਓ ਫਤਿਹ ਆਖੋ ਜੀਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇ ਮਨ ਨੂੰ ਭਾਵੇ, ਨਦਰੋ ਨਦਰੀ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਜੋ ਗੱਜ ਕੇ ਜੈਕਾਰਾ ਗਜਾਵੇ, ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਦੇਖ ਦੇਖ ਫਤਿਹ ਪੰਥ ਖਾਲਸੇ ਦੀ ਸਦਾ ਚੜ੍ਹਦੀ ਕਲਾ ਰਹੇ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਮਾਤਾ ਸਾਹਿਬ ਕੌਰ ਕਵਿਸੀ ਜਥਾ ਭਰਤਗੜ੍ਹ, ਤੇ ਇਹ ਇੱਥੇ ਜਿੱਥੇ ਸੇਵਾ ਵੀ ਕਰਦੇ ਹੈ ਤੇ ਨਾਲ ਲੰਗਰਾਂ ਦੇ ਵਿੱਚ ਵੀ ਸੇਵਾ ਲਗਾਤਾਰ ਉਸੇ ਦਿਨ ਤੋਂ ਨਿਭਾ ਰਹੇ ਹੈਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਮੈਂ ਬੇਨਤੀ ਕਰਾਂ, ਭਾਈ ਮੁਖਤਿਆਰ ਸਿੰਘ ਜੀ BKU ਡਕੌਦਾ ਭਾਗੀ ਕੇ ਮੋਗੇ ਤੋਂ ਪਹੁੰਚੇ ਹੈਗੇ, ਉਹ 2 ਮਿੰਟ ਲਈ ਆਪਣੇ ਵਿਚਾਰ ਰੱਖਣਗੇ। ਉਹਨਾਂ ਤੋਂ ਬਾਅਦ ਬੀਬੀ ਬੇਅੰਤ ਕੌਰ ਖਾਲਸਾ MA ਜਲੰਧਰ ਵਾਲੇ ਢਾਡੀ ਜਥਾ, ਉਹ ਆਪ ਜੀ ਨੂੰ ਢਾਡੀ ਵਾਰਾਂ ਦੁਆਰਾ ਨਿਹਾਲ ਕਰਨਗੇ। ਤੇ ਸੰਗਤਾਂ ਨੂੰ ਮੈਂ ਬੇਨਤੀ ਕਰ ਦੇਵਾਂ ਕਿ ਉਹ ਵੀ ਪੰਡਾਲ ਦੇ ਵਿੱਚ ਆ ਕੇ ਬੈਠਣ ਦੀ ਕਿਰਪਾਲਤਾ ਕਰਨ। ਸਾਡੇ ਕੋਲ ਭਾਈ ਰਣਜੀਤ ਸਿੰਘ ਜੀ ਧੰਨਾ, ਭਾਰਤੀ ਕਿਸਾਨ ਯੂਨੀਅਨ ਭਟੇੜੀ ਸੂਬਾ ਕਮੇਟੀ ਮੈਂਬਰ ਪਹੁੰਚੇ ਹੈ। ਉਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੀ ਗੁਰੂ ਰੂਪ ਸਾਧ ਸੰਗਤ ਜੀ, ਲਵਾਓ ਹਾਜ਼ਰੀਆਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਇਨਸਾਫ ਲੈਣ ਲਈ ਸਰਕਾਰਾਂ ਤੋਂ ਇਕੱਤਰ ਹੋਏ ਹਾਂ। ਔਰ ਸਾਡੀ ਜਿਹੜੀ ਇਹ ਇਕੱਤਰਤਾ, ਇਹ ਮੰਗ ਕਰਦੀ ਆ ਕਿ ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਭਾਰਤ ਦੇਸ਼ ਦਾ ਕਾਨੂੰਨ ਆ ਜਿਹੜਾ ਕਹਿੰਦਾ ਕਿ ਜਿਹੜਾ ਬੰਦਾ ਆਪਦੀ ਸਜ਼ਾ ਪੂਰੀ ਕੱਟ ਲਵੇ ਉਹ ਜੇਲ੍ਹ ਚੋਂ ਰਿਹਾ ਹੋ ਜਾਂਦਾ। ਜਦੋਂ ਕੋਈ ਜੱਜ ਫੈਸਲਾ ਕਰ ਦਿੰਦਾ ਕਿਸੇ ਬੰਦੇ ਦੀ ਸਜ਼ਾ ਪੂਰੀ ਹੋ ਜਾਂਦੀ ਹੈ, ਉਸ ਦੀ ਜ਼ਮਾਨਤ ਲੈ ਲਈ ਜਾਂਦੀ ਆ, ਤਾਂ ਉਸ ਨੂੰ ਜੇਲ੍ਹ ਸੁਪਰਡੈਂਟ 1 ਘੰਟਾ ਵੀ ਜੇਲ੍ਹ 'ਚ ਨਹੀਂ ਰੱਖ ਸਕਦਾ। ਪਰ ਸਾਡੀਆਂ ਸਰਕਾਰਾਂ ਨੇ ਉਸ ਵਿਧਾਨ ਨੂੰ ਖੂਹ ਖਾਤੇ 'ਚ ਪਾਤਾ। ਕੋਈ ਸੁਣਵਾਈ ਨਹੀਂ, ਦੁਨੀਆ ਦਾ ਕੋਈ ਕਾਨੂੰਨ ਨਹੀਂ ਇਹੋ ਜਿਹਾ ਜਿਹੜਾ ਬੰਦਾ ਜੋ ਜੁਰਮ ਕਰਦਾ ਉਹ ਸਜ਼ਾ ਭੁਗਤ ਲਵੇ ਤੇ ਫਿਰ ਜੇਲ੍ਹ 'ਚ ਬੈਠਾ ਰਵੇ। ਐਦੋਂ ਵੱਡੀ ਬੇਇਨਸਾਫੀ ਸਿੱਖ ਕੌਮ ਨਾਲ ਕੀ ਹੋ ਸਕਦੀ ਆ? ਕਿਸੇ ਵੀ ਕੌਮ ਦਾ ਕੋਈ ਵੀ ਕੈਦੀ ਇੰਨਾ ਸਮਾਂ ਜੇਲ੍ਹ 'ਚ ਨਹੀਂ ਰਿਹਾ ਜਿੰਨਾ ਸਮਾਂ ਸਾਡੇ ਘੱਟ ਗਿਣਤੀਆਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਜਾ ਰਿਹਾ। ਔਰ ਇੱਕ ਵੱਡੀ ਦੁੱਖ ਦੀ ਗੱਲ ਆ, ਜਿਹੜੀ ਕੌਮ ਨੇ ਦੇਸ਼ ਦੀ ਖਾਤਰ ਇੰਨੀਆਂ ਕੁਰਬਾਨੀਆਂ ਦਿੱਤੀਆਂ, ਅੱਜ ਉਸੇ ਕੌਮ ਨਾਲ ਐਡੀ ਵੱਡੀ ਬੇਇਨਸਾਫੀ ਹੋ ਰਹੀ ਆ।
ਮੇਰੇ ਬਹੁਤੇ ਵੀਰਾਂ ਨੂੰ ਪਤਾ ਨਹੀਂ ਹੋਣਾ ਕਿ ਇੱਕ ਪੰਜਾਬ ਦੀ ਧਰਤੀ ਸੀ ਜਿੱਥੋਂ ਪਾਕਿਸਤਾਨ ਦੀ ਲੜਾਈ ਜਦੋਂ 1965 ਦੀ ਲੱਗੀ ਤਾਂ ਪੰਜਾਬੀਆਂ ਨੇ, ਫੌਜ ਤਾਂ ਇੱਕ ਪਾਸੇ ਰਹਿ ਗਈ, ਫੌਜ ਨੇ ਤਾਂ ਲੜਨਾ ਹੀ ਲੜਨਾ ਸੀ। ਸਾਡਾ ਉਧਰਲਾ ਬਾਰਡਰ ਦਾ ਏਰੀਆ ਹੋਣ ਕਰਕੇ ਸਾਨੂੰ ਪਤਾ ਕਿ ਕਿਸ ਤਰ੍ਹਾਂ ਸਾਡੀ ਕੌਮ ਨੇ ਉਸ ਜੰਗ ਦੇ ਵਿੱਚ ਸਾਡੀ ਫੌਜ ਦੀ ਮਦਦ ਕੀਤੀ, ਨਹੀਂ ਤਾਂ ਸਾਡਾ ਦੇਸ਼ 1965 ਦੇ ਵਿੱਚ ਗੁਲਾਮ ਹੋ ਜਾਣਾ ਸੀ। 1971 ਦੀ ਲੜਾਈ ਲੜੀ ਗਈ ਪਾਕਿਸਤਾਨ ਨਾਲ, ਉਦੋਂ ਵੀ ਸਿੱਖ ਸਿਪਾਹੀ ਸਾਡੇ ਜਿੰਨੇ ਸ਼ਹੀਦ ਹੋਏ ਉਹਨਾਂ ਦੀ ਗਿਣਤੀ ਕੱਢ ਲਈ ਜਾਵੇ ਤਾਂ ਸਭ ਤੋਂ ਵੱਧ ਗਿਣਤੀ ਸਿੱਖ ਫੌਜੀਆਂ ਦੀ ਸੀ। ਆ ਸਾਨੂੰ ਅੱਜ ਇਨਸਾਫ ਮਿਲਦਾ, ਜਿਹੜਾ ਸਾਡੇ ਬੰਦੀ ਸਿੰਘ ਅੱਜ ਜੇਲ੍ਹ 'ਚ ਬੈਠੇ ਆ ਤੇ ਅਸੀਂ ਧਰਨੇ ਲਾ ਕੇ ਇਨਸਾਫ ਮੰਗਦੇ ਆ। ਜਦੋਂ ਦੇਸ਼ ਨੂੰ ਲੋੜ ਹੁੰਦੀ ਆ ਉਦੋਂ ਸਿੱਖ ਮੂਹਰੇ, ਜੇ ਕੋਈ ਕਾਲ ਪੈਂਦਾ, ਕੋਈ ਹੋਰ ਆਫਤ ਆਉਂਦੀ ਆ ਤਾਂ ਸਿੱਖ ਕੌਮ ਮੂਹਰੇ, ਤੇ ਜਦੋਂ ਕੋਈ ਰਾਜ ਕਰਨ ਦਾ ਮੌਕਾ ਆਉਂਦਾ ਉਦੋਂ ਤੁਹਾਨੂੰ ਪੀਰੋ ਪਤਾ ਕਿ ਰਾਜ ਸਾਡੇ ਤੇ ਫਿਰ ਕੌਣ ਕਰਦੇ ਆ। ਔਰ ਸਾਨੂੰ ਬਦਨਾਮ ਕਰਨ ਤੋਂ ਬਿਨਾਂ ਕੁਛ ਨਹੀਂ ਇਹਨਾਂ ਕੋਲੇ। ਅੱਜ ਅਸੀਂ ਸ਼ਾਂਤਮਈ ਸੰਘਰਸ਼ ਕਰ ਰਹੇ ਹਾਂ, ਫਿਰ ਵੀ ਸਾਡੇ ਤੇ ਕਿੰਤੂ ਪ੍ਰੰਤੂ ਹੋ ਰਿਹਾ। ਇੱਕ ਬੜੇ ਦੁੱਖ ਦੀ ਗੱਲ ਆ ਕਿ ਸਾਡੇ ਵਿੱਚੋਂ ਉੱਠ ਕੇ ਬਹੁਤ ਗੱਲਾਂ ਕਰਨ ਲੱਗ ਜਾਂਦੇ ਆ ਔਰ ਆਪਦਾ ਬੈਨੀਫਿਟ ਲੈਣੇ ਚਾਹੁੰਦੇ ਆ ਕਿ ਕ੍ਰੈਡਿਟ ਸਾਨੂੰ ਮਿਲੇ, ਕੁਰਬਾਨੀ ਕੋਈ ਹੋਰ ਕਰੇ। ਉਹ ਗੱਲ ਆ ਪੁੱਤਾ ਪਿਛਾਂ ਤੇ ਪਿੰਡਾ ਅਗਾਂਹ, ਕੁਰਬਾਨੀ ਕੋਈ ਕਰੇ ਤੇ ਰਾਜ ਇੱਥੇ ਕੋਈ ਕਰੇ। ਸਵਾ ਕਿਸੇ ਨੂੰ ਮਿਲੇ ਇੱਥੇ। ਤੇ ਜਿੰਨਾ ਕੋ ਸਿੱਖ ਕੌਮ ਨੇ ਬਾਹਰਲੇ ਦੇਸ਼ਾਂ ਵਿੱਚ ਵੀ ਜਾ ਕੇ ਕੀਤਾ, ਸਾਨੂੰ ਸਾਰਿਆਂ ਨੂੰ ਪਤਾ, ਜਿੱਥੇ ਸਾਡੀ ਸਿੱਖ ਕੌਮ, ਸਾਡੇ ਜੱਟ ਭਰਾ, ਸਾਡੇ ਖੇਤੀ ਮਜ਼ਦੂਰ, ਸਾਡੇ ਪੰਜਾਬ ਦਾ ਵਪਾਰੀ ਜਿੱਥੇ ਵੀ ਜਾ ਵੜਿਆ ਉਹਨੇ ਆਪ ਦਾ ਨਾਂ ਬਣਾ ਲਿਆ। ਭਰਾਵੋ ਸਾਰਿਆਂ ਨੂੰ ਪਤਾ, ਅੱਜ ਬਹੁਤ ਸਾਰੇ ਮੇਰੇ ਭਰਾ ਅਮਰੀਕਾ ਕੈਨੇਡਾ ਤੋਂ ਵੀ ਇੱਥੇ ਪਹੁੰਚੇ ਆ, ਉਹ ਵੀ ਗੱਲਾਂ ਕਰਦੇ ਆ ਕਿ ਐਡੀ ਵੱਡੀ ਬੇਇਨਸਾਫੀ ਜੋ ਅੱਜ ਸਿੱਖ ਕੌਮ ਨਾਲ ਹੋ ਰਹੀ ਆ, ਐਡਾ ਵੱਡਾ ਧੱਕਾ ਕਦੇ ਕਿਸੇ ਨਾਲ ਨਹੀਂ ਹੋਇਆ। ਬਾਹਰਲੀਆਂ ਸਰਕਾਰਾਂ ਵੀ ਸੋਚ ਰਹੀਆਂ, ਬਾਹਰਲੀਆਂ ਸਰਕਾਰਾਂ ਵੀ ਇਹ ਸੋਚ ਰਹੀਆਂ ਕਿ ਐਡਾ ਵੱਡਾ ਧੱਕਾ ਜੋ ਇਸ ਕੌਮ ਨਾਲ ਹੋ ਰਿਹਾ, ਐਡੋ ਵੱਡਾ ਧੱਕਾ ਨਾ ਕਿਤੇ ਹੋਇਆ, ਨਾ ਹੋਣ ਦੀ ਝਾਕ ਆ। ਅਸੀਂ ਕਦੋਂ ਆਜ਼ਾਦ ਹੋਵਾਂਗੇ? ਅਸੀਂ ਆਜ਼ਾਦੀ ਲਈ ਸੀ ਅੰਗਰੇਜ਼ਾਂ ਤੋਂ ਕਿ ਅਸੀਂ ਆਪ ਦਾ ਰਾਜ ਆਪ ਦੇ ਪ੍ਰਬੰਧ ਨਾਲ ਚਲਾਵਾਂਗੇ, ਜਿਵੇਂ ਸਾਡੇ ਗੁਰੂਆਂ ਦਾ ਸਿਧਾਂਤ ਆ ਉਸ ਹਿਸਾਬ ਨਾਲ ਚਲਾਵਾਂਗੇ। ਪਰ ਭਰਾਵੋ ਇਹਨਾਂ ਨੇ ਤਾਂ ਸਾਨੂੰ ਕੋਈ ਹੱਕ ਵੀ ਨਹੀਂ ਦਿੱਤਾ। ਇੱਕ ਗੱਲ ਮੈਂ ਇੱਥੇ ਹੋਰ ਕਹਿਣੀ ਚਾਹੁੰਦਾ ਕਿ ਸਾਨੂੰ ਜਦੋਂ ਸਾਡੀ ਕਿਸੇ ਦੀ ਸ਼ਾਦੀ ਹੁੰਦੀ ਆ, ਜਦੋਂ ਸਾਡਾ ਵਿਆਹ ਦਾ ਉਹ ਕਾਰਡ ਬਣਦਾ, ਉਹਦੇ ਵਿੱਚ ਵੀ ਅਸੀਂ ਇਹ ਲਿਖ ਨਹੀਂ ਸਕਦੇ ਕਿ ਸਾਡਾ ਸਿੱਖ ਮਰਿਆਦਾ ਦੇ ਅਨੁਸਾਰ ਵਿਆਹ ਹੋਇਆ। ਉੱਥੇ ਲਿਖਿਆ ਜਾਂਦਾ ਕਿ ਹਿੰਦੂ ਮੈਰਿਜ ਐਕਟ ਦੇ ਵਿਧਾਨ ਅਨੁਸਾਰ ਸਾਡੀ ਸ਼ਾਦੀ ਹੋਈ ਆ। ਇੱਥੋਂ ਤੱਕ ਸਾਡੇ ਨਾਲ ਇਹਨਾਂ ਦੀ ਦਵੈਤ ਕੀਤੀ ਜਾਂਦੀ ਆ, ਇਹਨਾਂ ਲੋਕਾਂ ਦੀ। ਮੈਂ ਬਹੁਤਾ ਸਮਾਂ ਨਾ ਲੈਣਾ ਚਾਹੁੰਦਾ ਹੋਇਆ ਇਹ ਬੇਨਤੀ ਜ਼ਰੂਰ ਕਰੂੰਗਾ ਕਿ ਭਰਾਵੋ ਇਸ ਸਟੇਜ ਤੋਂ ਇੱਕ ਗੱਲ ਅੱਜ ਧਿਆਨ ਨਾਲ ਸੁਣ ਲਓ। ਇੱਕ ਤਾਂ ਜੋ ਲੋਕ ਬਾਹਰ ਖੜੇ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਪੰਡਾਲ ਦੇ ਵਿੱਚ ਸਜਣੇ ਚਾਹੀਦੇ ਨੇ, ਨਹੀਂ ਤਾਂ ਬਾਹਰ ਮੈਸੇਜ ਸਾਡਾ ਇਹੀ ਜਾਂਦਾ ਕਿ ਉੱਥੇ ਚੰਦ ਲੋਕ ਹੀ ਉੱਥੇ ਬੈਠਦੇ ਨੇ ਜੋ ਮੰਗ ਕਰਦੇ ਨੇ, ਬਾਕੀ ਤਾਂ ਇੱਥੇ ਐਵੇਂ ਤਮਾਸ਼ਾ ਵੇਖਣ ਵਾਲੀ ਗੱਲ ਬਣਾ ਲੈਂਦੇ ਨੇ। ਉਹਨਾਂ ਨੂੰ ਤਾਂ ਬਾਨਾ ਚਾਹੀਦਾ। ਭਰਾਵੋ ਅੱਜ ਕੌਮ ਤੇ ਬੜਾ ਇੱਕ ਭਾਰ ਪਿਆ ਹੋਇਆ ਇਸ ਗੱਲ ਦਾ, ਸਾਨੂੰ ਸਿੱਖ ਕੌਮ ਨੂੰ ਇਕੱਠੀ ਹੋਣਾ ਚਾਹੀਦਾ। ਇਸ ਸਟੇਜ ਤੋਂ ਮੈਂ ਬੇਨਤੀ ਕਰਾਂਗਾ ਕਿ ਕੋਈ ਵੀ ਸਾਡੇ 'ਚੋਂ ਬੁਲਾਰਾ ਇੱਕ ਦੂਜੇ ਨੂੰ ਸਾਡੀ ਸਿੱਖ ਕੌਮ ਨੂੰ ਭੰਡਣ ਦੀ ਕੋਸ਼ਿਸ਼ਾਂ ਕਰਦਾ ਉਹ ਨਾ ਕਰੇ। ਇਹ ਸਮਾਂ ਨਹੀਂ ਸਾਡਾ ਇੱਕ ਦੂਜੇ ਨੂੰ ਭੰਡਣ ਦਾ। ਅਸੀਂ ਇਹ ਤਾਂ ਲੋਕ ਚਾਹੁੰਦੀਆਂ, ਸਰਕਾਰਾਂ ਤਾਂ ਚਾਹੁੰਦੀਆਂ ਕਿ ਅਸੀਂ ਇੱਕ ਦੂਜੇ ਨੂੰ ਭੰਡਣੇ। ਇਹੀ ਮੋਰਚਾ ਜੋ ਪਹਿਲਾਂ ਸੰਯੁਕਤ ਮੋਰਚਾ ਚੱਲਿਆ ਸੀ ਉੱਥੇ ਵੀ ਇਹੀ ਗੱਲਾਂ ਚੱਲਦੀਆਂ ਰਹੀਆਂ। ਮੈਂ ਉੱਥੇ ਵੀ ਜਾਂਦਾ ਰਿਹਾ, ਉੱਥੇ ਵੀ ਇਹੀ ਬੇਨਤੀ ਕਰਦਾ ਰਿਹਾ ਕਿ ਤੁਸੀਂ ਆਪਦਿਆਂ ਨੂੰ ਨਾ ਭੰਡੋ,
ਤੁਹਾਡੇ ਆਪਦਿਆਂ ਨੇ ਗਲਤੀਆਂ ਕਰ ਲਈਆਂ, ਪਰ ਹੁਣ ਤੁਸੀਂ ਉਦੋਂ ਵੱਡੀ ਗਲਤੀ ਨਾ ਕਰੋ। ਤੁਸੀਂ ਮੰਗ ਕਰਨੀ ਹੈ ਸਰਕਾਰਾਂ ਤੋਂ, ਲਾਹਣਤ ਪਾਉਣੀ ਹੈ ਸਰਕਾਰਾਂ ਨੂੰ। ਇੱਥੇ ਅਸੀਂ ਆਪਦਿਆਂ ਨੂੰ ਲਾਹਣਤ ਨਹੀਂ ਪਾਉਣ ਲਈ, ਉਹਨਾਂ ਤਾਂ ਗਲਤੀਆਂ ਕਰ ਲਈਆਂ, ਅਸੀਂ ਕੋਈ ਭੁੱਲੇ ਨਹੀਂ ਉਹਨਾਂ ਤੋਂ। ਉਹਨਾਂ ਦੇ ਦਰਦ ਕਰਕੇ ਤਾਂ ਅਸੀਂ ਇੱਥੇ ਬੈਠੇ ਹਾਂ। ਪਰ ਅੱਜ ਇਹ ਸਮਾਂ ਸਾਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਆ, ਸਾਨੂੰ ਇੱਕ ਦੂਜੇ 'ਤੇ ਦੋਸ਼ ਲਾਉਣ ਦੀ ਲੋੜ ਨਹੀਂ ਭਰਾਵੋ। ਅਸੀਂ ਮੈਂ ਬੇਨਤੀ ਕਰਦਾ ਕਿ ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਕਿ ਇੱਥੋਂ ਘਬਰਾਉਣ ਦੀ ਲੋੜ ਨਹੀਂ। ਮੋਰਚਾ ਦਿਨੋਂ ਦਿਨ ਵੱਧਦਾ ਜਾਂਦਾ, ਪਿੰਡਾਂ ਦੇ ਵਿੱਚ ਲੋਕ ਇਕਮੁੱਠ ਹੋ ਰਹੇ ਨੇ। ਪਹਿਲਾਂ ਲੋਕਾਂ ਨੂੰ ਇਹ ਪਤਾ ਨਹੀਂ ਸੀ, ਜਿੱਦਾਂ ਦਾ ਇਹ ਮੋਰਚਾ ਲੱਗਿਆ ਹਰ ਇੱਕ ਇਨਸਾਨ ਨੂੰ ਪਤਾ ਲੱਗ ਗਿਆ ਕਿ ਕਿੱਡਾ ਸਾਡੇ ਨਾਲ ਬੇਇਨਸਾਫੀ ਹੋ ਰਹੀ ਆ। ਹੋਰ ਵੀ ਪਿੰਡਾਂ ਦੇ ਲੋਕ ਪਹੁੰਚਣ ਨੂੰ ਤਿਆਰ ਆ। ਸਾਡੇ ਪਿੰਡੋਂ ਪਿਛਲੇ 5 ਤਰੀਕ ਨੂੰ 2 ਬੱਸਾਂ ਆਈਆਂ ਸੀ, ਹੁਣ ਵੀ ਜਥੇ ਆਉਣ ਨੂੰ ਤਿਆਰ ਆ। ਲੋਕੀ ਕਹਿੰਦੇ ਨੇ ਅਸੀਂ ਵੀ ਚੱਲਣਾ, ਅਸੀਂ ਵੀ ਉੱਥੇ ਸੇਵਾ ਕਰਨੀ ਆ, ਅਸੀਂ ਵੀ ਸਰਕਾਰ ਨੂੰ ਦੱਸਣਾ ਵੀ ਸਾਡੇ ਨਾਲ ਬੇਇਨਸਾਫੀ ਹੋ ਰਹੀ ਆ। ਬਾਹਰੋਂ ਮੇਰੇ ਵੀਰ ਭੈਣ ਭਰਾ ਬਹੁਤ ਜ਼ਿਆਦਾ ਆ ਰਹੇ ਨੇ, ਉਹ ਇਹੀ ਸਾਡੇ ਸਹਾਇਤਾ ਵਾਸਤੇ ਆ ਰਹੇ ਨੇ ਕਿ ਇਹ ਸਾਡੇ ਜਿਹੜੇ ਬੰਦੀ ਸਿੱਖ ਜਾਂ ਸਾਡੀਆਂ ਹੋਰ ਮੰਗਾਂ ਨੇ, ਪੰਜਾਬ ਦੀਆਂ ਮੰਗਾਂ ਨੇ। ਸਭ ਤੋਂ ਵੱਡੀ ਸਾਡੀ ਅੱਜ ਮੰਗ ਆ, ਇਹ ਜਿਹੜੇ ਸਾਡੇ ਬੈਠੇ ਨੇ ਅੰਦਰ ਕੌਮ ਦੇ ਨੌਜਵਾਨ ਵੀਰ, ਜਿਨ੍ਹਾਂ ਨੇ ਕੌਮ ਨੂੰ ਅਗਵਾਈ ਦੇਣੀ ਆ, ਜਿਨ੍ਹਾਂ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ 'ਚ ਬੈਠਿਆਂ ਨੇ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ। ਇਹੀ ਸਾਡਾ ਅੱਜ ਕੌਮੀ ਇਨਸਾਫ ਮੋਰਚਾ ਮੰਗ ਕਰਦਾ। ਇੰਨੀ ਗੱਲ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਬੋਲਿਆ ਕਰੋ, ਇਹਦੇ ਨਾਲ 2 ਵਾਰ ਪਰਮਾਤਮਾ ਦਾ ਨਾਂ ਚੇਤੇ ਆਉਂਦਾ ਹੈ। ਆਪਾਂ ਸੰਗਤ 'ਚ ਬੈਠੇ ਹੈਗੇ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਮੁਖਤਿਆਰ ਸਿੰਘ ਜੀ, BKU ਡਕੌਦਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੱਸਿਆ ਕਿ ਜਦੋਂ ਲੋੜ ਪੈਂਦੀ ਹੈਗੀ ਸਿੱਖਾਂ ਦੀ, ਬਾਰਡਰਾਂ 'ਤੇ ਲੋੜ ਪੈਂਦੀ ਹੈ, ਉਦੋਂ ਤਾਂ ਕਹਿੰਦੇ ਵੀ ਸਿੱਖ ਜਿਹੜੇ ਹੈ ਸੂਰਮੇ ਹੈ, ਯੋਧੇ ਹੈਗੇ। ਅਤੇ ਉਦੋਂ 10ਵੇਂ ਪਾਤਸ਼ਾਹ ਦੇ ਜਿਹੜੇ ਅਤੇ ਹੋਰ ਸ਼ਹੀਦੀ ਸ਼ਬਦ ਜਿਹੜੇ ਉਹ ਸੁਣਾਏ ਜਾਂਦੇ ਹੈਗੇ। ਪਰ ਜਦੋਂ ਮੋਰਚਾ ਜਿੱਤਿਆ ਜਾਂਦਾ ਹੈਗਾ ਅਤੇ ਫਿਰ ਕਹਿੰਦੇ ਜਰਾਇਮ ਪੇਸ਼ਾ ਕੌਮ ਹੈਗੀ ਹੈ। ਹਮੇਸ਼ਾ ਸਾਡੇ ਨਾਲ ਧੱਕਾ ਹੁੰਦਾ ਆ ਰਿਹਾ ਹੈਗਾ, ਅਤੇ ਕੋਰਟਾਂ ਵੀ ਜਿਹੜੀਆਂ ਸਾਨੂੰ ਇਨਸਾਫ ਨਹੀਂ ਦੇ ਰਹੀਆਂ, ਐਸੇ ਕਰਕੇ ਸਾਨੂੰ ਅੱਜ ਇੱਥੇ ਬੈਠਣਾ ਪੈ ਰਿਹਾ ਹੈਗਾ। ਸੋ ਇਸ ਕਰਕੇ ਆਪਾਂ ਇਸ ਮੋਰਚੇ ਦੇ ਵਿੱਚ ਇਕੱਠੇ ਹੋਏ ਹੈਗੇ। ਅਤੇ ਹੁਣ ਸਾਡੇ ਕੋਲ ਬੀਬੀ ਬੇਅੰਤ ਕੌਰ ਖਾਲਸਾ MA ਜਲੰਧਰ ਵਾਲੇ ਬੀਬੀਆਂ ਦਾ ਢਾਡੀ ਜਥਾ, ਉਹ ਆਪ ਜੀ ਨੂੰ ਅੱਧੇ ਘੰਟੇ ਲਈ ਢਾਡੀ ਵਾਰਾਂ ਦੁਆਰਾ ਨਿਹਾਲ ਕਰਨਗੇ। ਅਤੇ ਇਹਨਾਂ ਤੋਂ ਬਾਅਦ ਹਮੀਰ ਸਿੰਘ ਖਾਲਸਾ ਮੁਕਤਸਰ, ਉਹ ਵੀ 2 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਉਹ ਤਿਆਰ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਬੇਨਤੀ ਕਰ ਦੇਵਾਂ ਕਿ ਸਾਡੇ ਕੋਲ ਜੋ ਸੇਵਾਵਾਂ ਆਈਆਂ ਹਨ, ਰੌਣਕ ਰਾਮ ਪਾਣੀਪਤ ਹਰਿਆਣਾ ਤੋਂ 150 ਰੁਪਇਆ, ਜਰਨੈਲ ਸਿੰਘ ਕਾਲਿਆਂ ਵਾਲੀ ਸਰਸਾ 100 ਰੁਪਏ, ਹਰਜੀਤ ਸਿੰਘ ਕਿਲਿਆਂ ਵਾਲੀ 100 ਰੁਪਏ, ਗੁਪਤ ਸੇਵਾ ਰੋਪੜ ਤੋਂ 200 ਰੁਪਏ, ਕੁਲਵੰਤ ਸਿੰਘ ਗੰਗਾਨਗਰ 100 ਰੁਪਏ, ਪ੍ਰਭਜੋਤ ਸਿੰਘ ਗੰਗਾਨਗਰ 100 ਰੁਪਏ, ਸੁਖਵਿੰਦਰ ਸਿੰਘ ਮੋਹਾਲੀ 100 ਰੁਪਏ, ਜਨਕ ਸਿੰਘ ਮੋਹਾਲੀ 100 ਰੁਪਏ, ਮਨਦੀਪ ਸਿੰਘ ਬਾਕਰਪੁਰ 50 ਰੁਪਏ, ਗੁਰਤੇਜ ਸਿੰਘ ਮੋਹਾਲੀ 300 ਰੁਪਏ, ਜਗਤਾਰ ਸਿੰਘ ਚੱਪੜਚਿੜੀ 500 ਰੁਪਏ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਵੀਰਾਂ ਨੂੰ ਬੇਨਤੀ ਹੈ ਭਾਈ, ਮਾਇਆ ਦੇ ਕੇ ਰਸੀਦ ਜ਼ਰੂਰ ਪ੍ਰਾਪਤ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ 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 ਵਾਹਿਗੁਰੂ
को झुकाने के लिए, यही एक दर है सर को झुकाने के लिए, लगी आग सीने में बुझाने के लिए। जहां सर ना झुके उसे दर नहीं कहते, जो सर दर दर पर झुक जाए उसे सर नहीं कहते। काबे में तो अक्सर हर हिंदू को कहते हैं काफिर, लेकिन गुरु घर में काफिर को भी काफिर नहीं कहते। झुका के शीश लवा के हाजरियां गज के आखो जी वाहे गुरु जी का खालसा, वाहे गुरु जी की फतेह। असी लाडले लाल दशमेश दे आ, जलमराज नू जड़ा तो पट देंगे। हम मुड़ के करू ना किसी नू तंग, कोई संगी जाल मारी फड़ के कट देंगे। और भले होए जो चूरमे खा खा के असी उन्हां दियां चूरियां कुट देंगे। चांदपुरिया पंथ दे वैरियां नू नींबू वांग निचोड़ के सुट देंगे। तुसी कौमी इंसाफ मोर्चे विच लगातार 7 जनवरी तो हाजरियां भर रहे जे। ओ भागां वालियां रूहां, ओ भागां वाले शरीर जिन्हां ने इस स्थान ते आके हाजरियां भरियां, नाम जपिया। ओ मामा जिन्हां मामा दे पुत्त अज जेलां दे अंदर ने, सजावां पूरियां होण दे बाद भी फिर ते ओ मामा जिन्हां मामा दे पुत्त अज बाहर ने, तां बाहर ने क्योंकि उन्हां मामा दे पुत्तरां ने उन्हां जालमां दा पापियां दा सौदा लाया सी। तां करके जेड़े लोग कहते ने भी साडे योधे, साडे जरनैल, साडे सूरमे बागी ने, अतवादी ने, ओ प्यारिओ साडी सिख कौम दे हीरे ने ते सानू अपने हीरियां उत्ते माण है। इस सिख कौम नू भाई जगतार सिंह जी हवारा साडी कौम दे जथेदार, कौमी जथेदार, और जदों सोशल मीडिया ते बेड़ियां विच बन्निया बब्बर शेर तुरिया आउंदा है ना, सच दस्सिओ केदे केदे हिरदे नू धू पैंदी है, हर हिरदे नू धू पैंदी है, अंदरों अरदास निकलदी है। ओ मामा दे सोने वर्गे पुत्त ओ जेलां विच जिंदगियां गालदियां जालमां ने, साडियां उन्नियां जे प्यारिओ बोलण जोगे होए नहीं असी। साडियां उड्डियां उमरां निगियां जिन्ना समा उन्हां नू जेलां अंदर हो गया है। तन जिगरा उस मां दा, उस प्यो दा जिन्हें ढिड्डों जम्मिया पुत्त अपना कौम दे वास्ते तोड़ दिता। मामा ने ओ पूजन जोग, कहने मामा दी कोई थां नहीं इस जग विच लै सकदा। सिख कौम नू भाई जगतार सिंह हवारा ते मान सी, मान है ते हमेशा ही रहेगा। बंद नहीं रहना ऐसे शेरां ने, हक अपने लैके छड़ने मर्द दलेरां ने। हो पिंजरे दे विच बंद शेरां ने, हक अपने लैके छड़ने मर्द दलेरां ने। हो पिंजरे दे विच बंद नहीं रहना
ਵੈਸਟਰਨ ਹਾਲ ਦੇ ਵੜ ਕੇ 28 ਗੋਲੀਆਂ ਮਾਰ ਮਕਾਈ ਰਾਣੀ ਲਾਲ ਕਿਲੇ ਦੀ ਤੜਕੇ ਪੂਨੇ ਜਾ ਕੇ ਸੋਧਿਆ ਵੈਦਾ ਉਹ ਸੀਆਰਪੀ ਭੱਜੀ ਫਿਰੇ ਸੜਕੇ ਸੜਕੇ ਅਗਲਾ ਨੰਬਰ ਪਤਾ ਨਹੀਂ ਕਿਹਦਾ ਦਿਲ ਧੱਕ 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 ਧੜਕੇ ਉਹ ਕਿਤੋਂ ਜੇਲਾਂ ਡੱਕਣ ਹਵਾਰੇ ਸੋਚ ਕੈਦ ਨਹੀਂ ਹੁੰਦੀ ਫੜ ਕੇ ਕੰਨਾਂ ਵਿੱਚੋਂ ਕੱਢ ਦਿੰਦੇ ਧੂਆਂ ਜਦੋਂ ਥੱਪੜ ਪੈਂਦਾ ਕੜ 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 ਕੇ ਸਾਰੀ ਜ਼ਿੰਦਗੀ ਯੋਧੇ ਕੌਮ ਦੇ ਲੇਖੇ ਲਾਈਏ ਮਜਲੂਮਾਂ ਦੀ ਖਾਤਰ ਲੈਂਦਾ ਇਹ ਲੜਾਈ ਏ ਹੋ ਸਾਰੀ ਜ਼ਿੰਦਗੀ ਯੋਧੇ ਕੌਮ ਦੇ ਲੇਖੇ ਲਾਈਏ ਮਜ਼ਲੂਮਾਂ ਦੀ ਖਾਤਰ ਲੈਂਦਾ ਇਹ ਲੜਾਈ ਏ ਹੋ ਨਜ਼ਰ ਕਿਤੇ ਲੱਗ ਜਾਵੇ ਨਾ ਅੰਬਰਾਂ ਦੇ ਤਾਰੇ ਤੇ ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ ਹੋ ਰਲ ਕੇ ਨਾਲ ਹਵਾਰੇ ਖਾਲਿਸਤਾਨ ਬਣਾਵਾਂਗੇ ਕੁਲਦੀਪ ਪਰਿੰਗੜੀ ਵਾਲਿਆ ਆਪਣਾ ਫਰਜ਼ ਨਿਭਾਵਾਂਗੇ ਹੋ ਰਲ ਕੇ ਨਾਲ ਹਵਾਰੇ ਖਾਲਿਸਤਾਨ ਬਣਾਵਾਂਗੇ ਕੁਲਦੀਪ ਪਰਿੰਗੜੀ ਵਾਲੇ ਆਪਣਾ ਫਰਜ਼ ਨਿਭਾਵਾਂਗੇ ਹੋ ਰਲ ਕੇ ਨਾਲ ਹਵਾਰੇ ਖਾਲਿਸਤਾਨ ਬਣਾਵਾਂਗੇ ਕੁਲਦੀਪ ਪਰਿੰਗੜੀ ਵਾਲਿਆ ਆਪਣਾ ਫਰਜ਼ ਨਿਭਾਵਾਂਗੇ ਹੋ ਰਲ ਕੇ ਨਾਲ ਹਵਾਰੇ ਖਾਲਿਸਤਾਨ ਬਣਾਵਾਂਗੇ ਕੁਲਦੀਪ ਪਰਿੰਗੜੀ ਵਾਲੇ ਆਪਣਾ ਫਰਜ਼ ਨਿਭਾਵਾਂਗੇ ਹੋ ਮਾਣ ਬੜਾਏ ਦੁਸ਼ਮਣ ਨੂੰ ਬਸ ਕਰਜੇ ਝਾੜੇ ਤੇ ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ ਹੋ ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ ਸਮਝੀ ਘੋਲ ਨਾ ਮਿੱਠੇ ਪਤਾਸਿਆਂ ਦਾ ਉਹ ਕਿੱਧਰ ਹੈ ਨਾ ਸਮਝ ਲਿਓ ਕਿ ਗੁਰੂ ਗੋਬਿੰਦ ਸਿੰਘ ਪਾਣੀ 'ਚ ਪਤਾਸੇ ਘੋਲ ਘੋਲ ਕੇ ਪਿਲਾ ਗਿਆ ਉਹ ਜਿਵੇਂ ਅੱਜ ਧਰਦੇ ਬੇਧਾਰੀ ਦੇ ਧਾਰੀ ਪਖੰਡੀ ਬਾਬੇ ਪਾਣੀ 'ਚ ਘੋਲ ਕੇ ਪਤਾਸੇ ਪਾ ਕੇ ਗੁਲਾਬੀ ਰੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਂਗ ਰਚਦੇ ਫਿਰਦੇ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਦਾ ਦੋਸ਼ੀ ਉਹ ਪ੍ਰੈਸ ਰਿਪੋਰਟਰਾਂ ਦਾ ਕਾਤਲ ਨਪੁੰਸਕ ਕਰਨ ਵਾਲਾ ਮਾਮਾ ਦੇ ਪੁੱਤਾਂ ਨੂੰ ਜਿਹਨੂੰ ਸਾਡੇ ਦੇਸ਼ ਦੀ ਸੁਪਰੀਮ ਕੋਰਟ ਦੇ ਜੱਜ ਦੀ ਜੱਜਮੈਂਟ ਕਹਿੰਦੀ ਹੈ ਜਿਸ ਬੰਦੇ ਨੂੰ ਸਾਡੇ ਦੇਸ਼ ਦੇ ਸੁਪਰੀਮ ਕੋਰਟ ਦੇ ਜੱਜ ਦੀ ਜੱਜਮੈਂਟ ਕਹਿੰਦੀ ਹੈ ਵੀ ਇਹ ਬੰਦਾ ਰੇਪਿਸਟ ਹੈ ਤੇ ਸਭ ਤੋਂ ਵੱਡਾ ਗੁਨਾਹ ਸਭ ਤੋਂ ਵੱਡਾ ਅਪਰਾਧ ਬਲਾਤਕਾਰ ਨੂੰ ਮੰਨਿਆ ਜਾਂਦਾ ਸੀ ਗੈਰਤਾਂ ਵਾਲੇ ਅੜਖਾਂ ਵਾਲੇ ਉਹ ਪਿੰਡ ਦੀ ਧੀ ਹੋਣੀ ਤੇ ਸਾਰੇ ਪਿੰਡ ਨੇ ਕਹਿਣਾ ਕਿ ਪਿੰਡ ਦੀ ਧੀ ਤੁਰੀ ਜਾਂਦੀ ਹੈ ਪਿੰਡ 'ਚ ਮਾਂ ਹੋਣੀ ਸਾਰਿਆਂ ਨੇ ਕਹਿਣਾ ਉਹਦੀ ਨਹੀਂ ਸਾਡੀ ਵੀ ਮਾਂ ਹੈ ਤੇ ਅੱਜ ਦੇ ਟਾਈਮ ਵਿੱਚ ਅੱਜ ਦੀਆਂ ਹਕੂਮਤਾਂ ਅੱਜ ਦੀਆਂ ਸਰਕਾਰਾਂ ਐਦਾਂ ਦੇ ਜ਼ਾਲਮਾਂ ਨੂੰ ਪੈਰੋਲ ਦੇ ਦੇ ਕੇ ਛੱਡ ਕੇ ਲਿਆਉਂਦੀਆਂ ਨੇ ਪੁੱਛਣ ਵਾਲਾ ਹੋਵੇ ਉਹ ਦਿਓ ਜਵਾਬ ਇਸ ਗੱਲ ਦਾ ਜਿਹੜੀ ਕਾਨੂੰਨਾਂ ਦੀ ਕਿਤਾਬ ਸੰਵਿਧਾਨ ਤੁਸੀਂ ਬਣਾ ਕੇ ਦੇਸ਼ ਦੀ ਆਜ਼ਾਦੀ ਦਾ ਜਸ਼ਨ ਮਨਾਇਆ ਸੀ ਉਸ ਆਜ਼ਾਦੀ ਦੇ ਜਸ਼ਨ ਦੇ ਹੇਠ ਸਾਨੂੰ ਤੁਸੀਂ ਜਰਾਇਮ ਪੇਸ਼ਾ ਕੌਮ ਦੱਸਿਆ ਉਹ ਜਿਹੜੇ ਲੋਕ 700-800 ਸਾਲ ਮੁਗਲਾਂ ਦੇ ਗੁਲਾਮ ਰਹੇ ਜਿਹੜੇ ਲੋਕਾਂ ਨੇ 100 ਸਾਲ ਗੋਰਿਆਂ ਦੀਆਂ ਜੁੱਤੀਆਂ ਖਾਧੀਆਂ ਤੇ ਉਹ ਲੋਕ ਅੱਜ ਸਾਨੂੰ ਮੱਤਾ ਦਿੰਦੇ ਆ ਸਾਨੂੰ ਆਪਣੇ ਹੱਕ ਲੈਣ ਲਈ ਸਾਨੂੰ ਆਪਣੇ ਅਧਿਕਾਰ ਲੈਣ ਲਈ ਆਪਣੇ ਬੰਦੀ ਸਿੰਘ ਰਿਹਾ ਕਰਾਉਣ ਵਾਸਤੇ ਮੋਰਚੇ ਲਾਉਣੇ ਪੈ ਰਹੇ ਆ
ਉਹ ਇਸ ਦੇਸ਼ ਦੀ ਖਾਤਰ ਇਹ ਪੰਜਾਬ ਪੰਜਾਬ ਨਹੀਂ ਸੀ ਹੋਣਾ ਜਿਸ ਪੰਜਾਬ ਦੇ ਵਿੱਚ ਪੰਜਾਬੀ ਨਾ ਹੁੰਦੇ, ਪੰਜਾਬੀ ਨਾ ਹੁੰਦੀ ਪੰਜਾਬੀ। ਤੇ ਇਹ ਪੰਜਾਬ ਜਿਹਦਾ ਨਾਮ ਪੰਜਾਬ ਹੈ ਪਿਆਰਿਓ, ਇਹ ਪੰਜ ਆਬ ਦਾ ਦੇਸ਼ ਸੀ ਸਾਡਾ। ਪੰਜ ਦਰਿਆਵਾਂ ਦੀ ਧਰਤੀ ਨੂੰ ਪੰਜਾਬ ਕਿਹਾ ਗਿਆ। ਪੰਜ ਦਰਿਆ ਜਿੱਤੇ ਚੱਲਦੇ ਸੀ, ਪੰਜ ਪਲੱਸ ਆਬ, ਪੰਜ ਦਰਿਆਵਾਂ ਦੀ ਧਰਤ, ਪੰਜ ਆਬ ਦਾ ਦੇਸ਼ ਸੀ ਸਾਡਾ। ਕਾਬਲ ਚੀਨ ਸੀ ਬਾਣੀ ਭਰਦਾ, ਨਸ਼ਿਆਂ ਦੇ ਵਿੱਚ ਬਾਜ ਸਾਡੇ ਲਾ ਕੇ ਕਹਿੰਦੇ ਪੰਜਾਬ ਦਾ ਦੇਸ਼ ਸੀ ਸਾਡਾ। ਕਾਬਲ ਚੀਨ ਸੀ ਪਾਣੀ ਭਰਦਾ, ਭਾਰਤ ਦੇ ਨਕਸ਼ੇ ਦੇ ਉੱਤੇ ਚਿੜੀ ਦੇ ਪਹੁੰਚੇ ਜਿੱਡਾ ਕਰਤਾ। ਨਸ਼ਿਆਂ ਦੇ ਵਿੱਚ ਬਾਜ ਲੱਗੇ ਨੇ, ਖੇਡਣ ਮੌਤ ਦੀ ਬਾਜੀ। ਉਹ ਜਦੋਂ ਅਸੀਂ ਆਜ਼ਾਦ ਨਹੀਂ ਹੋਏ, ਕਿਵੇਂ ਮਨਾਈਏ ਅਸੀਂ ਆਜ਼ਾਦੀ? ਉਹ ਜਦੋਂ ਲੱਗਿਆ ਦਿੱਲੀ ਵਿੱਚ ਮੋਰਚਾ, ਅਸੀਂ ਲਈਏ ਆਪਣੇ ਹੱਕ। ਸਾਡੇ ਕੌਮ ਦੇ ਜਥੇਦਾਰ ਬਾਬਾ ਬੰਦਾ ਸਿੰਘ ਬਹਾਦਰ, ਭੈਣੋ ਇੱਕ ਗੱਲ ਤੁਹਾਡੇ ਵਾਸਤੇ ਖਾਸ ਤਾਕੀਦ ਹੈ, ਮਾਫ ਕਰਨਾ। ਕੋਈ ਰਿਸ਼ਤੇਦਾਰ, ਕੋਈ ਗੁਆਂਢੀਆਂ ਦੀ ਧੀ ਭੈਣ ਜਦੋਂ ਜਾਂਦੀ ਹੈ ਪਖੰਡੀਆਂ ਦੇ ਡੇਰੇ ਨਾ, ਬਾਹ ਫੜ ਕੇ ਰੋਕਿਆ ਕਰੋ, ਸੁਣਾਇਆ ਕਰੋ ਉਹਨੂੰ ਆਪਣੀ ਕੌਮ ਦਾ ਇਤਿਹਾਸ। ਜੇ ਪਖੰਡੀ ਦੇਹਧਾਰੀ ਜੰਤਰ ਮੰਤਰ ਤੰਤਰ ਰਿੱਧੀਆਂ ਸਿੱਧੀਆਂ ਬੰਦੇ ਦਾ ਕੁਛ ਸਵਾਰ ਸਕਦੀਆਂ ਨਾ, ਤੇ ਬਾਬਾ ਬੰਦਾ ਸਿੰਘ ਬਹਾਦਰ ਨਾਲੋਂ ਵੱਧ ਕਿਸੇ ਵੀ ਅੱਜ ਦੇ ਬਾਬੇ ਕੋਲ ਏਡੀ ਪਾਵਰ ਨਹੀਂ ਸੀ। ਪਲੰਘ ਤੇ ਆਉਂਦੇ ਬੰਦੇ ਨੂੰ ਬਿਠਾਉਣਾ, ਪਾਵਰਾਂ ਨਾਲ ਤਾਂ ਚੱਕਣਾ, ਉਠਾ ਕੇ ਫਿਰ ਖੁਸ਼ ਹੋਣਾ। ਤੇ ਉਹੀ ਯੋਧਾ ਜਿਹਦੇ ਪੈਰਾਂ ਦੇ ਵਿੱਚ ਯੰਤਰ ਮੰਤਰ ਤੰਤਰੇ ਵੀਰ ਬੈਠਦੇ ਹੁੰਦੇ ਸੀ, ਉਹ ਯੋਧਾ ਖੰਡੇ ਬਾਟੇ ਦੀ ਪੌਲ ਛਕ ਕੇ ਸਰਹੱਦ ਵਿੱਚ ਖਾਲਸੇ ਦਾ ਨਿਸ਼ਾਨ ਸਾਹਿਬ ਚਲਾ ਕੇ ਆਪਦੇ ਪੁੱਤ ਦਾ ਕਲੇਜਾ ਆਪਦੇ ਮੂੰਹ 'ਚ ਨਾ ਪਵਾਉਂਦਾ। ਸਤਿ ਸ਼੍ਰੀ ਅਕਾਲ। ਉਹ ਜਿਸ ਦੇਸ਼ ਨੂੰ ਅਜੇ ਤਾਈਂ ਅਮਰੀਕਾ ਨਹੀਂ ਜਿੱਤ ਸਕਿਆ, ਪਾਕਿਸਤਾਨ ਨਹੀਂ ਜਿੱਤ ਸਕਿਆ, ਕੋਈ ਵੀ ਇਸ ਦੁਨੀਆ ਦੀ ਤਾਕਤ ਜਿਸ ਮੁਲਕ ਤੇ ਕਬਜ਼ਾ ਨਹੀਂ ਕਰ ਸਕੀ ਨਾ, ਧਨੀ ਤੇਗ ਦਾ ਮਰਦ ਨਸੀਬ ਵਾਲਾ ਸਾਇਆ ਉਸ ਦਾ ਕੁੱਲ ਸੰਸਾਰ ਤਾਈਂ ਕਾਦਰ ਯਾਰ। ਪਹਾੜਾਂ ਨੂੰ ਸੋਧਿਆ ਸੋ ਕਾਬਲ ਕੰਬਿਆ ਖੌਫ ਕੰਧਾਰ ਤਾਈਂ। ਉਹ 40 ਸਾਲਾਂ ਦੀ ਉਮਰ ਦੇ ਵਿੱਚ 836 ਸਾਲਾਂ ਦੀ ਗੁਲਾਮੀ ਤੋੜ ਕੇ ਖਾਲਸੇ ਦਾ ਨਿਸ਼ਾਨ ਸਾਹਿਬ ਪਠਾਣਾ ਦੀ ਹਿੱਕ ਤੇ ਜਾ ਕੇ ਹਰੀ ਸਿੰਘ ਨਲੂਏ ਨੇ ਲਾਤਾ ਸੀ। ਉਹ ਪਠਾਣਾ ਦੇ ਪਠਾਣੀ ਸਲਵਾਰਾਂ ਪਵਾਤੀਆਂ ਸੀ। ਉਹ ਹਰੀ ਸਿੰਘ ਨਲੂਆ ਸੂਰਵੀਰ ਜਿਹਦੇ ਅਸੀਂ ਵਾਰਸ ਬੈਠੇ ਹੋਏ ਆ। ਉਹ ਦਿੱਲੀ ਲੱਗਾ ਮੋਰਚਾ, ਜਿਸ ਮੋਰਚੇ ਦੇ ਵਿੱਚ ਪਿਆਰਿਓ 2 ਦਿਨ ਬਾਅਦ ਜਿਹਦਾ ਸ਼ਹੀਦੀ ਦਿਹਾੜਾ ਆਉਣਾ ਹੈ, ਉਹ ਦੀਪ ਸਿੱਧੂ ਉਹ ਜਦੋਂ ਕਰਦਾ ਸੀ ਹੱਕ ਦੀ ਗੱਲ, ਸੱਚ ਦੀ ਗੱਲ, ਕਹਿੰਦਾ ਫਸਲਾਂ ਦੀ ਇਹ ਨਸਲਾਂ ਦੀ ਗੱਲ ਹੈ। ਉਹ ਯੋਧਾ ਜਿਸ ਹਰਿਆਣੇ ਦੇ ਵੀਰ ਨੇ ਅੱਖਾਂ ਸਾਹਮਣੇ ਵੇਖਿਆ ਕਿ ਉਹ ਦੀਪ ਸਿੱਧੂ ਵੀਰ ਦੇ ਮੱਥੇ ਵਿੱਚ ਗੋਲੀ ਵੱਜੀ ਹੋਈ ਸੀ, ਜਿਸ ਗੋਲੀ ਨਾਲ ਉਹਦਾ ਸਿਰ ਪਾਟਾ ਹੋਇਆ ਸੀ। ਪਰ ਸਾਡੀਆਂ ਹੁਕੂਮਤਾਂ ਨੇ 1 ਸਾਲ ਅਜੇ ਹੋਣਾ 15 ਤਰੀਕ ਨੂੰ, ਤੇ ਉਹ ਕੇਸ ਰਫਾ ਦਫਾ ਕਰਤਾ। ਤੇ ਅੱਜ ਸਾਡੇ ਯੋਧੇ, ਸਾਡੇ ਸੂਰਬੀਰ, ਸਾਡੀ ਕੌਮ ਦੇ ਬਹਾਦਰ ਅੱਜ ਸਜ਼ਾਵਾਂ ਪੂਰੀਆਂ ਹੋਣ ਦੇ ਬਾਅਦ ਵੀ ਜੇਲ੍ਹਾਂ ਅੰਦਰ ਡੱਕੇ ਹੋਏ ਨੇ। ਇਹ ਕਿਹੜਾ ਕਾਨੂੰਨ ਹੈ ਜਿਹੜਾ ਦੂਜਿਆਂ ਲਈ ਹੋਰ ਤੇ ਸਿੰਘਾਂ ਲਈ ਹੋਰ ਬਣਿਆ ਹੋਇਆ ਹੈ? ਉਹ ਦੀਪ ਸਿੱਧੂ कहते हजारों वर्ष नरगिस अपनी बेनूरी पे रोती है, मगर मुश्किल से होता चमन में दीदावर पैदा। ओ जालमाली बंगार सी ओदे अंदर वाली अग कि अपने ही ओनू वेख के सुटदे रहे सी झग। ओ दिलां चों दीप जगा गया सच दा दीपक वाल। सोडी दिल्ली वालिया बैरिया खोलिया साडा कबर नौ निहाल, साडा कबर नौ निहाल। जदे आखिरी बोले मेरी मौत दे ना रहियो, मेरी सोच नू बचा लियो। जदी चिखा कोल खड़ के कीतियां सी नौजवानां ने अरदासां, ओ बाजां वाले साडे गातरे पवा दिओ। उस वीर नू भाई अमरपाल सिंह जी खालसा ने चलाया, ते वीर दीप सिद्धू दा घाटा कदे सिख कौम विच पूरा नहीं जे हो सकदा।
ਮਰਦੇ ਸੂਰਮੇ ਸ਼ਹੀਦ ਹੁੰਦੇ, ਆਮ ਲੋਕ ਮਰਦੇ ਅੜ ਜਾਣਾ ਖੜ ਜਾਣਾ ਫਾਨੀਏ ਸਰੀਰ ਕੌਮੀ ਮੈਲ ਵਿੱਚ ਜੜ ਜਾਣਾ। ਸੋਢੀ ਦਿੱਲੀ ਵਾਲਿਆਂ ਨੇ ਜਦ ਕਦੇ ਟਾਲਿਆ, ਹੁਣ ਤੱਕ ਜ਼ਾਲਮਾਂ ਨੇ ਜ਼ੋਰ ਬੜਾ ਲਾ ਲਿਆ। ਡਰੇ ਨਹੀਂ ਹਰੇ ਨਹੀਂ ਜਿੱਤੇ ਵੀ ਨਾ ਬੇਅੰਤ ਸੂਰੇ, ਮੁੜੇ ਕਦੇ ਘਰੇ ਨਹੀਂ, ਮੁੜੇ ਕਦੇ ਘਰੇ ਨਹੀਂ। आओ आखिरी कविता क्या कि किमें जाचक हो जाइए ओ प्यारिया, ਜਿਹੜਾ ਸੰਵਿਧਾਨ ਕਹਿੰਦਾ ਹੈ ਵੀ ਸੰਵਿਧਾਨ ਦੇ ਅਨੁਸਾਰ ਅਸੀਂ ਜੇਲ੍ਹਾਂ ਵਿੱਚ ਡੱਕਿਆ ਹੋਇਆ ਹੈ, ਉਹ ਸੰਵਿਧਾਨਾਂ ਦੀ ਕਿਤਾਬ ਕਾਨੂੰਨਾਂ ਦੀ ਕਿਤਾਬ 'ਚ ਪੁੱਛਣ ਵਾਲਾ ਹੋਵੇ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਤੇ ਇਹਨਾਂ ਦਾ ਸੰਵਿਧਾਨ ਕਹਿੰਦਾ ਜੇ ਆਮ ਬੰਦੇ ਦੇ ਉੱਤੇ ਕੋਈ ਹਮਲਾ ਕਰਦੇ ਉਹਦੇ ਘਰ ਵਿੱਚ ਵੜ ਕੇ ਤਾਂ ਉਸ ਬੰਦੇ ਤੇ ਧਾਰਾ 452 ਲੱਗਦੀ ਹੈ, ਜਿਹਦੀ ਜ਼ਮਾਨਤ ਕੋਈ ਨਹੀਂ। ਤੇ ਸਾਡੇ ਗੁਰਦੁਆਰਿਆਂ ਵਿੱਚ ਵੜ ਕੇ ਬੇਅਦਬੀ ਕਰਨ ਵਾਲਿਆਂ ਤੇ 452 ਲੱਗੀ ਕੋਈ ਨਹੀਂ। ਤੇ ਜੇ ਕਿਸੇ ਜਿਉਂਦੇ ਬੰਦੇ ਤੇ ਕੋਈ ਸੱਟਾਂ ਲਾ ਦੇਵੇ ਡੂੰਘੀਆਂ, ਉਹ ਤੇ 307 ਦਾ ਪਰਚਾ ਦਰਜ ਕਰ ਦਿੰਦੇ ਆ। ਤੇ ਸਾਡੇ ਸਤਿਗੁਰੂ ਮਹਾਰਾਜ ਦੇ ਅੰਗ ਪਾੜੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਾਡੇ ਦੇਸ਼ ਦੀ ਸੁਪਰੀਮ ਕੋਰਟ ਨੇ ਜਿਉਂਦੇ ਜਾਗਦੇ ਗੁਰੂ ਦਾ ਦਰਜਾ ਦਿੱਤਾ ਹੋਇਆ ਹੈ। ਸਤਿ ਸ਼੍ਰੀ ਅਕਾਲ। ਜਦੋਂ ਕਿਸੇ ਜਿਉਂਦੇ ਬੰਦੇ ਨੂੰ ਕੋਈ ਮੌਤ ਦੀ ਘਾਟ ਤਾਰ ਦੇ, ਉਹਦੇ 302 ਦਾ ਪਰਚਾ ਦਰਜ ਹੁੰਦਾ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਗਨ ਭੇਟ ਕੀਤਾ ਗਿਆ, ਲੱਗੀ ਕਿਸੇ ਦੇ 302 ਦੀ ਧਾਰਾ। ਜਿਹੜਾ ਮਿਲ ਕੇ ਸਾਜ਼ਿਸ਼ਾਂ ਕਰਦਾ ਹੈ ਉੱਤੇ 120 ਦਾ ਪਰਚਾ ਦਰਜ ਹੁੰਦਾ ਹੈ। ਤੇ ਜਿਹੜਾ ਸਾਡੀਆਂ ਧਾਰਮਿਕ ਭਾਵਨਾਵਾਂ ਭੜਕਾਉਂਦਾ ਹੈ ਉੱਤੇ 295 ਦਾ ਪਰਚਾ ਦਰਜ ਹੁੰਦਾ ਹੈ। ਮਿਲਾ ਕੇ ਦੇਖ ਲਓ ਧਰਾਵਾਂ, 1 ਸਾਲ ਬੰਦੇ ਦੀ ਜ਼ਮਾਨਤ ਨਹੀਂ ਜੇ ਹੋ ਸਕਦੀ, ਜਿਨ੍ਹਾਂ ਨੂੰ ਮੰਦਬੁੰਦੀ ਮੈਂਟਲ ਕਹਿ ਕੇ ਜ਼ਮਾਨਤਾਂ ਦੇ ਕੇ ਫ੍ਰੀ ਕਰ ਦਿੰਦੇ ਮਿੰਟੋ ਸਕਿੰਟੀ। ਪਰ ਸੱਚ ਜਾਣਿਓ ਕਿਤੇ ਨਾ ਕਿਤੇ ਕਮੀ ਸਾਡੇ ਵਿੱਚ ਵੀ ਰਹਿ ਗਈ। ਕਾਦੀ? ਸਾਡੇ ਵਿੱਚ ਕਮੀ ਰਹਿ ਗਈ ਏਕੇ ਦੀ, ਰਹਿ ਗਈ ਏਕੇ ਦੀ। ਇਹਦਾ ਗੁਰੂ ਆ ਉਹਦਾ ਗੁਰੂ, ਇਹਨਾਂ ਦੇ ਗੁਰੂ ਦੀ ਬੇਅਦਬੀ ਹੋ ਗਈ। ਕੀ ਹੋ ਗਿਆ ਜੇ? ਇੱਕ ਪਿੰਡ ਵਿੱਚ 5-5 ਗੁਰਦੁਆਰੇ ਬਣਾ ਕੇ ਬੈਠੇ ਆ। ਸਿੱਖਾਂ ਦਾ ਗੁਰਦੁਆਰਾ, ਜੱਟਾਂ ਦਾ ਗੁਰਦੁਆਰਾ, ਰਾਮਗੜੀਆਂ ਦਾ, ਰਵਿਦਾਸੀਆਂ ਦਾ ਗੁਰਦੁਆਰਾ। ਉਹ ਜਿਸ ਗੁਰੂ ਨੇ ਜਾਤਾਂ ਪਾਤਾਂ ਖਤਮ ਕਰਕੇ ਸਾਨੂੰ ਇੱਕ ਦੇ ਨਾਲ ਜੋੜਿਆ ਸੀ, ਖੰਡੇ ਬਾਟੇ ਦੀ ਪੌਲ ਛਕਾ ਕੇ ਜਿਹਨੇ ਸਾਨੂੰ ਇੱਕ ਬਣਾਇਆ ਸੀ, ਅੱਜ ਅਸੀਂ ਫੇਰ ਉਸ ਚੱਕਰ ਵਿੱਚ ਫਸੇ ਹੋਏ ਆ। ਅਸੀਂ ਸੋਚਦੇ ਕੀ ਹੋ ਗਿਆ ਜੇ ਉੱਥੇ ਬੇਅਦਬੀ ਹੋ ਗਈ, ਸਾਨੂੰ ਕੀ ਫਰਕ ਪੈ ਚੱਲਿਆ। ਜਿੱਦਣ ਤੇਰੀ ਸੋਚ ਗੁਰਸਿੱਖਾਂ ਇਹ ਹੋ ਗਈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਿਨ੍ਹਾਂ ਨੂੰ ਗੁਰਤਾ ਗੱਦੀ 5ਵੇਂ ਪਾਤਸ਼ਾਹ ਨੇ ਦੇਣ ਤੋਂ ਬਾਅਦ ਤਤੀ ਤਵੀ ਤੇ ਚੌਂਕੜਾ ਮਾਰਨਾ ਮਨਜ਼ੂਰ ਕਰ ਲਿਆ ਸੀ, ਬਰਾਬਰ ਬੈਠਣਾ ਮਨਜ਼ੂਰ ਨਹੀਂ ਸੀ ਕੀਤਾ। ਨੀਵੀਂ ਥਾਂ ਤੇ ਸਤਿ ਸ਼੍ਰੀ ਅਕਾਲ। ਤੱਤੀਆਂ ਤਵੀਆਂ ਤੇ ਚੌਂਕੜੇ ਮਾਰਦੇ ਨੇ 5ਵੇਂ ਪਾਤਸ਼ਾਹ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਆਪਣਾ ਆਸਣ ਨੀਵੀਂ ਥਾਂ ਤੇ ਲਾਉਂਦੇ ਨੇ। ਉਹ ਜਿਹੜਾ ਕਲੀਆਂ ਵਾਲਾ, ਬਾਜਾਂ ਵਾਲਾ, ਤਾਜਾਂ ਵਾਲਾ ਸਤਿਗੁਰੂ ਕਿਸੇ ਦੇਸ਼ ਦੇ ਮੁਗਲ ਬਾਦਸ਼ਾਹ ਦੇ ਸਾਹਮਣੇ ਨਹੀਂ ਸੀ ਝੁਕਿਆ, ਜਿਹੜਾ ਕਿਸੇ ਹਕੂਮਤ ਦੇ ਗੈਰਤ ਦੇ ਅੱਗੇ ਨਹੀਂ ਸੀ ਝੁਕਿਆ, ਜਿਹੜਾ ਕਿਸੇ ਦੁਨੀਆ ਦੀ ਧਨ ਦੌਲਤ ਦੇ ਅੱਗੇ ਨਹੀਂ ਸੀ ਝੁਕਿਆ, ਉਹ ਜਿਹੜਾ ਕਲੀਆਂ ਵਾਲਾ ਕਿਸੇ ਜ਼ੁਲਮ ਦੇ ਸਾਹਮਣੇ ਨਹੀਂ ਸੀ ਝੁਕਿਆ, ਉਹ ਜਿਹੜਾ ਆਪਦੇ ਪੁੱਤ, ਆਪਦਾ ਪਿਤਾ ਸ਼ਹੀਦ ਕਰਵਾ ਕੇ ਨਹੀਂ ਸੀ ਝੁਕਿਆ, ਉਹ ਕਲਗੀਆਂ ਵਾਲੇ ਦਾ ਸੀਸ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰ ਝੁਕਿਆ। ਸਤਿ ਸ਼੍ਰੀ ਅਕਾਲ। ਪਾਤਸ਼ਾਹ ਨੇ ਕਿਹਾ, ਕਹਿੰਦੇ ਆਗਿਆ ਪਈ ਅਕਾਲ ਕੀ, ਤਵੇ ਚਲਾਇਓ ਪੰਥ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ग्रंथ ओ गुरु ग्रंथ जी मान्यो प्रगट गुरा की देह जो प्रभु को मिले वो चाहे खोज शब्द में लेह। फिर 5वें पातशाह महाराज तो बाद 6वें पातशाह तख्त ते बैठे महाराज की कहंदे ने, कहंदे श्री मुख बाग पन्नियों गरीब निवाज। ओए हुकूमतां ने परचे करते 188 दे जिन्हां दे कोल लाइसेंसी शस्त्र सीगे। इन्हां नूं पुछण वाला होवे कि हुण सरदारां दे हत्थां दे विच तेगां ते शास्त्रां दी जगह ते हुण सिगरटां बीड़ियां होण खुश हो जूंगे। ਉਹ ਪੁੱਛਣ ਵਾਲਾ ਹੋਵੇ ਜਿਹਦੇ ਹੱਥ ਦੇ ਵਿੱਚ ਨਸ਼ੇ ਦਾ ਟੀਕਾ ਫੜਿਆ ਉੱਤੇ ਪਰਚਾ ਕੋਈ ਨਹੀਂ, ਤੇ ਜੇ ਸਰਦਾਰਾਂ ਦੇ ਹੱਥ ਵਿੱਚ ਸ਼ਸਤਰ ਫੜਿਆ ਉਤਾਂ ਦੇ ਪਰਚੇ ਕੱਟ ਕੇ ਇਹਨਾਂ ਨੇ ਜੇਲਾਂ ਭਰੀਆਂ ਹੋਈਆਂ ਨੇ। ਹਾਂ, ਜਿਹੜਾ ਬਲਾਤਕਾਰ ਕਰਦਾ ਉੱਤੇ ਕੋਈ ਕਾਨੂੰਨੀ ਕਾਰਵਾਈ ਨਹੀਂ, ਤੇ ਜੇ ਸਿੰਘ ਅੜਖ ਦੀ ਗੈਰਤ ਦੀ ਵੀ ਗੱਲ ਕਰਦੇ ਨੇ ਉਹਨਾਂ ਦੇ ਪਰਚਾ ਕੱਟ ਕੇ ਲਾਂਭੇ ਹੁੰਦੇ ਨੇ। ਸੱਚ ਜਾਣਿਆ। फिर महाराज कहते ने श्री मुख बाग पन्नियों गरीब निवाज शस्त्र के अधीन
राज राज बिना न धर्म चले हैं, धर्म बिना सब दले मले हैं। शमशीर गुरां दे हाथ दी दासी है, आजा मौत तावी खालसे नहीं मरना। शरण आए ते कदे नहीं वार करना, चढ़ आए दा कदे नहीं लिहाज करना। ओ खालसा मुੱਢ दवाशक शहादतां दा, चार छलड़ा ते जमीर नहीं हरना। ब्यांत दे के कुर्बानियां असा इतिहास रचिया, याद रखियो राज कीता ते खालसे राज करना। राज कीता ते खालसे राज करना।
ਖਾਲਸਾ ਗੱਜੇ ਲੰਡੀ ਪੁੱਜੀ ਭੱਜੇ ਭੱਜਦੇ ਨੂੰ ਰਾਹ ਨਾ ਲੱਭੇ ਦੁਬਾਰਾ ਚ ਜਾਂਦਾ ਵੱਜੇ ਹੈ ਕੋਈ ਮਈ ਦਾ ਲਾਲ ਜਿਹੜਾ ਖਾਲਸੇ ਦੇ ਮੱਥੇ ਲੱਗੇ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ख्वार होए सब मिलेंगे बचे शरण जा होए हर गुरसिख दी निता प्रति अरदास आ गुरु ग्रंथ साहिब महाराज दे हजूर आओ प्यारिओ दिता होया समा समाप्त है अखीर विच बहुत धन्यवाद करते हैं इत्थों दी प्रबंधकां दा साडे सत्कारयोग भाई जगतार सिंह जी हवारा उन्हां दे पिता जी दा ते साडे बहुत ही सत्कारयोग सिख कौम दे योधे निधड़क प्रचारक सच नूं सच कहण वाले ते पखंडी नूं पखंडी कहण दा जज्बा रखण वाले परमजीत सिंह जी अकाली वो भी संगत दे विच विराजमान ने आनंदपुर साहब तो महापुरुष कार सेवा वाले बाबा सुलखन सिंह जी वालों जथे नूं मान भेजिया गया है ते साडे बहुत ही सत्कारयोग बाबा हजारा सिंह जी निके घुमणा वाले उन्हां वालों भी जथे नूं मान बख्शिया गया है किसी का मोबाइल गुम हो गया है तो वह इत्थों प्राप्त कर सकता है आओ अखीर दे विच बुलंद आवाज़ दे नाल जयकारा लाइए करिए अरदास सोशल मीडिया के जरिए राही जिन्नियां संगतां तक साडी आवाज़ जा रही है सारिया संगतां दे हजूर विच बेनती है जिथे पातशाह महाराज ने एक हाथ विच तेग दी सी दूजे विच माला सी इसलिए हर रोज घट्टो घट चौपे साहिब जी दे जाप करके ते बंदी सिंघां दी रिहाई वास्ते इस कौमी इंसाफ मोर्चे की चढ़ती कला वास्ते हर एक रूह अरदास जरूर करे जिद्दां आपां दिल्ली मोर्चा फतेह कीता है वो दिल्ली मोर्चा कहंदे गड़कदी मड़कदी दिल्ली किसी नूं उम्मीद सी कहंदे गड़कदी मड़कदी दिल्ली सिंह सरदारां ने झकाई गर्मी सर्दी असा पिंडे ते हंडाईया बखवादी अतवादी दसदी सी जेड़ी सानू बखवादी अतवादी दसदी सी जेड़ी सानू ओही दिल्ली हाथ जड़वा के खड़ाईया गजाउंदे लगाउंदे जकारे असी जावांगे तेरे उते बेअंत फतेह 20वीं वारी पाईया उस दिल्ली नूं तुसां सारे ने रल मिल के फतेह कीता जिस दिल्ली विच पानी दा घुट एक मुल विकदा सी उस दिल्ली दे विच तुसीं देसी घे दे लंगर ला छड्डे जीरे वाला मोर्चा तुसीं फतेह कीता इस मोर्चे नूं भी तुसीं रल के फतेह करना है आओ यह अरदास बीबी बेअंत कौर खालसा एम ए जलंधर वालियां दा जथा ते यह है भैन राजवीर कौर भागो भैन अनमोलप्रीत कौर गुरप्रीत सिंह रंधावा जसकरणदीप सिंह खालसा आओ बुलंद आवाज दे विच बाहां खड़ियां करके जकारे दा जवाब देना है कोई रसना बांझी ना रह जावे जकारे के जावे निहाल जावे फतेह पावे शहीद सिंह मन नूं पावे सत श्री अकाल चिट्टे बाजा वाले सतगुरू रखियो बिरद बने दी लाज शहीद सिंह सरबत गुरु सिंह साहब खालसा जी नूं सत श्री अकाल लाडलिया फौजा दे मालिका फौजा रखियो त्यार बर त्यार तेरा खालसा जपे सदा अकाल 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 बोले खालसा दी हर मैदान फतेह वाहेगुरु जी का खालसा वाहेगुरु जी की फतेह राज कीता ते खालसे राज करना राज कीता ते खालसे राज करना जिन्ना नैना ने करे दीदार तेरे सत श्री अकाल जिन्ना नैना ने करे दीदार तेरे वो झुके नहीं सरकारां तो जिन्ना कन्ना सुन ले बोल तेरे वो ना घबराए मारा तो वो जवानियां मौतों नहीं डरियां एक बार जो तैनू छो गईयां तेरी याद च लिखियां नजमां जो वो अज भी बागी हो गईयां करिए उस 20वीं सदी के महान योधे जरनैल नूं याद चढ़ती कला का नारा लाउणा मेरे कोल सिंह साहब खड़े ने आखो जी गज वज के वाहिगुरू जी का खालसा वाहिगुरू जी की फतेह सो असी धन्नवादी हाँ
ਸਿੱਖ ਯੂਥ ਪਾਵਰ ਆਫ ਪੰਜਾਬ, ਭਾਈ ਪਰਮਜੀਤ ਸਿੰਘ ਕਾਲੀ, ਭਾਈ ਪ੍ਰਦੀਪ ਸਿੰਘ ਜੀ ਲੁਧਿਆਣੇ ਤੋਂ, ਹੋਰ ਵੀ ਜਿੰਨੀਆਂ ਵੀ ਸ਼ਖਸੀਅਤਾਂ ਆਈਆਂ ਨੇ ਅੱਜ, ਸਾਰਿਆਂ ਧੰਨਵਾਦ। ਭਾਈ ਮੋਹਰ ਸਿੰਘ ਜੀ ਖਾਲਸਾ ਖਰੜ ਤੋਂ 2 ਮਿੰਟ ਦੇ ਲਈ ਸਟੇਜ ਤੇ ਆਉਣ। ਭਾਈ ਮੋਹਰ ਸਿੰਘ ਜੀ ਖਾਲਸਾ ਖਰੜ ਤੋਂ। ਉਹਨਾਂ ਤੋਂ ਬਾਅਦ ਜਥੇਦਾਰ ਮੋਹਨ ਸਿੰਘ ਜੀ ਕਰਤਾਰਪੁਰ, ਉਹ ਵੀ ਨੇੜੇ ਰਹਿਣ, ਧੰਨਵਾਦ ਕਰਦੇ ਆ ਉਹਨਾਂ ਦੇ ਨਾਲ ਆਏ। ਜਥੇਦਾਰ ਸੰਤੋਖ ਸਿੰਘ ਜੀ ਪਟਿਆਲਾ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਸੋ ਪਹੁੰਚ ਚੁੱਕੇ ਨੇ ਭਾਈ ਮੋਹਰ ਸਿੰਘ ਜੀ ਖਾਲਸਾ ਖਰੜ ਤੋਂ। ਗੁਰੂ ਦੀ ਹਜ਼ੂਰੀ ਵਿੱਚ ਬੈਠੀ ਬਹੁਤ ਹੀ ਲਾਡਲੀ ਸਾਧ ਸੰਗਤ ਜੀ, ਸਾਰੇ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1 ਮਿੰਟ ਵਾਸਤੇ ਸਾਧ ਸੰਗਤ ਜੀ ਜਾਪ ਵੀ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਗੁਰੂ ਦੇ ਚਰਨਾਂ ਵਿੱਚ ਬੈਠੇ ਹਾਂ, ਚਰਨਾਂ ਦੀ ਅਸੀਂ ਧੂੜ ਲੈਣੀ ਹੈ। 1 ਮਿੰਟ ਵਾਸਤੇ ਮੈਂ ਬੋਲਾਂਗਾ, ਮਹਾਰਾਜ ਦਾ ਜਾਪ ਆਪਣੀ ਸਾਰੀ ਸੰਗਤ ਨੇ ਕਰਨਾ ਹੈ ਰਲ ਮਿਲ ਕੇ। ਬੋਲੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਮਰਨ ਕਬੂਲ, जीवन की छड़ आस, हो सबना की रेणुका, तब आओ हमारे पास, जाओ तो प्रेम खेलन का चाओ, सिर तर तली गली मेरी आओ, इत मार्ग पैर तरीजै, सिर दीजै कान ना कीजै, गगन दमामा बाजियो परयो निशाने काओ, खेत जो मांडियो सूरमा, अब जूझन को दाओ, सूरा सो पहचानिए जो लड़े दीन के हेत, पुरजा पुरजा कट मरे कबू ना छाड़े खेत। साध संगत जी बेनती है, हथ बन के गुरु दी हजूरी विच खड़े हैं, गुरु दे सिद्धांत दी वो गल करनी है, क्योंकि गुरु दे सिद्धांत नाल जे असी चलांगे तां ये मोर्चा फतेह कर सकांगे, अदरवाइज कोई होर फार्मूला है नहीं। जे किसी कोल कोई फार्मूला होवे तां वो व्यक्ति दस सकदा, लेकिन गुरु तो वध के सिद्धांत कोई नहीं है इस टाइम, क्योंकि सब तो पहला असी बाणी बाणे दे पक्के होइए, शास्त्र धारी होइए, तां इन्हां वीरां नूं जिहड़े वीर साडे 30 साल तो 32 साल तो जेलां विच बंद ने, इन्हां नूं असी तां कढाउण दी हिम्मत कर सकदे हैं। फिर भी सुन लियो मेरी गल, करना गुरु साडे गुरु ग्रंथ साहब जी नहीं है, गुरु गोबिंद सिंह जी ने करना, गुरु नानक जी ने करना, लेकिन असी तां ओदा जरिया बनना सिर्फ एक, वो भी सिद्धांत ते चल के। मेरी यही बेनती है संगत नूं हथ बन के, क्योंकि साडे उत्ते हुण सिखां दे उत्ते
ਜ਼ੁਲਮ ਬਹੁਤ ਵੱਡਾ ਤੁਹਾਡੇ ਸਾਹਮਣੇ ਜਿਹੜਾ ਹੁਣ ਅਟੈਕ ਸਰਕਾਰ ਨੇ ਕੀਤਾ 31 ਜਿਹੜੇ ਸਿੱਖ ਸਾਡੇ ਪ੍ਰੇਮ ਨਾਲ ਬੈਠ ਕੇ ਜਾਪ ਕਰ ਰਹੇ ਸੀ ਉਹਨਾਂ ਦੇ ਇਹੋ ਜਿਹਾ ਤਸ਼ੱਦਦ ਢਾਇਆ ਗਿਆ ਕਿਉਂਕਿ ਜਿਸ ਤਰ੍ਹਾਂ ਪਹਿਲਾਂ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਨੂੰ ਗੱਡੀਆਂ ਨਾਲ ਦਰੜਿਆ ਗਿਆ ਤੁਹਾਡੇ ਸਾਹਮਣੇ ਉਹ ਵੀ ਦੁਨੀਆ ਤੇ ਕਦੇ ਇਹੋ ਜਿਹੀ ਮਿਸਾਲ ਨਹੀਂ ਹੋਈ। ਇਹ ਵੀ ਮਿਸਾਲ ਇੱਕ ਮਸੰਦ ਸਰਕਾਰਾਂ ਨੇ ਇਹ ਜਿਹੜੀ ਹੁਣ ਪੈਦਾ ਕੀਤੀ ਹੈ। ਸਿੰਘੋ ਸਾਧ ਸੰਗਤ ਜੀ ਇਹ ਵੀ ਬਹੁਤ ਮਾੜੀ ਹਰਕਤ ਇਹਨਾਂ ਸਰਕਾਰਾਂ ਨੇ ਕੀਤੀ ਹੈ। ਜਾਪ ਕਰਦੇ ਸਿੰਘਾਂ ਦੇ ਉੱਪਰ ਤਸ਼ੱਦਦ, ਫਿਰ ਪਰਚੇ ਉਲਟੇ ਸਾਡੇ ਹੀ ਸਿੰਘਾਂ ਦੇ ਉੱਪਰ ਜਿਹੜੇ ਸਿੰਘ ਇੱਥੇ ਹਰ ਟਾਈਮ ਸੇਵਾ ਕਰਦੇ ਆ ਤੁਹਾਡੇ ਵਿੱਚ ਵਿਚਰਦੇ ਆ ਉਹਨਾਂ ਦੇ ਉੱਪਰ ਝੂਠੇ ਪਰਚੇ ਪਾਏ ਗਏ। ਉਹਨਾਂ ਪਰਚਿਆਂ ਨੂੰ ਅਸੀਂ ਰੱਦ ਕਰਾਉਣ ਲਈ ਸਾਡੇ ਸਿੰਘਾਂ ਤੇ ਕੋਈ ਆਂਚ ਨਾ ਆਵੇ, ਨੌਜਵਾਨਾਂ ਤੇ ਕੋਈ ਆਂਚ ਨਾ ਆਵੇ, ਸਾਡੇ ਨੌਜਵਾਨਾਂ ਨੂੰ ਕੋਈ, ਇਹਨਾਂ ਬਜ਼ੁਰਗਾਂ ਨੂੰ ਕੋਈ, ਬੀਬੀਆਂ ਨੂੰ ਕੋਈ ਵੀ ਸਰਕਾਰ ਟੱਚ ਨਾ ਕਰ ਸਕੇ। ਉਹ ਸਾਡੀ ਸਾਧ ਸੰਗਤ ਦਾ ਪਹਿਲਾ ਫਰਜ਼ ਬਣਦਾ ਹੈ। ਸਾਧ ਸੰਗਤ ਜੀ ਹੁਣ ਡਟ ਜਾਓ, ਜਿੰਨੇ ਵੀ ਝੂਠੇ ਪਰਚੇ ਇਹ ਪਾਉਣਗੇ ਸਾਰੀ ਸੰਗਤ ਇਹਨਾਂ ਦੇ ਨਾਲ ਡਟ ਕੇ ਖੜੀ ਹੈ। ਹੁਣ ਜਿਹੜੀ ਸਟੇਜ ਆਈ ਹੋਈ ਹੈ ਨਾ, ਜਿਹੜੀ ਸਰਕਾਰ ਦੀ ਹੁਣ ਬਖਲਾਈ ਹੋਈ ਹੈ ਸਰਕਾਰ, ਇਹ ਸਿੱਖਾਂ ਦੇ ਨਾਮ ਜਪਣ ਤੋਂ ਜ਼ਿਆਦਾ ਬਖਲਾਉਂਦੀ ਹੈ। ਇਸ ਕਰਕੇ ਮੇਰੀ ਬੇਨਤੀ ਸਾਧ ਸੰਗਤ ਨੂੰ ਇਹੀ ਹੈ ਵੀ ਬਾਣੇ ਦੇ ਨਾਲ ਜੁੜ ਜਾਓ, ਸ਼ਾਸਤਰ ਧਾਰੀ ਹੋ ਜਾਓ, ਅੰਮ੍ਰਿਤ ਪਾਨ ਕਰੋ। ਅੰਮ੍ਰਿਤ ਦੀ ਦਾਤ ਇੱਥੇ ਲਗਾਤਾਰ ਚੱਲ ਰਹੀ ਹੈ। ਸਿੰਘ ਸ਼ਹੀਦਾਂ ਗੁਰਦੁਆਰੇ ਸਾਹਿਬ ਦੇ ਵਿੱਚ ਉੱਥੇ ਜਾ ਕੇ ਅੰਮ੍ਰਿਤ ਛਕੋ ਤੇ ਇਹਨਾਂ ਸਰਕਾਰਾਂ ਦੇ ਨਾਲ ਲੜਨ ਦੀ ਸਾਡੇ ਵਿੱਚ ਜੁਰਤ ਪੈਦਾ ਹੋਵੇ, ਫਿਰ ਅਸੀਂ ਆਪਣੇ ਹੱਕ ਲੈ ਸਕਦੇ ਹਾਂ। ਇਹੀ ਮੇਰੀਆਂ ਦੋ ਬੇਨਤੀਆਂ ਸੀ। ਫਿਰ ਗੁਰੂ ਨੇ ਕਿਹਾ ਫਿਰ ਤੁਹਾਡੇ ਸਨਮੁਖ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਦਰਮਿਆਨ ਮੋਰਚੇ ਦੇ ਵਿੱਚ ਨਿੱਕੇ ਘੁੰਮਣਾ ਸੰਪਰਦਾ ਦੇ ਮੁਖੀ ਬਾਬਾ ਹਜ਼ਾਰਾ ਸਿੰਘ ਜੀ ਦੇ ਪੋਤਰੇ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਉਹ ਬਹੁਤ ਵੱਡਾ ਕਾਫਲਾ ਲੈ ਕੇ ਗੁਰਦਾਸਪੁਰ ਦੀ ਸਿੱਖ ਸੰਗਤ ਨੂੰ ਲੈ ਕੇ, ਮਾਝੇ ਦੀ ਸਿੱਖ ਸੰਗਤ ਨੂੰ ਲੈ ਕੇ ਸਾਡੇ ਕੋਲ ਪਹੁੰਚੇ ਨੇ। ਉਹਨਾਂ ਦਾ ਪਹੁੰਚਣ ਦੇ ਉੱਤੇ ਅਸੀਂ ਜਕਾਰਾ ਗਜਾ ਕੇ ਸਵਾਗਤ ਵੀ ਕਰਨਾ। ਬੋਲੇ ਸੋ ਨਿਹਾਲ। ਸੋ ਬਾਬਾ ਜੀ ਵੱਲੋਂ ਕੌਮੀ ਇਨਸਾਫ ਮੋਰਚੇ ਨੂੰ ਹਰ ਤਰ੍ਹਾਂ ਦਾ ਸਮਰਥਨ ਵੀ ਦਿੱਤਾ ਗਿਆ। ਨਾਲ ਦੀ ਨਾਲ ਇਹ ਗੱਲ ਵੀ ਕਹੀ ਹੈ ਕਿ ਨਿੱਕੇ ਘੁੰਮਣਾ ਸੰਪਰਦਾ ਜਿਹੜੀ, ਉਹ ਜਦੋਂ ਤੱਕ ਸਿੱਖ ਕੌਮ ਦਾ ਮੋਰਚਾ ਫਤਿਹ ਨਹੀਂ ਹੁੰਦਾ, ਅਸੀਂ ਹਰ ਤਰ੍ਹਾਂ ਦਾ ਸਾਥ ਦਿੰਦੇ ਰਵਾਂਗੇ। ਸੋ ਧੰਨਵਾਦੀ ਹਾਂ ਅਸੀਂ ਬਾਬਾ ਜੀ ਦੇ। ਇਹਨਾਂ ਦੇ ਨਾਲ ਐਡਵੋਕੇਟ ਲੋਕਦੀਪ ਸਿੰਘ ਪਹੁੰਚੇ ਨੇ, ਸਰਪੰਚ ਪੰਥਪ੍ਰੀਤ ਸਿੰਘ ਜੀ ਤੇ ਨੌਜਵਾਨ ਇੰਦਰਪਾਲ ਸਿੰਘ। ਸੋ ਨਾਲ ਆਏ ਜਿੰਨੇ ਵੀ ਸਤਿਕਾਰਯੋਗ ਆਗੂ ਨੇ, ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਨਾਲ ਸੰਤ ਬਾਬਾ ਦਲੇਰ ਸਿੰਘ ਜੀ ਖੇੜੀ ਵਾਲਿਆਂ ਦਾ ਬਹੁਤ ਵੱਡਾ ਇੱਥੇ ਜੱਥਾ ਸਾਡੇ ਕੋਲੇ ਮੋਰਚੇ ਦੇ ਵਿੱਚ ਪਹੁੰਚਿਆ। ਨਾਲ ਸੰਗਤਾਂ ਬਹੁਤ ਵੱਡੀ ਗਿਣਤੀ 'ਚ ਆਈਆਂ ਨੇ। ਉਹਨਾਂ ਵੱਲੋਂ ਵੀ ਪਹਿਲੇ ਦਿਨ ਤੋਂ ਹੀ ਕੌਮੀ ਇਨਸਾਫ ਮੋਰਚੇ ਦਾ ਸਮਰਥਨ ਕੀਤਾ ਜਾ ਰਿਹਾ ਹਰ ਤਰ੍ਹਾਂ ਦਾ। ਜਦੋਂ ਤੱਕ ਮੋਰਚਾ ਫਤਿਹ ਨਹੀਂ ਹੁੰਦਾ, ਉਹਨਾਂ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਅਸੀਂ ਡਟ ਕੇ ਮੰਗਾਂ ਦਾ ਸਮਰਥਨ ਕਰਦੇ ਰਵਾਂਗੇ। ਸੋ ਅਸੀਂ ਧੰਨਵਾਦੀ ਹਾਂ ਭਾਈ ਲਖਵੀਰ ਸਿੰਘ ਜੀ ਚਾਵਾ, ਪਾਇਲ ਨੇੜੇ, ਜ਼ਿਲ੍ਹਾ ਲੁਧਿਆਣਾ। ਇਹ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਸਾਹਿਬ ਦੇ ਸਾਥੀ ਵੀ ਰਹੇ ਨੇ, ਜੋ ਰੋਜ਼ਾਨਾ ਸਿੰਘਾਂ ਦੇ ਘੋੜਿਆਂ ਵਾਸਤੇ ਤੂੜੀ ਦੀ ਸੇਵਾ ਕਰ ਰਹੇ ਨੇ।
ਸੋ ਇਹਨਾਂ ਲਈ ਵੀ ਅਸੀਂ ਇੱਕ ਜਕਾਰਾ ਛੱਡਣਾ, ਬੋਲੇ ਸੋ ਨਿਹਾਲ। ਖਾਲਸਾ ਨੇਸ਼ਨ ਇਹ ਜਥੇਬੰਦੀ ਮੋਰਚੇ ਦੇ ਵਿੱਚ ਲੰਗਰ ਲੈ ਕੇ ਪਹੁੰਚੇ ਨੇ ਪਿੰਡ ਉਪਲਹੇੜੀ, ਰਾਜਪੁਰਾ, ਜ਼ਿਲ੍ਹਾ ਪਟਿਆਲਾ ਤੋਂ। ਇਹਨਾਂ ਦਾ ਵੀ ਇੱਥੇ ਪਹੁੰਚਣ ਦੇ ਉੱਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਕਿਸੇ ਵੀਰ ਭਰਾ ਦੀ 2 ਚਾਬੀਆਂ ਨੇ ਇੱਥੇ ਸਾਡੇ ਕੋਲੇ ਆਈਆਂ ਨੇ, 2 ਹੋਰ ਵੀ ਚਾਬੀਆਂ ਨੇ ਕਾਫੀ ਸਾਰੀਆਂ, ਜ਼ਿਆਦਾਤਰ 2 ਵੀਲਰ ਦੀਆਂ ਨੇ, ਮੋਟਰਸਾਈਕਲ ਜਾਂ ਐਕਟਿਵਾ ਦੀਆਂ ਨੇ। ਸੋ ਜਿਹੜੇ ਵੀ ਸੰਗਤ 'ਚੋਂ ਵੀਰ ਦੀ, ਭੈਣ ਦੀ ਕਿਸੇ ਦੀ ਚਾਬੀ ਹੈ ਉਹ ਪਛਾਣ ਦੱਸ ਕੇ ਲਿਜਾ ਸਕਦੇ ਨੇ। ਸੋ ਹੁਣ ਸਾਡੇ ਦਰਮਿਆਨ ਜਥੇਦਾਰ ਮੋਹਨ ਸਿੰਘ ਕਰਤਾਰਪੁਰ ਜੀ, ਇਹ ਵੀ ਪਹਿਲੇ ਦਿਨ ਤੋਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਹਾਜ਼ਰੀਆਂ ਭਰ ਰਹੇ ਨੇ। ਸੋ ਇਹ ਕੇਵਲ 2-4 ਮਿੰਟਾਂ ਵਾਸਤੇ ਸਿੱਖ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਜੀ ਹੋਈ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਸਾਰੇ ਹੀ ਵੱਡ ਭਾਗੇ ਹੋ ਕਿ ਜਿਹੜਾ ਇਨਸਾਫ ਮੋਰਚਾ ਹੈ ਉਹਦੇ ਵਿੱਚ ਤੁਸੀਂ ਆਪਣੀਆਂ ਹਾਜ਼ਰੀਆਂ ਭਰ ਰਹੇ ਜੋ, ਤੁਸੀਂ ਹਾਂ ਦਾ ਨਾਰਾ ਮਾਰ ਰਹੇ ਜੋ ਸਾਡੇ ਨਾਲ ਬੇਇਨਸਾਫੀਆਂ ਹੋਈਆਂ ਉਹਦੇ ਸੰਬੰਧ ਵਿੱਚ ਤੁਸੀਂ ਇੱਥੇ ਆਏ ਹੋ। ਸਾਰਿਆਂ ਨੂੰ ਮੈਂ ਆਪਣੇ ਵੱਲੋਂ ਜੀ ਆਇਆਂ ਵੀ ਆਉਂਦਾ, ਫਤਿਹ ਵੀ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਨਸਾਫ ਮੋਰਚਾ ਜਿਹੜਾ ਇਹ ਲੱਗਿਆ ਹੈ, ਇਹਨੂੰ ਪਹਿਲਾਂ ਵੀ ਮੋਰਚੇ ਬੜੇ ਲੱਗੇ ਨੇ। ਜੇਕਰ ਆਪਾਂ ਥੋੜ੍ਹਾ ਜਿਹਾ ਸਾਰੀ ਸੰਗਤ ਜਾਣਦੀ ਆ, ਜਿਹੜਾ ਇਹ ਇਨਸਾਫ ਮੋਰਚਾ ਹੈ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਸਾਡੇ ਸਿੰਘ ਜਿਹੜੇ 30 ਸਾਲੋਂ ਜੇਲ੍ਹਾਂ 'ਚ ਪਏ ਨੇ, ਜਾਂ ਜਿੱਦਾਂ ਸ਼੍ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਸਰੂਪ ਕਿਸੇ ਨੂੰ ਵੇਚ ਦਿੱਤੇ, ਕੀ ਕਰਿਆ ਹੈ, ਇਹ ਅਸੀਂ ਅੱਜ ਇਸ ਮੰਗਾਂ ਵਾਸਤੇ ਅਸੀਂ ਇੱਥੇ ਇਕੱਤਰ ਹੋਏ ਹਾਂ। ਪਰ ਸਾਧ ਸੰਗਤ ਜੀ, ਸਭ ਤੋਂ ਵੱਡਾ ਦਿਖਾਂਤ ਸਾਡੇ ਨਾਲ ਕਿਹੜਾ ਹੋਇਆ ਹੈ, 1984 ਵਿੱਚ ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਹੈ। ਸਾਧ ਸੰਗਤ ਜੀ, ਉਹਦੇ ਵਿੱਚ ਉਸ ਤੋਂ ਬਾਅਦ ਲੇਖਾ ਜੋਖਾ ਕੁਛ ਸਿਆਣੇ ਲੋਕਾਂ ਨੇ ਕਰਿਆ, ਜਿਨ੍ਹਾਂ ਵਿੱਚ ਜੱਜ ਅਜੀਤ ਸਿੰਘ ਬੈਂਸ ਸੀਗਾ, ਜਿਹੜਾ ਚੀਫ ਜੱਜ ਰਿਟਾਇਰ ਹੋਇਆ। ਉਹਨੇ ਲੇਖਾ ਜੋਖਾ ਕਰਿਆ ਕਿ ਕਿੰਨੇ ਸਾਡੇ ਲੋਕ ਮਾਰੇ ਗਏ ਨੇ। ਨਾਲ ਦਾ ਨਾਲ ਜਸਵੰਤ ਸਿੰਘ ਖਾਲੜਾ, ਉਹਨੂੰ ਵੀ ਸ਼ਹੀਦ ਕਰ ਦਿੱਤਾ, ਕਿਉਂ ਉਹਨੇ ਸਾਰੀਆਂ 25,000 ਦੇ ਕਰੀਬ ਲੋਥਾਂ ਦਾ ਮੁਆਇਨਾ ਕਰਦਾ, ਜਿਹੜੇ ਝੂਠੇ ਪੁਲਿਸ ਮੁਕਾਬਲੇ ਸੀਗੇ। ਇਸੇ ਤਰ੍ਹਾਂ ਹੀ ਸਾਡਾ ਅਕਾਲ ਤਖਤ ਦਾ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਤੇ ਸਰਦਾਰ ਮਾਨਾਚਾਲ ਜੀ, ਜਿਹੜੇ ਸਾਡੇ ਜਥੇਦਾਰ ਸੀ ਉਸ ਟਾਈਮ ਦੇ ਅਕਾਲ ਤਖਤ ਦੇ, ਉਹਨਾਂ ਨੂੰ ਸ਼ਹੀਦ ਕਰਤਾ। ਕਾਹਦੇ ਤੋਂ ਕਰਿਆ? ਸਿਰਫ ਗੱਲ ਇਹ ਸੀ, ਉਹ ਸਿਰਫ ਸੱਚ ਸਾਹਮਣੇ ਲਿਆ ਕੇ ਲੋਕਾਂ ਨੇ ਦੇ ਰਿਹਾ ਸੀ। ਇੰਨਾ ਉਦੋਂ ਮੀਡੀਆ ਦਾ ਜ਼ੋਰ ਨਹੀਂ ਸੀ ਜਿੰਨਾ ਅੱਜ ਕੱਲ੍ਹ ਮੀਡੀਆ ਸਾਫ਼ ਦੱਸ ਰਿਹਾ ਸਾਰੇ ਕੱਲੀ ਕੱਲੀ। ਕੀ ਹੋਇਆ ਸਾਡੇ ਨਾਲ? ਉਸ ਟਾਈਮ 'ਤੇ 3 ਲੱਖ ਦੇ ਕਰੀਬ ਦਿੱਲੀ ਦੇ ਵਿੱਚ ਟਾਇਰ ਪਾ ਕੇ ਤੇ ਪੰਜਾਬ ਵਿੱਚ ਜੀਂਦੇ ਸਾੜੇ ਗਏ ਲੋਕ, ਤੇ ਮਾਰੇ ਗਏ ਜਿਹਨੇ ਝੂਠੇ ਮੁਕਾਬਲਿਆਂ ਨਾਲ ਤੇ ਟਾਇਰ ਪਾ ਕੇ ਸਾੜੇ ਗਏ। ਉਹਨਾਂ ਦਾ ਮੁਆਇਨਾ ਜਸਵੰਤ ਸਿੰਘ ਖਾਲੜੇ ਨੇ ਕੀਤਾ, ਜੱਜ ਅਜੀਤ ਸਿੰਘ ਬੈਂਸ ਨੇ ਕੀਤਾ। 3 ਲੱਖ ਲੋਕ ਝੂਠੇ ਮੁਕਾਬਲੇ ਕਰਕੇ ਮਾਰ ਦਿੱਤੇ ਗਏ। 2 ਲੱਖ ਦੇ ਕਰੀਬ ਸਾਡੀਆਂ ਬੀਬੀਆਂ ਵਿਧਵਾ ਹੋਈਆਂ। 4 ਲੱਖ ਦੇ ਕਰੀਬ ਸਾਡੇ ਬੱਚੇ ਯਤੀਮ ਹੋਏ। ਔਰ ਅੱਗੇ ਕੀ ਹੋਇਆ? ਦਰਬਾਰ ਸਾਹਿਬ ਦੇ ਵਿੱਚੋਂ ਸਾਡਾ ਜਿਹੜਾ ਤੋਸ਼ਾਖਾਨਾ ਸੀ, ਸੋਨਾ ਚਾਂਦੀ ਹੀਰੇ ਜਵਾਹਰਾਤ ਤੇ ਅਰਬਾਂ ਖਰਗਾਂ ਦਾ ਲੈ ਕੇ ਸਮਾਨ ਲੁੱਟ ਕੇ ਦਿੱਲੀ ਵਾਲੇ। ਇਸ ਤੋਂ ਬਗੈਰ ਸਾਡੀ ਜਿਹੜੀ ਸਿੱਖ ਲਾਇਬ੍ਰੇਰੀ ਸੀ, ਉਹਦੇ ਵਿੱਚ ਸਾਡੇ ਜਿਹੜੇ ਪੁਰਾਤਨ ਇਤਿਹਾਸਕ ਹੱਥ ਲਿਖਤਾਂ ਸੀ ਸਾਡੇ ਗੁਰੂ ਸਾਹਿਬ ਦੀਆਂ, ਹੱਥ ਖਰੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਉਹ ਚੁੱਕ ਕੇ ਲੈ ਗਏ। ਅੱਜ ਤੱਕ ਕੋਈ ਸਾਨੂੰ ਦਿੱਤਾ ਨਹੀਂ, ਨਾ ਕੋਈ ਨਿਆਂ ਦਿੱਤਾ ਹੈ। ਜਿਹੜਾ ਵੀ ਸਮੇਂ ਦੇ ਸਰਕਾਰਾਂ ਤੋਂ ਹਿਸਾਬ ਮੰਗਦਾ ਸੀ, ਉਹਨਾਂ ਨੂੰ ਸਰਕਾਰਾਂ ਸ਼ਹੀਦ ਕਰ ਦਿੰਦੀਆਂ ਰਹੀਆਂ। ਬਹੁਤ ਸਾਰੇ ਸਾਡੇ ਝੂਠੇ ਮੁਕਾਬਲੇ ਕਰ ਕਰਕੇ ਮਾਰਤੇ। ਇਹ ਜਿਹੜੇ ਸਿੰਘ ਜਿਹੜੇ ਅੱਜ ਜੇਲ੍ਹਾਂ 'ਚ ਬੈਠੇ ਸਾਧ ਸੰਗਤ ਜੀ, ਇਹ ਸਿਰਫ ਕਾਹਦੇ ਵਾਸਤੇ ਸੀ? ਇਹ ਉਹਨਾਂ ਨੂੰ ਰੋਕਦੇ ਸੀਗੇ ਵੀ ਤੁਸੀਂ ਇਹ ਜਿਹੜਾ ਪਾਪ ਕਰਿਆ ਹੈ, ਇਹ ਤੁਸੀਂ ਪਾਪ ਬਹੁਤ ਮਾੜਾ ਕਰਿਆ ਹੈ। ਇਹਨਾਂ ਨੇ ਕਈਆਂ ਨੇ ਬਦਲੇ ਵੀ ਲਏ। ਬਦਲਾ ਕਾਹਦਾ ਸੀ ਜਦੋਂ ਏਡੇ ਏਡੇ ਪਾਪ ਕਰੇ ਜਾਣ? ਸੋ ਸਾਧ ਸੰਗਤ ਜੀ, ਤੁਸੀਂ ਸਾਰੇ ਸਮਝਦਾਰ ਜੇ। ਜਿਹੜਾ ਹਰਿਮੰਦਰ ਸਾਹਿਬ ਦੇ ਅਟੈਕ ਹੋਇਆ ਹੈ, ਉਦੋਂ ਤੋਂ ਲੈ ਕੇ ਅਸੀਂ ਇਨਸਾਫ ਮੰਗ ਰਹੇ। ਇਨਸਾਫ ਦੇ ਕੋਈ ਨਹੀਂ ਰਿਹਾ। ਪਰ ਹੁਣ
ਜਿਹੜਾ ਮੋਰਚਾ ਲੱਗਿਆ ਇਹ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਇਹ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਚੱਲ ਰਿਹਾ ਹੈ। ਇਨਸਾਫ ਲੈ ਕੇ ਹੀ ਅਸੀਂ ਇਹ ਮੋਰਚਾ ਬੰਦ ਹੋਏਗਾ। ਤੁਹਾਡਾ ਮੈਂ ਸਾਰਿਆਂ ਦਾ ਧਿਆਨ ਦਿਵਾਉਣਾ ਵੀ ਸਾਡੇ ਨਾਲ ਜੋ ਪਿੱਛੇ ਵਾਪਰੀਆਂ ਹੈ ਉਹਨਾਂ ਦੇ ਉੱਤੇ ਧਿਆਨ ਦਿਵਾਉਣ ਕਰਕੇ ਤੁਹਾਡੇ ਨੂੰ ਇੱਥੇ ਆਇਆਂ ਨੂੰ ਮੈਂ ਜੀ ਆਇਆਂ ਨਾਲ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹਨਾਂ ਧੰਨਵਾਦ ਹੈ ਜਥੇਦਾਰ ਜੀ ਦਾ। ਹੁਣ ਭਾਈ ਪਰਮਜੀਤ ਸਿੰਘ ਜੀ ਅਕਾਲੀ, ਸਿੱਖ ਯੂਥ ਪਾਵਰ ਆਫ ਪੰਜਾਬ, ਇਹਨਾਂ ਦੀ ਸਮੁੱਚੀ ਟੀਮ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਰੇ ਗੁਰੂ ਕੇ ਸਿੰਘ ਜਿੰਨੇ ਵੀ ਪਹੁੰਚੇ ਆ, ਲੁਧਿਆਣੇ ਤੋਂ ਭਾਈ ਪ੍ਰਦੀਪ ਸਿੰਘ ਜੀ, ਹੋਰ ਇਹਨਾਂ ਦੇ ਨਾਲ ਜਿੰਨੇ ਵੀ ਸਿੰਘ ਆਏ ਨੇ, ਸਾਰੇ ਹੀ ਸਿੰਘਾਂ ਦਾ ਧੰਨਵਾਦ ਕਰਦੇ ਹਾਂ। ਵੱਡੀਆਂ ਸੇਵਾਵਾਂ ਨੇ ਪੰਥ ਦੇ ਵਿੱਚ ਇਹਨਾਂ ਵੀਰਾਂ ਦੀਆਂ ਵੀ। ਸੋ ਹੁਣ ਭਾਈ ਪਰਮਜੀਤ ਸਿੰਘ ਜੀ ਅਕਾਲੀ, ਅਸੀਂ ਮਾਫੀ ਚਾਹੁੰਦੇ ਹਾਂ। ਭਾਈ ਮਨਪ੍ਰੀਤ ਸਿੰਘ ਜੀ ਅਮਰਾਲਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਇਹਨਾਂ ਦਾ ਵੀ ਅਸੀਂ ਭਾਈ ਧੰਨਵਾਦ ਕਰਦੇ ਹਾਂ। ਮਾਫੀ ਚਾਹੁੰਦੇ ਟਾਈਮ ਦੀ ਘਾਟ ਕਾਰਨ। ਸੋ ਉਹਨਾਂ ਤੋਂ ਬਾਅਦ ਬਾਬਾ ਬੁੱਧ ਸਿੰਘ ਜੀ, ਤੇ ਉਹਨਾਂ ਤੋਂ ਬਾਅਦ ਆਪਣਾ ਸੁਰਿੰਦਰ ਸਿੰਘ ਸਫਰੀ ਕਰਤਾਰਪੁਰ ਸਾਹਿਬ, ਇਹਨਾਂ ਦਾ ਢਾਡੀ ਜਥਾ ਜੋ ਇਹ ਸੰਗਤਾਂ ਦੇ ਰੂਬਰੂ ਹੋਵੇਗਾ। ਸੋ ਹੁਣ ਵੀਰ ਪਰਮਜੀਤ ਸਿੰਘ ਜੀ ਅਕਾਲੀ। ਜੁਗੋ ਜੁਗ ਅਟਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸੰਗਤ ਜੀ, ਗੱਜ ਵੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਆ ਕਿ ਜੋ ਲੰਮੇ ਸਮੇਂ ਤੋਂ ਪੰਥ ਦੇ ਵੱਲੋਂ ਆਵਾਜ਼ ਸੀਗੀ ਕਿ ਜੋ ਬੰਦੀ ਸਿੰਘ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਜਿਨ੍ਹਾਂ ਨੂੰ ਭਾਰਤੀ ਕਾਨੂੰਨ ਤੋਂ ਬਾਹਰ ਜਾ ਕਰਕੇ ਦੋਹਰੇ ਮਾਪਦੰਡ ਅਪਣਾ ਕਰਕੇ ਜੇਲ੍ਹਾਂ ਵਿੱਚ ਤਾੜਿਆ ਹੋਇਆ, ਸਮੇਂ ਦੀਆਂ ਸਰਕਾਰਾਂ ਵੱਲੋਂ ਰਿਹਾ ਨਹੀਂ ਕੀਤਾ ਜਾ ਰਿਹਾ। ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਕਿ ਸਾਰੇ ਸੇਵਾਦਾਰਾਂ ਦੇ ਕੋਲੋਂ ਸਿਰ ਤੇ ਹੱਥ ਰੱਖ ਕੇ ਇਹ ਮੋਰਚਾ ਲਵਾਇਆ। ਬੜੀ ਖੁਸ਼ੀ ਵਾਲੀ ਗੱਲ ਆ ਕਿ ਇਹ ਮੋਰਚਾ ਲੱਗਾ ਤੇ ਮੋਰਚੇ ਦੇ ਵਿੱਚ ਬਹੁਤ ਜਲਦੀ ਸੰਗਤਾਂ ਦੇ ਵੱਲੋਂ ਵੱਡੇ ਪੱਧਰ ਤੇ ਸ਼ਮੂਲੀਅਤ ਕੀਤੀ ਜਾ ਰਹੀ ਆ। ਹਰੇਕ ਜਥੇਬੰਦੀ, ਸੰਪਰਦਾ, ਸੰਸਥਾ ਜਿਹੜੀ ਆਪਣਾ ਫਰਜ਼ ਸਮਝ ਕੇ ਮੋਰਚੇ ਵਿੱਚ ਹਾਜ਼ਰੀ ਭਰ ਰਹੀ ਆ। ਹਜੇ ਵੀ ਜਿਹੜੀਆਂ ਜਥੇਬੰਦੀਆਂ, ਸਾਡੀਆਂ ਸੰਸਥਾਵਾਂ, ਸਾਡੀਆਂ ਮੁੱਖ ਸੰਪਰਦਾਵਾਂ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਕਿ ਭਾਈ ਆਪਾਂ ਆਪੋ ਆਪਣੀ ਡਫਲੀ ਵਜਾਉਣੀ ਬੰਦ ਕਰਦਿਆਂ ਹੋਇਆਂ ਇਹਨਾਂ ਯੋਧਿਆਂ ਦੇ ਵਾਸਤੇ ਇਸ ਮੋਰਚੇ ਦੇ ਵਿੱਚ ਸਮਰਥਨ ਦੇ ਰੂਪ ਵਿੱਚ ਆਈਏ, ਕਿਉਂਕਿ ਕੋਈ ਦੋਰਾਵਾ ਨਹੀਂ ਕਿ ਇਹਨਾਂ ਦੇ ਵੱਲੋਂ ਜੋ ਕਾਰਜ ਕੀਤੇ ਗਏ, ਜੋ ਬੇਨਤੀ ਬੁੱਚੜ ਦਾ ਸੌਦਾ ਲਾਇਆ ਗਿਆ, ਉਹਦਾ ਕਾਰਨ ਇਹ ਸਪਸ਼ਟ ਸੀ ਕਿ ਜਿਹੜੀ ਸਾਡੀ ਨੌਜਵਾਨੀ ਆ ਉਹਦੀ ਨਸਲਕੁਸ਼ੀ ਉਹਦੇ ਵੱਲੋਂ ਕੀਤੀ ਜਾ ਰਹੀ ਸੀ। ਵੱਡੇ ਪੱਧਰ ਤੇ ਉਹਦੇ ਵੱਲੋਂ ਸਾਡੀ ਨੌਜਵਾਨੀ ਦਾ ਘਾਣ ਕੀਤਾ ਜਾ ਰਿਹਾ ਸੀਗਾ। ਜੇ ਅਸੀਂ ਆਪਣੇ ਨਿੱਜ ਦੀ ਖਾਤਰ, ਆਪਣੀਆਂ ਜ਼ਮੀਨਾਂ ਦੀ ਖਾਤਰ ਦਿੱਲੀ ਦੇ ਵਿੱਚ 1 ਸਾਲ ਬਹਿ ਸਕਦੇ ਹਾਂ, ਤੇ ਹੁਣ ਵੀ ਸਾਨੂੰ ਇਹਨਾਂ ਯੋਧਿਆਂ ਦੇ ਵਾਸਤੇ ਇਸ ਮੋਰਚੇ ਵਿੱਚ ਆ ਕੇ ਬੈਠਣਾ ਚਾਹੀਦਾ, ਕਿਉਂਕਿ ਜਿਹੜੀਆਂ ਜ਼ਮੀਨਾਂ ਦੀ ਖਾਤਰ ਆਪਾਂ ਦਿੱਲੀ ਹਕੂਮਤ ਨਾਲ ਮੱਥਾ ਲਾਇਆ, ਉਹਨਾਂ ਜ਼ਮੀਨਾਂ ਨੂੰ ਵਾਹੁਣ ਵਾਲੀ ਨਸਲ ਨੂੰ ਬਚਾਉਣ ਦੇ ਲਈ ਇਹਨਾਂ ਯੋਧਿਆਂ ਨੇ ਉਸ ਬੁੱਚੜ ਦਾ ਸੌਦਾ ਲਾਇਆ ਸੀ। ਸੋ ਦੂਸਰੀ ਬੇਨਤੀ ਇਹ ਆ ਕਿ ਇਸ ਮੋਰਚੇ ਦੇ ਵਿੱਚ, ਕਿਉਂਕਿ ਕਿਸੇ ਨੂੰ ਵੀ ਆਉਣ ਤੋਂ ਮਨਾ ਨਹੀਂ ਕੀਤਾ ਜਾਂਦਾ, ਹਰ ਇੱਕ ਦਾ ਹੱਕ ਬਣਦਾ, ਭਾਵੇਂ ਉਹ ਇੱਕ ਸਿੱਖ ਹੋਣ ਦੇ ਨਾਤੇ ਆਵੇ ਤੇ ਭਾਵੇਂ ਇੱਕ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਇਨਸਾਨ ਦੇ ਨਾਤੇ ਆਵੇ। ਪਰ ਜਿਹੜੇ ਲੋਕ ਬਾਰ-ਬਾਰ ਆ ਕਰਕੇ ਇਹ ਗੱਲ ਕਹਿੰਦੇ ਨੇ ਕਿ ਮੋਰਚੇ ਦੇ ਵਿੱਚ ਰਾਜ ਦੀ ਗੱਲ ਨਾ ਕੀਤੀ ਜਾਵੇ, ਮੋਰਚੇ ਵਿੱਚ ਖਾਲਿਸਤਾਨ ਦੀ ਗੱਲ ਨਾ ਕੀਤੀ ਜਾਵੇ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਜਿਨ੍ਹਾਂ ਯੋਧਿਆਂ ਦੇ ਵਾਸਤੇ ਇਹ ਮੋਰਚਾ ਲੱਗਾ ਨਾ, ਇਹਨਾਂ ਮੋਰਚਾ, ਇਹ ਸੰਘਰਸ਼ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਲੋਂ ਵਚਨ ਕੀਤੇ ਗਏ ਸੀ ਕਿ ਜਿਸ ਦਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਖਤ ਦੇ ਉੱਤੇ ਅਟੈਕ ਹੋਊਗਾ, ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਉਸ ਖਾਲਿਸਤਾਨ ਦੇ ਕਨਸੈਪਟ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਇਹਨਾਂ ਯੋਧਿਆਂ ਨੇ ਯੁੱਧ ਲੜਿਆ ਤੇ ਦੁਸ਼ਮਣ ਨੂੰ ਜਿਹੜੇ ਦੰਦ ਖੱਟੇ ਕੀਤੇ ਆਪਾਂ ਜਾਣਦੇ ਹਾਂ। ਪਰ ਇਸ ਮੋਰਚੇ ਵਿੱਚ ਆ ਕਰਕੇ ਕੁਝ ਅਜਿਹੀ ਬਿਰਤੀ ਦੇ ਲੋਕ, ਜਿਨ੍ਹਾਂ ਦੇ ਵੱਲੋਂ ਬਾਰ-ਬਾਰ ਮੀਡੀਆ ਵਿੱਚ ਜਾ ਕਰਕੇ
ਇਹ ਸਟੇਟਮੈਂਟ ਦਿੱਤੀਆਂ ਜਾ ਰਹੀਆਂ ਨੇ ਕਿ ਇਸ ਮੋਰਚੇ ਦੇ ਵਿੱਚ ਖਾਲਿਸਤਾਨ ਦੀ ਗੱਲ ਕਰਨ ਵਾਲੇ ਜਿਹੜੇ ਲੋਕ ਨੇ ਉਹ ਸ਼ਰਾਰਤੀ ਨੇ, ਉਹ ਸ਼ਰਾਰਤ ਕਰਨ ਆਉਂਦੇ ਨੇ। ਤੇ ਉਹਨਾਂ ਨੂੰ ਦੱਸ ਦਈਏ ਕਿ ਭਾਈ ਇਹ ਖਾਲਸਾ ਪੰਥ ਦਾ ਮੋਰਚਾ, ਤੇ ਖਾਲਸਾ ਪੰਥ ਹਰ ਰੋਜ਼ ਸਵੇਰੇ ਉੱਠਦਿਆਂ ਜਦੋਂ ਅਰਦਾਸ ਕਰਦਾ ਤੇ ਉਹ ਖਾਲਸਾ ਰਾਜ ਦੀ ਹੀ ਗੱਲ ਕਰਦਾ। ਕੋਈ ਵੀ ਦਿਨ ਰਹਿਜ ਨਹੀਂ ਹੈ ਖਾਲਸੇ ਦਾ ਜਿਸ ਦਿਨ ਉਹ ਖਾਲਸਾ ਰਾਜ ਦੇ ਕਨਸੈਪਟ ਦੀ ਗੱਲ ਨਾ ਕਰੇ। ਇਸ ਕਰਕੇ ਆਓ ਭਾਈ ਜ਼ਰੂਰ ਇਸ ਮੋਰਚੇ ਦਾ ਹਿੱਸਾ ਬਣੋ, ਤੁਹਾਡਾ ਫਰਜ਼ ਬਣਦਾ। ਪਰ ਆ ਕਰਕੇ ਇਹੋ ਜਿਹੀਆਂ ਸਲਾਹਾਂ ਦੇਣ ਦੀ ਲੋੜ ਨਹੀਂ ਹੈਗੀ ਵੀ ਤੁਸੀਂ ਖਾਲਸਾ ਰਾਜ ਦੀ ਗੱਲ ਨਾ ਕਰੋ। ਦੂਸਰੀ ਬੇਨਤੀ ਆ ਕਿ ਜਿਵੇਂ ਆਪਾਂ ਜਾਣਦੇ ਆ ਕਿ ਖਾਲਸਾ ਪੰਥ ਦੇ ਵੱਲੋਂ ਬੜੀ ਚੜ੍ਹਦੀ ਕਲਾ ਨਾਲ ਨਿਹੰਗ ਸਿੰਘ ਸੰਪਰਦਾ ਵੱਲੋਂ ਵੀ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕੀਤੀ ਜਾ ਰਹੀ ਆ, ਪਰ ਹਜੇ ਵੀ ਸਾਡੇ ਦਲ ਪੰਥ ਦਾ ਬਹੁਤ ਵੱਡਾ ਹਿੱਸਾ, ਸਾਡੀਆਂ ਸੰਪਰਦਾਵਾਂ, ਸਾਡੀਆਂ ਸੰਸਥਾਵਾਂ ਦਾ ਬਹੁਤ ਵੱਡਾ ਹਿੱਸਾ ਚੁੱਪ ਕਰਕੇ ਬੈਠਾ ਹੋਇਆ। ਮੈਨੂੰ ਇਹ ਲੱਗਦਾ ਕਦੀ ਕਦੀ ਵੀ ਉਹ ਸਰਕਾਰਾਂ ਦੀ ਬੋਲੀ ਬੋਲਦਾ, ਇਹ ਲੱਗਦਾ ਵੀ ਸਰਕਾਰਾਂ ਦੇ ਹਿਸਾਬ ਨਾਲ ਚੱਲਦਾ, ਜਾਂ ਡਰ ਲੱਗਦਾ ਸਰਕਾਰਾਂ ਦੇ ਕੋਲੋਂ, ਕੋਈ ਸਰਕਾਰਾਂ ਦੇ ਕਾਣੇ ਆ ਅਸੀਂ, ਤਾਂ ਕਰਕੇ ਇਸ ਮੋਰਚੇ ਨੂੰ ਸ਼ਮੂਲੀਅਤ ਨਹੀਂ ਕਰ ਰਹੇ, ਤਾਂ ਕਰਕੇ ਇਹਨਾਂ ਬੰਦੀ ਸਿੰਘਾਂ ਦੇ ਕਾਰਜ ਵਿੱਚ ਹਿੱਸਾ ਨਹੀਂ ਬਣ ਰਹੇ ਵੀ ਕਿਤੇ ਜੇ ਬਾਹਰ ਆ ਜਾਣਗੇ ਤੇ ਸ਼ਾਇਦ ਪਤਾ ਨਹੀਂ ਸਾਨੂੰ ਕੀ ਹੋ ਜਾਣਾ। ਇਹਨਾਂ ਯੋਧਿਆਂ ਨੇ ਸਾਡੇ ਵਾਸਤੇ ਜਵਾਨੀਆਂ ਜੇਲ੍ਹਾਂ 'ਚ ਗਾਲੀਆਂ ਨੇ। ਬਹੁਤ ਵੱਡੀ ਗੱਲ ਹੁੰਦੀ ਆ ਮੇਰੇ ਵਰਗਾ ਕਿ 2 ਮਹੀਨੇ ਜੇਲ੍ਹ 'ਚ ਲਾਵੇ ਤੇ ਪੰਥ ਨੂੰ ਮਿਹਣੇ ਮਾਰਨ ਲੱਗ ਪੈਂਦਾ ਕਿ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਸੰਘਰਸ਼ ਲੜ ਲਿਆ। ਪਰ ਇਹਨਾਂ ਦੇ 30-30 ਸਾਲ ਜੇਲ੍ਹਾਂ ਦੇ ਵਿੱਚ ਹੋ ਗਏ ਨੇ, ਜਿਨ੍ਹਾਂ ਨੇ ਆਪਣੀਆਂ ਜਵਾਨੀਆਂ ਜੇਲ੍ਹਾਂ 'ਚ ਗਾਲਤੀਆਂ ਨੇ। ਅੱਜ ਲੋੜ ਆ ਕਿ ਜੇਕਰ ਇੱਥੇ ਮੋਰਚਾ ਲੱਗਾ ਵਾ, ਸਰਕਾਰਾਂ ਦੇ ਉੱਤੇ ਦਬਾਅ ਬਣ ਰਿਹਾ ਵਾ, ਤੇ ਆਪਾਂ ਇਸ ਹਿੱਸਾ ਬਣੀਏ ਇਹਦਾ, ਨਾ ਕਿ ਆਪਾਂ ਇਹਦੀ ਬਖਤੋਈ ਕਰੀਏ, ਨਾ ਕਿ ਵਿਰੋਧ ਕਰੀਏ। ਜਿਹੜੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚੋਂ ਪਰੌਲਾਂ ਤੇ ਆਉਂਦੇ ਨੇ, ਮੇਰੀ ਇੱਕ ਹੋਰ ਬੇਨਤੀ ਆ ਵੀ ਜੇਕਰ ਉਹਨਾਂ ਦੀ ਵਿਚਾਰਧਾਰਾ ਸਾਡੇ ਨਾਲ ਨਹੀਂ ਮਿਲਦੀ, ਜੇਕਰ ਕਿਸੇ ਬੰਦੀ ਸਿੰਘ ਦੇ ਵੱਲੋਂ ਕਿਸੇ ਤਰ੍ਹਾਂ ਦੀ ਜਿਹੀ ਸਟੇਟਮੈਂਟ ਦਿੱਤੀ ਜਾਂਦੀ ਆ ਜਿਹੜੀ ਸਾਨੂੰ ਨਹੀਂ ਸਹੀ ਲੱਗਦੀ, ਪਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਈਏ। ਮੈਂ ਨਾਂ ਲੈ ਕੇ ਗੱਲ ਕਰ ਦਾਂਗੇ ਭਾਈ ਗੁਰਦੀਪ ਸਿੰਘ ਜੀ ਖਹਿੜਾ ਲੰਮੇ ਸਮੇਂ ਤੋਂ ਪੈਰੋਲ ਤੋਂ ਆ ਰਹੇ ਨੇ। ਲਾਸਟ ਟਾਈਮ ਹੁਣ ਜਦੋਂ ਪੈਰੋਲ ਤੇ ਆਏ ਨੇ, ਉਹਨਾਂ ਦੇ ਵੱਲੋਂ ਇੱਕ ਇੰਟਰਵਿਊ ਦਿੱਤੀ ਗਈ ਆ, ਉਹਦੇ ਵਿੱਚ ਉਹਨਾਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ। ਪਰ ਮੇਰੀ ਬੇਨਤੀ ਹੈ ਕਿ ਆਪਾਂ ਵਿਰੋਧ ਕਰਨਾ ਸ਼ੁਰੂ ਨਾ ਕਰ ਦਿਆ ਕਰੀਏ। ਉਹਨਾਂ ਦੀ ਵਿਚਾਰਧਾਰਾ ਵਾ, ਉਹਨਾਂ ਨੇ ਜੋ ਪੰਥ ਨੂੰ ਦੇਣੀ ਸੀ, ਜੋ ਕੁਰਬਾਨੀ ਕਰਨੀ ਸੀ, ਕੀਤੀ ਉਹਨਾਂ ਨੇ। ਪਰ ਇਹਦਾ ਮਤਲਬ ਇਹ ਨਹੀਂ ਕਿ ਅੱਜ ਜੇ ਉਹਨਾਂ ਦੀ ਵਿਚਾਰਧਾਰਾ 'ਚ ਕੋਈ ਬਦਲਾਅ ਆ, ਜੇਕਰ ਉਹ ਪੰਥ ਦੇ ਉਸ ਕਨਸੈਪਟ ਦੇ ਉੱਤੋਂ ਪਹਿਰਾ ਨਾ ਦਿੰਦਿਆਂ ਹੋਇਆਂ ਆਪਣੇ ਅਨੁਸਾਰ ਜੀਵਨ ਜਿਉਣਾ ਚਾਹੁੰਦੇ ਨੇ, ਤੇ ਅਸੀਂ ਉਹਨਾਂ ਦੀ ਦਿੱਤੀ ਹੋਈ ਕੁਰਬਾਨੀ ਨੂੰ, ਹੁਣ ਤੱਕ ਦੇ ਕੀਤੇ ਹੋਏ ਸੰਘਰਸ਼ ਨੂੰ ਮਿੱਟੀ ਕਰ ਦਈਏ। ਸਲੂਟ ਆ ਉਹਨਾਂ ਦੀਆਂ ਕੁਰਬਾਨੀਆਂ ਨੂੰ, ਉਹਨਾਂ ਦੇ ਜਜ਼ਬੇ ਨੂੰ। ਜਿੰਨਾ ਸਮਾਂ ਹੋ ਸਕਦਾ ਸੀ ਉਹਨਾਂ ਨੇ ਸੇਵਾਵਾਂ ਕੀਤੀਆਂ ਨੇ। ਬਾਕੀ ਹੁਣ ਪੰਥ ਦੇ ਬਾਕੀ ਵੀ ਸਿੰਘਾਂ ਦਾ, ਸੇਵਾਦਾਰਾਂ ਦਾ ਫਰਜ਼ ਬਣਦਾ ਕਿ ਉਹ ਆਪਣਾ ਫਰਜ਼ ਨਿਭਾਉਣ। ਜ਼ਰੂਰੀ ਨਹੀਂ ਹੁੰਦਾ ਕਿ ਇਕੱਲੇ ਇੱਕ ਮਨੁੱਖ ਨੇ ਹੀ ਉਹ ਸੰਘਰਸ਼ ਲੜਨਾ ਹੁੰਦਾ। ਸੋ ਅਸੀਂ ਸੇਵਾਦਾਰ ਹੋਣ ਦੇ ਨਾਤੇ ਇਸ ਮੋਰਚੇ ਨਾਲ ਸ਼ੁਰੂ ਵਾਲੇ ਦਿਨ ਤੋਂ ਹੀ ਹਿੱਸਾ ਬਣ ਰਹੇ ਹਾਂ। ਜਿੰਨੀ ਕੁ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਸੇਵਾ ਲੈ ਰਹੇ ਨੇ, ਕਰ ਰਹੇ ਹਾਂ। ਆਪ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਵੱਧ ਚੜ੍ਹ ਕੇ, ਖਾਸ ਕਰਕੇ ਨੌਜਵਾਨ ਜਿਹੜਾ ਵਾ, ਉਹ ਇਸ ਮੋਰਚੇ ਦਾ ਹਿੱਸਾ ਬਣੋ, ਤਾਂ ਕਿ ਚੜ੍ਹਦੀ ਕਲਾ ਨਾਲ ਜਿਹੜਾ ਮੋਰਚਾ ਵਾ ਉਹ ਸਮਾਪਤ ਹੋਵੇ। ਆਪਾਂ ਇਹਨਾਂ ਸਿੰਘਾਂ ਨੂੰ ਵਾਪਸ ਪੰਥ ਵਿੱਚ, ਘਰਾਂ ਵਿੱਚ ਲੈ ਕੇ ਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਕਰਦੇ ਹਾਂ ਵੀਰ ਪਰਮਜੀਤ ਸਿੰਘ ਜੀ ਅਕਾਲੀ ਜੀ ਦਾ। ਸੋ ਹੁਣ 2 ਮਿੰਟ ਦੇ ਲਈ ਵੀਰ ਇੰਦਰਪਾਲ ਸਿੰਘ ਜੀ 2 ਮਿੰਟ ਦੇ ਲਈ ਸੰਗਤਾਂ ਦੇ ਸਨਮੁਖ ਹੋਣ। ਉਹ ਮੱਲਾ ਦਾ ਬਾਬਾ ਜੀ ਦੇ ਨਾਲ ਆਏ ਆ ਵੀਰ ਇੰਦਰਪਾਲ ਸਿੰਘ ਜੀ, ਜੋ ਅੱਜ ਸੇਵਾ ਪਹੁੰਚੀ ਹੈ। ਗੁਪਤਦਾਨ 500 ਰੁਪਏ, ਗੁਪਤਦਾਨ 200 ਰੁਪਏ, ਜਸਵਿੰਦਰ ਸਿੰਘ ਜੀ ਨਾਭਾ 5000 ਰੁਪਏ, ਬਚਿੱਤਰ ਸਿੰਘ ਜੀ 10000 ਰੁਪਏ, ਹਰਦਿਆਲ ਸਿੰਘ ਜੀ 100 ਰੁਪਏ, ਪਾਲ ਬੱਸ ਸਰਵਿਸ 500 ਰੁਪਏ, ਦਵਿੰਦਰ ਸਿੰਘ ਜੀ 100 ਰੁਪਏ, ਸੁਖਵਿੰਦਰ ਸਿੰਘ 200 ਰੁਪਏ, ਰਣਜੀਤ ਸਿੰਘ 500 ਰੁਪਏ, ਦਰਸ਼ਨ ਕੌਰ 10000 ਰੁਪਏ, ਚਰਨਜੀਤ ਕੌਰ 10000 ਰੁਪਏ, ਉਜਾਗਰ ਸਿੰਘ ਬੜੈਲ 500 ਰੁਪਏ, ਜਸਕੀਰ ਸਿੰਘ 500 ਰੁਪਏ, ਇੰਦਰ ਸਿੰਘ ਮੋਹਾਲੀ 1100 ਰੁਪਏ। ਸੋ ਇਹਨਾਂ ਵੀਰਾਂ ਦੀ ਸੇਵਾ ਇਹ ਚੱਲ ਰਹੇ ਮੋਰਚੇ ਦੇ ਵਿੱਚ ਪਹੁੰਚੀ ਹੈ। ਹੁਣ ਬੇਨਤੀ ਹੈ ਮਹਾਂਪੁਰਸ਼ਾਂ ਨੂੰ, ਬਾਬਾ ਬੁੱਧ ਸਿੰਘ ਜੀ ਉਹ ਆ ਕੇ ਸੰਗਤਾਂ ਦੇ ਦਰਸ਼ਨ ਕਰਨ, ਆਪਣੇ ਵਿਚਾਰ ਦੇਣ। ਸੋ ਵੀਰੋ, ਵੀਰ ਪਰਮਜੀਤ ਸਿੰਘ ਜੀ ਅਕਾਲੀ ਵੱਡੀ ਗੱਲ ਵੀ ਰੱਖ ਕੇ ਗਏ ਨੇ ਵੀ ਜਿਨ੍ਹਾਂ ਨੇ ਜੋ ਇਹ ਸਿੱਖੀ ਦੀ ਫੁਲਵਾੜੀ ਹੈ, ਸਿੱਖੀ ਦੇ ਬੂਟੇ ਨੂੰ ਹੋਰ ਜਾ ਪ੍ਰਫੁੱਲਿਤ ਕਰਨ ਦੇ ਲਈ ਜਿਨ੍ਹਾਂ ਆਪਦਾ ਯੋਗਦਾਨ ਪਾਇਆ, ਸਾਡਾ ਫਰਜ਼ ਬਣਦਾ ਉਹਨਾਂ ਸਾਰੀਆਂ ਰੂਹਾਂ ਦਾ ਸਤਿਕਾਰ ਕਰਨੇ ਦਾ। ਲੇਕਿਨ ਇੱਕ ਰਸਤਾ ਜੇ ਵੀ ਆਪਾਂ ਨੇ ਦਰਬਾਰ ਸਾਹਿਬ ਜਾਣਾ ਹੈ,
ਕੋਈ ਲੁਧਿਆਣੇ ਨੂੰ ਘੁੰਮ ਕੇ ਜਾਊਗਾ, ਕੋਈ ਇੱਧਰੋਂ ਰੋਪੜ ਵੱਲ ਦੀ ਜਾਊਗਾ। रास्ते अलग अलग हैं लेकिन मंजिल साड़ी श्री दरबार साहब है। सो इस तरह है, इलाही वो भी दिन होगा जब अपना राज देखेंगे, अपनी जमीन होगी और अपना आसमां होगा। हर एक इंसान चाहता जे, लेकिन विचार अपने अपने ने भी वो किस तरीके का चाहता, रास्ता केड़ा होना चाहिए है। सो गुरु किरपा करे, ये मौका बनया, सबब बनया जे अज फिर कौम दे विच भी असी एक निशान थले इकट्ठे हो जाइए। लेकिन साड़ी बदकिस्मती जी है भी जे अंग्रेज़ों नूं लिखना पिया भी असी आप नहीं जे जिते, जे जंग दे मैदान दे विच साडे हत्थों सिख कौम हारी है, जुझारू योधे हारे ने, तां उन्हां दे विच डिसिपलिन दी घाट सी, साडे विच डिसिपलिन सी, असी तां जिते हैं। सो अज मौका बनिया है, जे अज असी साडे विच एक वड्डी जिहड़ी एक दुखदाई गल है, हर एक वीर यही कहता, मतलब जो भी वड्डियां अपनियां संप्रदावां या कोई ऊंच पंथ दे विच आगू साहबान है भी जो निशान मैं चक लिया मेरे मगर सारे तुरनगे तो ठीक है, वैसे मैं किसी दे मगर नहीं तुर सकता। ये बदकिस्मती है साडी। हार दा मुख कारण बंदी सिंह ना रहा होने का कारण, जे बरगाड़ी 2015 तो अज तक इंसाफ नहीं मिल रहा, इहदा मुख कारण ये आप बहुदरियां ने। असीं इतिहास तो सिक्ख्या नहीं कि किवें सदा कौर वर्गी उस जाबाज औरत ने जिन्हें आपदी धी का रिश्ता, महताब कौर का रिश्ता महाराजा रणजीत सिंह नूं करके एक ऊंची सोच दे नाल सिख राज कायम करन दे विच वड्डा योगदान पाया। जे वो इस्त्री वो बीबी आख दिंदी भी मेरे शौहर का कतल कीता सी, मैं इस दे पुत्तर नूं पुत्तर महा सिंह दे पुत्तर रणजीत सिंह नूं धी दा रिश्ता नहीं दे सकती, तां वो सिख राज ना बनता। लेकिन जे अज भी असीं ये चीज़ां छड्ड दईए, अपनी जथेबंदी सब कुछ, क्योंकि सारा कुछ कलगीधर पिता की मेहर दे नाल है। महाराज जे किसी नूं वडियाई दे सकते, किसी नूं कक्खां च भी रला सकते हैं। सो जरूर अज कौम नूं सुचेत होने की लोड़ है, हर एक संप्रदा नूं सुचेत होने की लोड़ है। 1984 के बाद बहु गिणती पंथ की सरकारां दे विच भुगती है, सरकारां दे हेठ ला के भुगती है। सो महापुरुष पहुँच चुके हैं, बाबा बुद्ध सिंह जी इन्हां ने दिल्ली मोर्चे दे विच वड्डियां सेवावां निभाईयां संप्रदा वल्लों, ये पहुँच चुके हैं। सो इन्हां दा धन्नवाद भी करते हैं। ये हुण संगतां दे दर्शन करन जी बाबा बुद्ध सिंह साहब जी। ठीक है। वालिए कुल आलम शब्द गुरु धन धन साहब श्री गुरु ग्रंथ साहब महाराज जी की पावन गोद विच कौमी इंसाफ मोर्चे विच हिस्सा लैण लई इकत्तर होई गुरु प्यारी साध संगत जी, रसना पवित्र करो, फतेह बुलाओ। वाहिगुरु जी का खालसा, वाहिगुरु जी की फतेह। आप सारिਆਂ ਨੂੰ पता है ਜਦੋਂ ਸਾਡੇ ਇਸ ਦੇਸ਼ ਉੱਤੇ ਅੰਗਰੇਜ਼ਾਂ ਦਾ ਰਾਜ ਸੀਗਾ, ਇਹਦੀ ਆਜ਼ਾਦੀ ਲਈ ਜਿਹੜਾ ਘੋਲ ਅਰੰਭਿਆ ਗਿਆ, ਉਹਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਵਾਰਸਾਂ ਨੇ ਮੋਹਰੀ ਰੋਲ ਅਦਾ ਕੀਤਾ। ਸਾਡੀ ਕੌਮ ਨੇ ਆਜ਼ਾਦੀ ਦੇ ਘੋਲ ਵਿੱਚ ਵੱਡੀਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ, ਜੇਲਾਂ ਕੱਟੀਆਂ, ਕਾਲੇ ਪਾਣੀਆਂ ਦੀ ਸਜ਼ਾ ਹੋਈ। ਲੰਮੇ ਸੰਘਰਸ਼ ਤੋਂ ਬਾਅਦ ਦੇਸ਼ ਨੂੰ ਆਜ਼ਾਦੀ ਮਿਲੀ। ਲੇਕਿਨ ਜਿਹੜੀ ਸਰਕਾਰ ਦਿੱਲੀ ਦੇ ਤਖਤ ਉੱਤੇ ਬੈਠੀ, ਉਹਨੇ ਹਮੇਸ਼ਾ ਹੀ ਸਿੱਖਾਂ ਨੂੰ ਗਹਿਰੀ ਨਜ਼ਰ ਦੇ ਨਾਲ ਦੇਖਿਆ। ਬੇਸ਼ੱਕ ਦੇਸ਼ ਆਜ਼ਾਦ ਹੋ ਗਿਆ, ਲੇਕਿਨ ਸਿੱਖਾਂ ਨੇ ਆਜ਼ਾਦੀ ਦਾ ਨਿੱਘ ਨਹੀਂ ਮਾਣਿਆ। ਚਾਹੇ ਉਹ ਪੰਜਾਬੀ ਸੂਬੇ ਦਾ ਮੋਰਚਾ ਲੱਗਾ, ਚਾਹੇ ਵੱਧ ਹੱਕਾਂ ਲਈ ਸਾਡੇ ਵੱਡਿਆਂ ਨੇ ਇੱਕ ਮਤਾ ਲਿਆਂਦਾ, ਜਿਹਨੂੰ ਅਨੰਦਪੁਰ ਸਾਹਿਬ ਦਾ ਮਤਾ ਕਿਹਾ ਜਾਂਦਾ ਸੀ, ਅੱਜ ਵੀ ਕਿਹਾ ਜਾਂਦਾ ਹੈ। ਉਹਦੇ ਲਈ ਧਰਮਯੁੱਧ ਮੋਰਚਾ ਲਾਇਆ। ਹਮੇਸ਼ਾ ਸਰਕਾਰ ਕੋਲੋਂ ਆਪਣੇ ਹੱਕ ਲੈਣ ਲਈ ਅਸੀਂ ਮੋਰਚੇ ਲਾਉਂਦੇ ਰਹੇ, ਪਰ ਉਹਦਾ ਰਿਜ਼ਲਟ ਇਹ ਨਿਕਲਿਆ
ਕਿ ਜੂਨ 1984 ਵਿੱਚ ਇੰਤਹਾ ਹੋ ਗਈ, ਜਦੋਂ ਸਮੇਂ ਦੀ ਸਰਕਾਰ ਨੇ ਸਿੱਖਾਂ ਦੇ ਜਾਨਾਂ ਤੋਂ ਪਿਆਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਤੋਪਾਂ ਟੈਂਕਾਂ ਦੇ ਨਾਲ ਢਾਹ-ਢੇਰੀ ਕੀਤਾ, ਅਕਾਲ ਤਖਤ ਸਾਹਿਬ ਜੀ ਨੂੰ ਢਾਹ-ਢੇਰੀ ਕੀਤਾ। ਇੱਥੇ ਹੀ ਬਸ ਨਹੀਂ, ਨਵੰਬਰ 1984 ਵਿੱਚ ਦਿੱਲੀ ਤੇ ਹਿੰਦੁਸਤਾਨ ਦੇ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਸਿੱਖਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ। ਉਹ ਸਾਰਾ ਜਿਹੜਾ ਘਟਨਾਕ੍ਰਮ ਹੈ 47 ਤੋਂ ਲੈ ਕੇ ਅੱਜ ਤੱਕ ਸਰਕਾਰਾਂ ਨੇ ਸਾਨੂੰ ਇਸ ਗੱਲ ਦਾ ਅਹਿਸਾਸ ਕਰਾਇਆ ਕਿ ਤੁਸੀਂ ਗੁਲਾਮੀ ਦੀ ਜ਼ਿੰਦਗੀ ਬਤੀਤ ਕਰ ਰਹੇ ਜੇ। 1984 ਤੋਂ ਬਾਅਦ ਜਦੋਂ ਕੌਮ ਮਜੂਸੀ ਦੇ ਆਲਮ ਵਿੱਚ ਗੁਜ਼ਰ ਰਹੀ ਸੀਗੀ, ਕੌਮ ਦੇ ਅਣਖੀ ਮਰਦ ਦਲੇਰਾਂ ਨੇ ਰਣ ਤੱਤੇ ਵਿੱਚ ਆਏ ਤੇ ਦੁਸ਼ਮਣਾਂ ਦੇ ਨਾਲ ਰਣ ਤੱਤੇ ਦੇ ਵਿੱਚ ਜੰਗ ਕੀਤੀ, ਬਹੁਤ ਸਾਰੀਆਂ ਸ਼ਹਾਦਤਾਂ ਪ੍ਰਾਪਤ ਕਰ ਗਏ ਤੇ ਕੁਝ ਸਿੰਘ ਜਿਹੜੇ ਸੀਗੇ ਉਹ ਗ੍ਰਿਫਤਾਰ ਹੋ ਗਏ, ਜਿਹੜੇ ਸਰਕਾਰ ਨੇ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ। ਉਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾਵਾਂ ਹੋਈਆਂ, ਲੇਕਿਨ ਉਹ ਸਜ਼ਾਵਾਂ ਕੱਟਣ ਤੋਂ ਬਾਅਦ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ। ਲੇਕਿਨ ਅੱਜ ਜਿਹਦੀ ਬਹੁਤ ਸਮਾਂ ਪਹਿਲਾਂ ਜ਼ਰੂਰਤ ਸੀਗੀ, ਕੌਮ ਲਈ ਦਰਦ ਰੱਖਣ ਵਾਲਿਆਂ ਨੇ, ਕੌਮ ਲਈ ਪਿਆਰ ਰੱਖਣ ਵਾਲਿਆਂ ਨੇ ਇਹ ਮਹਿਸੂਸ ਕੀਤਾ ਕਿ ਅਸੀਂ ਪੰਥ ਨੂੰ ਆਵਾਜ਼ ਲਾਈਏ, ਪੰਥ ਦਰਦੀਆਂ ਨੂੰ ਆਵਾਜ਼ ਲਾਈਏ ਤੇ ਇੱਕ ਮੋਰਚਾ ਲਾਇਆ ਜਾਏ, ਜਿਸ ਸਟੇਜ ਦੇ ਉੱਤੋਂ ਇਹ ਆਵਾਜ਼ ਬੁਲੰਦ ਕੀਤੀ ਜਾਵੇ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਜਿਹੜੇ 25, 27, 32 ਸਾਲ ਤੋਂ ਆਪਣੀਆਂ ਜ਼ਿੰਦਗੀਆਂ ਕਾਲ ਕੋਠੜੀਆਂ ਦੇ ਵਿੱਚ ਗੁਜ਼ਾਰ ਰਹੇ ਨੇ। ਸੋ ਉਹ ਜਿਹੜਾ ਮੋਰਚਾ ਲਾਇਆ ਗਿਆ ਏ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਕੌਮ ਦਾ ਦਰਦ ਰੱਖਣ ਵਾਲਿਆਂ ਵੱਲੋਂ ਲਾਇਆ ਗਿਆ ਏ। ਸੋ ਮੇਰੇ ਤੋਂ ਪਹਿਲਾਂ ਗੱਲ ਕਰ ਰਹੇ ਸੀਗੇ ਵੀਰ ਪਰਮਜੀਤ ਸਿੰਘ ਜੀ ਅਕਾਲੀ ਕਿ ਸਾਨੂੰ ਸਾਰਿਆਂ ਨੂੰ ਆਪਣੀਆਂ ਡਫਲੀਆਂ ਵਜਾਉਣੀਆਂ ਬੰਦ ਕਰਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਜ਼ਰੂਰਤ ਏ। ਮੈਂ ਉਹਨਾਂ ਦੀ ਗੱਲ ਦੀ ਪ੍ਰੋੜਤਾ ਕਰਦਾ ਹਾਂ, ਕਿਉਂਕਿ ਅੱਜ ਜਿਹੜੀ ਤਰਾਸਦੀ ਏ, ਜਿਹੜਾ ਜ਼ੁਲਮ ਹੋ ਰਿਹਾ ਏ, ਜਿਹੜੀ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਏ, ਜਿਹੜਾ ਸਾਡੇ ਨਾਲ ਅਨਿਆਂ ਹੋ ਰਿਹਾ ਏ, ਉਹਦਾ ਕਾਰਨ ਕੇਵਲ ਤੇ ਕੇਵਲ ਇੱਕ ਏ ਕਿ ਪੰਥ ਦੋ ਫਾੜ ਹੋਇਆ ਪਿਆ ਏ। ਵੱਖ-ਵੱਖ ਬੰਦੇ ਆਪਣੀਆਂ ਸੰਪਰਦਾਵਾਂ ਦੀ, ਆਪਣੇ ਡੇਰਿਆਂ ਦੀ, ਆਪਣੀਆਂ ਜਥੇਬੰਦੀਆਂ ਦੀ ਗੱਲ ਕਰਦੇ ਨੇ, ਲੇਕਿਨ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਇੱਕ ਪਲੇਟਫਾਰਮ ਤੇ ਖਲੋ ਕੇ ਏਕੇ ਦੀ ਗੱਲ ਨਹੀਂ ਕੀਤੀ ਜਾ ਰਹੀ। ਮੈਂ ਇੱਕ ਮਿਸਾਲ ਦੇਣੀ ਚਾਹਾਂਗਾ ਕਿ 18ਵੀਂ ਸਦੀ ਦਾ ਇਤਿਹਾਸ ਪੜ੍ਹੀਏ, ਵੱਖ-ਵੱਖ ਮਿਸਲਾਂ ਸੀਗੀਆਂ, ਉਹਨਾਂ ਦੇ ਕੁਝ ਵਿਚਾਰਕ ਮਤਭੇਦ ਵੀ ਹੋਣਗੇ, ਇਸੇ ਕਰਕੇ ਉਹ ਵੱਖ-ਵੱਖ ਮਿਸਲਾਂ ਦੇ ਰੂਪ ਵਿੱਚ ਵਿਚਰਦੇ ਸੀਗੇ। ਲੇਕਿਨ ਜਦੋਂ ਕਿਤੇ ਵੀ ਦੁਸ਼ਮਣ ਚੜ ਕੇ ਆਉਂਦਾ ਸੀਗਾ, ਉਦੋਂ ਅਬਦਾਲੀ ਵਰਗਿਆਂ ਦਾ ਇਕੱਠੇ ਹੋ ਕੇ ਮੂੰਹ ਤੋੜ ਜਵਾਬ ਦਿੰਦੇ ਸੀਗੇ ਤੇ ਇਹ ਮਹਿਸੂਸ ਕਰਦੇ ਸੀਗੇ ਕਿ ਅੱਜ ਦੁਸ਼ਮਣ ਵੱਲੋਂ ਪੰਥ ਦੇ ਉੱਤੇ ਅਟੈਕ ਹੋ ਰਿਹਾ ਏ, ਸਾਡੇ ਵਖਰੇਵੇਂ ਅਸੀਂ ਬੈਠ ਕੇ ਦੂਰ ਕਰ ਲਵਾਂਗੇ। ਇਸ ਕਰਕੇ ਜਿਵੇਂ ਮਿਸਲਾਂ ਦੁਸ਼ਮਣ ਦੇ ਖਿਲਾਫ ਇਕੱਠੀਆਂ ਹੋ ਜਾਂਦੀਆਂ ਸਨ, ਅੱਜ ਸਮੇਂ ਦੀ ਜ਼ਰੂਰਤ ਇਹ ਆ ਕਿ ਅਸੀਂ ਕੌਮ ਦਾ ਦਰਦ ਰੱਖਣ ਵਾਲੇ ਆਪਣੀਆਂ ਚੌਧਰਾਂ ਨੂੰ ਛੱਡ ਕੇ, ਆਪਣੀਆਂ ਸੰਪਰਦਾਵਾਂ ਦੀ ਗੱਲ ਛੱਡ ਕੇ, ਆਪਣੀਆਂ ਜਥੇਬੰਦੀਆਂ ਦੀ ਗੱਲ ਛੱਡ ਕੇ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਇੱਕ ਪਲੇਟਫਾਰਮ ਤੋਂ ਅਸੀਂ ਆਵਾਜ਼ ਬੁਲੰਦ ਕਰੀਏ, ਤਾਂ ਕਿ ਜਿਹੜਾ ਸਾਡੇ ਨਾਲ ਅਨਿਆਂ ਹੋ ਰਿਹਾ ਏ, ਕੇਵਲ ਅੱਜ ਇਸ ਸਟੇਜ ਤੋਂ ਬੇਸ਼ੱਕ ਕੁਝ ਬੰਦੀ ਸਿੰਘਾਂ ਦੀ ਗੱਲ ਕੀਤੀ ਜਾ ਰਹੀ ਏ ਜਿਹੜੇ ਲੰਮੇ ਸਮੇਂ ਤੋਂ ਜੇਲ੍ਹਾਂ ਵਿੱਚ ਨੇ, ਪਰ ਉਸ ਤੋਂ ਬਾਅਦ ਵੀ ਬਹੁਤ ਸਾਰੇ ਸਾਡੀ ਜਵਾਨੀ ਏ ਜਿਨ੍ਹਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਏ। ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਨਰਾਦਰੀ ਹੋਈ, ਉਹਦੇ ਲਈ ਕਈ ਸਰਕਾਰਾਂ ਆਈਆਂ ਤੇ ਕਈ ਚਲੇ ਗਈਆਂ, ਲੇਕਿਨ ਸਾਨੂੰ ਕਿਸੇ ਨੇ ਇਨਸਾਫ ਨਹੀਂ ਦਿੱਤਾ ਤੇ ਨਾ ਆਸ ਰੱਖੀ ਜਾ ਸਕਦੀ ਏ। ਆ ਜਿਹੜੀ ਸਰਕਾਰ ਪੰਜਾਬ ਵਿੱਚ ਹੋਣੇ, ਜਦੋਂ ਇਹ ਇਲੈਕਸ਼ਨ ਹੋਣੀ ਸੀਗੀ ਤੇ ਇਹਦਾ ਜਿਹੜਾ ਮੁਖੀ ਸੀਗਾ ਉਹ ਪੰਜਾਬ ਵਿੱਚ ਆ ਕੇ ਸਟੇਟਮੈਂਟ ਦੇ ਰਿਹਾ ਸੀਗਾ ਕਿ ਜੇ ਆਪ ਦੀ ਸਰਕਾਰ ਆ ਗਈ 24 ਘੰਟਿਆਂ ਦੇ ਵਿੱਚ
ਬੇਅਦਬੀ ਦੇ ਦੋਸ਼ੀਆਂ ਨੂੰ ਫੜ ਕੇ ਜੇਲ੍ਹਾਂ ਵਿੱਚ ਡੱਕਿਆ ਜਾਏਗਾ। ਅੱਜ ਕਿੰਨਾ ਸਮਾਂ ਹੋ ਗਿਆ ਏ। ਇਸ ਕਰਕੇ ਸਾਨੂੰ ਆਪਣਾ ਸੰਘਰਸ਼ ਲੜਨ ਵਾਸਤੇ ਏਕੇ ਦੀ ਜ਼ਰੂਰਤ ਏ। ਸੋ ਮੈਂ ਆਪ ਜੀ ਅੱਗੇ ਜਿੰਨਾ ਵੀ ਪੰਥ ਇੱਥੇ ਇਕੱਠਿਆ ਹੋਇਆ ਏ, ਗੁਰੂ ਦਾ ਤਰਲਾ ਲੈ ਕੇ ਝੋਲੀ ਅੱਡ ਕੇ ਇੱਕ ਦਾਤ ਮੰਗਦਾ ਹਾਂ ਕਿ ਅਸੀਂ ਆਪਣੀਆਂ ਚੌਧਰਾਂ ਨੂੰ ਛੱਡ ਕੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਆਪਣੇ ਪੰਥ ਲਈ ਕੁਝ ਕਰੀਏ, ਤਾਂ ਕਿ ਉੱਥੇ ਜਾ ਕੇ ਦਰਗਾਹ ਵਿੱਚ ਸਾਨੂੰ ਸ਼ਰਮਿੰਦਿਆ ਨਾ ਪਵੇ ਕਿ ਜਿਸ ਕਲਗੀਧਰ ਪਾਤਸ਼ਾਹ ਨੇ ਆਪਣਾ ਪਰਿਵਾਰ ਵਾਰ ਕੇ ਸਾਨੂੰ ਇਹ ਸਰਦਾਰੀਆਂ ਦਿੱਤੀਆਂ, ਸਾਡੇ ਸੀਸ ਤੇ ਦਸਤਾਰ ਸੁੰਝੀਏ, ਉਸ ਪੰਥ ਲਈ ਅਸੀਂ ਸਿੱਖਾਂ ਦੇ ਘਰ ਜਨਮ ਲੈ ਕੇ ਕੀ ਯੋਗਦਾਨ ਪਾਇਆ ਏ। ਕਈ ਵਾਰੀ ਵੇਖਣ ਵਿੱਚ ਆਉਂਦਾ ਏ ਜਦੋਂ ਲੰਮੇ ਸੰਘਰਸ਼ ਲੜੇ ਜਾਂਦੇ ਨੇ, ਉਹ ਸਮਾਂ ਬੀਤ ਜਾਣ ਤੋਂ ਬਾਅਦ ਸੱਥਾਂ ਦੇ ਵਿੱਚ ਬਹਿ ਕੇ ਗੱਲਾਂ ਹੁੰਦੀਆਂ ਨੇ ਤੇ ਬੱਚੇ ਕਹਿੰਦੇ ਨੇ ਕਿ ਉਸ ਮੋਰਚੇ ਦੇ ਵਿੱਚ ਮੇਰੇ ਨਾਨੇ ਨੇ, ਮੇਰੇ ਦਾਦੇ ਨੇ, ਮੇਰੇ ਪੜਦਾਦੇ ਨੇ ਹਿੱਸਾ ਲਿਆ ਸੀਗਾ। ਲੇਕਿਨ ਜਿਹੜੇ ਲੋਕ ਅੰਦਰ ਵੜ ਕੇ ਆਪਣਾ ਜੀਵਨ ਜੀਉਂਦੇ ਨੇ, ਉਹਨਾਂ ਦੀ ਆਉਣ ਵਾਲੀ ਔਲਾਦ ਨੂੰ ਵੀ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਏ। ਸੋ ਸੰਪਰਦਾਇ ਨਿੱਕੇ ਘੁੰਮਣ ਹਮੇਸ਼ਾ ਹੀ ਪੰਥ ਦੇ ਨਾਲ ਆ। ਮੈਂ ਇਸ ਸਟੇਜ ਤੋਂ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਹੇਠ ਇਹ ਮੋਰਚਾ ਚੱਲ ਰਿਹਾ ਏ, ਇੱਥੋਂ ਦੇ ਪ੍ਰਬੰਧਕ ਨੇ, ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਹਾਂ ਕਿ ਉਦੋਂ ਤੱਕ ਸੰਪਰਦਾ ਕੇਵਲ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਹੀ ਨਹੀਂ ਚੱਲੇਗੀ। ਜੋ ਤੁਸੀਂ ਹੁਕਮ ਕਰੋਗੇ, ਜੋ ਤੁਸੀਂ ਡਿਊਟੀ ਲਾਓਗੇ, ਸੰਪਰਦਾ ਬਾਖੂਬੀ ਉਸ ਡਿਊਟੀ ਨੂੰ ਨਿਭਾਏਗੀ। ਚਾਹੇ ਸੰਗਤ ਨੂੰ ਲੈ ਕੇ ਆਉਣ ਦੀ ਗੱਲ ਏ, ਚਾਹੇ ਗੁਰੂ ਕੇ ਲੰਗਰਾਂ ਦੀ ਗੱਲ ਏ, ਤੇ ਚਾਹੇ ਇਸ ਸਟੇਜ ਤੋਂ ਕੋਈ ਅਦਰ ਪ੍ਰੋਗਰਾਮ ਦਿੱਤਾ ਜਾਂਦਾ ਏ, ਜਿਸ ਤਰ੍ਹਾਂ ਦਾ ਵੀ ਪ੍ਰੋਗਰਾਮ ਦਿੱਤਾ ਜਾਵੇਗਾ, ਚਾਹੇ ਜੇਲ੍ਹ ਪਰ ਅੰਦੋਲਨ ਸ਼ੁਰੂ ਕੀਤਾ ਜਾਂਦਾ ਏ, ਚਾਹੇ ਕੋਈ ਰੋਸ ਮਾਰਚ ਕੱਢਣਾ ਏ, ਚਾਹੇ ਸਰਕਾਰ ਦੇ ਖਿਲਾਫ ਕਿਸੇ ਤਰ੍ਹਾਂ ਦਾ ਵੀ ਸੰਘਰਸ਼ ਦੀ ਰੂਪਰੇਖਾ ਬਦਲਣੀ ਏ, ਸੰਪਰਦਾਇ ਨਿੱਕੇ ਘੁੰਮਣ ਅੱਗੇ ਹੋ ਕੇ ਮੋਹਰੀ ਰੋਲ ਅਦਾ ਕਰੇਗੀ। ਕਿਉਂਕਿ ਇਹ ਕਿਸੇ ਦੇ ਉੱਤੇ ਕੋਈ ਆਸਾਨ ਨਹੀਂ ਆ। ਇਹ ਸਾਡਾ ਕੌਮੀ ਫਰਜ਼ ਬਣਦਾ ਏ, ਸਾਡਾ ਇਖਲਾਕੀ ਫਰਜ਼ ਬਣਦਾ ਏ। ਅਸਲ ਸਾਡੇ ਚਿਹਰਿਆਂ ਤੇ ਦਾੜੇ ਸੌਂਦੇ ਨੇ, ਅਸੀਂ ਪੰਜ ਕਕਾਰੀਆਂ, ਸਿਰ ਤੇ ਦਸਤਾਰ ਸਜਾਉਂਦੇ ਆ ਤੇ ਛਕਦੇ ਛਕਾਉਂਦੇ ਗੁਰੂ ਦਾ ਮਾਂ ਇਸ ਸਾਨੂੰ ਗੁਰੂ ਨੇ ਦਿੱਤੀ ਏ। ਲੇਕਿਨ ਜੇ ਪੰਥ ਨੂੰ ਕੋਈ ਮੁਸ਼ਕਲ ਪੈ ਜਾਏ ਤੇ ਫਿਰ ਅਸੀਂ ਘਰਾਂ ਵਿੱਚ ਵੜ ਜਾਈਏ, ਇਹ ਤਾਂ ਫਿਰ ਕੋਈ ਗੱਲ ਨਾ ਹੋਈ। ਇਸ ਕਰਕੇ ਇਸ ਮੰਚ ਤੋਂ ਮੈਂ ਇੱਥੋਂ ਦੇ ਪ੍ਰਬੰਧਕਾਂ ਨੂੰ ਦੁਬਾਰਾ ਸੰਪਰਦਾਇ ਨਿੱਕੇ ਘੁੰਮਣਾ ਵੱਲੋਂ ਇਹ ਵਿਸ਼ਵਾਸ ਦਿਵਾਉਂਦਾ ਹਾਂ ਕਿ ਜੋ ਵੀ ਤੁਸੀਂ ਡਿਊਟੀ ਲਾਓਗੇ, ਸੰਪਰਦਾ ਉਹ ਬਾਖੂਬੀ ਨਿਭਾਏਗੀ। ਹੋਈਆਂ ਗਲਤੀਆਂ ਦੀ ਖਿਮਾ ਮੰਗਦਾ ਹੋਇਆ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਮਹਾਂਪੁਰਸ਼ ਬਾਬਾ ਬੁੱਧ ਸਿੰਘ ਜੀ। ਹੁਣ ਸਿਰਫ 1 ਮਿੰਟ ਦੇ ਲਈ ਬਜ਼ੁਰਗ ਬੈਠੇ ਨੇ, ਕਹਿੰਦੇ ਕਾਫੀ ਦੇਰ ਤੋਂ ਟਾਈਮ ਲਿਖਾਇਆ ਵਾ, ਸੋ ਸਾਡੀ ਵੀ ਗਲਤੀ ਹੈ। ਬਾਬਾ ਹਮੀਰ ਸਿੰਘ ਜੀ ਖਾਲਸਾ ਮੁਕਤਸਰ ਤੋਂ, ਉਹਨਾਂ ਤੋਂ ਬਾਅਦ ਵੀਰ ਇੰਦਰਵੀਰ ਸਿੰਘ ਜੀ ਇਹ ਵੀ ਪਹੁੰਚ ਚੁੱਕੇ ਮੇਰੇ ਖਿਆਲ 'ਚ। ਫਿਰ ਆਪਣਾ ਢਾਡੀ ਜਥਾ ਤਿਆਰ ਰਹੇ, ਇੰਦਰਪਾਲ ਸਿੰਘ ਜੀ ਵੀਰ ਜੀ, ਇਹਨਾਂ ਤੋਂ ਬਾਅਦ ਤਿਆਰ ਰਹਿਣ। ਬਾਬਾ ਜੀ ਨੂੰ ਵੀ ਕਹਾਂਗੇ ਵੀ ਜੋ ਵੀ ਬੁਲਾ ਰਹੇ ਨੇ ਤੇ ਸਾਡੇ ਦੂਰ ਤੋਂ ਆਏ ਨੇ ਭੈਣਾਂ, ਢਾਡੀ ਜਥਾ ਇਹਨਾਂ ਦਾ, ਸੋ ਥੋੜਾ ਦੋਏ ਬੁਲਾਰਿਆਂ ਨੂੰ ਆਖਾਂਗੇ ਥੋੜੇ ਟਾਈਮ ਦੇ ਵਿੱਚ ਆਪਦੀਆਂ ਬੇਨਤੀਆਂ ਸਕੋਚ ਕੇ ਫਿਰ ਢਾਡੀ ਜਥੇ ਨੂੰ ਟਾਈਮ ਦਿੱਤਾ ਜਾਊਗਾ। ਜੋ ਬੁਲਾਰੇ ਹੋਣਗੇ ਉਹਨਾਂ ਤੋਂ ਬਾਅਦ ਫਿਰ ਸੰਗਤ ਦੇ ਦਰਸ਼ਨ ਕਰਨਗੇ। ਸੋ ਬਾਬਾ ਜੀ। ਕੋਨੇ ਕੋਨੇ ਤੋਂ ਚੱਲ ਕੇ ਪੰਜਾਬ, ਹਰਿਆਣਾ, ਯੂਪੀ, ਹਿਮਾਚਲ, ਬਾਹਰ ਦੇ ਮੁਲਕਾਂ ਤੋਂ ਚੱਲ ਕੇ ਜੋ ਬਾਬਾ ਬੁੱਧ ਸਿੰਘ ਜੀ ਬੋਲ ਕੇ ਗਏ ਹਨ, ਮੈਂ ਪਹਿਲੀ ਵਾਰ ਐਨਕੀ ਇਹਨਾਂ ਦੇ ਮਹਾਂਪੁਰਖਾਂ ਦੀ ਬਰਸੀ ਤੇ ਜਾ ਕੇ ਆਇਆ ਸੀ। ਜੋ ਸਤਿਕਾਰ ਮਾਣ ਬਾਬਾ ਬੁੱਧ ਸਿੰਘ ਜੀ ਦਾ ਦੁਨੀਆ ਦੇ ਵਿੱਚ ਹੈ, ਮੈਂ ਪਹਿਲੀ ਵਾਰ ਵੇਖਿਆ ਸੀਗਾ ਕਿ ਉੱਥੇ ਜੋ ਇਹ ਸੇਵਾ ਕਰ ਰਹੇ ਹੈ, ਜੋ ਇਹਨਾਂ ਦਾ ਸਤਿਕਾਰ ਹੈ, ਉਹਨਾਂ ਨੇ ਆਪਣੇ ਅੰਦਰੋਂ ਹਿਰਦੇ ਦੀ ਗੱਲ ਕੀਤੀ ਹੈ। 10 ਪਾਤਸ਼ਾਹਾਂ ਦੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੀ ਨਿੱਘ ਮੰਨਦੇ ਹੋਏ ਸਿੰਘ ਸਾਹਿਬ ਨੇ ਮੈਨੂੰ 1 ਮਿੰਟ ਦਾ ਹੀ ਟਾਈਮ ਦਿੱਤਾ ਹੈ। ਸੈਕਟਰੀ ਸਾਹਿਬ ਦਾ ਹੁਕਮ ਹੀ ਮੰਨਣਾ ਪੈਂਦਾ, ਇਹਨਾਂ ਦੀਆਂ ਮਜਬੂਰੀਆਂ ਹੁੰਦੀਆਂ,
ਪਰ ਸਾਡਾ ਨਿੰਗਾ ਸਿੰਘਾਂ ਦਾ ਤੇ ਆਮ ਲੋਕਾਂ ਦਾ ਫਰਕ ਹੁੰਦਾ ਹੈ। ਸਾਡਾ ਜਦੋਂ ਅਸੀਂ ਫਤਿਹ ਗਜਾਉਂਦੇ ਹਾਂ ਤਾਂ ਜਗਾਰੇ ਛੱਡਦੇ, ਸਾਡਾ ਲੋਕਾਂ ਨਾਲੋਂ ਫਰਕ ਹੁੰਦਾ ਹੈ। ਮੈਂ 2 ਮਿੰਟਾਂ ਵਿੱਚ ਜੀ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਬਿਮਾਰ ਪਏ ਸੀ ਤੇ ਜਮਰੋਦ ਦੇ ਕਿਲੇ ਨੂੰ ਘੇਰਾ ਪਾਇਆ ਹੋਇਆ ਸੀ ਤੇ ਉਸ ਵੇਲੇ ਚਿੱਠੀ ਲਿਖੀ ਗਈ, ਜੇ ਮਹਾਰਾਜਾ ਰਣਜੀਤ ਸਿੰਘ ਜੇ ਤੂੰ ਨਾ ਆਇਆ ਤੇ ਅਸੀਂ ਗੁਲਾਮ ਹੋ ਜਾਾਂਗੇ, ਸਾਡੇ ਕਿਲੇ ਤੇ ਕਬਜ਼ੇ ਹੋ ਜਾਣਗੇ। ਤੇ ਬੀਬੀ ਹਰਸ਼ਰਨ ਕੌਰ ਰਾਤੇ ਰਾਤ ਘੋੜਾ ਲੈ ਕੇ ਆਪਣੀ ਸੀ ਔਰ ਫੌਜਾਂ ਗਈਆਂ ਤੇ ਮੁਗਲਾਂ ਦੇ ਮੂੰਹ ਮੋੜ ਕੇ ਮੋੜੇ ਉੱਥੇ। ਮੈਂ ਅੱਜ ਸਿੱਖ ਕੌਮ ਨੂੰ ਮੈਂ ਅਪੀਲ ਕਰਦਾ, ਮੁਗਲਾਂ ਨੇ ਘੇਰਾ ਪਾ ਲਿਆ ਬਹੁਤ ਤਗੜਾ ਇੱਥੇ। ਜਿਹੜੇ ਲੋਕ ਕਹਿੰਦੇ ਹੁੰਦੇ ਆ ਨਾ ਬਾਅਦ ਚ, ਉਹ ਦੀਪ ਸਿੱਧੂ ਤੇਰੀ ਸੋਚ ਤੇਰੇ ਪਹਿਰਾ ਜਾਂਗੇ ਠੋਕ ਕੇ, ਉਹ ਬਾਅਦ ਦੇ ਵਿੱਚ ਤੁਸੀਂ ਸਾਨੂੰ ਯਾਦ ਨਾ ਕਰਿਆ ਜੇ, ਸਾਡਾ ਸਰੀਰ ਲੈਣ ਨਾ ਆਇਆ ਜੇ। ਜੇਕਰ ਤੁਸੀਂ ਰਾਤੇ ਰਾਤ ਜਾਂ ਕੱਲ ਤੀਕ ਇੱਥੇ ਨਾ ਪਹੁੰਚੇ, ਜਿਹੜੇ ਵੱਡੇ ਵੱਡੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਹੈ ਉਹ ਕਿਉਂ ਨਹੀਂ ਪਹੁੰਚਦੇ? ਉਹ ਘੋੜਿਆਂ ਦੀਆਂ ਵਾਗਾਂ ਕਿਉਂ ਨਹੀਂ ਮੋੜਦੇ? ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬੱਸਾਂ ਦੇ ਵਿੱਚ ਲੈ ਕੇ ਪਿੰਡ ਪਿੰਡ ਘੁੰਮ ਰਹੇ ਹੈ ਔਰ ਆਪਣੀਆਂ ਗੋਲਕਾਂ ਭਰ ਰਹੇ ਹੈ? ਇਸ ਵੇਲੇ ਮਹਾਰਾਜ ਜੀ ਐਡੀ ਵੱਡੀ ਬੇਅਦਬੀ ਹੋਈ ਹੈ ਤੇ ਤੁਸੀਂ ਅੱਜ ਨੂੰ ਘੋੜਿਆਂ ਦੀਆਂ ਵਾਗਾਂ ਕਿਉਂ ਨਹੀਂ ਮੋੜਦੇ? ਜੇਕਰ 2 ਦਿਨਾਂ 'ਚ ਤੁਸੀਂ ਨਾ ਪਹੁੰਚੇ ਤੇ ਅਗਲਾ ਜਿਹੜਾ ਫੈਸਲਾ ਅਸੀਂ ਲਿਖ ਕੇ ਲਾਵਾਂਗੇ ਵੀ ਇਹ ਗੁਰੂ ਦੇ ਸਿੱਖ ਨਹੀਂ, ਇਹ ਪੰਥ ਦੇ ਸਿੱਖ ਨਹੀਂ। ਘੋੜਿਆਂ ਦੀਆਂ ਵਾਗਾਂ ਮੋੜੋ, ਰਾਤੇ ਰਾਤ ਕੱਲ ਨੂੰ ਫੌਜਾਂ ਪਹੁੰਚੋ। ਇਹਨਾਂ ਦੀਆਂ ਨੀਤੀਆਂ ਜਿਹੜੇ ਬੁੱਚੜ ਕਾਂਗਰਸੀ ਬੇਨਤਾ ਸੀਗਾ, ਉਦੋਂ ਪਹਿਲਾਂ ਇੱਕ ਹੋਇਆ ਪ੍ਰਤਾਪ ਸਿੰਘ ਕੈਰੋਂ, ਉਹਨੇ 9 ਸਾਲ ਦੇ ਬੱਚੇ ਨੂੰ ਗੋਲੀ ਮਾਰੀ ਸੀ ਪਟਿਆਲੇ। ਉਦੋਂ ਪਿੱਛੋਂ ਕਾਣਾ ਬੁੱਚੜ ਬਿਆਨਤਾ ਕਿ ਪੀਏ ਸਗਲ ਬਾਦਲ ਦੇ ਗੁੰਡੀ ਦੇ ਯਾਰ, ਇਹਨਾਂ ਨੇ ਕਾਣ ਕੀਤਾ। ਉਸੇ ਰਾਹ ਤੇ ਬਾਦਲ ਤੁਰਿਆ, ਉਸੇ ਰਾਹ ਤੇ ਭਗਵੰਤ ਮਾਨ ਤੁਰ ਰਿਹਾ। ਮੈਂ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਨਿਹੰਗ ਸਿੰਘਾਂ ਨੂੰ ਅਪੀਲ ਕਰਦਾ, ਉਹ ਤੁਸੀਂ ਕਿਉਂ ਨਹੀਂ ਪਹੁੰਚਦੇ? ਇੱਥੇ ਹਜੂਰ ਸਾਹਿਬ ਤੋਂ ਇੱਕ ਬੱਚਾ 3 ਸਾਲ ਦਾ ਸ਼ਹੀਦ ਹੋਣ ਵਾਸਤੇ ਉਹ ਪਹੁੰਚ ਗਿਆ। ਉਹ ਤੁਸੀਂ ਪੰਜਾਬ ਵਾਲੇ ਕਿਉਂ ਨਹੀਂ ਪਹੁੰਚਦੇ? ਤੁਸੀਂ ਪਹੁੰਚੋ, ਰਾਤੇ ਰਾਤ ਪਹੁੰਚੋ, ਕੱਲ ਨੂੰ ਪਹੁੰਚੋ। ਇਹ ਮਾਹੌਲ ਗੌਰਮੈਂਟ ਖਰਾਬ ਕਰ ਰਹੀ ਹੈ। ਜਿਹੜਾ ਉੱਥੇ ਇਹ ਕਾਂਡ ਹੋਇਆ, ਇਹਨਾਂ ਨੇ ਭਈਆਂ ਤੋਂ ਇੱਟਾਂ ਮਰਾਈਆਂ ਪਹਿਲਾਂ, ਫਿਰ ਸਾਡੀਆਂ ਧੀਆਂ ਭੈਣਾਂ ਦੀਆਂ ਇਹਨਾਂ ਨੇ ਚੁੰਨੀਆਂ ਲਾਈਆਂ, ਫਿਰ ਸਾਡੇ ਨਿੰਗਾ ਸਿੰਘਾਂ ਦੇ ਜੋ ਮੋਰਚੇ ਤੇ ਗਏ ਸੀ ਉਹਨਾਂ ਦੇ ਵਿਛਾੜਾ ਮਾਰੀਆਂ। ਇਹ ਬਹਾਨੇ ਬਣਾ ਰਹੇ ਆ, ਇਹਨਾਂ ਕੋਲੇ ਕੋਈ ਰਾਹ ਨਹੀਂ ਹੋ ਰਿਹਾ। ਇਹ ਬਹਾਨੇ ਬਣਾ ਕੇ ਇਹ ਹੋ ਸਕਦਾ ਲਾਠੀ ਚਾਰਜ ਕਰਨ, ਹੋ ਸਕਦਾ ਗੋਲੀਆਂ ਚਲਾਉਣ। ਮੈਂ ਦੁਬਾਰੇ ਫਿਰ ਬੇਨਤੀ ਕਰਦਾ, ਜੇਕਰ ਬਾਅਦ ਚ ਆ ਕੇ ਤੁਸੀਂ ਇਹ ਗੱਲਾਂ ਕਹਿਣੀਆਂ ਵੀ ਸਾਡੇ ਨਾਲ ਧੱਕੇ ਹੋਏ ਆ ਤੇ ਫਿਰ ਸਾਡੇ ਸਰੀਰ ਚੱਕਣ ਨਾ ਆਇਆ ਜੇ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਸਤਿ ਸ੍ਰੀ ਅਕਾਲ। ਸੋ ਅਸੀਂ ਵੀਰ ਨੂੰ ਬੇਨਤੀ ਕਰਾਂਗੇ, ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਭਾਵਪੂਰਤ ਵਿਚਾਰਾਂ ਅੱਜ ਸਿੱਖ ਪੰਥ ਨੂੰ, ਉਹਨਾਂ ਵੀਰਾਂ ਨੂੰ ਸੰਦੇਸ਼ ਦਿੱਤਾ ਹੈ ਜਿਹੜੇ ਅਜੇ ਵੀ ਘਰਾਂ ਦੇ ਵਿੱਚ ਬੈਠੇ ਨੇ, ਚਾਹੇ ਉਹ ਗੁਰੂ ਕੀਆਂ ਲਾਡਲੀਆਂ ਫੌਜਾਂ ਹੋਣ, ਕਿਉਂਕਿ ਅੱਜ ਪੂਰਾ ਸੰਘਰਸ਼ ਮੱਘ ਚੁੱਕਿਆ ਹੈ। ਸੋ ਸਾਨੂੰ ਜ਼ਰੂਰਤ ਹੈ ਇੱਥੇ ਪਹੁੰਚਣ ਦੀ। ਅਸੀਂ ਬਾਬਾ ਜੀ ਦਾ ਵੀ ਧੰਨਵਾਦ ਕਰਦੇ ਹਾਂ। ਵੀਰ ਇੰਦਰਪਾਲ ਸਿੰਘ ਜੀ 2 ਮਿੰਟ ਦੇ ਲਈ ਆਉਣ। ਧੰਨਵਾਦ ਕਰਦੇ ਹਾਂ ਪਿੰਡ ਰੌਣੀ, ਖੁਰਦ ਤਹਿਸੀਲ ਮਰਿੰਡੇ ਤੋਂ ਨੇਤਰ ਸਿੰਘ ਜੀ, ਮਨਦੀਪ ਸਿੰਘ ਰੌਣੀ, ਅਮਰੀਕ ਸਿੰਘ ਜੀ, ਉਸ ਨਗਰ ਤੋਂ ਕਾਫੀ ਵੀਰ ਪਹੁੰਚੇ ਨੇ। ਸੋ ਸਾਰੇ ਹੀ ਨਗਰ ਦਾ ਪਿੰਡ ਰੌਣੀ ਤੋਂ ਅਸੀਂ ਧੰਨਵਾਦ ਕਰਦੇ ਹਾਂ। ਸੋ ਹੁਣ ਵੀਰ ਇੰਦਰਪਾਲ ਸਿੰਘ ਜੀ, ਉਸ ਤੋਂ ਬਾਅਦ 2 ਮਿੰਟ ਦੇ ਲਈ ਬਾਬਾ ਜੀ ਆ ਕੇ ਗਏ ਨੇ। ਉਸ ਤੋਂ ਬਾਅਦ ਫਿਰ ਢਾਡੀ ਜਥਾ ਤਿਆਰ ਰਹੇ। ਬਾਕੀ ਵੀਰਾਂ ਨੂੰ ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਢਾਡੀ ਜਥੇ ਤੋਂ ਬਾਅਦ ਕਾਫੀ ਦੂਰ ਤੋਂ ਆਈਆਂ ਪੈਣਾ, ਇਹਨਾਂ ਨੇ ਦੂਰ ਜਾਣਾ ਹੈ। ਸੋ ਇਹਨਾਂ ਤੋਂ ਬਾਅਦ ਫਿਰ ਅਗਲੇ ਆਪਣੇ ਬੁਲਾਰਿਆਂ ਨੂੰ ਟਾਈਮ ਦਿੱਤਾ ਜਾਵੇਗਾ। ਜੀ ਵੀਰ ਇੰਦਰਪਾਲ ਸਿੰਘ ਜੀ। ਗੁਰੂ ਸਾਹਿਬ ਦੀ
ਹਾਜ਼ਰੀ ਦੇ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਇੱਕ ਗੱਲ ਸਾਂਝੀ ਕਰਦਿਆਂ ਔਰ ਦੱਸਦਿਆਂ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਵੀ ਇਸ ਕੌਮੀ ਇਨਸਾਫ ਮੋਰਚੇ ਦੇ ਮੁੱਖ ਪ੍ਰਬੰਧਕ ਭਾਈ ਜਸਵਿੰਦਰ ਸਿੰਘ ਜੀ, ਭਾਈ ਪਾਲ ਸਿੰਘ ਜੀ ਫਰਾਂਸ, ਭਾਈ ਲਾਲ ਸਿੰਘ ਜੀ, ਇਹਨਾਂ ਸਾਰਿਆਂ ਨੇ ਵੀ ਘੱਟੋ ਘੱਟ 10-10 15-15 ਸਾਲ ਜੇਲ੍ਹ ਕੱਟੀ ਆ ਔਰ 2-3 ਸਾਲ ਹੀ ਇਹ ਪਹਿਲਾਂ ਜੇਲ੍ਹ ਤੋਂ ਰਿਹਾ ਹੋ ਕੇ ਆਏ ਨੇ। ਔਰ 2015 ਦੇ ਵਿੱਚ ਮੈਨੂੰ ਵੀ ਇਹਨਾਂ ਦੇ ਨਾਲ ਲੰਬਾ ਸਮਾਂ ਜੇਲ੍ਹ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ ਸੀ, ਬੜਾ ਕੁਝ ਸਿੱਖਣ ਨੂੰ ਮਿਲਿਆ। ਔਰ ਉਸ ਤੋਂ ਬਾਅਦ ਹੀ ਸ਼ਾਇਦ ਇਹਨਾਂ ਨੇ ਜਿਹੜਾ ਰਸਤਾ ਵਿਖਾਇਆ, ਜਿਸ ਤਰ੍ਹਾਂ ਦੀ ਅੰਦਰ ਸਾਰੀ ਆਪਣੀ ਜੀਵਨੀ ਦੱਸੀ ਸਿੰਘਾਂ ਦੀ, ਵੀ ਕਿਸ ਤਰ੍ਹਾਂ ਇਹਨਾਂ ਨੇ ਸੰਘਰਸ਼ ਕੀਤਾ। ਕਾਲ ਕੋਠੜੀਆਂ ਦੇ ਵਿੱਚ ਰੱਖਿਆ ਗਿਆ, ਕੇਵਲ ਨਹਾਉਣ ਵਾਸਤੇ, ਪੀਣ ਵਾਸਤੇ ਇੱਕ ਕੁੱਜੇ ਦੇ ਵਿੱਚ ਪਾਣੀ ਭਰ ਕੇ ਦੇ ਦਿੰਦੇ ਸੀ। ਕਿਸ ਤਰ੍ਹਾਂ ਸੰਘਰਸ਼ ਕਰਕੇ, ਤਸੀਹੇ ਸਹਿ ਕੇ ਇੰਨਾ ਸਮਾਂ ਬਤੀਤ ਕੀਤਾ ਆ। ਪਰ ਅੱਜ ਸਾਡੀ ਸੰਗਤ ਦਾ ਫਰਜ਼ ਕੀ ਬਣਦਾ? ਅਸੀਂ ਅੱਜ ਬਾਬਾ ਬੋਧ ਸਿੰਘ ਜੀ ਦੀ ਅਗਵਾਈ ਵਿੱਚ ਗੁਰਦਾਸਪੁਰ ਤੋਂ ਆਏ ਆ। ਜਿੰਨੀਆਂ ਵੀ ਸੰਪਰਦਾਵਾਂ ਨੇ ਪੂਰੇ ਪੰਜਾਬ ਦੇ ਵਿੱਚ, ਇਸੇ ਤਰ੍ਹਾਂ ਹੀ ਕਾਫਲਿਆਂ ਦੇ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਆ ਕੇ ਇੱਕ ਮੋਰਚੇ ਦੇ ਵਿੱਚ ਇਕਜੁੱਟਤਾ ਵਿਖਾਉਣ। ਜਿੰਨੀ ਵੀ ਸੰਗਤ ਆ, ਉਹਨਾਂ ਦਾ ਫਰਜ਼ ਬਣਦਾ ਆ ਕਿ ਜੇਕਰ ਮੋਰਚਾ ਢਹਿੰਦੀ ਕਲਾ ਵੱਲ ਜਾਂਦਾ ਤਾਂ ਵੀ ਤੁਸੀਂ ਬਰਾਬਰ ਦੇ ਜ਼ਿੰਮੇਵਾਰ ਜੇ, ਜੇਕਰ ਮੋਰਚਾ ਚੜ੍ਹਦੀ ਕਲਾ ਵੱਲ ਜਾਵੇ ਤੇ ਚਾਹ ਵੀ ਤੁਸੀਂ ਬਰਾਬਰ ਦੇ ਜ਼ਿੰਮੇਵਾਰ ਜੇ। ਇਸ ਕਰਕੇ ਹੁਣ ਤੁਹਾਡਾ ਵੀ ਫਰਜ਼ ਬਣਦਾ ਵੀ ਇੱਕ ਇੱਕ ਸਰੀਰ ਆਪਣਾ ਇਹ ਫਰਜ਼ ਸਮਝੇ ਕਿ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ ਨੂੰ, ਜਿੱਥੇ ਅਸੀਂ ਇੱਧਰ ਉੱਧਰ ਹੋਰ ਥਾਵਾਂ 'ਤੇ ਘੁੰਮਣ ਫਿਰਨ ਜਾ ਜਾਂਦੇ ਆ, ਉਹ ਇਸ ਮੋਰਚੇ ਨੂੰ ਮੁੱਖ ਰੱਖ ਕੇ ਇੱਥੇ ਹਾਜ਼ਰੀ ਆਪਣੀ ਪੱਕੀ ਕਰੋ, ਮੋਰਚੇ ਦੀਆਂ ਜੜ੍ਹਾਂ ਮਜ਼ਬੂਤ ਕਰੋ, ਤਾਂ ਕਿ ਮੋਰਚਾ ਇਸ ਵੇਲੇ ਪੂਰੇ ਜੋਬਨ ਦੇ ਉੱਤੇ ਆ। ਜਿਸ ਤਰ੍ਹਾਂ ਕਿਸਾਨੀ ਮੋਰਚੇ ਦਾ ਇਤਿਹਾਸ ਲਿਖਿਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਇਸ ਕੌਮੀ ਇਨਸਾਫ ਮੋਰਚੇ ਦਾ ਵੀ ਇਤਿਹਾਸ ਲਿਖਿਆ ਜਾਣਾ। ਹੁਣ ਤੁਸੀਂ ਆਪਣੀ ਭੂਮਿਕਾ ਤੈਅ ਕਰਨੀ ਆ ਕਿ ਤੁਸੀਂ ਆਪਣਾ ਇਤਿਹਾਸ ਦੇ ਵਿੱਚ ਨਾਂ ਕਿਹੜੀ ਕਲਮ ਦੇ ਨਾਲ ਲਿਖਾਣਾ ਆ। ਜ਼ਿੰਮੇਵਾਰੀ ਤੁਹਾਡੀ ਆ, ਮੋਰਚਾ ਸਾਰਿਆਂ ਦਾ ਸਾਂਝਾ ਆ। ਇਸ ਕਰਕੇ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੁਹਾਡਾ ਫਰਜ਼ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਵੀਰ ਇੰਦਰਪਾਲ ਸਿੰਘ ਜੀ ਦਾ। ਧੰਨਵਾਦ ਕਰਦੇ ਹਾਂ ਮਹਾਂਪੁਰਸ਼ ਬਾਬਾ ਕੁਲਵੰਤ ਲੱਖੋ ਰਾਹ, ਇਹ ਵੀ ਉਸੇ ਕਾਫਲੇ ਦੇ ਵਿੱਚ ਪਹੁੰਚੇ ਨੇ ਬਾਬਾ ਬੁੱਧ ਸਿੰਘ ਜੀ ਦੇ ਨਾਲ। ਬਾਬਾ ਕੁਲਵੰਤ ਸਿੰਘ ਜੀ ਲੱਖੋ ਰਾਹ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਸੰਗਤ ਜੀ, ਜਦੋਂ ਕੋਈ ਚੰਗੀ ਆਤਮਾ ਸੰਸਾਰ ਤੋਂ ਚਲੇ ਜਾਂਦੀ ਹੈ ਚੰਗੇ ਵਿਚਾਰਾਂ ਦੇ ਨਾਲ, ਸੋ ਉਸ ਤੋਂ ਜਾਣ ਤੋਂ ਪਿੱਛੋਂ ਆਪਾਂ 5-10 ਦਿਨ ਬੜਾ ਰੌਲਾ ਪਾਉਂਦੇ ਆ। ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ੋਰ ਲੱਗ ਜਾਂਦਾ ਏ, ਚਾਹੇ ਜਦੋਂ ਵੀਰਦੀਪ ਸਿੱਧੂ ਗਿਆ ਔਰ ਚਾਹੇ ਸਿੱਧੂ ਮੂਸੇ ਵਾਲਾ, ਕਾਫੀ ਰੂਹਾਂ ਇੱਥੋਂ ਗਈਆਂ, ਲੇਕਿਨ ਉਦੋਂ ਅਸੀਂ ਜ਼ੋਰ ਲਾਇਆ ਵੀ ਹਾਂ ਦੀਪ ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੋ ਇਹ ਵੀ ਉਹਨਾਂ ਦਾ ਇੱਕ ਰਸਤਾ ਸੀ, ਇਸ ਬਾਬਤ ਉਹਨਾਂ ਨੇ ਗੱਲ ਚੱਕੀ ਸੀ। ਲੇਕਿਨ ਅੱਜ ਪਤਾ ਨਹੀਂ ਕਿਉਂ ਅਸੀਂ 5-10 ਦਿਨ ਜ਼ੋਰ ਲਾ ਕੇ ਫਿਰ ਚੁੱਪ ਕਰ ਜਾਂਦੇ ਆ, ਲੇਕਿਨ ਸੰਘਰਸ਼ ਹਮੇਸ਼ਾ ਚੱਲਦੇ ਰਹਿੰਦੇ ਆ। ਸੋ ਅੱਜ ਵੱਡਾ ਸੰਘਰਸ਼ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ, ਜਿੱਕਣਾ ਮਹਾਂਪੁਰਸ਼ ਪਹਿਲਾਂ ਦੱਸ ਕੇ ਗਏ ਆ ਵੀ ਭਾਈ ਜਲਦੀ ਤੋਂ ਜਲਦੀ ਮੋਰਚੇ 'ਚ ਪਹੁੰਚੋ। ਹਰ ਇੱਕ ਨਗਰ ਨੂੰ ਬੇਨਤੀ ਹੈ ਵੀ ਹਰ ਇੱਕ ਨਗਰ ਦੀ ਪੱਕੀ ਹਾਜ਼ਰੀ ਮੋਰਚੇ ਤੇ ਹੋਵੇ। ਇੱਥੇ 5-10 ਵੀਰ, 5-10 ਸਰੀਰ ਪੱਕੇ ਮੋਰਚੇ ਦੇ ਵਿੱਚ ਬਾਰੀਆਂ ਬੰਨ ਕੇ ਬੈਠਣ, ਤਾਂ ਕਿ ਅਸੀਂ ਜਲਦੀ ਤੋਂ ਜਲਦੀ ਸਫਲਤਾ ਵੱਲ ਜਾ ਸਕੀਏ। ਸੋ ਹੁਣ ਬੇਨਤੀ ਕਰਦੇ ਹਾਂ, ਆਪਾਂ ਮਹਾਂਪੁਰਸ਼ ਆਪਣੇ ਕੋਲ ਖੜੇ ਨੇ, ਭਾਈ ਬੈਲੋ, ਸਭ ਤੋਂ ਪਹਿਲੋਂ ਜਥੇਦਾਰ ਮੇਲਾ ਸਿੰਘ ਜੀ, ਜਥੇਬੰਦਕ ਪ੍ਰਚਾਰਕ ਬੁੱਢਾ ਦਲ ਦਲ ਪੰਥ ਤੋਂ। ਸੋ ਬਾਬਾ ਜੀ 2 ਮਿੰਟ ਆਪਣਾ ਜਿੰਨਾ ਕੁ ਚਲੋ ਸਮਾਂ ਇਹ ਵਿਚਾਰਾਂ ਦੀ ਸਾਂਝ ਪਾਉਣਗੇ। ਉਸ ਤੋਂ ਬਾਅਦ ਢਾਡੀ ਜਥਾ ਮੁੱਖ ਆਪਣਾ ਸੁਰਿੰਦਰ ਸਿੰਘ ਜੀ ਸਫਰੀ ਕਰਤਾਰਪੁਰ ਇੰਟਰਨੈਸ਼ਨਲ ਪੰਥਕ ਢਾਡੀ ਜਥਾ,
ਬੀਬੀਆਂ ਦਾ ਪਟਿਆਲੇ ਵਾਲੇ, ਸੋ ਉਹਨਾਂ ਨੂੰ ਬੇਨਤੀ ਆ ਉਹ ਤਿਆਰੀ ਰੱਖਣ। ਸੋ ਉਹਨਾਂ ਤੋਂ ਬਾਅਦ ਉਹ ਸੰਗਤਾਂ ਦੇ ਦਰਸ਼ਨ ਕਰਨਗੇ ਜੀ। ਛਤਰ ਚਬਰ ਤਖਤਾਂ ਦੇ ਮਾਲਕ, ਗੱਦੀ ਤੇ ਵਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਿੱਘੀ ਗੋਦ ਵਿੱਚ ਮਿਲ ਜੁਲ ਬੈਠਾ ਜੁਝਾਰੂ ਗੁਰੂ ਖਾਲਸਾ ਜੀਓ। ਬੁਲਾਓ ਫਤਿਹ ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜਿਹੜਾ ਇਹ ਕੌਮੀ ਮੋਰਚਾ ਹੈ, ਇਹ ਖਾਲਸਾ ਪੰਥ ਦੀ ਆਨ ਸ਼ਾਨ ਦੇ ਉੱਤੇ ਟਿਕਿਆ ਹੋਇਆ ਹੈ। ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਥੋੜ੍ਹੀਆਂ ਜਿਹੀਆਂ ਵਿਚਾਰਾਂ ਕਰ ਲਈਏ। ਇੱਕ ਮੇਰੇ ਵੀਰ ਨੇ ਬੋਲਿਆ ਸੀ ਵੀ ਜੇ ਕਿਸੇ ਕੋਲੇ ਕੋਈ ਦੇਣ ਆ ਉਹ ਦੇ ਸਕਦਾ ਹੈ। ਇੱਕ 18ਵੀਂ ਸਦੀ ਦੀ ਗੱਲ ਚੱਲੀ ਸੀ, ਉਹ ਵੀ ਤੁਹਾਡੇ ਅੱਗੇ ਵਿਚਾਰ ਰੱਖ ਦਈਏ ਵੀ 18ਵੀਂ ਸਦੀ ਦੇ ਵਿੱਚ ਕੈਸਾ ਸੀ ਖਾਲਸਾ। ਅੱਜ ਬਹੁ ਗਿਣਤੀ ਖਾਲਸਾ ਆਪਦੀ ਮਰਜ਼ੀ ਦੇ ਮੁਤਾਬਕ ਮਨਮੁਖ ਸਜਿਆ ਫਿਰਦਾ ਹੈ। ਸਤਿਗੁਰ ਨੇ ਤਿਆਰ ਪ੍ਰਤਿਆਰ ਬਾਣੇ ਦੇ ਵਿੱਚ ਖਾਲਸਾ ਸਾਜਿਆ। ਸਭ ਕੱਪੜੇ ਉਤਾਰੇ ਸੀ, ਲੇਕਿਨ ਕੱਲਾ ਬਾਣਾ ਹੀ ਦਿੱਤਾ ਸੀ ਖਾਲਸੇ ਨੂੰ। 18ਵੀਂ ਸਦੀ ਦੇ ਤਾਂ ਅਸੀਂ ਵਿਚਾਰ ਲਿਆਉਨੇ ਆ। ਕਿਤੇ ਐ ਸੋਚਿਆ ਵੀ ਅਸੀਂ ਕਿਤੇ ਗੁਰੂ ਘਰ ਦੀ ਵਿਰੋਧ ਤਾਂ ਨਹੀਂ ਕਰ ਰਹੇ, ਪਾਤਸ਼ਾਹ ਦਾ ਵਿਰੋਧ ਤਾਂ ਨਹੀਂ ਕਰ ਰਹੇ ਅਸੀਂ ਮਨਮੁਖ ਬਾਣਾ ਪਾ ਕੇ। ਜਿਵੇਂ ਖਾਲਸਾ ਮਹਾਰਾਜ ਨੇ ਸਾਜਿਆ, ਤਿਆਰ ਪ੍ਰਤਿਆਰ ਨੀਲੇ ਬਾਣੇ ਦੇ ਵਿੱਚ ਇਕੱਤਰ ਹੋ ਸਾਰੇ। ਜੇ ਸਤਿਗੁਰਾਂ ਦੇ ਨਾਂ ਦੇ ਉੱਤੇ ਮੋਰਚਾ ਹੀ ਲਾਇਆ ਤਾਂ ਸਤਿਗੁਰ ਦਾ ਬਖਸ਼ਿਆ ਹੋਇਆ ਬਾਣਾ ਪਾਉਣਾ ਸਾਨੂੰ ਕੋਈ ਕੀ ਕਹਿੰਦਾ ਹੈ। ਸ਼ਾਸਤਰ ਤੇ ਬਾਸਤਰ ਸਾਡੀਆਂ ਦੋ ਮਹਾਰਾਜ ਨੇ ਬਖਸ਼ੀਆਂ ਸਨ। ਅਸੀਂ ਲਾ ਕੇ ਸ਼ਾਸਤਰ ਤੇ ਬਾਸਤਰ ਦੋਨੇ ਬਖਸ਼ਾਂ ਪਾਸੇ ਧਰਤੀਆਂ। ਸੁਫਨਾ ਖਾਲਸਾ ਰਾਜ ਦਾ ਲੈਨੇ ਆ। ਇਹ ਵਰਦੀ ਸਾਨੂੰ ਅੰਗਰੇਜ਼ਾਂ ਨੇ ਪਵਾਈ ਆ ਖਾਲਸੇ ਨੂੰ ਮਾਰ ਕੇ। ਖਾਲਸਾ ਜੀ, ਅਸੀਂ ਅੱਜ ਵੀ ਅੰਗਰੇਜ਼ ਬਣੇ ਫਿਰਦੇ ਆ। ਅੰਗਰੇਜ਼ਾਂ ਦੀ ਸੋਚ ਹੈ, ਅੰਗਰੇਜ਼ਾਂ ਦੀ ਸਾਰਾ ਕੁਝ ਲਿਖਿਆ। ਅੰਗਰੇਜ਼ਾਂ ਨੇ 1925 ਦੇ ਵਿੱਚ ਅੰਗਰੇਜ਼ ਬਾੜ ਕੇ ਗੁਰਦੁਆਰਿਆਂ ਦੇ ਵਿੱਚ 1947 ਚ ਖਾਲਸਾ ਰਾਜ ਦਾ ਅੰਗੂਠਾ ਲਵਾਇਆ। ਖਾਲਸਾ ਰਾਜ ਵੇਚਿਆ ਲੋਕਾਂ ਨੇ ਸਾਡਾ। ਖਾਲਸਾ ਜੀ, 10 ਲੱਖ ਲੋਕ ਬੇਘਰ ਹੋਏ। ਕੋਈ ਹਿੰਦੁਸਤਾਨ ਪਾਕਿਸਤਾਨ ਦਾ ਰੌਲਾ ਨਹੀਂ ਸੀ। ਜਿਹਦੀਆਂ ਕੁਛੜਾਂ 'ਚ ਲੀਡਰਾਂ ਦੇ ਤੁਸੀਂ ਅੱਜ ਚੜ੍ਹੇ ਫਿਰਦੇ ਹੋ, ਇਹਨਾਂ ਦੇ ਕਾਰਨਾਮੇ ਸਨ। ਧੀਆਂ ਭੈਣਾਂ ਦੀ ਬੇਪਤੀ ਹੋਈ। ਦੇਖੋ ਸਾਡਾ ਕਿੰਨਾ ਨੁਕਸਾਨ ਹੋਇਆ। ਉਧਰ ਲਿਆਂਦੀਆਂ ਜਾਇਦਾਦਾਂ ਉੱਧਰ ਰਹਿ ਗਈਆਂ, ਉੱਧਰ ਲਿਆਂਦੀਆਂ ਜਾਇਦਾਦਾਂ ਉੱਧਰ ਲੈ ਗਈਆਂ। ਉਹ ਅੰਗਰੇਜ਼ਾਂ ਦੀਆਂ ਸੋਚਾਂ ਨੇ। ਇਹ ਅੰਗਰੇਜ਼ਾਂ ਦੀ ਦੇਣ ਸੀ ਤੁਹਾਨੂੰ। ਅੱਜ ਤੱਕ ਦੇਖੋ ਸਾਡੀ ਆਪ ਦੀ ਉਮਰ ਦੇ ਵਿੱਚ ਹਰ ਇੱਕ ਦੁਕਾਨਦਾਰ ਸਿਰ ਢੱਕ ਕੇ ਬਹਿੰਦਾ ਸੀ। ਖਾਲਸਾ ਪੰਥ ਦੀ ਉੱਥੇ ਤੱਕ ਲਹਿਰ ਤੁਰੀ ਆਉਂਦੀ ਸੀ ਪਿੱਛੋਂ। ਅੱਜ ਦੇਖੋ ਸਾਡੇ ਜਵਾਕ ਦੇ ਸਿਰ ਤੇ ਕਿਸੇ ਦੇ ਪੱਗ ਦਿਖਾ ਦਿਓ, ਸਿਰ ਦੇ ਸਭ ਦੇ ਵਾਲ ਕੱਟੇ ਗਏ। ਖਾਲਸਾ ਜੀ, ਅੰਗਰੇਜ਼ ਲੋਕ ਨੇ ਇਹ, ਅੰਗਰੇਜ਼ਾਂ ਦੀ ਵਰਦੀ ਪਾਈ ਆ। ਤੁਸੀਂ ਸੰਭਲ ਨਾ ਕਰੋ। ਜੇ ਤੁਸੀਂ ਨਾ ਸੰਭਲੇ, ਜੇ ਤੁਸੀਂ ਦਿਲੋਂ ਇਹਦੇ ਵਿੱਚ ਗੱਲ ਨੂੰ ਮੰਨਦੇ ਹੋ ਵੀ ਅਸੀਂ ਇੱਕ ਥਾਂ ਇਕੱਤਰ ਹੋਈਏ, ਸਤਿਗੁਰ ਦੇ ਬਾਣੇ 'ਚ ਇਕੱਤਰ ਹੋ ਜਾਓ। ਵਾਅਦਾ ਕਰਦੇ ਆ ਵਿਸਾਖੀ ਤੱਕ ਵਿਸ਼ਵ ਦਾ ਖਾਲਸਾ ਰਾਜ ਤੁਹਾਡੇ ਪੱਲੇ ਪਾ ਦੇਣਾ ਮਹਾਰਾਜ ਨੇ। ਨੀਲੇ ਬਾਣੇ ਦੇ ਵਿੱਚ ਤਿਆਰ ਪ੍ਰਤਿਆਰ ਹੋਣਾ ਪੈਣਾ ਹੈ। ਸਭ ਝੂਠ ਹੈ। ਇਹ ਬਾਣਾ ਲੋਕਾਂ ਨੇ ਆਪਦੀ ਮਰਜ਼ੀ ਨਾਲ ਪਾਇਆ। ਮਨਮੁਖ ਲੋਕ ਨੇ ਇਹ ਘਰ ਦਾ ਵਿਰੋਧ ਕਰਦੇ ਨੇ ਮਹਾਰਾਜ ਦੀ ਸੋਚ ਦਾ। ਜੇ ਨਹੀਂ ਕਰਦੇ ਤਾਂ ਦੱਸਣ। 5 ਪਿਆਰੇ ਆਉਂਦੇ ਆ, ਭੱਜੇ ਆਉਂਦੇ ਨੇ ਮਗਰੋਂ। ਅੰਗਰੇਜ਼ੀ ਬਾਣਾ ਪਾਇਆ ਹੁੰਦਾ ਹੈ, ਲਿਫਾਫੇ ਦੇ ਵਿੱਚੋਂ ਕੱਢੇ ਬਾਣ ਚੋਲੇ, ਜਰਕ ਦੇਣੇ ਪਾਏ ਤੇ ਖਾਲਸਾ ਤਿਆਰ ਪ੍ਰਤਿਆਰ ਹੋਇਆ। ਅੰਮ੍ਰਿਤ ਛਕਾਇਆ ਤੇ ਫਿਰ ਲਿਫਾਫੇ ਦੇ ਵਿੱਚ ਚੋਲੇ ਪਾਏ। ਇਹ ਕਿੱਥੋਂ ਦੀ ਖੇਡ ਹੈ ਭਾਈ? ਇਹ ਕਿਹਨੇ ਬਣਾਈ ਹੈ? ਆਹ ਖਾਲਸਾ ਕਿਹਨੇ ਸਾਜਿਆ? ਇਹ ਅਸੀਂ ਸਵਾਲ ਕਰਦੇ ਹਾਂ, ਜਵਾਬ ਵੀ ਮੰਗਦੇ ਹਾਂ। ਇਹ ਵੀ ਜਿਹੜਾ ਆਪਦੀ ਮਨਮਤ ਦੇ ਨਾਲ ਖਾਲਸਾ ਬਣਿਆ ਫਿਰਦਾ ਹੈ, ਉਹ ਤੁਹਾਡੀ ਬਿਮਾਰੀ ਇਹ ਹੈ। ਇਹ ਸਿਆਸੀ ਲੋਕਾਂ ਨੇ ਤੁਹਾਨੂੰ ਇੱਧਰੋਂ ਕੱਢ ਰੱਖਿਆ। ਜੇ ਤੁਸੀਂ ਬਾਣਾ ਪਾ ਲਓ, ਸਿਆਸੀ ਲੋਕਾਂ ਦੀ ਘੰਟਾ ਨਹੀਂ ਤੋੜ ਹੋਣੀ। ਇਹ ਆਪਦਾ ਰਾਜ ਆ ਜਿਹੜਾ ਪੁੱਤਰਾਂ ਤੱਕ ਲਿਜਾਂਦੇ ਨੇ, ਲੇਕਿਨ ਖਾਲਸੇ ਨੇ ਕਦੇ ਪੁੱਤਰ ਨੂੰ ਰਾਜ ਨਹੀਂ ਦਿੱਤਾ। ਖਾਲਸੇ ਨੇ ਸੰਗਤਾਂ ਨੂੰ ਵੱਡਾ ਕਰਿਆ। ਜੇ ਤੁਸੀਂ ਮੇਰੇ ਵੀਰੋ ਜਿੱਥੇ ਤਿਸਕੀ ਵੀ ਦੇਸ਼ ਵਿਸ਼ੇਸ਼ ਦੇ ਵਿੱਚ ਸੁਣਦੇ ਹੋ, ਬਾਣਾ ਪਹਿਨੋ ਨੀਲਾ ਸਤਿਗੁਰਾਂ ਦਾ, ਤਿਆਰ ਪ੍ਰਤਿਆਰ ਹੋ ਕੇ ਇੱਕ ਮੰਚ ਤੇ ਇਕੱਠੇ ਹੋ। ਦਿੱਲੀ ਤੁਹਾਡੇ ਜਵਾਕਾਂ ਨੂੰ ਮੂਹਰੇ ਲਾ ਕੇ ਤੁਹਾਡੀ ਝੋਲੀ ਛੱਡ ਕੇ ਜਾਊ। ਅਸੀਂ ਆਪੋ ਆਪਦੀਆਂ ਡਬਲੀਆਂ ਵਜਾਉਂਦੇ ਆ, ਆਪੋ ਆਪਦੇ ਹੋਰ ਤਰ੍ਹਾਂ 100 ਤਰ੍ਹਾਂ ਦੀਆਂ ਖੇਡਾਂ ਕਰਦੇ ਆ। ਇਹਨਾਂ 'ਚ ਕੋਈ ਦਮ ਹੈ? ਕਿਉਂ ਮਹਾਰਾਜ ਦੇ ਕੋਲੇ ਖੜ ਕੇ ਨਿੰਦਿਆ ਕਰਦੇ ਹੋ, ਕਿਸੇ ਦੇ ਚੱਕਰ ਛਾਲਦੇ ਹੋ? ਸਾਨੂੰ ਸਭ ਨੂੰ ਪਤਾ ਕਿੱਥੇ ਕੀ ਹੋਇਆ ਹੈ।
ਸਾਨੂੰ ਇਹ ਵੀ ਪਤਾ ਵੀ ਬਾਣੇ ਦੇ ਵਿੱਚ ਕਿੱਡੀ ਪਾਵਰ ਹੈ। 86 ਲੋਕਾਂ ਨੂੰ ਵੀ ਪਤਾ ਹੈ, ਪਰ ਬਿਆਨਾ ਲਾਹੁਣ ਦੇ ਉੱਤੇ ਚੜ੍ਹਦੇ ਤੋਂ ਲਹਿੰਦੇ ਤੱਕ ਅੰਗਰੇਜ਼ਾਂ ਦਾ ਰਾਜ ਸੀ। ਚੜ੍ਹਦੇ ਤੋਂ ਲਹਿੰਦੇ ਤੱਕ ਬਾਣਾ ਲਾਹੁਣ ਦੇ ਉੱਤੇ ਜ਼ੋਰ ਲੱਗਿਆ। ਤੇ ਗੁਰੂ ਰੂਪ ਸਾਧ ਸੰਗਤ ਜੀ, ਹੁਣ ਤੁਸੀਂ ਜੇ ਤਿਆਰ ਪਰ ਤਿਆਰ ਹੋ ਜਾਓਗੇ, ਉਹਨਾਂ ਦੀ ਸੋਚ ਨੂੰ ਤਾਂ ਹੀ ਖਤਮ ਕਰ ਸਕਦੇ ਹੋ ਜੇ ਤੁਸੀਂ ਇੱਕ ਬਾਣੇ ਦੇ ਥੱਲੇ ਇਕੱਤਰ ਹੋ ਜਾਓ। ਬਾਣਾ ਸਾਡੇ ਸਤਿਗੁਰ ਦਾ ਹੈ, ਇਹ ਕਿਸੇ ਦਾ ਬਾਣਾ ਨਹੀਂ। ਜੇ ਤੁਸੀਂ ਆਖੋਗੇ ਨਿਹੰਗਾਂ ਦਾ ਬਾਣਾ ਹੈ ਤਾਂ ਸਾਡਾ ਪਿਓ 10ਵੇਂ ਪਾਤਸ਼ਾਹ ਵੀ ਨਿਹੰਗ ਸੀ, ਉਹਨੂੰ ਵੀ ਕੋਈ ਇਹ ਗੱਲ ਨਹੀਂ ਕਹਿ ਸਕਦਾ। ਜੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਉਹ ਵੀ ਨਿਹੰਗਾਂ ਦਾ ਮੁੰਡਾ ਸੀ। ਜੇ ਉਵੇਂ ਬਾਣਾ ਕਰ ਲਓ, ਅੱਜ ਰਾਜ ਕਰ ਲਓ। ਸਰਕਾਰ ਨੂੰ ਜਾਮ ਕਰਨਾ ਕੀ ਔਖਾ ਹੈ? ਪਿੰਡਾਂ ਦੇ ਵਿੱਚ ਦਫ਼ਤਰ ਖੋਲੋ। ਉਹ ਚੋਰਾਂ ਦੇ ਤੁਸੀਂ ਬੜੇ ਦਫ਼ਤਰ ਖੋਲ੍ਹੇ 86 ਲੋਕਾਂ ਦੇ, ਕਿਤੇ ਮਹਾਰਾਜ ਦੇ ਘਰ ਦਾ ਦਫ਼ਤਰ ਖੋਲ੍ਹਿਆ? ਜਿੱਥੇ ਖੁੱਲ੍ਹਾ ਉਹ ਵੀ ਉਹੋ ਜਿਹੇ ਲੋਕ ਹੀ ਨੇ। 86 ਲੋਕ ਉਹ ਗੁਰੂ ਘਰਾਂ ਦੇ ਦਫ਼ਤਰਾਂ 'ਚ ਬੈਠੇ ਨੇ। ਤੁਸੀਂ ਕਰੋ, ਖੋਲ੍ਹੋ ਪਿੰਡਾਂ ਦੇ ਵਿੱਚ ਦਫ਼ਤਰ, ਮਰਦਮਸ਼ੁਮਾਰੀ ਕਰੋ ਪਿੰਡਾਂ ਦੀ। ਦੇਖੋ ਧੀਆਂ ਭੈਣਾਂ ਕਿਤੇ ਵਿੱਚ ਵੜ ਕੇ ਦੇਖਿਆ ਪਿੰਡਾਂ ਦੇ ਕਿਵੇਂ ਤੜਫੀ ਜਾਂਦੀਆਂ। ਪਿੰਡਾਂ ਦੀ ਮਰਦਮਸ਼ੁਮਾਰੀ ਕਰੋ। ਸਰਕਾਰ ਨੂੰ ਫ੍ਰੀ ਹੈਲਥ ਤੇ ਸਰਕਾਰ ਬਣੀ ਆ, 40 ਮਰੀਜ਼ ਪਿੰਡਾਂ ਦੇ ਵਿੱਚੋਂ ਨਿਕਲਣਗੇ। ਕਿੰਨੇ ਗੋਡਿਆਂ ਵਾਲੇ ਆ, ਕਿੰਨੇ ਕੈਂਸਰ ਵਾਲੇ ਨੇ, ਕਿੰਨੇ ਸਾਧ ਸੰਗਤ ਜੀ ਟੀਬੀ ਵਾਲੇ ਆ, ਕਿੰਨੇ ਦਿਮਾਗੀ ਪਰੇਸ਼ਾਨ ਆ, ਤੇ ਕਿੰਨਾਂ ਦੇ ਹਾਰਟ ਅਟੈਕ ਵਾਲੇ ਨੇ। ਸਰਕਾਰ ਨੂੰ ਚੁਕਾਓ ਤਕੜੇ ਹੋ ਕੇ। ਸਰਕਾਰ ਤਾਂ ਨਿਭਦੀ ਫਿਰੂ, ਪਰ ਅਸੀਂ ਝੂਠੀਆਂ ਛੋਟਾਂ ਲੈਣ ਜਾਣਦੇ ਆ। ਅਸੀਂ ਪੰਥ ਵਾਲੇ ਦਫ਼ਤਰ ਖੋਲਾਂਗੇ ਤੁਹਾਡੇ, ਜਿੱਥੇ ਕੋਈ ਮਰਜ਼ੀ 5 ਸਿੰਘ ਤਿਆਰ ਪਰ ਤਿਆਰ ਹੋ ਜਾਓ। ਬਾਣੇ ਵਾਲੇ ਸਿੰਘ 5, ਬਾਣੇ ਦੇ ਵਿੱਚ ਰਾਜ ਆ ਖਾਲਸਾ, ਹੋਰ ਕਿਸੇ ਪਾਸੇ ਰਾਜ ਨਹੀਂ। ਝੂਠਾ ਰਾਜ ਅੰਗਰੇਜ਼ਾਂ ਵਾਲਾ ਸਾਡੇ ਤੇ ਵਰਤਦੇ ਆ, ਤੇ ਸਾਨੂੰ ਜਿਵੇਂ ਜੀ ਕਰਦਾ ਲੁੱਟਦੇ ਨੇ। ਨਾਲੇ ਤਾਂ ਆਪਾਂ ਇਹਨਾਂ ਤੋਂ ਜਿਹੜਾ ਤੁਸੀਂ ਬੇਅਬਦੀਆਂ ਦਾ ਹਿਸਾਬ ਕਿਤਾਬ ਦੀਆਂ ਗੱਲਾਂ ਕਰਦੇ ਹੋ ਨਾ, ਬਾਣੇ ਜਾਓ ਆਪਣੀਆਂ ਅਦਾਲਤਾਂ ਲਾਵਾਂਗੇ, ਸ਼ਰੇਆਮ ਫੜਾਂਗੇ ਸੰਗਲ ਲਾਲਾ। ਅੱਜ ਕੀ ਖਾਲਸਾ ਕਿਤੇ 18ਵੀਂ ਸਦੀ ਵਾਲਾ ਗਿਆ ਹੈ, ਪਰ ਛੋਟੀ ਮੱਤ ਖੋਟੀ ਹੋ ਗਈ ਇਹਨਾਂ ਦੇ ਮਗਰ ਲੱਗ ਕੇ। ਤਿਆਰ ਪਰ ਤਿਆਰ ਹੋ ਖਾਲਸਾ ਜੀ। ਇਹਨਾਂ ਨੂੰ ਮਰੀਜ਼ ਲਦਾਓ ਐਮਐਲਏ ਨੂੰ। ਪਹਿਲਾਂ ਜੇ ਆਪਣੇ ਘਰ 'ਚ ਕੋਈ ਬਿਮਾਰ ਹੋਵੇ, ਆਪਾਂ ਮਰੀਜ਼ ਚੱਕਦੇ ਹੁੰਦੇ ਹਾਂ ਕਿ ਗੱਡੀਆਂ ਲੈ ਕੇ ਸ਼ੁਗਲ ਕਰਨ ਜਾਂਦੇ ਹੁੰਦੇ ਹਾਂ? ਇਹਨਾਂ ਨੇ ਕਦੇ ਵੀ ਆ ਕੇ ਇਲਾਕੇ ਦੇ ਵਿੱਚ ਆਖਿਆ ਨਹੀਂ ਵੀ ਤੁਹਾਡੇ ਕੋਈ ਦੁੱਖਦਾ ਸੁੱਖਦਾ ਭਾਈ। ਉਹ ਸਾਡਾ ਫਰਜ਼ ਬਣਦਾ ਖਾਲਸੇ ਦਾ। ਖਾਲਸਾ ਸਮਾਜ ਸੇਵੀ ਹੈ, ਪਹਿਲਾ ਖਾਲਸਾ ਸਮਾਜ ਸੇਵੀ ਹੈ। ਉਹ ਜਦੋਂ ਸਮਾਜ ਦੀ ਸੇਵਾ ਕਰੋਗੇ, ਰਾਜ ਕਿਹਨੂੰ ਦੇਣਾ ਉਹਨਾਂ ਨੇ? ਜਿਹੜਾ ਦੁੱਖ ਸੁੱਖ ਸੁਣਦਾ ਹੈ ਉਹੀ ਉਹਨਾਂ ਦਾ ਰਾਜ ਕਰਦਾ ਹੈ। ਆ ਪ੍ਰੇਮੀ ਦੇਖ ਲਓ, ਸਿੱਧੇ ਗਲ ਪੈਂਦੇ ਹੋ ਤੁਸੀਂ, ਸਿੱਧੇ ਲੜਦੇ ਆਪਾਂ ਉਹ ਕਰਤਾ ਉਹ ਕਰਤਾ। ਆਪਦੇ ਕਿ ਨਹੀਂ ਕਿਤੇ ਨਿਗਾਹ ਮਾਰੀ ਅਸੀਂ ਕੀ ਕਰਤਾ? ਉਹ ਦੁੱਖ ਸੁੱਖ ਸੁਣਦੇ ਨੇ ਲੋਕ, ਉਹਨਾਂ ਨੂੰ ਪਤਾ ਹੈ ਵੀ ਗੁਰੂ ਨਾਨਕ ਦੇ ਘਰ ਦੀ ਕੀ ਪਰਥਾ, ਹਰੇਕ ਸਪੈਂਡ ਕਰਦਾ ਹੈ। ਆਪ ਤਾਂ ਛੱਡ ਕੇ ਆਪ ਤਾਂ ਲੀਡਰ ਹੋ ਗਏ, ਕੋਈ ਹੱਥ ਨਹੀਂ ਲਾਉਂਦਾ ਕਿਸੇ ਗੱਲ ਦੇ। ਤਾਂ ਕਰਕੇ ਵੀਰੋ ਇਹ ਦੋਨੇ ਗੱਲਾਂ ਦਾ ਜਵਾਬ ਦੇਣ ਆਏ ਹੈ। ਨਹੀਂ ਤਾਂ 18ਵੀਂ ਸਦੀ ਦਾ ਖਾਲਸਾ ਕਹੇ ਜਾ ਸੀ। 18ਵੀਂ ਸਦੀ ਦਾ ਖਾਲਸਾ ਤਿਆਰ ਪਰ ਤਿਆਰ ਸੀ, ਤਾਂ ਹੀ ਜੰਗਾਂ ਲੜੀਆਂ। ਹੁਣ ਗੁਰਦੁਆਰਿਆਂ 'ਚ ਵੀ ਸਾਡੇ ਸ਼ਾਸਤਰ ਪਏ ਨੇ, ਉਹੀ ਅੰਗਰੇਜ਼ ਚੱਕ ਚੱਕ ਦਿਖਾਈ ਜਾਂਦੇ ਨੇ ਖਾਲਸੇ ਦੇ। ਧਿਆਨ ਕਰੋ। ਨਾਲੇ ਅਸੀਂ ਇਹ ਕਹਿੰਦੇ ਹਾਂ ਵੀ ਕੋਈ ਦੇਣ ਕਿਹਦੇ ਕੋਲੇ ਉਹ ਦੇਵੇ। ਅਸੀਂ ਖਾਲਸਾ ਰਾਜ ਦਿੰਦੇ ਹਾਂ ਪੰਥ ਵੱਲੋਂ। ਹੋ ਲਾ ਦਿਓ ਵਿਦੇਸ਼ੀ ਬਾਣਾ, ਓਏ ਖਾਲਸਾ ਰਾਜ ਲੈ ਜਾਓ। ਲਾ ਦਿਓ ਵਿਦੇਸ਼ੀ ਬਾਣਾ, ਓਏ ਖਾਲਸਾ ਰਾਜ ਚੱਕ ਲੋ। ਅਸੀਂ ਸ਼੍ਰੋਮਣੀ ਪੰਥਕ ਅਕਾਲੀ ਬੁੱਢਾ ਦਲ, 5ਵਾਂ ਤਖਤ, ਜਿਨ੍ਹਾਂ ਦੇ ਜਥੇਦਾਰ ਸਿੰਘ ਸਾਹਿਬ ਜਹਦਰ ਬਾਬਾ ਮਾਨ ਸਿੰਘ ਜੀ ਕਾਲੀ, ਜੋ ਪਹਿਲਾਂ ਵੀ ਸਿੰਘੂ ਬਾਰਡਰ ਦੇ ਉੱਤੇ ਪੰਥ ਦੀ ਅਗਵਾਈ ਕੀਤੀ, ਅੱਜ ਵੀ ਸਾਰਾ ਰਾਜ ਸਾਜ ਅਸੀਂ ਇਸ ਪਾਸੇ ਬੁੱਢਾ ਦਲ ਉਤਰਿਆ ਹੋਇਆ ਹੈ। 17ਵੀਂ ਸਦੀ ਦੇ ਵਿੱਚ ਵੀ ਬੁੱਢਾ ਦਲ 18ਵੀਂ 'ਚ ਵੀ ਲੜਦਾ ਸੀ, ਅੱਜ ਵੀ ਲੜਦੇ ਆ। ਸਾਹਮਣੇ ਸਾਡਾ 7ਵਾਂ ਜਥੇਦਾਰ ਆਪਣੀ ਕੌਮ ਦਾ, ਪੰਥ ਦਾ ਤੇ ਅਕਾਲ ਤਖਤ ਸਾਹਿਬ ਦਾ ਜਹੇਦਾਰ ਉਹ ਬਾਬਾ ਹਨੂਮਾਨ ਸਿੰਘ ਜੀ ਤੁਹਾਡੇ ਸਾਹਮਣੇ ਸ਼ਹੀਦ ਹੋਇਆ ਬੈਠਾ ਹੈ। ਪੰਥ ਕਿੱਥੇ ਗਿਆ? ਪੰਥ ਦੇ ਨਾਲੋਂ ਛੱਡ ਕੇ ਚੋਰਾਂ ਨਾਲ ਪਾਈਆਂ ਜਾ ਰਹੀਆਂ, ਤਾਂ ਹੀ ਸੜਕਾਂ ਦੇ ਉੱਤੇ ਰੁਲਦੇ ਫਿਰਦੇ ਹੋ। ਪੰਥ ਦੇ ਨਾਲ ਜੁੜ ਕੇ ਦੇਖੋ, ਤੁਹਾਨੂੰ ਇੱਥੇ ਹੀ ਰਾਜ ਦੇ ਦਿਆਂਗੇ। ਮੈਂ ਟਾਈਮ ਜ਼ਿਆਦਾ ਨਹੀਂ ਲੈਂਦਾ, ਗੱਲਾਂ ਹੋਰ ਵੀ ਬਹੁਤ ਕਰਨ ਦੀਆਂ ਸੀ, ਪਰ ਮੇਰੇ ਵੀਰ ਬੈਠੇ ਨੇ। ਫਿਰ ਕੋਈ ਨਹੀਂ, ਰਹਿੰਦੀਆਂ ਕੱਲ੍ਹ ਨੂੰ ਕਰ ਲਾਂਗੇ। ਜੇ ਕਿਸੇ ਨੇ ਰਾਜ ਲੈਣਾ ਹੈ 94 176 25 391 ਭਾਈ ਬੈਲੋ ਸਭ ਤੋਂ ਪਹਿਲੋਂ ਜਹੇਦਾਰ ਮੇਲਾ ਸਿੰਘ ਜਥੇਬੰਦਕ ਪ੍ਰਚਾਰਕ ਬੁੱਢਾ ਦਲ, ਉਹ ਸਾਹਮਣੇ ਦਫ਼ਤਰ ਹੈ। ਉੱਥੇ ਮੈਂ ਉੱਥੇ ਗੁਰੂ ਘਰ ਦਾ ਦਫ਼ਤਰ ਦੇ ਵਿੱਚ ਬਹਿਣਾ। ਜਿਹਨੇ ਕੋਈ ਰਾਜ ਲੈਣਾ ਹੋਵੇ ਉੱਥੇ ਆ ਸਕਦਾ ਹੈ। ਖਾਲਸਾ ਰਾਜ ਪੰਥ ਕੋਲੇ ਪਿਆ ਹੈ। ਲਲਕਰੇ ਮਾਰਦੇ ਆ, ਚੱਕਾ ਓਏ ਖਾਲਸਾ ਰਾਜ, ਲਾਹੋ ਵਿਦੇਸ਼ੀ ਬਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜਗਾਰੇ ਆਵੇ, ਨਿਹਾਲ ਹੋ ਜਾਵੇ, ਸੋ ਫਤਿਹ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰਾਂ ਦਾ ਧੰਨਵਾਦ।
ਜਿੱਥੇ ਤੱਕ ਵੀ ਕੋਈ ਪਿੰਡਾਂ 'ਚ ਬੈਠਿਆ ਭਰਾਵੋ, ਉਹ ਨੀਲੇ ਬਾਣੇ ਪਾ ਕੇ ਆ ਓਏ, ਉਹ ਰਾਜੇ ਦੇ ਪੁੱਤੋ, ਰਾਜੇ ਬਣ ਕੇ ਆਉਂਗੇ, ਲਿਖ ਦਿਆਂਗੇ ਲਾਖਾਂ ਤੁਹਾਨੂੰ, ਨੀਤੀਆਂ ਵੀ ਦੇ ਦਿਆਂਗੇ ਰਾਜ ਕਰਨ ਦੀਆਂ। ਸਾਰੇ ਮੇਰੇ ਵੀਰਾਂ ਦਾ ਧੰਨਵਾਦ ਜਿਹੜੇ ਇੱਥੇ ਆਏ ਹੋ, ਜਿਹੜੇ ਆਉਣਗੇ ਉਹਨਾਂ ਦਾ ਵੀ ਧੰਨਵਾਦ। ਲੰਗਰ ਪਾਣੀ ਬਾਬਾ ਜੀ ਵਾਲੇ ਇੱਧਰ ਬੈਠੇ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਅਕਾਲ ਪੁਰਖੀ ਫੌਜ ਪ੍ਰਗਟਿਓ, ਖਾਲਸਾ ਪ੍ਰਮਾਤਮ ਕੀ ਮੌਜ। ਸੋ ਮਹਾਂਪੁਰਸ਼ਾਂ ਦਾ ਧੰਨਵਾਦ। ਹੁਣ ਢਾਡੀ ਜਥਾ ਬੀਬੀਆਂ ਦਾ, ਉਸ ਤੋਂ ਬਾਅਦ ਬਾਬਾ ਦਲੇਰ ਸਿੰਘ ਜੀ ਖੇੜੀ ਵਾਲਿਆਂ ਦੀ ਅਗਵਾਈ ਦੇ ਵਿੱਚ ਬਾਬਾ ਪ੍ਰਗਟ ਸਿੰਘ ਆਪਣੇ ਜਥੇ ਦੇ ਨਾਲ ਪਹੁੰਚੇ ਨੇ। ਸੋ ਕਿਉਂਕਿ ਢਾਡੀ ਜਥਾ ਕਾਫੀ ਦੇਰ ਤੋਂ ਬੈਠਾ, ਤਕਰੀਬਨ 2 ਘੰਟਿਆਂ ਤੋਂ ਉੱਤੇ ਦਾ ਸਮਾਂ ਇਹਨਾਂ ਨੂੰ, ਸੋ ਇਹਨਾਂ ਤੋਂ ਬਾਅਦ 3:30 ਵਜੇ ਤੱਕ ਇਹ ਹਾਜ਼ਰੀ ਭਰਨਗੇ। ਇਹਨਾਂ ਤੋਂ ਬਾਅਦ ਬਾਬਾ ਪ੍ਰਗਟ ਸਿੰਘ ਜੀ ਉਹ ਸੰਗਤਾਂ ਦੇ ਦਰਸ਼ਨ ਕਰਨਗੇ। ਉਹਨਾਂ ਤੋਂ ਬਾਅਦ ਬਾਬਾ ਸੁਰਜੀਤ ਸਿੰਘ ਜੀ ਦਮਦਮਾ ਸਾਹਿਬ ਤਲਵੰਡੀ ਸਾਬੋ ਉਹ ਸੰਗਤਾਂ ਦੇ ਦਰਸ਼ਨ ਕਰਨਗੇ। ਸੋ ਹੁਣ ਢਾਡੀ ਜਥਾ ਆਪ ਦੀਆਂ ਵਾਰਾਂ ਦੇ ਨਾਲ ਸੰਗਤਾਂ ਦੇ ਦਰਸ਼ਨ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਚਾਬੀਆਂ ਇੱਥੇ ਇਕੱਠੀਆਂ ਹੋਈਆਂ ਨੇ 2 ਵੀਲਰ ਦੀਆਂ। ਸੋ ਬੇਨਤੀ ਹੈ ਜਿਸ ਕਿਸੇ ਦੀ ਚਾਬੀ ਡਿੱਗੀ ਹੋਵੇ ਜ਼ਰੂਰ ਸਟੇਜ ਤੇ ਆ ਕੇ ਸੰਪਰਕ ਕਰੇ। ਕਈ ਵੀਰ ਤਾਂ ਇੱਥੋਂ ਲੈ ਚੁੱਕੇ ਨੇ ਆਪਦੀਆਂ ਚਾਬੀਆਂ, ਸੋ ਹੋਰ ਵੀ ਪਈਆਂ ਨੇ ਤੋਂ ਆ ਕੇ ਲਿਜਾਣ ਦੀ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਜ਼ਾਲਮਾਂ ਦਾ ਕੱਢ ਦਿੱਤਾ ਉਹ ਕੰਡਾ ਤੇਰੇ ਖਾਲਸੇ ਜ਼ਾਲਮਾਂ ਦਾ ਕੱਢ ਦਿੱਤਾ ਉਹ ਕੰਡਾ ਤੇਰੇ ਖਾਲਸੇ गगन दवामा बाजो पर्यो निशाने घाओ खेत जो मांडियो सूरमा अब जूजन को दाओ सूरा सो पहचानिए जो लरे दीन के हेत पुरजा पुरजा कट मरे कबू ना छाड़े खेत चबर छतर तक दे मालक जुगो जुग टल शब्द गुरु श्री गुरु ग्रंथ साहब दे चरना ਵਿੱਚ जुड़ बैठी साध संगत जीओ ਵੱਡੇ ਭਾਗਾਂ ਵਾਲਿਓ ਆਓ ਸਾਧ ਸੰਗਤ ਜੀਓ ਸਰਬੰਸ ਦਾਨੀ ਅਮਰਤ ਕੇ ਦਾਤੇ ਕਲਗੀਆਂ ਵਾਲੇ ਪਾਤਸ਼ਾਹ ਸ਼ਹੀਦ ਪਿਤਾ ਦੇ ਪੁੱਤਰ ਸ਼ਹੀਦ ਪੁੱਤਰਾਂ ਦੇ ਪਿਤਾ ਉਹ ਕਹਿ ਰਹੇ ਨੇ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੂ ਨਿਵਾਸ ਖਾਲਸਾ ਮੇਰੀ ਜਾਨ ਕੀ ਜਾਨ ਖਾਲਸਾ ਮੇਰਾ ਪਿੰਡ ਪ੍ਰਾਨ ਖਾਲਸਾ ਮੇਰਾ ਸੱਜਣ ਸੂਰਾ ਖਾਲਸਾ ਮੇਰਾ ਸਤਿਗੁਰ ਪੂਰਾ खालसा अकालपुर की फौज प्रगटो खालसा परमात्मा की मौज यहाँ मैं रचना मिथ्या भाखी पार ब्रह्म गुरु नानक साखी पातशाह कह रहे ने आगे आवा सिंह जो पावा वाहेगुरु की फतेह बुलावे वाहेगुरु जी का खालसा वाहेगुरु जी की फतेह साध संगत जीओ वाहेगुरु जी का खालसा वाहेगुरु जी की फतेह बंदी ਸਿੰਘਾਂ ਦੀ ਰਿਹਾਈ ਵਾਸਤੇ ਕੌਮੀ ਇਨਸਾਫ ਮੋਰਚੇ ਵਾਸਤੇ ਮੇਰੀ ਕੌਮ ਉਸ ਨਿਸ਼ਾਨ ਸਾਹਿਬ ਦੇ ਥੱਲੇ ਹੈ ਪਰ ਇਸ ਸਟੇਜ ਤੋਂ ਵਾਰੋ-ਵਾਰ ਇਹੋ ਲੌਂਸਾਂ ਹੋ ਰਹੀਆਂ ਨੇ ਕਿ ਕੌਮ ਇਕੱਠੀ ਨਹੀਂ ਹੁੰਦੀ ਕੱਲਾ ਹੋਣਾ ਨਹੀਂ ਜਸ ਜਾਗੇ ਅੰਦਰ ਕੱਲਾ ਹੋਣਾ ਨਹੀਂ ਜਸ ਜਾਗੇ ਅੰਦਰ ਕੱਲਾ ਰੁੱਖ ਵੀ ਸਜਣੋਂ ਡੋਲ ਜਾਂਦਾ ਜੜਾਂ ਲੱਗੀਆਂ ਹੋਣ ਵਿੱਚ ਬਤਾਲ ਭਾਵੇਂ ਝੱਖੜ ਆਣ ਤੋਂ ਰਾਮ ਸਤ ਬੋਲ ਜਾਂਦਾ ਭਾਵੇਂ ਕੱਲੇ ਦੀ ਵੀ ਕੋਈ ਜ਼ਿੰਦਗੀ ਏ ਜਿਹੜਾ ਪਕੜਦਾ ਉਹ ਜੋ ਮੰਧੋਲ ਜਾਂਦਾ ਵੱਖੋ ਵੱਖ ਇਹ ਉਂਗਲਾਂ ਹੱਥ ਦੀਆਂ ਨੇ ਪੰਜੇ ਪੈਣ ਤੋਂ ਹਾਰਾਂ ਮੰਨਦੀਆਂ ਨੇ ਜਦੋਂ ਇਕੱਠੀਆਂ ਹੋ ਘਸੁੰਨ ਬਣਦਾ ਉਦੋਂ ਵੈਰੀ ਦੀ ਪੁਰਪੜੀ ਭੰਨਦੀਆਂ ਨੇ ਉਦੋਂ ਵੈਰੀ ਦੀਆਂ ਨਾਸਾਂ ਭੰਨਦੀਆਂ ਨੇ ਉਦੋਂ ਵੈਰੀ ਦੀਆਂ ਜੜ੍ਹਾਂ ਭੰਨਦੀਆਂ ਨੇ ਮੇਰੀ ਕੌਮ ਦੇ ਜਥੇਦਾਰ ਨੇ ਆਵਾਜ਼ ਮਾਰੀ ਇੱਥੋਂ ਤੱਕ ਕਿ 10-10 20-20 ਸਾਲ ਲਗਾਤਾਰ ਜੰਜਾਂ ਨੇ ਪੰਜਾਬ ਵਿੱਚ ਚੜੀਆਂ ਇਹੋ ਜਿਹਾ ਸੰਘਰਸ਼ ਨੌਜਵਾਨ 13 ਸਾਲ ਤੋਂ ਲੈ ਕੇ 25 ਸਾਲ ਤੱਕ ਜਵਾਨੀ ਦੇ ਦਰਸ਼ਨ ਕਰਨ ਨੂੰ ਮੇਰੀ ਕੌਮ ਤਰਸਣ ਲੱਗ ਪਈ ਕੌਮ ਦੇ ਜੁਝਾਰੂ ਯੋਧੇ ਉਹਨਾਂ ਨੇ ਇੱਕ ਫੈਸਲਾ ਕੀਤਾ ਕਿ ਜਦੋਂ ਤੱਕ ਇਸ ਬੁੱਚੜ ਨੂੰ ਸੋਧਿਆ ਨਹੀਂ ਜਾ ਸਕਦਾ ਇਹਦਾ ਨੰਬਰ ਨਹੀਂ ਲੱਗਦਾ ਉਦੋਂ ਤੱਕ ਕੌਮ ਦਾ ਹੱਲ ਨਹੀਂ ਨਿਕਲਣਾ ਆਓ ਮੈਂ ਬਹੁਤਾ ਕੁਝ ਨਹੀਂ ਕਹਿਣਾ ਇੱਕੋ ਕਵਿਤਾ ਕਹਿ ਦੇਣੀ ਹੈ ਰਾਜਪੁਰਾ ਸਾਹਿਬ ਇੱਕੋ ਕਵਿਤਾ ਕਹਿ ਦੇਣੀ ਹੈ ਆਓ ਸਾਧ ਸੰਗਤ ਜੀਓ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੇ ਉਹਨਾਂ ਨੇ ਇੱਕ ਕੌਮੀ ਸੰਘਰਸ਼ ਵਿੱਢਿਆ ਉਹਦੇ ਵੀ ਸ਼ਾਮਲ ਹੋਏ ਇਕੱਠੇ ਯੋਧੇ कबीर मोए मरने का चाव है मरूं तो हर के द्वार मत हर पूछे कौन है
परा हमारे वार। कबीर मरता मरता जग मुआ, मर भी ना जाने कोई, ऐसी मरनी जो मरै बहोर ना मरना होए। ओ जुझारू सिंह मौत नूं मखौला करन वाले शहीद भाई दिलावर सिंह जी, बलवंत सिंह जी राजोआणा, दो जोधे निसरे, जोड़ी नितरदी है जदों मरसे दा सिर वड्डिया जोड़ी। गरजा सिंह बोता सिंह जोड़ी, सतवंत सिंह बेअंत सिंह जोड़ी, हरजिंदर सिंह जिंदा, सुखदेव सिंह सिंखा जोड़ी। आओ जोड़ी तैयार होई, जोड़ी के देखो ये आ मौत नूं मखौल। भाई दिलावर सिंह जी कह रहे ने मैं जाना पहलों, ते बलवंत सिंह राजोआणा कह रहे ने पहलों मैं जाना। यह है मौत नूं मखौला। फैसला गुरमता होया कि पर्ची पा लो, टॉस पा लो, जिहदा नंबर आ गया पहले जाएगा। लो ये गुरमता पास होया, सतगुरु ने कृपा की। अमर शहीद भाई दिलावर सिंह की भर्ती निकल आई, उन्होंने किया फैसला। साध संगत जी कमाल की गल वेखो, किसी नूं दो डांगा मार दनिया जंग दे विच बहुत वड्डी गल आ, किसी की बांह वड़ देनी बहुत वड्डी गल आ, किसी का सिर ला लेना बहुत वड्डी गल आ, किसी का सिर दे देना किसी तो लैना बहुत वड्डी गल आ। पर वेखो वो गल का पता कि जदों बटन ऑन किया पहलों मेरी वारी। आओ उस वेले जिवें नंबर लाया वो नंबर मेरी कौम के जुझारुआं ने किवें लाया, इको गल वार कह के मैं समाप्ति करांगा। ਜਿਹੜੀ ਸਿੰਘਾਂ ਤੇ ਜ਼ੁਲਮ ਗੁਜ਼ਾਰਦੀ ਏ, ਦਿਨ ਰਾਤ ਇਹ ਕਰੇ ਮੁਕਾਬਲਿਆਂ ਨੂੰ, ਪਾਣੀ ਲਾਉਂਦੇ ਮੁੰਡਿਆਂ ਨੂੰ ਮਾਰਦੀ ਏ। ਉਸ ਵੇਲੇ ਮੇਰੇ ਕੌਮ ਦੇ ਯੋਧਿਆਂ ਨੇ ਜਿਹੜਾ ਕਦਮ ਚੁੱਕਾ ਉਸ ਨੂੰ ਢਾਡੇ ਜਿਹਾ ਕਹਿਣ ਜਾ ਰਿਹਾ। ਗੱਲਾਂ ਕਰਨੀਆਂ ਬਹੁਤ ਔਖਾਲੀਆਂ ਨੇ, ਜਿਨ੍ਹਾਂ ਕੌਮ ਦੀ ਸੇਵਾ ਦੇ ਵਿੱਚ ਪੈਰ ਪਾਇਆ ਸਿਰ ਤੇ ਲੱਖ ਮੁਸੀਬਤਾਂ ਚੱਲੀਆਂ ਨੇ। 28 ਸਾਲ 27 ਸਾਲ 32 ਸਾਲ ਮੇਰੇ ਕੌਮ ਦੇ ਯੋਧੇ ਉਹਨਾਂ ਨੂੰ ਜੇਲਾਂ ਇਸੇ ਕਰਕੇ ਰਹਿਣਾ ਪਿਆ ਜੀ। ਸਰਵਣ ਕਰੀਏ ਅਗਲੇ ਵਚਨ।
ਰਾਂਗਾਂ ਦੀ ਅਕਾਲ ਤਖਤ ਤੇ ਜ਼ੁਲਮ ਕਮਾਇਆ ਸੀ ਦਿੱਲੀ ਦੇ ਵਿੱਚ ਉਹਨੂੰ ਗੋਲੀਆਂ ਮਾਰ ਉਡਾਇਆ ਸੀ ਇੰਦਰਾ ਗਾਂਧੀ ਅਕਾਲ ਤਖਤ ਤੇ ਜ਼ੁਲਮ ਕਮਾਇਆ ਸੀ ਦਿੱਲੀ ਦੇ ਵਿੱਚ ਉਹਨੂੰ ਗੋਲੀਆਂ ਮਾਰ ਉਡਾਇਆ ਸੀ ਕਰਜ਼ਦਾਰ ਹੈ ਕੌਮੇ ਨਾ ਸਿੰਘਾਂ ਸਰਦਾਰਾਂ ਦਾ ਖਾਲਿਸਤਾਨੀਆਂ ਨੰਬਰ ਲਾਤਾ ਕੌਮ ਕਦਾਰਾਂ ਦਾ ਉਹ ਪਿੰਡਰਾਂ ਵਾਲਿਆਂ ਨੰਬਰ ਲਾਤਾ ਕੌਮ ਕਦਾਰਾਂ ਦਾ ਸਾਧ ਸੰਗਤ ਜੀਓ, ਜਿਹੜਾ ਇਹ ਗੁਰੂ ਗ੍ਰੰਥ ਸਾਹਿਬ ਹੈ ਨਾ, ਤੁਸੀਂ ਆ ਕੇ ਇੱਥੇ ਨਕਮਸਤਕ ਹੁੰਦੇ ਹੋ ਨਾ, ਜੋ ਤੁਸੀਂ ਚੜਾਉਂਦੇ ਹੋ ਉਹ ਤੁਹਾਨੂੰ ਕਈ ਗੁਣਾ ਮਿਲਦਾ ਹੈ। ਇਸ ਘਰ ਦੇ ਵਿੱਚ ਆ ਕੇ ਇੰਦਰਾ ਗਾਂਧੀ ਨੇ ਬਰੂਦ ਚੜਾਇਆ। ਦਿੱਲੀ ਦੇ ਵਿੱਚ ਜਦੋਂ ਸਾਹਮਣੇ ਆਈ ਨਾ, ਬੇਅੰਤ ਸਿੰਘ ਆਖਣ ਲੱਗੇ, ਅੰਜ ਕੀਤਾ ਜਦੋਂ ਨਾ, ਅਰੇ ਬੇਅੰਤ ਸਿੰਘ ਇਹ ਕਿਹਾ ਹੈ, ਉਸੇ ਵੇਲੇ 28 ਗੋਲੀਆਂ ਦਾ ਬ੍ਰੈਟ ਸਤਵੰਤ ਸਿੰਘ ਨੇ ਮਾਰ ਕੇ ਆਖਿਆ, ਅਕਾਲ ਤਖਤ ਦਾ ਬਦਲਾ। ਜਿੰਨ ਨਦੀਆਂ ਕਾਲ ਤਖਤ ਤੇ ਜ਼ੁਲਮ ਕਮਾਇਆ ਸੀ ਪੁਣੇ ਦੇ ਵਿੱਚ ਉਹਨੂੰ ਗੋਲੀਆਂ ਮਾਰ ਉਡਾਇਆ ਸੀ ਜਨਰਲ ਨਦੀਆਂ ਕਾਲ ਤਖਤ ਤੇ ਜ਼ੁਲਮ ਕਮਾਇਆ ਸੀ ਪੁਣੇ ਦੇ ਵਿੱਚ ਉਹਨੂੰ ਗੋਲੀਆਂ ਮਾਰ ਉਡਾਇਆ ਸੀ ਸਦਾ ਦੇਣੀ ਹੈ ਸਬਰੇ ਸੁੱਖੇ ਜਿੰਦੇ ਯਾਰਾਂ ਦਾ ਖਾਲਿਸਤਾਨੀਆਂ ਨੰਬਰ ਲਾਤਾ ਕੌਮ ਕਦਾਰਾਂ ਦਾ ਉਹ ਪਿੰਡਰਾਂ ਵਾਲਿਆਂ ਨੰਬਰ ਲਾਤਾ ਕੌਮ ਕਦਾਰਾਂ ਦਾ ਉਹ ਬੁੱਚੜ ਬੇਅੰਤ ਪੰਜਾਬੀ ਨੇ ਜ਼ੁਲਮ ਕਮਾਇਆ ਸੀ ਦਿਲਾਵਰ ਸਿੰਘ ਨੇ ਬੰਬ ਦੇ ਨਾਲ ਉਡਾਇਆ ਸੀ ਉਹ ਬੁੱਚੜ ਬੇਅੰਤ ਪੰਜਾਬ ਤੇ ਜ਼ੁਲਮ ਕਮਾਇਆ ਸੀ ਦਿਲਾਵਰ ਸਿੰਘ ਨੇ ਬੰਬ ਦੇ ਨਾਲ ਉਡਾਇਆ ਸੀ ਪਟਿਆਲੇ ਵਾਲੇ ਜੱਥਾ ਦੀ ਜਗਤਾਰ ਹਵਾਰਿਆਂ ਦਾ ਖਾਲਿਸਤਾਨੀਆਂ ਨੰਬਰ ਲਾਤਾ ਕੌਮ ਕਦਾਰਾਂ ਦਾ ਉਹ ਪਿੰਡਰਾਂ ਵਾਲਿਆਂ ਨੰਬਰ ਲਾਤਾ ਕੌਮ ਕਦਾਰਾਂ ਦਾ ਉਹ ਪਿੰਡਰਾਂ ਵਾਲਿਆਂ ਨੰਬਰ ਲਾਤਾ ਕੌਮ ਕਦਾਰਾਂ ਦਾ ਹੋ ਕੋਟਾਨ ਕੋਟਾਨ ਧੰਨਵਾਦ ਸਾਰੇ ਸਿੱਖ ਕੌਮ ਦਾ, ਜਿਹੜੀ ਉਹਨਾਂ ਯੋਧਿਆਂ ਦੇ ਰਿਹਾਈ ਵਾਸਤੇ ਪਰਿਵਾਰਾਂ ਸਮੇਤ ਪਹੁੰਚ ਰਹੀ ਹੈ। ਆਓ ਸਾਧ ਸੰਗਤ ਜੀਓ, ਜਨਨੀ ਜਨੇ ਤੋਂ ਭਗਤ ਜਨ, ਕਹਿ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹੇ, ਕਾਹੇ ਗਵਾਵੇ ਨੂਰ। ਸਰਦਾਰ ਜਿਹੜੀ ਕੌਮ ਹੈ ਨਾ, ਇਹ ਦੋਏ ਕੰਮਾਂ ਨਾਲ ਬਣੀ ਹੈ, ਸਿੰਘ ਜਾਂ ਆਰੀਆਂ ਨਾਲ ਜਾਂ ਸਰਦਾਰੀਆਂ ਨਾਲ। ਯਾਰੀ ਹੈ ਇਹਨਾਂ ਦੀ। ਆਓ ਸਾਧ ਸੰਗਤ ਜੀਓ, ਜਦੋਂ ਸਤਿਕਾਰਯੋਗ ਜਗਤਾਰ ਸਿੰਘ ਜੀ ਹਵਾਰਾ ਸਾਹਿਬ ਜਥੇਦਾਰ ਜੀ ਕੌਮ ਦੇ, ਜਿਨ੍ਹਾਂ ਨੂੰ 7 ਲੱਖ ਗੁਰਸਿੱਖਾਂ ਨੇ ਜਥੇਦਾਰ ਬਣਾਇਆ, ਪਰ ਮੈਨੂੰ ਇਹ ਗੱਲ ਦਾ ਅਫਸੋਸ ਹੈ। ਤੁਸੀਂ ਆਖੋਗੇ ਕਾਹਤੋਂ ਅਫਸੋਸ? ਮੈਨੂੰ ਇਸ ਗੱਲ ਦਾ, ਅਸੀਂ ਤੇ ਇੱਥੇ ਲੱਖ ਵੀ ਇਕੱਠੇ ਨਹੀਂ ਹੋਏ ਉਹਨਾਂ ਵਿੱਚੋਂ ਜੇ। ਆਓ ਘਰਾਂ 'ਚ ਬੈਠੇ ਹੋ, ਕਿਰਪਾ ਕਰੋ, ਸਤਿਗੁਰ ਜੀ ਕਿਰਪਾ ਕਰਨ, ਮਾਂ ਜਿਹਾ ਕਣਝਾਵਾਂ ਝੂਟਾ ਜਗ ਤੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਕਮਲਾਂ ਦੇ, ਫੁੱਲਾਂ ਦੇ ਕਮਲਾਏ, ਇਹ ਬੂਟਾ ਸੁੱਕ ਜਾਵੇ, ਬਿਰਲੇ ਬਿਰਲੇ ਹਵਾਰੇ ਜਗ ਜੰਮਣ ਮਾਈਆਂ।
ਆਓ ਸਾਧ ਸੰਗਤ ਜੀਓ, ਜਦੋਂ ਬੱਬਰ ਸ਼ੇਰ ਭਾਵੇਂ ਉਹ ਪਿੰਜਰੇ 'ਚ ਹੋਵੇ ਭਾਵੇਂ ਜੰਗਲ 'ਚ ਹੋਵੇ, ਬੱਬਰ ਸ਼ੇਰ ਹੀ ਆਓ। ਉਹ ਫੁੱਲ ਜਹਾਨ ਤੇ ਖਿੜੇ ਰਹਿੰਦੇ, ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ ਉਹਨਾਂ ਉਤੋਂ ਸਿਰਵਾਰ ਨੇ ਕਰੇ ਦੁਨੀਆ, ਜਿਹੜੇ ਦੇਸ਼ ਲਈ ਜਾਨਾਂ ਵਾਰਦੇ ਨੇ ਉਹ ਤੇ ਘੜਿਆਂ ਦੇ ਆਸਰੇ ਟੋਲਦੇ ਨਹੀਂ, ਲੱਭ ਲੈਂਦੇ ਕੰਢੇ ਪਾਰਦੇ ਨੇ। ਦੇਸ਼ ਕੌਮ ਨੂੰ ਜ਼ਿੰਦਗੀ ਦੇਣ ਵਾਲੇ ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ। ਅਸੀਂ ਲਾਡਲੇ ਲਾਲ ਦਸ਼ਮੇਸ਼ ਦੇ ਹਾਂ, ਹੱਸ ਕੇ ਔਕੜਾਂ ਜਰਨੀਆਂ ਜਾਣਦੇ ਹਾਂ। ਦੇਸ਼ ਕੌਮ ਲਈ ਜੇਲ੍ਹਾਂ ਦੇ ਵਿੱਚ ਬਹਿ ਕੇ ਨਦੀਆਂ ਖੂਨ ਦੀਆਂ ਤਰਨੀਆਂ ਜਾਣਦੇ ਹਾਂ। ਬੱਚਾ ਬੱਚਾ ਜਹਾਨ ਦਾ ਕਰੂ ਗੱਲਾਂ, ਇਹੋ ਜਿਹੀਆਂ ਗੱਲਾਂ ਕਰਨੀਆਂ ਜਾਣਦੇ ਹਾਂ। ਭਾਵੇਂ ਕੰਧ ਸਰਹੰਦ ਦੀ ਤਾਂ ਪੁੱਛ ਵੇਖੋ, ਕਿਸ਼ਤਾਂ ਸਿਰਾਂ ਦੀਆਂ ਭਰਨੀਆਂ ਜਾਣਦੇ ਹਾਂ। ਚਵਰ ਛਤਰ ਤੱਕ ਦੇ ਮਾਲਕ ਜੁਗੋ ਜੁਗੋ ਟਲ ਸ਼ਬਦ ਗੁਰੂ, ਕੋਟਾਨ ਕੋਟਾਨ ਧੰਨਵਾਦ ਹੈ ਉਹਨਾਂ ਦਾ, ਜਿਨ੍ਹਾਂ ਨੇ ਇਸ ਮੋਰਚੇ ਵਿੱਚ ਆਪ ਕਿਰਪਾ ਕੀਤੀ ਹੈ। ਸਮੁੱਚੀ ਪ੍ਰਬੰਧਕ ਕਮੇਟੀ, ਮੈਂ ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦਾ, ਜਿਹੜੇ ਕੌਮ ਨੂੰ ਉਸ ਰਾਹ ਤੇ ਚੱਲ ਰਹੇ ਬੱਚਿਆਂ ਨੂੰ ਕਹਿ ਰਹੇ ਨੇ ਭਾਈ ਨਹੀਂ ਉਧਰ ਨਹੀਂ ਇੱਧਰ ਸਿੱਖੀ ਵੱਲ ਆਓ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਬਹੁਤ ਬਹੁਤ ਧੰਨਵਾਦ ਬਾਪੂ ਗੁਰਚਰਨ ਸਿੰਘ ਜੀ ਦਾ, ਪਵਨ ਸਿੰਘ ਜੀ ਦਾ, ਜਸਵਿੰਦਰ ਸਿੰਘ ਜੀ ਰਾਰਪੁਰਾ, ਸਮੁੱਚੀ ਪ੍ਰਬੰਧਕ ਕਮੇਟੀ ਜਿਹੜੀ ਇਹ ਆਪਣੀਆਂ ਸੇਵਾਵਾਂ ਨਿਭਾ ਰਹੀ ਹੈ। ਜਿਹੜੀਆਂ ਗੁਰਸਿੱਖ ਸੰਗਤਾਂ ਅਜੇ ਘਰ ਵਿੱਚੋਂ ਨਹੀਂ ਨਿਕਲੀਆਂ ਨਾ, ਮੇਰੀ ਹੱਥ ਜੋੜ ਕੇ ਬੇਨਤੀ ਆ, ਕੁਝ ਹੋਰ ਨਹੀਂ ਕਰ ਸਕਦੇ ਆਪਾਂ, ਆ ਕੇ ਇੱਥੇ ਬਹਿ ਹੀ ਜਾਓ। ਮੈਂ ਸਵੇਰੇ ਵੀ ਆਸਾ ਦੀ ਵਾਰ ਦਾ ਕੀਰਤਨ ਕਰਕੇ ਜੋ ਸਮਾਪਤ ਕੀਤੇ ਨਾ ਆਪਣੇ ਪਿੰਡ ਦੇ ਵਿੱਚ, ਹੱਥ ਜੋੜ ਕੇ ਬੇਨਤੀ ਕੀਤੀ ਪ੍ਰਬੰਧਕਾਂ ਨੂੰ, ਸਾਡੇ ਗ੍ਰੰਥੀ ਕੋਈ ਨਹੀਂ, ਗ੍ਰੰਥੀ ਮੈਂ ਹੀ ਸਮਝ ਲਓ, ਹੱਥ ਜੋੜ ਕੇ ਬੇਨਤੀ ਕੀਤੀ ਸੱਜਣੋ, ਉਹ ਜਿਹੜੇ 30-30 ਸਾਲ ਤੋਂ ਜੇਲ੍ਹਾਂ 'ਚ ਬੈਠੇ ਨਾ, ਅੰਮ੍ਰਿਤ ਵੇਲੇ ਜਦੋਂ ਨਿਤਨੇਮ ਦੀਆਂ ਬਾਣੀਆਂ ਕਿਰਪਾ ਕਰਦੇ ਨਾ ਗੁਰੂ ਤੁਹਾਡੇ ਉੱਤੇ, ਉਦੋਂ ਅਰਦਾਸ ਕਰਦੇ ਕੋ ਸਤਿਗੁਰੂ ਜੀ ਬੰਦੀ ਸਿੰਘਾਂ ਤੇ ਕਿਰਪਾ ਕਰਦੇ ਹੋ, ਰਿਹਾਈ ਕਰਾ ਦਿਓ। ਸਤਿਗੁਰੂ ਜ਼ਰੂਰ ਕਿਰਪਾ ਕਰ ਦੇਣਗੇ। ਆਓ ਹੋਈਆਂ ਭੁੱਲਾਂ ਦੱਸ ਦੇ ਝੋਲੇ 'ਚ ਪਾਓ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਰਾਜ ਕਰੇਗਾ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਾਡੀ ਜਥੇ ਦਾ ਜਿਨ੍ਹਾਂ ਵੀਰਾਂ ਨੇ ਸੇਵਾ ਪਹੁੰਚਾਈ ਹੈ। ਨਗਰ ਬੋਪਾ ਰਾਏ ਭੁਲੱਥ ਤੋਂ 3000 ਦੀ ਸੇਵਾ ਵੀਰਾਂ ਨੇ ਪਹੁੰਚਾਈ ਹੈ। ਸ਼ਮਸ਼ੇਰ ਸਿੰਘ 1100 ਰੁਪਏ, ਹਰਬੰਸ ਸਿੰਘ ਹੰਸਾਰ ਹਰਿਆਣਾ 10000 ਰੁਪਏ, ਹਰਬੰਸ ਸਿੰਘ 100 ਰੁਪਏ, ਹਰਬੰਸ ਸਿੰਘ 50 ਰੁਪਏ, ਗੁਪਤਦਾਨ 500 ਰੁਪਏ, ਅਮਰਜੀਤ ਸਿੰਘ 200 ਰੁਪਏ, ਕਮਲਦੀਪ ਕੌਰ 500 ਰੁਪਏ, ਹਰਵਿੰਦਰ ਕੌਰ 100 ਰੁਪਏ। ਸੋ ਹੁਣ ਬਾਬਾ ਦਲੇਰ ਸਿੰਘ ਖੇੜੀ ਵਾਲਿਆਂ ਦੀ ਅਗਵਾਈ ਦੇ ਵਿੱਚ ਬਾਬਾ ਪ੍ਰਗਟ ਸਿੰਘ ਆਪ ਦਾ ਜਥਾ ਲੈ ਕੇ ਪਹੁੰਚੇ ਨੇ। ਸੋ ਬਾਬਾ ਜੀ ਨੂੰ ਬੇਨਤੀ ਕਰਾਂਗੇ ਕਿ ਉਹ ਸੰਗਤ ਦੇ ਦਰਸ਼ਨ ਕਰਨ। ਬਾਬਾ ਪ੍ਰਗਟ ਸਿੰਘ ਜੀ, ਉਹਨਾਂ ਤੋਂ ਬਾਅਦ ਬਾਬਾ ਸੁਰਜੀਤ ਸਿੰਘ ਜੀ ਦਮਦਮਾ ਸਾਹਿਬ ਤਲਵੰਡੀ ਸਾਬੋ, ਉਹ ਵੀ ਬੈਠੇ ਨੇ, ਉਹ ਸੰਗਤਾਂ ਦੇ ਦਰਸ਼ਨ ਕਰਨਗੇ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੀਆਂ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਮੁੱਚੀਆਂ ਸੰਗਤਾਂ ਕੌਮੀ ਇਨਸਾਫ ਮੋਰਚੇ ਤੇ ਜੋ ਤਹਈਆ ਕੀਤਾ ਗਿਆ, ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸੋ ਮੋਰਚੇ ਲੱਗੇ ਨੇ। ਨਗਰਾਂ ਦੀਆਂ ਸੰਗਤਾਂ, ਸਮੁੱਚੀਆਂ ਸੰਪਰਦਾਵਾਂ ਸਾਰੇ ਸਮੂਲੀਅਤ ਕਰ ਰਹੇ ਹਾਂ।
ਪਰ ਪਿਆਰਿਓ ਮੋਰਚੇ ਜਿੱਤੇ ਜਾਂਦੇ ਆ ਏਕੇ ਦੇ ਨਾਲ। ਜਦੋਂ ਏਕਤਾ ਹੁੰਦੀ ਆ, ਕਿਉਂਕਿ ਸਰਕਾਰਾਂ ਬਣਦੀਆਂ ਨੇ ਆਪਾਂ ਲੋਕਾਂ ਨੇ ਬਣਾਈਆਂ ਵੋਟਾਂ ਪਾ ਕੇ, ਪਰ ਸਰਕਾਰਾਂ ਤੋਂ ਇਨਸਾਫ ਲੈਣਾ ਪੈਂਦਾ। ਝੂਠੇ ਦਾਅਵੇ ਤਾਂ ਸ਼ੁਰੂ ਤੋਂ ਹੀ ਕੀਤੇ ਜਾਂਦੇ ਨੇ, ਬੜੇ ਵੱਡੇ ਵਾਅਦੇ ਕੀਤੇ ਜਾਂਦੇ ਆ, ਆਹ ਵੀ ਕਰਾਂਗੇ, ਆਹ ਵੀ ਕਾਰਜ ਕਰਾਂਗੇ, ਪਰ ਕਰਦਾ ਕੋਈ ਨਹੀਂ। ਜਦੋਂ ਆਪਣੇ ਹੱਕ ਲੈਣੇ ਹੋਣ ਤਾਂ ਕੌਮ ਨੂੰ ਹੀ ਤਹਈਆ ਕਰਨਾ ਪੈਂਦਾ। ਇਹਨਾਂ ਬੰਦੀ ਸਿੰਘਾਂ ਦਾ ਕੋਈ ਆਪਣਾ ਕੋਈ ਮਨੋਰਥ ਨਹੀਂ ਸੀ ਕਿ ਜੇਲ੍ਹਾਂ ਵਿੱਚ ਜਾਂਦੇ, ਕਿਉਂਕਿ ਜਿਸ ਦਿਨ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਹੋਇਆ, ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ। ਫਿਰ ਬਾਬਾ ਜੁਝਾਰ ਸਿੰਘ ਜੀਆਂ ਨੇ ਆਗਿਆ ਮੰਗੀ ਕਲਗੀਧਰ ਪਾਤਸ਼ਾਹ ਤੋਂ, ਕਹਿੰਦੇ ਮਹਾਰਾਜ ਕਿਰਪਾ ਕਰੋ, ਮੈਨੂੰ ਵੀ ਆਗਿਆ ਦੇਵੋ, ਮੈਂ ਜੂਝਾਂ ਜਾ ਕੇ ਜੰਗ ਦੇ ਵਿੱਚ। ਭਾਈ ਦਇਆ ਸਿੰਘ ਜੀ ਹੁਰੀ, ਭਾਈ ਧਰਮ ਸਿੰਘ ਜੀ ਹੁਰੀ ਕਹਿੰਦੇ ਤੁਸੀਂ ਅਜੇ ਉਮਰ ਛੋਟੀ ਆ, ਲੜਨਾ ਨਹੀਂ ਆਉਣਾ ਤੁਹਾਨੂੰ, ਲੜਿਆ ਨਹੀਂ ਜਾਣਾ। ਉਹ ਕਹਿੰਦੇ ਲੜਨਾ ਨਹੀਂ ਆਉਂਦਾ ਤਾਂ ਮਰਨਾ ਤਾਂ ਆਉਂਦਾ। ਕਹਿੰਦੇ ਮਰਨਾ ਤਾਂ ਜਾਣਦੇ ਆ। ਇਸ ਜਜ਼ਬੇ ਨੂੰ ਦੇਖ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਬਚਨ ਕੀਤੇ ਸੀ, ਕਹਿੰਦੇ ਸਾਹਿਬਜ਼ਾਦਾ ਜੁਝਾਰ ਸਿੰਘ ਅੱਜ ਤੂੰ ਆਗਿਆ ਮੰਗੀ ਆ ਕੌਮ ਤੋਂ ਜੂਝਣ ਵਾਸਤੇ, ਧਰਮ ਤੋਂ ਜੂਝਣ ਵਾਸਤੇ। ਜਿਸ ਦਿਨ ਪੰਥ ਤੇ ਭੀੜ ਪਵੇਗੀ, ਕੌਮ ਤੇ ਭੀੜ ਪਵੇਗੀ, ਕੌਮ ਦੇ ਪਰਵਾਨੇ ਆਪਣੇ ਆਪ ਤਿਆਰ ਹੋਇਆ ਕਰਨਗੇ। ਕਿੰਨਾ ਜ਼ੁਲਮ ਹੋਇਆ ਸਨ 90 ਤੋਂ ਲੈ ਕੇ 88 ਤੋਂ ਲੈ ਕੇ 92 93 ਤੱਕ। ਆ ਗੁਰਦਾਸਪੁਰ ਇਲਾਕੇ ਦੇ ਵਿੱਚ 20 ਸਾਲ 25 ਸਾਲ ਬਰਾਤਾਂ ਨਹੀਂ ਚੜੀਆਂ। ਪਰਵਾਨੇ ਦੇ ਪਰਿਵਾਰ ਨੌਜਵਾਨ 17 ਸਾਲ ਤੋਂ ਲੈ ਕੇ 20-25 ਸਾਲ ਦੇ ਉਹਨਾਂ ਨੌਜਵਾਨਾਂ ਨੂੰ ਕੋ ਕੇ ਸ਼ਹੀਦ ਕੀਤਾ ਗਿਆ। ਉਸ ਜ਼ੁਲਮ ਦਾ ਬਦਲਾ ਲੈਣ ਵਾਸਤੇ ਇਹਨਾਂ ਕੌਮੀ ਪਰਵਾਨਿਆਂ ਨੇ ਆਪਣੀਆਂ ਜ਼ਿੰਦਗਾਨੀਆਂ ਉਹ 18-20 ਸਾਲ ਦੀ ਉਮਰ ਤੋਂ ਲੈ ਕੇ ਅੱਜ 30 ਸਾਲ ਹੋ ਗਏ, ਕਿਸੇ ਨੂੰ 17 ਸਾਲ 27 ਸਾਲ, ਕੋਈ ਨਾ 2 ਦਿਨ ਜੇਲ੍ਹ ਵਿੱਚ ਰਹਿ ਕੇ ਆਵੇ। ਕੰਧਾਂ ਵੱਢ ਖਾਂਦੀਆਂ ਨੇ ਇਹਨਾਂ ਕੌਮੀ ਪਰਵਾਨਿਆਂ ਨੇ ਆਪਣੀਆਂ ਸਾਰੀਆਂ ਜ਼ਿੰਦਗੀਆਂ। ਕਈਆਂ ਦੇ ਦਾੜੇ ਨਹੀਂ ਸੀ ਆਏ, ਅੱਜ ਦਾੜੇ ਚਿੱਟੇ ਹੋ ਗਏ। ਪਰ ਪਿਆਰਿਓ ਅੱਜ ਲੋੜ ਆ, ਸੰਘਰਸ਼ ਤਾਂ ਜਿੱਤਿਆ ਜਾਂਦਾ ਜਦੋਂ ਏਕਤਾ ਦਾ ਸਬੂਤ ਦੇਵਾਂਗੇ। ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ ਉਹਨਾਂ ਕੌਮੀ ਪਰਵਾਨਿਆਂ ਦੀ ਰਿਹਾਈ ਲਈ ਸਮੁੱਚੀਆਂ ਸੰਗਤਾਂ ਤਹਈਆ ਕਰੀਏ। ਜਿਵੇਂ ਦਿੱਲੀ ਦੇ ਵਿੱਚ ਕਿਸਾਨੀ ਮੋਰਚਾ ਜਿੱਤਿਆ ਨਾ, ਸਾਰੀਆਂ ਸੰਗਤਾਂ ਨੇ ਸਾਥ ਦਿੱਤਾ, ਉੱਥੇ ਲੋਕਾਂ ਨੇ ਪੂਰੇ ਪੰਜਾਬ ਕੀ ਬਾਹਰ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੇ ਅੱਜ ਉਸੇ ਤਰ੍ਹਾਂ ਤਹਈਆ ਕਰੀਏ ਏਕਤਾ ਦੇ ਨਾਲ। ਇਸ ਇਨਸਾਫ ਮੋਰਚੇ ਦਾ ਸਾਥ ਦੇ ਕੇ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਯਕੀਨੀ ਬਣਾਈ ਜਾਵੇ। ਸਰਕਾਰਾਂ ਦੇ ਕੰਨਾਂ ਤੱਕ ਜੂੰ ਨਹੀਂ ਸਰਕਦੀ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ। ਸਰਕਾਰਾਂ ਬਣਾਈਆਂ ਵੀ ਆਪਾਂ ਹੀ ਨੇ, ਇਨਸਾਫ ਵੀ ਆਪਾਂ ਹੀ ਲੈਣਾ। ਸੋ ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ, ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਇਸ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚੀਆਂ ਨੇ। ਬਾਬਾ ਦਲੇਰ ਸਿੰਘ ਜੀ ਖਾਲਸਾ ਖੇੜੀ ਵਾਲੇ, ਸੋ ਉਹਨਾਂ ਦਾ ਸਮੁੱਚਾ ਜਥਾ ਸੰਗਤਾਂ ਦੇ ਨਾਲ ਇਸ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਮੂਲੀਅਤ ਕੀਤੀ ਆ। ਤੇ ਬਾਬਾ ਜੀ ਨੇ ਵੀ ਆਉਣਾ 17 ਤਰੀਕ ਨੂੰ ਹੋਰ ਸੰਗਤਾਂ ਦੇ ਨਾਲ ਕਾਫਲੇ ਦੇ ਰੂਪ ਦੇ ਵਿੱਚ ਪਹੁੰਚਾਂਗੇ। ਮਹਾਂਪੁਰਖ ਪਹਿਲਾਂ ਤੋਂ ਲੈ ਕੇ ਜਦੋਂ ਤੋਂ ਗੁਰਮਤਿ ਦਾ ਪ੍ਰਚਾਰ ਕਰਦੇ ਆ ਰਹੇ ਨੇ, ਨਾਲ ਸਮਾਜ ਭਲਾਈ ਦੇ ਕਾਰਜਾਂ ਦੇ ਨਾਲ ਜਿੰਨੇ ਵੀ ਮੋਰਚੇ ਲੱਗੇ ਨੇ ਉਹਨਾਂ ਮੋਰਚਿਆਂ ਦੇ ਵਿੱਚ ਹਰ ਇੱਕ ਮੋਰਚੇ ਦੇ ਵਿੱਚ ਉਹਨਾਂ ਨੇ ਆਪਣਾ ਫਰਜ਼ ਸਮਝਦੇ ਹੋਏ ਸ਼ਮੂਲੀਅਤ ਕੀਤੀ ਆ। ਸੋ ਮੈਂ ਇਹ ਵੀ ਬੇਨਤੀ ਕਰਾਂਗਾ ਸਮੁੱਚੇ ਪ੍ਰਬੰਧਕਾਂ ਨੂੰ ਕਿ ਤੁਸੀਂ ਇਕਜੁੱਟਤਾ ਦੇ ਨਾਲ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਗਵਾਈ ਦੇ ਵਿੱਚ ਇਹ ਮੋਰਚਾ ਲੱਗਿਆ, ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖਣੀ ਆਪਣੀ, ਕਿਸੇ ਦੇ ਅੱਗੇ ਝੁਕਣਾ ਨਹੀਂ। ਪਿਆਰਿਓ ਸੰਗਤ ਸਾਥ ਦਿੰਦੀ ਆ ਜਦੋਂ ਆਪਾਂ ਚੜ੍ਹਦੀ ਕਲਾ ਦੇ ਨਾਲ ਤੁਰਦੇ ਹਾਂ, ਕੌਮ ਨੂੰ ਸਮਰਪਿਤ ਹੋ ਕੇ, ਗੁਰੂ ਨੂੰ ਸਮਰਪਿਤ ਹੋ ਕੇ ਤੁਰਦੇ ਹਾਂ। ਢਾਡੀ ਜਥੇ ਨੇ ਕਵਿਤਾ ਪੜ੍ਹੀ ਸੀ,
ਖੰਡੇ ਤੇਗ ਵਿੱਚੋਂ ਪੈਦਾ ਹੋਇਆ, ਗਾਤਰੇ 'ਚ ਤੇਗ ਰੱਖੇ, ਬਾਟੇ 'ਚ ਰਗੜ ਪੀਤਾ ਖੰਡਾ ਤੇਰੇ ਖਾਲਸੇ, ਦਿਲ ਵਿੱਚ ਪਿਆਰ ਤੇਰੇ, ਨੈਣਾ 'ਚ ਅਕਾਲ ਵਸੇ, ਕੱਢ ਦਿੱਤਾ ਜ਼ਾਲਮਾਂ ਦਾ ਕੰਡਾ ਤੇਰੇ ਖਾਲਸੇ। ਅਖੀਰ ਤੇ ਜਿਹੜੀ ਲਾਈਨ ਪੜ੍ਹੀ ਸੀ, ਕਹਿੰਦੇ ਭਾਂਬੜ ਜ਼ੁਲਮ ਵਾਲੇ ਮੱਚਦੇ ਸੀ ਜੱਗ ਉੱਤੇ, ਦੇ ਕੇ ਕੁਰਬਾਨੀ ਕੀਤਾ ਠੰਡਾ ਤੇਰੇ ਖਾਲਸੇ। 18ਵੀਂ ਸਦੀ ਤੋਂ ਲੈ ਕੇ ਜਦੋਂ ਤੋਂ ਖਾਲਸਾ ਸਾਜਿਆ, ਜ਼ੁਲਮ ਦੇ ਭਾਂਬੜ ਵੱਜਦੇ ਬਲਦੇ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਭਾਂਬੜਾਂ ਨੂੰ ਠਾਰਨ ਵਾਸਤੇ ਖਾਲਸਾ ਪੰਥ ਤਿਆਰ ਕੀਤਾ ਤੇ ਖਾਲਸੇ ਪੰਥ ਨੇ ਜ਼ੁਲਮ ਨੂੰ ਖਤਮ ਕੀਤਾ, ਮਜ਼ਲੂਮਾਂ ਦੀ ਰਾਖੀ ਕੀਤੀ ਆ। ਸੋ ਪਿਆਰਿਓ, ਅੱਜ ਵੀ ਲੋੜ ਆਪਾਂ ਨੂੰ ਤਹਈਆ ਕਰੀਏ ਤਾਂ ਕਿ ਜਿੰਨੇ ਵੀ ਬੰਦੀ ਸਿੰਘ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਜਿਨ੍ਹਾਂ ਦੀਆਂ ਜਵਾਨੀਆਂ ਜੇਲ੍ਹਾਂ ਵਿੱਚ ਪੂਰੀਆਂ ਜਵਾਨੀਆਂ ਖਪਤ ਹੋ ਗਈਆਂ, ਉਹ ਵੀ ਆਪਣੇ ਪਰਿਵਾਰਾਂ ਦੇ ਵਿੱਚ ਆ ਸਕਣ। ਸੋ ਮੈਂ ਬਾਬਾ ਦਲੇਰ ਸਿੰਘ ਜੀਆਂ ਵੱਲੋਂ ਸਮੁੱਚੇ ਮੋਰਚੇ ਦੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਤਹਈਆ ਕੀਤਾ, ਇਹ ਮੋਰਚਾ ਲਾਇਆ। ਸੋ ਬਾਬਾ ਦਲੇਰ ਸਿੰਘ ਜੀ ਖੇੜੀ ਵਾਲੇ, ਉਹਨਾਂ ਵੱਲੋਂ ਇਸ ਮੋਰਚੇ ਦਾ ਪੂਰਨ ਤੌਰ ਤੇ ਅਸੀਂ ਸਮਰਥਨ ਵੀ ਕਰਦੇ ਹਾਂ। ਜੋ ਵੀ ਡਿਊਟੀਆਂ ਸੇਵਾਵਾਂ ਲੱਗਣਗੀਆਂ, ਸਤਿਗੁਰੂ ਕਿਰਪਾ ਕਰਨ, ਉਹਨਾਂ ਨੂੰ ਤਨਦੇਹੀ ਦੇ ਨਾਲ ਨਿਭਾਈਏ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦਾ ਧੰਨਵਾਦ। ਮਾਛੀਵਾੜੇ ਦੇ 70 ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਖੰਡੇ ਦੀ ਧਾਰ ਬਣ ਕੇ, ਮਾਛੀਵਾੜੇ 70 ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ, ਜਿੰਨਾ ਸੂਲਾ ਨੇ ਦਿੱਤਾ ਨਾ ਸੌਣ ਦੇ ਤੈਨੂੰ, ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ, ਜਿਨ੍ਹਾਂ ਕੰਧ ਸਰਹੰਦ ਦੀ ਤੋੜਨੀ ਹੈ, ਅਜੇ ਤੱਕ ਵੀ ਉਹ ਕਈ ਸਾਡੇ ਹਥਿਆਰ ਜਿਉਂਦੇ, ਗੂਠਾ ਲਾਇਆ ਨਹੀਂ ਜਿਨ੍ਹਾਂ ਬੇਦਾਵਿਆਂ ਤੇ, ਸਿੰਘ ਅਜੇ ਵੀ ਲੱਖ ਹਜ਼ਾਰ ਜਿਉਂਦੇ। ਸੋ ਹੁਣ ਬਾਬਾ ਸੁਰਜੀਤ ਸਿੰਘ ਜੀ ਦਮਦਮਾ ਸਾਹਿਬ ਤੋਂ ਉਹ ਸੰਗਤਾਂ ਦੇ ਦਰਸ਼ਨ ਕਰਨਗੇ। ਢਾਡੀ ਜਥਾ ਵੀ ਸਾਡੇ ਕੋਲ ਪਹੁੰਚ ਚੁੱਕਿਆ ਏ, ਉਹਨਾਂ ਨੇ ਵੀ ਸੰਗਤਾਂ ਦੇ ਦਰਸ਼ਨ ਕਰਨੇ ਨੇ। ਬਾਬਾ ਸੁਰਜੀਤ ਸਿੰਘ ਜੀ ਉਹ ਆ ਕੇ ਸੰਗਤਾਂ ਦੇ ਦਰਸ਼ਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੱਲ ਕਰ ਰਿਹਾ, ਹਵਾਰੇ ਦੇ ਆਪਾਂ ਮਤਲਬ ਸਜ਼ਾ ਅਰਿਹਾਈ ਕਰਾਉਣੀ ਆ ਜਿਹੜੀ। ਅਸੀਂ ਭਾਈ ਦਿੱਲੀ ਪਹੁੰਚ ਗਏ ਸੀਗੇ, ਇੱਕ ਮੇਰੇ ਸ਼ੇਰ ਯਾਦ ਆ ਗਿਆ ਸੰਤ ਭਿੰਡਰਾਂ ਵਾਲੇ ਦਾ। ਕਿਸੇ ਪੁੱਛਿਆ ਸੀ ਕਿਸੇ ਪੱਤਰਕਾਰਾਂ ਨੇ ਕਿ ਤੇਰੇ ਕੋਲੇ ਕਿੱਥੋਂ ਆਉਂਦਾ ਜੁਗਾੜ, ਕਹਿੰਦਾ ਮੇਰੇ ਕੋਲੇ ਤਾਂ ਉਹੀ ਆ ਸਾਡਾ ਦਿਲ ਪੰਥ ਦਾ, ਜਦੋਂ ਮਾਰੀਏ ਥੱਪੜ ਮਾਰ ਕੇ ਰਾਫਲ CRP ਤੋਂ ਖੋਹ ਲਈਏ। ਉਹ ਬਚਨ ਅਸੀਂ ਦਮਦਮਾ ਤਲਵੰਡੀ ਤੋਂ ਚੱਲਿਆ ਸੀ ਜੱਸਾ, ਤੇ ਇੱਕ ਤਾਂ ਜੋਤੂ ਮੁੰਡਾ ਇੱਕ ਝੰਡਾ ਟੱਪ ਕੇ RSS ਤੇ ਉਹ ਨਾਕਾ ਆ ਰਹੀ ਸੀ, ਮੈਨੂੰ ਝੰਡਾ ਕਹਿੰਦਾ ਚਾਹ ਕਰ ਲਾ। ਮੈਂ ਝੰਡਿਆ ਚਾਹ ਕਿਹੜੀ, RSS ਦੇ ਬੰਦੇ ਆਈ ਜਾਂਦੇ ਆ। ਕਹਿੰਦਾ ਤੈਨੂੰ ਕੀ ਪਤਾ, ਮੈਂ ਉਹ ਦੇਖ ਪੁਲਿਸ ਦੇ ਕੋਲ ਦੀ ਆ ਰਹੇ ਆ, ਪੁਲਿਸ ਦੇ ਕੰਨ ਤੇ ਜੂਨੀ ਸਰਕਦੀ, ਮੈਂ ਆਪਾਂ ਨੂੰ ਪੈਣਗੇ ਮਿੱਤਰਾ ਡਾਂਗਾ ਚੱਕ ਲਾ। ਫਿਰ ਜਦੋਂ ਆ ਕੇ ਸਾਡੇ ਕੋਲੇ ਬਾਰ ਕਰਨ ਲੱਗੇ, ਚੱਪਲਾਂ ਵੀ ਲਾ ਕੇ ਉੱਡ ਗਏ RSS ਵਾਲੇ। ਅੱਜ ਮੈਂ ਇੱਕ ਬੇਨਤੀ ਕਰਦਾ ਮੇਰੇ ਵੀਰ ਹਵਾਰੇ ਨੂੰ, ਅਸੀਂ ਖਾਲੀ ਹੱਥੀਂ ਦਿੱਲੀ ਜਿੱਤ ਲਈ ਹੈ, ਤੇ ਆ ਤਾਂ ਸਾਨੂੰ ਬੜੀ ਇੱਕ ਮਤਲਬ ਆਨੰਦ ਆਇਆ ਪਿਆ। ਤੇ ਅਸੀਂ ਧਰਮ ਮਤਲਬ ਦਮਦਮਾ ਤਲਵੰਡੀ ਤੋਂ ਮਤਲਬ ਸੁੱਖਾ ਜਿੰਦਾ ਹੋਣਾ ਦੀ ਪਾਰਟੀਆਂ, ਅਸੀਂ ਦਲਜੀਤ ਬਿੱਟੂ ਦੀ ਪਾਰਟੀ ਦਾ ਬੰਦਾ ਜੇਲ੍ਹਾਂ 'ਚੋਂ ਕਢਾਏ ਬੈਠੇ ਆ। ਆਹ ਤਾਂ ਬੜੀ ਵੱਡੀ ਸ਼ਕਤੀ ਆ, ਆਹ ਤਾਂ ਗੱਲ ਹੀ ਕੁਛ ਨਹੀਂ। ਹੁਣ ਮੈਂ ਹਵਾਰੇ ਨੂੰ ਇਹੀ ਕਹਿਣਾ, ਡੁੱਬ ਗਿਆ ਪੰਜਾਬ ਹਵਾਰਿਆ, ਆ ਜਾ ਆ ਜਾ, ਸੰਗਤਾਂ ਅੜੀਕਦੀਆਂ ਤੂੰ ਆ ਜਾ। ਢਾਲੀਵਾਲ ਯਾਦ ਤੈਨੂੰ ਸਰਜੀਤ ਕਰਦਾ ਛੇਤੀ ਛੇਤੀ ਆ ਜਾ ਜੋਧਿਆ ਯਾਦ ਕਰਦਾ। ਇੱਕ ਮੇਰੇ ਭਾਣਜਾ ਯਾਦ ਆ ਗਿਆ ਰਾਜਗੜ੍ਹ ਕੁੱਬੇ ਤੋਂ, ਜੀਤ ਸਿੱਧੂ, ਦੀਪ ਸਿੰਘ ਸਿੱਧੂ, ਉਹ ਮੇਰੇ ਯਾਦ ਆ ਗਿਆ। ਤੇਰੀਆਂ ਸੋਚਾਂ 'ਤੇ ਪਹਿਰਾ ਦੇਵਾਂਗੇ ਜੱਟ ਕੇ, ਆ ਜਾਣ ਦੇ ਹਵਾਰੇ ਨੂੰ। ਇੱਕ ਭਾਈ ਹੋਰ ਖੁਸ਼ੀ ਦੀ ਗੱਲ ਦੱਸ ਰਿਹਾ, ਇੰਨੇ ਸ਼ੈਨ ਹੋ ਚੁੱਕੇ, ਜੱਜ ਨੂੰ ਕਹਿ ਰਿਹਾ ਹੁਣ ਮੈਂ ਸਿੱਧਾ, ਅੱਗੇ ਵੀ ਬਹੁਤ ਵਾਰਾਂ ਨੂੰ ਵਾਰਨਿੰਗ ਦਿੱਤੀ ਹੈ ਵੀ
ਉਹ ਇਹ ਕਿਹਾ ਵੀ ਉਹ ਸਾਈਨ ਤਾਂ ਗਿਣੀ ਨਹੀਂ ਸਕਦਾ, ਹਵਾਰਾ ਪੱਲੇ ਹੀ ਛੱਡਣਾ ਪੈ ਜੂਗਾ। ਲੈ ਹੁਣ ਜਕਾਰਾ ਛੱਡ ਦਿਓ, ਸਾਈਨ ਗਿਣੇ ਨਹੀਂ ਜਾਣੇ, ਹਵਾਰਾ ਪੱਲੇ ਹੀ ਛੱਡਣਾ ਪੈ ਜੂ ਜੱਜ ਨੂੰ। ਬੋਲੇ ਛੋ ਨਿਹੋ। ਇੰਨੀਆਂ ਗੱਲਾਂ ਕਰਦਿਆ ਡੁੱਬੜਾ ਜਾਂ ਦੇਸ਼ ਤੂੰ ਹਵਾਰਿਆ। ਆਹ ਤਾਂ ਦੇਖੋ ਇੰਨੀ ਮੈਂ ਹੌਸਲਾ ਦਿੰਦਾ, ਸਿਰੇ ਤੋਂ ਜ਼ਮਾਨਤ ਖਾਲਸੇ ਦੀ ਹੋ ਚੁੱਕੀ, ਉਹਦੀ ਚੜ੍ਹਦੀ ਕਲਾ। ਹਜੇ ਤਾਂ ਸਰਕਾਰ ਦੇ ਆਪਾਂ ਦਿੱਲੀ ਤੋਂ ਆ ਕੇ ਇੱਥੇ ਚੜ੍ਹਿਆ ਚੰਡੀਗੜ੍ਹ ਦੇ ਸਿਰ ਤੇ ਹੁਣ ਇਹਦਾ ਪੂਰਾ ਵਜਨ ਬਣਿਆ ਬੈਠਾ, ਰੱਗ ਨਹੀਂ ਸਕਦੀ। ਹੁਣ ਇੱਕ ਘੋੜੇ ਜਿਹੜੀ ਫੌਜ ਹੈ ਪੌੜਾ ਮਾਰ ਕੇ ਜੇਲ੍ਹ ਚੋਂ ਕੱਢ ਲਿਆਵਾਂਗੇ ਹਵਾਰੇ ਨੂੰ। ਅਸਲ ਵਿੱਚ ਤਾਂ ਸਰਕਾਰ ਕੱਢੇ, ਉਹਨਾਂ ਦਾ ਹੱਕ ਮੰਨਦਾ, ਜਿਵੇਂ ਫੜਨ ਜਾਣਦੇ ਆ ਉਵੇਂ ਛੱਡਣ ਵੀ ਜਾਣਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਜੀ ਦਾ ਧੰਨਵਾਦ। ਹੁਣ ਮਹੰਤ ਜਸਲੀਨ ਕੌਰ ਪਟਿਆਲਾ, ਉਸ ਤੋਂ ਬਾਅਦ ਢਾਡੀ ਜਥਾ ਬੀਬੀ ਰਾਜਵਿੰਦਰ ਕੌਰ ਢਾਡੀ ਜਥਾ ਉਹਨਾਂ ਦਾ। ਸੋ ਬੀਬੀਆਂ ਦਾ ਢਾਡੀ ਜਥਾ ਪਹੁੰਚ ਚੁੱਕਿਆ ਏ। ਹੁਣ ਮਹੰਤ ਜਸਲੀਨ ਕੌਰ ਪਟਿਆਲਾ, ਉਹਨਾਂ ਤੋਂ ਬਾਅਦ ਫਿਰ ਢਾਡੀ ਜਥਾ ਸੰਗਤ ਦੇ ਦਰਸ਼ਨ ਕਰੇਗਾ ਜੀ 2 ਮਿੰਟ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। परिणाम शहीदां नूं जिन्ना जिंदड़ी कौम तो वारी, परिणाम शहीदां नूं जिन्ना जिंदड़ी कौम तो वारी। उन्हां जोधियां सूरवीरां नूं प्रणाम करदे आ जी, जिन्हां ने अपनी जिहड़ी जिंदड़ी आ वो कौम तो वार दित्ती। ते अज भी जे असीं संघर्ष कर रहे हैं उन्हां सूरवीरां उन्हां योद्धियां लई कर रहे हैं जिन्हां ने अपनी जान कौम दे लेखे लाउण लई ਤਿਆਰ ਬਰ ਤਿਆਰ ਤਤਪਰ ਰਹੇ। बड़ा दुख लगता है कि इन्नियां सरकारां हुण तक इन्ने कानून बने पर वो कानून साडे किसे काम ना आए। देश की सब तो उच्ची अदालत सर्वउच्च अदालत जिन्होंने सुप्रीम कोर्ट कहा जाता है, क्राइम जिन्ना मुलजमां ने क्राइम किया, आतंकवादियों ने क्राइम किया, उन्होंने बचाने लई रातां नूं अदालतां लाइयां पर साडे सिंघां नूं बचाने लई कदे दिन च भी सुनवाई ना होई। लख लाहनत इहो जिहियां अदालतां ते आ जिन्हां ने साडी कदे गल ही नहीं कीती। साडे हिरदियां नूं कदे साडे जिहड़े हिरदे वलुंदरे गए उन्हां हिरदियां दी गल ही नहीं कीती। असीं कौम लई मर मिटे, सानूं कदे इंसाफ ही नहीं मिलिया। असीं संघर्ष करदे रहे, साडे नौजवानां ने सूरवीरां ने कुर्बानियां कीतियां, इस धरती नूं खून नाल रंगता पर साडी सरकारां ने कदे उन्हां दे मत्थे ते जूं ना सरकी, उन्हां ते कोई असर ही ना होया। पता नहीं कदों ना कदों सानू इंसाफ मिलना, समझ ही नहीं आउंदी। पता नहीं सिख कौम कुर्बानियां देण वास्ते ही बनी हुई आ। मैं तो ये सोचदी हाँ कि सिख कौम कुर्बानियां देण वास्ते ही बनी आ, सिख कौम लंगर लाउण वास्ते ही बनी आ, सिख कौम संघर्ष करन वास्ते ही बनी आ। समझ नहीं आउंदा, दिल रोंदा है जदों उन्हां ਸਿੰਘਾਂ ਨੂੰ याद करदे आ जिन्हां ते पता नहीं किन्ने क तशद्दद उन्होंने अंदर जेलों च रह के उन्होंने सहे और अज तक सह रहे ने। दिल रोंदा है, दिल वलुंदरिया गया। संघर्ष करते हैं, पता नहीं अजे किन्ना क टाइम करांगे, समझ नहीं आती। पर मैं इन्हां सरकारां नूं दसना चाहुंदी हाँ कि साडे ते जिन्ने मर्जी झूठे परचे पा लो, जिन्ने मर्जी साडे नौजवान, साडे बजुर्ग, साडियां बीबियां, नौजवान भैणां नूं झूठे परचे दे के जेलों के अंदर बंद कर दो, पर असी हार नहीं मनांगे। क्योंकि असी अपनी गर्दन लहा सकते हैं, कटवा सकते हैं, पर असी झुका नहीं सकते। ना झुकाईया ना झुकावांगे, क्योंकि साडे गुरुआं ने सानू लड़ना ही सिखाया है। असी जिथे जुल्म होऊगा असी उसके खिलाफ खड़ांगे, चाहे सानू मरनी मरना पै जे। सो इन्नियां क बेनतियां परवान जी, जेकर कोई गलती हो गई हो तो माफ़ी चाहुंदी हाँ, टाइम थोड़ा सीगा जी। एक बार जोर के जे जकारा ला दिओ। वाहिगुरू जी का खालसा, बोले सो निहाल। सो हुण पंथक ढाडी जथा राजविंਦਰ कौर जी ਉਹ ਸੰਗਤਾਂ ਨੂੰ ਆਪ ਦੀਆਂ ਢਾਡੀ ਵਾਰਾਂ ਦੇ ਨਿਹਾਲ ਕਰਨਗੇ। ਸੰਗਤ ਨੂੰ ਬੇਨਤੀ ਹੈ, ਇਸੇ ਤਰ੍ਹਾਂ ਜਿਹੜੇ ਵੀਰ ਬਾਹਰ ਵੀ ਖੜੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਜ਼ਰੂਰ ਪੰਡਾਲ ਦੇ ਵਿੱਚ ਬੈਠ ਕਰਕੇ ਗੁਰੂ ਕਾ ਇਤਿਹਾਸ, ਗੁਰੂ ਕੀਆਂ ਸਾਖੀਆਂ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਜੀ।
ਤੂੰ ਸੱਜਣ ਸੱਚਾ ਪਾਤਸ਼ਾਹ ਸਿਰਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆ ਸੋਹੀਏ ਸਭਨਾ ਦਾ ਵਿਸਾਹੋ। ਗੁਰੂ ਕੀਆਂ ਸਿੱਖ ਸੰਗਤਾਂ ਗੁਰੂ ਨਾਨਕ ਨਾਮ ਲੇਵਾ ਯੂਥ ਕਲੱਬ ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਆ। 7 ਜਨਵਰੀ ਤੋਂ ਗੁਰੂ ਕੇ ਪਿਆਰਿਓ ਓਟ ਆਸਰਾ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣੇ ਇਸ ਹੱਕ ਤੇ ਸੱਚ ਦੀ ਗੱਲ ਕਰਨ ਵਾਸਤੇ ਗੁਰੂ ਕੇ ਪਿਆਰਿਆਂ ਸਿੰਘਾਂ ਨੇ, ਮਾਵਾਂ ਮਤਾਵਾਂ ਬੱਚਿਆਂ ਨੇ ਮੋਰਚਾ ਲਾਇਆ ਆ। ਤੇ ਮੋਰਚੇ ਕਿੱਥੇ ਲੱਗਦੇ ਨੇ ਗੁਰੂ ਕੇ ਪਿਆਰਿਓ? ਜਿੱਥੇ ਜ਼ੁਲਮ ਕਮਾਏ ਜਾਂਦੇ ਹੋਣ, ਜਿੱਥੇ ਪਾਪ ਹੁੰਦੇ ਹੋਣ, ਜਿੱਥੇ ਹੱਕ ਦੀ ਸੱਚ ਦੀ ਗੱਲ ਨਾ ਕੀਤੀ ਜਾਂਦੀ ਹੋਵੇ ਤੇ ਕਹਿੰਦੇ ਇਹਨੇ ਬਰਬਾਦ ਕਰ ਦਿੱਤਾ ਹੋਵੇ ਸਰਕਾਰ ਨੇ, ਤੇ ਡਿੱਗੇ ਨੂੰ ਹੋਰ ਠਾਇਣ ਵਾਸਤੇ ਨਹੀਂ, ਉਹਨੂੰ ਹੋਰ ਦਬਾਉਣ ਵਾਸਤੇ ਆਪਣਾ ਜ਼ੋਰ ਪਾਇਆ ਹੋਵੇ। ਉਹ ਕਹਿਣ ਸਾਡਾ ਹੀ ਨਾਮ ਦੁਨੀਆ ਦੇ ਉੱਤੇ ਹੋਵੇ, ਗੁਰਸਿੱਖਾਂ ਦਾ ਨਾਮ ਹੀ ਨਾ ਹੋਵੇ। ਤੇ ਹੈ ਸਰਕਾਰ ਸਾਡੀ ਇਸ ਤਰ੍ਹਾਂ ਦੀ ਹੈ, ਪੂਰਾ ਜ਼ੋਰ ਸ਼ੋਰ ਲਾ ਰਹੀ ਹੈ ਸਿੱਖੀ ਦੇ ਨਾਮੋ ਨਿਸ਼ਾਨ ਮਿਟਾਉਣ ਨੂੰ। ਪਰ ਕੌਣ ਜਾਣੇ ਜਿਸ ਦਾ ਸਾਹਿਬ ਡਾਡਾ ਹੋਵੇ ਉਸ ਨੂੰ ਮਾਰ ਨਾ ਸਕੇ ਕੋਈ। ਕਾਲ ਪੁਰਖ ਨੇ ਆਖਿਆ ਬੜੇ ਬੜੇ ਚੜ ਚੜ ਕੇ ਜ਼ਾਲਮ ਹਥਿਆਰੇ ਆਏ ਨੇ ਇਸ ਧਰਤੀ ਦੇ ਉੱਤੇ, ਬੜੇ ਬੜਿਆਂ ਨੇ ਮੱਥਾ ਲਾਇਆ ਗੁਰੂ ਨਾਨਕ ਦੇ ਘਰ ਦੇ ਨਾਲ। ਪਰ ਗੁਰੂ ਕੇ ਪਿਆਰਿਓ 153ਵਾਂ ਦਿਨ ਕਿਸੇ ਦਾ ਨਹੀਂ ਆਇਆ। ਫਿਰ ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਪਰਮੇਸ਼ਰ ਉਸ ਪਿਆਰੇ ਦੇ ਜੋਤ ਦਾ ਰੂਪ ਦਾ ਧਾਰ ਕਰਕੇ, ਜਿਨੇ ਗੁਰੂ ਕੇ ਪਿਆਰੇ ਜਿਹਨੇ ਸਾਰੀ ਸ੍ਰਿਸ਼ਟੀ ਸਾਜੀ ਹੈ, ਕਹਿੰਦੇ ਨੇ ਜੱਗ ਦੇ ਉੱਤੇ ਇਨਸਾਨ ਆਉਂਦਾ ਆ ਉਹਨਾਂ ਤੱਕ ਗੁਰੂ ਕੇ ਪਿਆਰੇ ਉਹ ਨਾਮ ਜਪਦਾ ਰਹਿੰਦਾ ਜਿੰਨਾ ਤੱਕ ਮਾਂ ਦੀ ਕੁੱਖ ਦੇ ਵਿੱਚ ਹੁੰਦਾ ਹੈ। ਤੇ ਜਦੋਂ ਗੁਰੂ ਕੇ ਪਿਆਰੇ ਬਾਹਰ ਦਾ ਚਾਨਣਾ ਲੱਗਦਾ ਨਾ ਉਹਨੂੰ, ਫਿਰ ਸਾਨੂੰ ਜਦੋਂ ਲੋੜ ਲੱਗਦੀ ਹੈ ਚੰਗੇ ਇਨਸਾਨਾਂ ਦੀ, ਤੇ ਉਹ ਸਾਡੀ ਜ਼ਿੰਦਗੀ ਸਵਾਰ ਕੇ ਰੱਖ ਦਿੰਦੀ ਹੈ। ਉਹ ਆਪ ਤੇ ਤਰ ਜਾਂਦੇ ਨੇ ਤੇ ਕਈਆਂ ਦੀਆਂ ਕੁੱਲਾਂ ਹੋਰ ਤਾਰ ਜਾਂਦੇ ਨੇ। ਤੇ ਮੇਰੇ ਪਾਪੀ ਵਰਗੇ ਗੁਰੂ ਕੇ ਪਿਆਰੇ ਰੂਹਾਂ ਜਿਹੜੀਆਂ ਜਦੋਂ ਸੰਗਤਾਂ ਵਾੜੀਆਂ ਮਿਲ ਜਾਣ ਤੇ ਉਹ ਗੁਰੂ ਕੇ ਪਿਆਰਿਓ ਕਈਆਂ ਦਾ ਜੀਵਨ ਖਰਾਬ ਕਰ ਜਾਂਦੀਆਂ। ਅੱਜ ਅਸੀਂ ਸਾਰਿਆਂ ਦਾ ਜੀਵਨ ਸਵਾਰਨ ਵਾਸਤੇ ਇਕੱਤਰ ਹੋਏ ਹਾਂ ਕਿ ਗੁਰੂ ਕੇ ਪਿਆਰਿਓ ਜਿੱਥੇ ਕਿਸੇ ਦੀ ਨਿਆਂ ਨਹੀਂ ਹੁੰਦਾ, ਜਿੱਥੇ ਕਿਸੇ ਨੂੰ ਹੱਕ ਨਹੀਂ ਮਿਲਦਾ, ਜਿੱਥੇ ਕਿਸੇ ਦੀ ਗੱਲ ਨਹੀਂ ਸੁਣੀ ਜਾਂਦੀ, ਆਹ ਗੁਰੂ ਨਾਨਕ ਦਾ ਘਰ ਸਭ ਤੋਂ ਉੱਚਾ ਤੇ ਸੁੱਚਾ ਜੀ। ਇੱਥੋਂ ਹਰ ਇੱਕ ਨੂੰ ਹੱਕ ਤੇ ਸੱਚ ਦੀ ਗੱਲ ਕਰਨ ਦਾ ਪ੍ਰਾਪਤ ਜੇ। ਇੱਥੇ ਜਦੋਂ ਹੱਕ ਤੇ ਸੱਚ ਦੀ ਗੱਲ ਹੋਵੇਗੀ ਵੈਰੀ ਨੂੰ ਉਹ ਚੁੱਭ ਜਾਏਗੀ, ਉਹ ਜ਼ੁਲਮ ਕਮਾਉਣ ਆਏਗਾ। ਤੇ ਗੁਰੂ ਦੇ ਸਿੱਖ ਜਿਹੜੇ ਕਹਿਣਗੇ ਨਹੀਂ ਗੁਰੂ ਦੇ ਪਿਆਰਿਆ, ਅਜੇ ਇਹ ਗੁਰੂ ਦਾ ਘਰ ਜਿਹੜਾ ਬੜਾ ਉੱਚਾ ਆ, ਅਜੇ ਤੇਰਾ ਮਨ ਪੂਰਾ ਜੁੜਿਆ ਨਹੀਂ ਇਹਦੇ ਨਾਲ। ਇੱਕ ਵਾਰੀ ਇਹਦੇ ਨਾਲ ਜੁੜ ਕੇ ਦੇਖ ਲੈ, ਫਿਰ ਪਤਾ ਲੱਗ ਜਾਏਗਾ ਵੀ ਕਿਸੇ ਦੇ ਉੱਤੇ ਵਾਰ ਕਿਵੇਂ ਕਰੀਦਾ। ਪਰ ਵਾਰ ਕੀਤੇ ਕਿੰਨਾ ਨੇ? ਸਿੰਘ ਅੰਦਰ ਕੀਤੇ ਕਿੰਨਾ ਨੇ? ਜਿਨ੍ਹਾਂ ਨੂੰ ਗੁਰੂ ਕੇ ਪਿਆਰੇ ਗੁਰੂ ਦਾ ਗਿਆਨ ਨਹੀਂ, ਜਿਹੜੇ ਇਸ ਰਾਹ ਤੇ ਚੱਲੇ ਨਹੀਂ, ਉਹਨਾਂ ਨੂੰ ਕੀ ਪਤਾ ਜਦੋਂ ਸਵਾਦ ਹੀ ਨਾ ਚੱਖਿਆ ਹੋਵੇ ਕਿ ਸ਼ਹੀਦੀ ਦਾ ਜਾਮ ਕੀ ਹੈ, ਸ਼ਹਾਦਤਾਂ ਦੀ ਕੁਰਬਾਨੀਆਂ ਦਾ ਮੁੱਲ ਕੀ ਹੈ, ਇਸ ਰਾਹ ਤੇ ਚੱਲਣਾ ਕਿਵੇਂ ਆ, ਇਸ ਰਾਹ ਤੇ ਪੁੱਜਣਾ ਕਿਵੇਂ ਆ, ਇਹ ਰਸਤਾ ਮਿਲਣਾ ਕਿਵੇਂ ਆ। ਇਹ ਸਿਖਾਇਆ ਕਿੰਨੇ ਆ? ਗੁਰੂ ਨਾਨਕ ਦੇ ਘਰ ਨੇ। ਇਹ ਵੱਡ ਉੱਚਾ ਹੋਵੇ ਕੋਏ ਤੇ ਸੁੱਚੇ ਕੋ ਜਾਣੇ ਸੋਏ। ਅੱਜ ਅਸੀਂ ਇਕੱਤਰ ਹੋਏ ਹਾਂ ਗੁਰੂ ਕੇ ਪਿਆਰਿਓ, 7 ਜਨਵਰੀ ਤੋਂ ਬੈਠੇ ਹੋਏ ਹਾਂ ਆਪਣੇ ਹੱਕ ਲੈਣ ਵਾਸਤੇ। ਤੇ ਹੱਕਾਂ ਦੀ ਗੱਲ ਗੁਰੂ ਕੇ ਪਿਆਰਿਓ ਟਕਸਾਲ ਦੇ ਵਿੱਚ ਚੱਲੀ ਤੇ ਜਦੋਂ ਉੱਠਿਆ ਗੁਰੂ ਦਾ ਪਿਆਰਾ ਸਿੰਘ ਸੂਰਮਾ ਯੋਧਾ, ਗੁਰੂ ਕੇ ਪਿਆਰਿਓ ਮੁਖੀ ਸੀ। ਤੇ ਜਦੋਂ ਕੋਈ ਹੱਕ ਮੰਗੇ ਨਾ ਆਪਣਾ ਤੇ ਗੱਲ ਸੱਚ ਦੀ ਕਰੇ ਤੇ ਸਰਕਾਰ ਉਹਦੇ ਹੀ ਸੁਣੇ ਨਾ ਤੇ ਝੂਠਾ ਜਲਾਮ ਕੀ ਲਾ ਦਿੰਦੀ ਏ, ਇਹ ਅੱਤਵਾਦੀ ਹੈ। ਇਹਦੀ ਜਿਹੜੀ ਜ਼ਿੰਦਗੀ ਆ ਬਰਬਾਦ ਕਰ ਦਿਓ, ਇਹਦਾ ਜਿਹੜਾ ਜੀਵਨ ਆ ਖਰਾਬ ਕਰ ਦਿਓ, ਇਹਦਾ ਪਰਿਵਾਰ ਦਾ ਨਾਮੋ ਨਿਸ਼ਾਨ ਮਿਟਾ ਦਿਓ। ਉਹ ਸਾਡੇ ਉੱਤੇ ਹੋਇਆ ਹੈ। ਤੇ ਉਸ ਨੂੰ ਗੁਰੂ ਕੇ ਪਿਆਰਿਓ ਫਿਰ ਸੋਧਣ ਵਾਸਤੇ ਕੌਣ ਆਏ? ਜਿਨ੍ਹਾਂ ਨੇ ਬਾਣੀ ਪੜ੍ਹੀ, ਨਾਮ ਜਪਿਆ, ਪਰਮੇਸ਼ਰ ਦਾ ਉਪਦੇਸ਼ ਨੂੰ ਮੰਨ ਕੇ ਉਸ ਰਾਹ ਤੇ ਪੂਰਨੇ ਪਾਏ ਵੀ ਆਓ ਜਿਹਨੂੰ ਕਿਸੇ ਨੂੰ ਨਿਆਂ ਨਹੀਂ ਮਿਲਦਾ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਾਓ, ਫਿਰ ਗੁਰੂ ਨਾਨਕ ਦੇ ਘਰ ਦੀ ਜੋ ਮਰਿਆਦਾ ਹੱਕ ਤੇ ਸੱਚ ਦੀ ਗੱਲ ਦੀ ਉਹ ਕਰੀਏ। ਆਪਾਂ ਜਦੋਂ ਏਕਤਾ ਦੇ ਵਿੱਚ ਹੋਵਾਂਗੇ, ਇੱਕ ਜਕਾਰਾ ਲੱਗੇਗਾ ਖਾਲਸੇ ਦਾ ਤੇ ਵੈਰੀ ਵੀ ਥਰ ਥਰ ਕੰਮਾਂ ਲੱਗ ਜਾਵੇਗਾ। ਉਹਨਾਂ ਤੱਕ ਗੁਰੂ ਨਾਨਕ ਦੇ ਘਰ ਦਾ ਇਹ ਸਾਨੂੰ ਹੱਕ ਪ੍ਰਾਪਤ ਨਹੀਂ ਹੋ ਸਕਦਾ ਜਿੰਨਾ ਤੱਕ ਆਪਾਂ ਹੱਥ ਨਹੀਂ ਉਠਾਵਾਂਗੇ, ਤੇਗ ਨਹੀਂ ਫੜਾਂਗੇ ਹੱਥ ਵਿੱਚ। ਇਹ ਕਿੰਨੇ ਸਿਖਾਇਆ ਸਾਨੂੰ ਗੁਰੂ ਕੇ ਪਿਆਰਿਓ?
ਗੁਰੂ ਨਾਨਕ ਦੀ 10ਵੀਂ ਜੋਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਕਹਿੰਦੇ ਜਿਉਣਾ ਤੇ ਮਰ ਕੇ ਹਰ ਕੋਈ ਸਿੱਖਦਾ ਹੈ, ਪਰ ਮਰ ਕੇ ਜਿਉਣਾ ਸਿਖਾਇਆ ਗੁਰੂ ਕੇ ਪਿਆਰਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹਨੇ ਸਾਨੂੰ ਜ਼ਿੰਦਗੀ ਐਸੀ ਬਖਸ਼ ਦਿੱਤੀ, ਸਾਨੂੰ ਅਣਖ ਬਖਸ਼ ਦਿੱਤੀ, ਗੈਰਤ ਮਾਰ ਦਿੱਤੀ, ਤਕਦੀਰਾਂ ਘੜ ਦਿੱਤੀਆਂ, ਜੋਸ਼ ਭਰ ਦਿੱਤਾ ਵੀ ਆਓ ਗੁਰੂ ਦੇ ਪਿਆਰਿਓ, ਆ ਗੁਰੂ ਨਾਨਕ ਦੇ ਘਰ ਜਿਹੜੀ ਗੱਲ ਹੋਣ ਲੱਗੀ ਏ, ਆਪਾਂ ਸਾਰੇ ਇੱਕ ਹੋ ਜਾਈਏ। ਤੇ ਗੁਰੂ ਨਾਨਕ ਦੀ ਬਾਣੀ ਨੂੰ ਸੁਣਦਿਆਂ ਸਾਡਿਆਂ ਵੀਰਾਂ ਭਰਾਵਾਂ ਜਿਨ੍ਹਾਂ ਲੰਗਰ ਲਾਏ ਨੇ, ਜਿਨ੍ਹਾਂ ਦਾ ਗੁਰੂ ਨਾਨਕ ਦੇ ਘਰ ਨਾਲ ਪਿਆਰ ਹੈ, ਪ੍ਰੈਸ ਮੀਡੀਆ ਵਾਲੇ, ਨਿਊਜ਼ ਚੈਨਲਾਂ ਵਾਲੇ, ਜਿਹੜੇ ਪੰਥ ਦਲ ਦੇ ਅੱਗੇ ਹੋ ਕੇ ਸੇਵਾ ਨਿਭਾ ਰਹੇ ਨੇ, ਜਥੇਬੰਦੀਆਂ, ਹੋਰ ਸਾਡੇ ਨਿਹੰਗ ਜਥੇਬੰਦੀਆਂ ਵੀ ਆਈਆਂ ਨੇ। ਗੁਰੂ ਕੇ ਪਿਆਰਿਓ ਮਾਣ ਕਿਹਨੂੰ ਦੇ ਕੇ ਗਏ ਨੇ? ਗੁਰੂ ਨਾਨਕ ਦੀ ਬਾਣੀ ਨੂੰ, ਵੀ ਆਪਾਂ ਇਕੱਤਰ ਹੋ ਕੇ ਇਹ ਮੋਰਚਾ ਫਤਿਹ ਕਰ ਲਈਏ। ਤੇ ਕਹਿੰਦੇ ਫਿਰ ਮਾਲਕ ਵੀ ਫਿਰ ਉਹਨੂੰ ਹੀ ਯਾਦ ਕਰ ਲਓ ਜਿਨ੍ਹਾਂ ਸਾਨੂੰ ਇਸ ਲੈਣ ਦੇ ਵੱਲ ਤੋਰਿਆ ਤੇ ਸੂਰਮੇ ਪੈਦਾ ਕੀਤੇ ਨੇ। ਜਦੋਂ ਪੈਦਾ ਹੋਏ ਨਾ ਸੂਰਮੇ, ਤੇ ਸਭ ਤੋਂ ਪਹਿਲਾਂ ਜੋਸ਼ ਤੇ ਕਹਿੰਦੇ ਸਾਰਿਆਂ 'ਚ ਬੜਾ ਜਾਗਿਆ, ਸਾਰੇ ਬੜੇ ਵੀਰ ਬਹਾਦਰ ਤੇ ਯੋਧੇ ਨੇ, ਪਰ ਜਦੋਂ ਸਾਡੇ ਦਿਲ ਦੇ ਵਿੱਚ ਦਲੇਰੀ ਹੋਰ ਭਰ ਦਿੱਤੀ ਨਾ, ਉਹ ਕਿਹੜਾ ਸੂਰਮਾ ਬਹਾਦਰ ਉੱਠਿਆ ਗੁਰੂ ਕੇ ਪਿਆਰਿਓ, ਜਿਹਦਾ ਖੌਫ ਖੋਲਿਆ, ਰੋਮ ਰੋਮ ਖੌਫ ਉੱਠਿਆ, ਉਹ ਯੋਧਾ ਜਰਨੈਲ ਸੰਤ ਪਿੰਡਰਾਂ ਵਾਲਾ। ਉਹਨੇ ਆਖਿਆ ਉੱਠੋ ਗੱਭਰੂਓ, ਦੇਸ਼ ਜਵਾਨੋ, ਉਹ ਜ਼ਿੰਦਗੀ ਦੇਸ਼ ਤੋਂ ਵਾਰ ਦਿਓ, ਇਹ ਪੰਥ ਬੜਾ ਕਰਜ਼ਾਈ ਹੈ, ਸਿਰ ਦੇ ਕੇ ਕਰਜ਼ਾ ਤਾਰ ਦਿਓ, ਜੋ ਪਾਪ ਜੱਗ ਤੇ ਹੋ ਰਹੇ ਨੇ ਇਹ ਕਤਕ ਵੀਰੋ ਸਹਿਣੇ ਨੇ, ਓਏ ਸੰਗਲ ਗੁਲਾਮੀ ਦੇ ਕਦੇ ਏਦਾਂ ਨਾ ਗਲੋਂ ਲੈਣੇ ਨੇ, ਜਿੰਨਾ ਤੱਕ ਨਾ ਪਾਏ ਪੱਕੇ ਹੱਥ ਗੁਰੂ ਨਾਨਕ ਘਰ ਦੇ ਕਹਿਣੇ ਨੇ। ਹੁਣ ਸਾਨੂੰ ਪੱਕੇ ਹੱਥ ਪਾਉਣੇ ਪੈਣਗੇ। ਜਿਹੜੇ ਸਾਡੇ ਵੀਰ, ਸਾਡੇ ਭਰਾ, ਸਾਡੇ ਪਿਤਾ ਜੇਲ੍ਹਾਂ ਦੇ ਵਿੱਚ ਨੇ, ਗੁਰੂ ਕੇ ਪਿਆਰਿਓ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੇ ਕੋਈ ਜ਼ੁਲਮ ਥੋੜਾ ਕਮਾਇਆ ਹੈ, ਉਹਨਾਂ ਹੱਕ ਤੇ ਸੱਚ ਦੀ ਗੱਲ ਕੀਤੀ ਆ ਵੀ ਆਉਣ ਵਾਲੀ ਪੀੜ੍ਹੀ ਜਿਹੜੀ ਸਾਡੀ ਚੜ੍ਹਦੀ ਕਲਾ ਦੇ ਵਿੱਚ ਰਵੇ, ਕਿਤੇ ਡੋਲ ਨਾ ਜਾਵੇ, ਇਹਨਾਂ ਨੂੰ ਹੱਕ ਮਿਲ ਸਕੇ। ਇਹਨਾਂ ਡਿੱਗਿਆਂ ਨੂੰ ਉਠਾ ਕੇ ਸੀਨੇ ਦੇ ਨਾਲ ਲਾਇਆ ਤੇ ਇਹ ਸਾਡੀਆਂ ਸਰਕਾਰਾਂ ਨੂੰ ਚੰਗਾ ਨਹੀਂ ਲੱਗਿਆ, ਤੇ ਉਹਨਾਂ ਨੇ ਸਾਨੂੰ ਅੱਤਵਾਦੀ ਕਹਿ ਕੇ ਗੁਰੂ ਕੇ ਪਿਆਰਿਓ ਅੰਦਰ ਕਰ ਦਿੱਤਾ ਤੇ ਸਾਡੇ ਉੱਤੇ ਜ਼ੁਲਮ ਕਮਾਏ। ਅੱਜ ਅਸੀਂ ਕਈ ਸਾਲਾਂ ਤੋਂ ਰੌਲਾ ਪਾ ਰਹੇ ਹਾਂ, ਸਾਡੇ ਵੀਰਾਂ ਨੂੰ ਛੱਡ ਦੇਵੋ, ਸਾਡੇ ਭਰਾਵਾਂ ਨੂੰ ਛੱਡ ਦੇਵੋ, ਸਾਡੇ ਨਿੱਕੇ ਨਿੱਕੇ ਬੱਚੇ ਕੁਰਲਾ ਲਏ ਨੇ, ਸਾਡੀਆਂ ਭੈਣਾਂ ਕੁਰਲਾ ਰਹੀਆਂ ਨੇ, ਪਰ ਸਰਕਾਰ ਦੇ ਮੱਥੇ ਤੇ ਜੂੰ ਨਹੀਂ ਸਰਕੀ। ਜਦੋਂ ਜਦੋਂ ਹੱਸਦੇ ਗਏ ਗੁਰੂ ਕੇ ਪਿਆਰਿਓ, ਉਹ ਕਾਹਤੋਂ ਹੱਸਦੇ ਨੇ ਕਿ ਇਹ ਗੱਲਾਂ ਕਰਦੇ ਨੇ, ਅਸੀਂ ਕਿਹੜਾ ਇਹਨਾਂ ਦਾ ਅਸਰ ਕਰਦੇ ਹਾਂ, ਸਾਡੇ ਤੇ ਕੰਨ ਤੇ ਜੂੰ ਨਹੀਂ ਸਰਕਦੀ। ਤੇ ਕਹਿੰਦੇ ਫਿਰ ਜਦੋਂ ਗੁਰੂ ਦੇ ਖਾਲਸੇ ਉੱਠਦੇ ਨੇ ਨਾ, ਉਹ ਮੈਦਾਨ ਫਤਿਹ ਕਰ ਜਾਂਦੇ ਨੇ। ਇਹ ਨਾ ਸੋਚਣ ਇੱਥੇ ਕੌਮਾਂ ਨੂੰ ਗੁਰੂ ਕੇ ਪਿਆਰਿਓ 10-10 ਲੱਖ ਵੈਰੀਆਂ ਨੇ ਵੀ ਘੇਰਾ ਪਾਇਆ, ਤੇ ਗੁਰੂ ਨਾਨਕ ਦੇ ਘਰ ਦੇ ਸਿੰਘਾਂ ਨੇ ਇੱਕ ਇੱਕ ਸਿੰਘ ਨੇ ਉਹਨਾਂ ਨੂੰ ਭਾਜੜਾ ਪਾ ਦਿੱਤੀਆਂ ਨੇ। ਆਓ ਫਿਰ ਉਹਨਾਂ ਯੋਧਿਆਂ ਦੀ ਗੱਲ ਕਰ ਲਈਏ ਜਿਨ੍ਹਾਂ ਨੇ ਸਾਨੂੰ ਜਿਉਣਾ ਸਿਖਾ ਦਿੱਤਾ ਗੁਰੂ ਨਾਨਕ ਦੇ ਘਰ ਦੇ ਲਾਜ ਤੇ ਪਾ ਕੇ। ਤੇ ਬਣਗੀਆਂ ਦੇ ਵਿੱਚ ਵਿਦਵਾਨ ਨੇ ਲਿਖਿਆ ਹੈ, ਇਉਂ ਬਿਆਨ ਕੀਤਾ ਜਾਂਦਾ।
ਜਦੋਂ ਕੌਮ ਨੂੰ ਵੰਗਾਰਿਆ ਨਾ ਤੇ ਪਿਛਲੇ ਸਾਰੇ ਹੀ ਦਰਦ ਜਿਹੜੇ ਸੀ ਗੁਰੂ ਕੇ ਪਿਆਰਿਓ ਜਾਗ ਪਏ। ਆ ਮੇਰੀਆਂ ਨਜ਼ਰਾਂ ਦੇ ਸਾਹਮਣੇ 3 ਮੋਰਚੇ ਲੱਗੇ ਨੇ ਇਸ ਜ਼ਿੰਦਗੀ ਦੇ ਵਿੱਚ। ਬਗਰਾੜੀ ਦਾ ਮੋਰਚਾ, ਦਿੱਲੀ ਦਾ ਮੋਰਚਾ ਗੁਰੂ ਕੇ ਪਿਆਰਿਓ, ਤੇ ਆ ਚੰਡੀਗੜ੍ਹ ਮੁਹਾਲੀ ਦਾ, ਜਿੱਥੇ ਗੁਰੂ ਦੇ ਪਿਆਰੇ ਅੱਗੇ ਆਗੂ ਸਿੰਘ ਆਏ ਨੇ, ਨੌਜਵਾਨ ਜਥੇਬੰਦੀਆਂ ਆਈਆਂ ਨੇ, ਸਾਡੇ ਵੀਰ ਪੰਜਾਬ ਬਜ਼ੁਰਗ ਆਏ ਨੇ। ਉਹ ਕਾਦੇ ਵਾਸਤੇ? ਵੀ ਉੱਠੋ ਗੱਭਰੂਓ, ਫਿਰ ਆਪਣੇ ਦੇਸ਼ ਨੂੰ ਸੰਭਾਲ ਲਈਏ। ਹੁਣ ਅਸੀਂ ਸਰਕਾਰਾਂ ਤੋਂ ਬੜਾ ਕੁਝ ਮੰਗਿਆ, ਹੱਕ ਮੰਗੇ ਨੇ। ਆਪਣੇ ਗੁਰੂ ਕੇ ਪਿਆਰਿਓ ਕਈ ਕੁਝ ਜਿਹੜਾ ਸਾਡੇ ਉੱਤੇ ਜ਼ੁਲਮ ਕੀਤੇ ਨੇ ਲਿਸਟਾਂ ਦੇ ਵਿੱਚ ਲਿਖ ਕੇ ਦਿੱਤਾ, ਉਹਨਾਂ ਨੇ ਕੋਈ ਵੀ ਸਾਡੇ ਉੱਤੇ ਸਾਈਨ ਨਹੀਂ ਕੀਤਾ ਕਿ ਅਸੀਂ ਇਹਦੇ 'ਚ ਪੂਰੇ ਉਤਰਾਂਗੇ। ਸਗੋਂ ਸਾਨੂੰ ਗੁਰੂ ਕੇ ਪਿਆਰਿਓ ਗਦਾਰ ਕਹਿ ਕੇ ਇਹਨਾਂ ਨੇ ਪੁਕਾਰਿਆ ਆ। ਤੇ ਮਾਲਕ ਕਹਿੰਦੇ ਨੇ ਗੁਰੂ ਦੇ ਪਿਆਰਿਆ ਫਿਰ ਗੁਰੂ ਨਾਨਕ ਦੇ ਚਰਨੀ ਲੱਗ ਜਾ। ਆਪਾਂ ਸਾਰੇ ਇੱਕ ਹੋ ਜਾਈਏ, ਇੱਕ ਨਿਸ਼ਾਨ ਸਾਹਿਬ ਦਾ ਇਕੱਤਰ ਹੋ ਕੇ ਇੱਕ ਦੀ ਆਵਾਜ਼ ਉਠਾਈਏ। ਤੇ ਜਦੋਂ ਸਾਰੇ ਸੂਰਮੇ ਬਹਾਦਰਾਂ ਦੀ ਕੌਮ ਇੱਕ ਹੋ ਜਾਵੇਗੀ, ਸਾਰਿਆਂ ਦਾ ਬੋਲ ਇੱਕ ਹੋ ਜਾਵੇਗਾ, ਤੇ ਫਿਰ ਵੈਰੀ ਇਸ ਮੈਦਾਨ ਨੂੰ ਛੱਡ ਕੇ ਭੱਜ ਜਾਣਗੇ। ਸਤਿ ਸ੍ਰੀ ਅਕਾਲ। ਤੇ ਵਿਦਵਾਨ ਕਹਿੰਦਾ ਫਿਰ ਦਿਲ ਦੇ ਵਿੱਚ ਦਲੇਰੀ ਜਾਗੀ ਨਾ। ਇੱਕ ਬੰਨੇ ਦਰਸ਼ਨ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਦੇ, ਤੇ ਦਿਲ ਦੇ ਵਿੱਚ ਜ਼ਖਮ ਅੱਲੇ ਹੁੰਦੇ ਨੇ ਪਿਛਲੇ ਵੇਖ ਕੇ ਜੋ ਵੈਰੀਆਂ ਨੇ ਪਾਪ ਤੇ ਜ਼ੁਲਮ ਕੀਤੇ। ਤੇ ਇੱਕ ਬੰਨੇ ਗੁਰੂ ਗੋਬਿੰਦ ਸਿੰਘ ਨੂੰ ਤੱਕਦੇ ਨੇ ਜਿਨੇ ਸਾਨੂੰ ਜੀਵਨ ਦਿੱਤਾ ਏ, ਤੇ ਕਹਿੰਦਾ ਫਿਰ ਪਾ ਦਈਏ ਉਹਨਾਂ ਬੋਲਾਂ ਤੇ ਪੂਰਨੇ ਜਿਹੜੇ ਪਾ ਕੇ ਗਏ ਨੇ ਸਾਡੇ ਵੀਰ, ਸਾਡੀਆਂ ਮਾਤਾਵਾਂ ਤੇ ਭੈਣਾਂ। ਕਹਿੰਦੇ ਉਹਨਾਂ ਬੋਲਾਂ ਨੂੰ ਪਗਾ ਲਈਏ। ਫਿਰ ਹੁਣ ਸਾਡਾ ਫਰਜ਼ ਬਣਦਾ ਆ ਆਪਣਾ ਵਿਰਸੇ ਨੂੰ ਪਛਾਣਨਾ ਤੇ ਅੱਗੇ ਲਿਆਉਣ ਵਾਸਤੇ। ਤੇ ਉਹ ਮੇਰੇ ਵੀਰ ਆਗੂ ਅੱਜ ਗੁਰੂ ਕੇ ਪਿਆਰਿਓ ਸਿਰ ਦੀਆਂ ਕੁਰਬਾਨੀਆਂ ਦੇਣ ਵਾਸਤੇ ਤਿਆਰ ਨੇ। ਉਹ ਮੌਤ ਦੀ ਪਰਵਾਹ ਨਹੀਂ ਕਰਦੇ। ਕਹਿੰਦੇ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕਣਾ ਜਾਵੇ। ਇਹ ਧਰਮ ਦੇ ਵਿੱਚ ਪਰਪੱਕ ਨੇ, ਕਿਸੇ ਦੇ ਧਰਮ ਨਾਲ ਕੋਈ ਨਹੀਂ ਗੁਰੂ ਕੇ ਪਿਆਰਿਓ ਤੋੜਦੇ ਨਹੀਂ, ਜੋੜਦੇ ਨੇ। ਕਹਿੰਦੇ ਕੋਈ ਰਾਮ ਕਹੇ, ਕੋਈ ਅੱਲਾ ਕਹੇ, ਕੋਈ ਭਗਵਾਨ ਕਹੇ, ਸਾਰੇ ਸਤਿਕਾਰਯੋਗ ਨੇ। ਪਰ ਜਦੋਂ ਸਾਡੇ ਵੱਲ ਕੋਈ ਉਂਗਲ ਕਰਕੇ ਸਾਡੇ ਤੇ ਜ਼ੁਲਮ ਕਰਦਾ ਏ, ਤੇ ਫਿਰ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਪਹਿਲਾਂ ਵਾਰ ਕਿਸੇ ਤੇ ਕਰਨਾ ਨਹੀਂ। ਜੇ ਵੈਰੀ ਬਾਰ-ਬਾਰ ਭਾਜੀ ਚਾੜਦਾ ਏ ਤੇ ਫਿਰ ਉਹਦੀ ਰੱਖਣੀ, ਫਿਰ ਮੋੜ ਦੇਣੀ ਆ। ਫਿਰ ਗੁਰੂ ਦੇ ਪਿਆਰਿਆਂ ਨੇ ਮੋੜੀ ਏ। ਸਤਿ ਸ੍ਰੀ ਅਕਾਲ। ਕਹਿੰਦੇ ਬੋਲ ਫਿਰ ਐਸੇ ਕੱਢੇ ਉਹਨਾਂ ਨੇ। ਕਹਿੰਦੇ ਬੋਲ ਕੱਢ ਕੇ ਜ਼ੁਬਾਨ ਦੇ ਵਿੱਚੋਂ ਇੱਕ ਵਾਰੀ ਉਹ ਮਰਦਾ ਸਿਰਾਂ ਦੇ ਨਾਲ ਪਗਾ ਛੱਡੇ, ਸੋਹਣੇ ਯਾਰ ਦੀ ਖੁਸ਼ੀ ਕੁਰਬਾਨ ਕਰ ਲਈ, ਉਹ ਤਨ ਆਰਿਆਂ ਦੇ ਨਾਲ ਚਰਵਾ ਛੱਡੇ। ਦੁਨੀਆ ਵਾਲਿਓ ਕੌਮ ਦੀ ਅਣਖ ਬਦਲੇ, ਬਾਜਾਂ ਵਾਲੇ ਨੇ ਪੁੱਤ ਮਰਵਾ ਛੱਡੇ। ਅਮਰ ਸਿਆਂ ਉਹ ਕਦੇ ਸੁੱਖ ਨਹੀਂ ਪਾਉਂਦੇ ਜਿੰਨਾ ਦੁਖੀਆਂ ਦੇ ਦਿਲ ਦੁਖਾ ਛੱਡੇ। ਇਹ ਜਿਹੜੇ ਸਾਡੇ ਦਿਲ ਦੁਖਾ ਰਹੇ ਨੇ ਇਹ ਕਦੇ ਸੁੱਖ ਨਹੀਂ ਪਾਉਣਗੇ। ਤੇ ਗੁਰੂ ਕੇ ਪਿਆਰਿਓ ਆਓ ਆਪਾਂ ਸਾਰੇ ਇਕੱਤਰ ਹੋਈਏ, ਆਪਣੇ ਪਿਆਰੇ ਦੇ ਨਾਮ ਦੇ ਵਿੱਚ ਰੰਗ ਕੇ ਆਪਣੇ ਆਪ ਨੂੰ, ਆਪਣੀ ਕੌਮ ਨੂੰ ਬਰਾਬਰ ਦੇ ਹੱਕ ਦੇ ਦਈਏ, ਡਿੱਗਿਆਂ ਨੂੰ ਉਠਾ ਦਈਏ, ਸੀਨੇ ਦੇ ਨਾਲ ਲਾ ਦਈਏ। ਤੇ ਆਪਾਂ ਉਹ ਬਣ ਜਾਈਏ ਜੋ ਕਲਗੀਧਰ ਪਾਤਸ਼ਾਹ ਨੇ ਸਾਨੂੰ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਧ ਚਾਰ, ਚਾਰ ਮੋਏ ਤੋਂ ਕਿਹਾ ਪਿਆ ਜੀਵਤ ਕਈ ਹਜ਼ਾਰ। ਵੀ ਆ ਜੁਗ ਜੁਗ ਪਨੀਰੀ ਚੜ੍ਹਦੀ ਕਲਾ ਦੇ ਵਿੱਚ ਜਿੰਦੀ ਰਵੇ। ਇਹ ਮੇਰੇ ਸਾਰੇ ਧੀਆਂ ਪੁੱਤਰ ਨੇ। ਜਦੋਂ ਪੰਜਾਬ ਦੇ ਉੱਤੇ ਕੋਈ ਜ਼ੁਲਮ ਹੋਵੇਗਾ, ਕੋਈ ਕਰੋਪੀ ਹੋਵੇਗੀ, ਕੋਈ ਅਤਿਆਚਾਰ ਹੋਵੇਗਾ, ਉਦੋਂ ਮੇਰਾ ਇਹ ਸਿੱਖ ਪੰਥ ਖਾਲਸਾ ਦਲ ਅੱਗੇ ਆਵੇਗਾ, ਇਹ ਕੌਮ ਬਹਾਦਰਾਂ ਦੀ ਅੱਗੇ ਆਵੇਗੀ, ਇਹ ਵੈਰੀਆਂ ਦੀਆਂ ਭਾਜੀਆਂ ਦੇ ਮੁੱਲ ਤਾਰ ਦੇਵੇਗੀ। ਆਹ ਮੈਂ ਇੱਕ ਕਵਿਤਾ ਕਹਿ ਕੇ ਖਮਾ ਦੀ ਜੱਜ ਹੋ ਜਾਣਾ ਏ। ਧੰਨ ਨੇ ਉਹ ਵੀਰ ਬਹਾਦਰ ਯੋਧੇ, ਤੇ ਧੰਨ ਨੇ ਗੁਰੂ ਕੇ ਪਿਆਰਿਓ ਕਾਲ ਪੁਰਖ ਦੇ ਪਿਆਰੇ ਸਿੰਘ, ਜਿਨ੍ਹਾਂ ਨੇ ਆਪਣਾ ਆਪ ਨਿਸ਼ਾਵਰ ਕਰ ਦਿੱਤਾ ਤੇ ਕਹਿ ਦਿੱਤਾ ਮਾਲਕ ਨੂੰ ਤੇਰਾ ਤੁਝ ਕੋ ਸਾਹਮਣੇ ਕਿਆ ਲਾਗੇ ਮੇਰਾ। ਤੇ ਆਓ ਫਿਰ ਭਿੰਡਰਾਂ ਵਾਲੇ ਸੰਤ ਦੀ ਵੰਗਾਰ ਅੱਜ ਵੀ ਸਾਨੂੰ ਪੁਕਾਰਦੀ ਏ। ਸੰਤਵੰਤ ਤੇ ਬੇਅੰਤ ਨੇ ਜਦੋਂ ਹਰਿਮੰਦਰ ਸਾਹਿਬ ਦਾ ਬਦਲਾ ਲਿਆ, ਸੰਤਵੰਤ ਨੇ ਕਿਹਾ ਬੇਅੰਤ ਨੂੰ ਇੱਧਰ ਨੂੰ ਕਰ ਲਾਈ।